ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਟੀਵੀ 84 ਦੇ ਸਾਰੇ ਦਰਸ਼ਕ ਤੇ ਸਰੋਤੇ ਜਿਹੜੇ ਇਸ ਵਕਤ ਸਾਡੇ ਨਾਲ ਨਾਰਥ ਅਮਰੀਕਾ ਚੋਂ ਜੁੜੇ ਆ ਜਾਂ ਫਿਰ ਸੋਸ਼ਲ ਮੀਡੀਆ ਤੇ ਸਾਨੂੰ ਦੁਨੀਆ ਭਰ ਦੇ ਵਿੱਚ ਦੇਖ ਰਹੇ ਆ, ਮੈਂ ਅਮਰਵੀਰ ਸਿੰਘ ਆਪ ਸਭ ਦਾ ਤਹਿ ਦਿਲੋਂ ਸਵਾਗਤ ਕਰਦਾ। ਵੀਰ ਜੀ, ਅੱਜ ਅਸੀਂ ਨਿਊਯਾਰਕ ਦੇ ਵਿੱਚ ਸਥਿਤ ਗੁਰਦੁਆਰਾ ਸਿੱਖ ਕਲਚਰਲ ਸੁਸਾਇਟੀ ਰਿਚਮੰਡ ਹਿੱਲ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਅੱਜ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਨੂੰ ਸਮਰਪਿਤ ਇੱਕ ਸ਼ਹੀਦੀ ਸਮਾਗਮ ਕਰਵਾਇਆ ਜਾ ਰਿਹਾ ਹੈ। ਜਿਹੜੇ ਉਸ ਮੌਕੇ ਉਹਨਾਂ ਦੇ ਨਾਲ ਸ਼ਹੀਦ ਹੋਏ ਸਿੰਘ ਸਿੰਘਣੀਆਂ ਨੇ ਜਿਨ੍ਹਾਂ ਨੇ ਜਾਨਾਂ ਕੁਰਬਾਨ ਕੀਤੀਆਂ ਤੇ ਸਿੱਖੀ ਸਿਦਕ ਨਹੀਂ ਹਾਰਿਆ, ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆ ਇੱਥੇ ਅੱਜ ਸ਼ਹੀਦੀ ਸਮਾਗਮ ਹੋਣ ਜਾ ਰਿਹਾ ਹੈ। ਇਸ ਸਮਾਗਮ ਦੇ ਵਿੱਚ ਜਿੱਥੇ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਤੇ ਹਰਿੰਦਰ ਸਿੰਘ ਜਿਹੜੇ ਸਿੱਖ ਰਿਸਰਚ ਇੰਸਟੀਚਿਊਟ ਤੋਂ ਨੇ ਉਹ ਵਿਸ਼ੇਸ਼ ਤੌਰ ਤੇ ਹਾਜ਼ਰੀ ਲਵਾ ਰਹੇ ਆ ਅੱਜ ਇਸ ਸਮਾਗਮ ਦੇ ਵਿੱਚ। ਤੇ ਜਿੱਥੇ ਪੰਥਕ ਵਿਚਾਰਾਂ ਹੋਣੀਆਂ ਨੇ, ਨਾਲ ਹੀ ਨਾਲ ਜਿਹੜੇ ਅੱਜ ਦੇ ਮੌਜੂਦਾ ਹਾਲਾਤ ਨੇ ਕੌਮ ਨੂੰ ਦਰਪੇਸ਼, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਵੀ ਵਿਚਾਰਾਂ ਸਾਂਝੀਆਂ ਕੀਤੀਆਂ ਜਾਣੀਆਂ ਨੇ। ਸੋ ਆਓ, ਇੱਕ ਕੈਨੇਡਾ ਤੋਂ ਵੀ ਵਰਲਡ ਸਿੱਖ ਪਾਰਲੀਮੈਂਟ ਦੇ ਵੱਲੋਂ ਜਿਹੜੇ ਬੁਲਾਰੇ ਹੈਗੇ ਆ ਪ੍ਰਭ ਸਿੰਘ, ਉਹ ਵੀ ਅੱਜ ਪਹੁੰਚ ਰਹੇ ਆ। ਸੋ ਆਓ ਇਸ ਸਮਾਗਮ ਦਾ ਹਿੱਸਾ ਬਣਦੇ ਆ ਤੇ ਨਾਲ ਹੀ ਨਾਲ ਜਿਹੜੇ ਐਕਟਿਵਿਸਟ ਤੇ ਜਥੇਬੰਦੀਆਂ ਦੇ ਨੁਮਾਇੰਦੇ ਇੱਥੇ ਪਹੁੰਚਦੇ ਆ ਉਹਨਾਂ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਆ। ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਸਿੱਖ ਸੁਸਾਇਟੀ ਨਿਊਯਾਰਕ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਸ਼ਹੀਦੀ ਦਿਹਾੜਾ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ। ਅਸੀਂ ਗੁਰਦੁਆਰਾ ਸਿੱਖ ਸੁਸਾਇਟੀ ਵੱਲੋਂ ਸੁਸਾਇਟੀ ਦਾ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸ਼ਹੀਦਾਂ ਦੇ ਨਾਂ 'ਤੇ ਬਣੀਆਂ ਹੋਈਆਂ ਜਥੇਬੰਦੀਆਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਆਪਾਂ ਜਿਨ੍ਹਾਂ ਨੇ ਆਪਾ ਪੰਥ ਲਈ ਵਾਰਿਆ। ਇਸੇ ਤਰ੍ਹਾਂ ਹੀ ਸਾਡੇ ਵਿੱਚ ਸਾਡੇ ਸਿੱਖ ਕੌਮ ਦੇ ਵਿਦਵਾਨ, ਜਿਵੇਂ ਕਿ ਕੱਲ੍ਹ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਸੈਮੀਨਾਰ ਕਰਾਇਆ ਗਿਆ ਸੀਗਾ, ਬੜੀ ਚੜ੍ਹਦੀ ਕਲਾ ਦੇ ਪ੍ਰੋਗਰਾਮ ਸੀ। ਸਾਧ ਸੰਗਤ ਜੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਬੜੇ ਆਰਾਮ ਨਾਲ ਬੈਠ ਕੇ ਅੱਜ ਦੇ ਬੁਲਾਰਿਆਂ ਨੂੰ ਸੁਣਨਾ, ਕਿਉਂਕਿ ਥੋੜ੍ਹੇ ਸਮੇਂ ਦੇ ਵਿੱਚ ਹੀ ਇਹ ਸਾਨੂੰ ਸਾਡੀਆਂ 4 ਸਦੀਆਂ ਦਾ ਇਤਿਹਾਸ ਸੁਣਾ ਕੇ ਜਾਂਦੇ ਨੇ। ਸਾਡੇ ਚੰਗੇ ਭਾਗ ਆ, ਸਾਡੇ ਵਿੱਚ ਅੱਜ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ, ਹਰਿੰਦਰ ਸਿੰਘ ਜੀ ਟੈਕਸਾਸ, ਪ੍ਰਭ ਸਿੰਘ ਜੀ ਕੈਨੇਡਾ ਤੋਂ ਵਰਲਡ ਸਿੱਖ ਪਾਰਲੀਮੈਂਟ ਦੇ ਨੁਮਾਇੰਦੇ ਨੇ, ਕਿਤੇ ਵਜੋਂ ਵਕੀਲ ਨੇ, ਕੈਨੇਡਾ ਦੀ ਧਰਤੀ 'ਤੇ ਰਹਿੰਦੇ ਨੇ ਔਰ ਨਵੇਂ ਨੌਜਵਾਨ ਨੇ, ਔਰ ਆਉਣ ਵਾਲੇ ਸਮੇਂ ਵਿੱਚ ਜਿਨ੍ਹਾਂ ਨੇ ਸਾਡੇ ਸਿੱਖ ਕੌਮ ਦੀ ਵਾਰ ਨੂੰ ਸੰਭਾਲਣੀ ਹੈ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਹੈ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਭਾਈ ਪ੍ਰਭ ਸਿੰਘ ਜੀ ਉਹ ਸੰਗਤਾਂ ਨੂੰ ਸੰਬੋਧਨ ਹੋਣਗੇ। ਸੋ ਆਪਾਂ ਨੂੰ ਪਤਾ ਕੈਨੇਡਾ ਦੀ ਧਰਤੀ 'ਤੇ ਸਾਡੇ ਸਿੱਖ ਨੌਜਵਾਨਾਂ ਨੇ ਬੜੀਆਂ ਬੜੀਆਂ ਮੱਲਾਂ ਮਾਰੀਆਂ ਹੋਈਆਂ ਹਨ। ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਕਿਰਪਾ ਹੈ। ਮੈਂ ਬੇਨਤੀ ਕਰਦਾ 10 ਮਿੰਟਾਂ ਵਾਸਤੇ ਸੰਗਤਾਂ ਨੂੰ ਸੰਬੋਧਨ ਹੋਣਗੇ ਜੀ। ਭਾਈ ਪ੍ਰਭ ਸਿੰਘ ਜੀ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਖਸ਼ੀ ਫਤਿਹ ਦੀ ਸਾਂਝ ਪਾਓ ਜੀ। ਕੋਈ ਵੀ ਰਸਨਾ ਫਤਿਹ ਤੋਂ ਵਾਂਝੀ ਨਾ ਹੋਵੇ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅਸੀਂ ਇਕੱਤਰ ਹੋਏ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਉਪਦੇਸ਼ ਗ੍ਰਹਿਣ ਕਰ ਕਰਕੇ, ਜਿਸ ਵਿੱਚ ਪਾਤਸ਼ਾਹ ਸਾਨੂੰ ਅਸੀਸ ਦਿੰਦੇ ਨੇ, ਸਮਝਾਉਣਾ ਕਰਦੇ ਨੇ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵਲਾਈ। ਇਸ ਚੀਜ਼ ਨੂੰ ਆਪਣੇ ਧਿਆਨ 'ਚ ਰੱਖਿਓ। ਜਿਹੜਾ ਇਹ ਸ਼ਬਦ ਹੈ, ਇਹ ਸ਼ਬਦ ਸਾਡੀ ਨਿੱਜ ਜ਼ਿੰਦਗੀ ਦਾ ਇੱਕ ਬਹੁਤ ਜ਼ਰੂਰੀ ਹਿੱਸਾ ਹੈ। ਕੌਮੀ ਸੰਘਰਸ਼ ਵਿੱਚ, ਸਵਾਲ ਜਵਾਬ ਦੇ ਵਿੱਚ ਅਤੇ ਜਿਹੜੇ ਇੰਟਰਨਲ ਕੌਨਫਲਿਕਟਸ ਵਿਪਰ ਨੇ ਹਿੰਦ ਸਰਕਾਰ ਨੇ ਸਾਡੇ ਵਿੱਚ ਪਾਏ, ਇਹ ਇੰਟਰਨਲ ਕੌਨਫਲਿਕਟਸ ਆਏ ਨਹੀਂ,
ਇਹ ਲਿਆਏ ਗਏ, ਇਸ ਨੂੰ ਧਿਆਨ 'ਚ ਰੱਖਣਾ। ਸਭ ਤੋਂ ਪਹਿਲਾਂ ਅਸੀਂ ਆਪਣਾ ਆਬਜੈਕਟਿਵ ਪਛਾਣੀਏ। ਅੱਜ ਅਸੀਂ ਇਕੱਤਰ ਹੋਏ ਹਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਤੇ ਉਹਨਾਂ ਦੀਆਂ ਸਟ੍ਰੈਟਜੀਜ਼ ਨੂੰ ਐਨਾਲਾਈਜ਼ ਕਰਨ ਵਾਸਤੇ, ਤੇ ਉਹਨਾਂ ਨੇ ਉਹ ਸਟ੍ਰੈਟਜੀਜ਼ ਕਿੱਥੋਂ ਲਈਆਂ, ਇੰਨਾ ਵੱਡਾ ਜਿਗਰਾ ਉਹਨਾਂ ਕੋਲ ਕਿੱਦਾਂ ਆਇਆ, ਉਹਦੇ ਪਿੱਛੇ ਕੀ ਕਾਰਨ ਸਨ। ਮੇਰਾ ਜੋ ਟੌਪਿਕ ਹੈ ਉਹ ਬੜਾ ਹੀ ਇੱਕ ਪॉलिसी ओरिएंटेड है। किसी भी कौम नूं घड़न दे पिछे दो चीज़ां काम करदियां ने, पहली हुंदी है लिखत ते दूजी हुंदी है बोल। जे इनू आपां समझिए वैसटर्न सोसाइटी के आधार पे डॉक्यूमेंटेशन एंड इंटरप्रिटेशन, ये चीज़ समझने की बड़ी लोड़ है सानूं। धन गुरु नानक पातशाह ने जो ये प्रण किया कि मैं लोक सुधार करना है, he had a mission, he had a vision, mission and values। कल के सैमीनार में ये तीन गल्लां होईयां सीगियां, पर अज भी ये तीन गल्लां बहुते संखेप में जाके नहीं, पर मैं मैंशन जरूर करना चाहना है। सानू रिलीजियस तौर पर तीन जिहड़े सिद्धांत ने वो दृढ़ कराए गए, जिन्हों आप सिख वैल्यूज कहने। पहला सिद्धांत जिहड़ा आ वो की है, नाम जपना। दूसरा सिद्धांत आ किरत करनी, ते तीसरा सिद्धांत आ वंड छकना। जिहड़ा चौथा पिलर आ, जिहड़ी फाउंडेशन किसी भी धर्म के आधार पर या फेथ में नहीं रखी गई, वो साडे पिता धन गुरु नानक पातशाह ने पहली बार 15वीं शताब्दी में इसकी आवाज़ उठाई, वो सीगा अपहोल्डिंग ह्यूमन राइट्स। ये जिहड़ा सिद्धांत असीं भुल गए। इसे करके ही सानू अपनी इंटरप्रिटेशन नहीं दसनी आई, क्योंकि साडे ते कभी भी जो सवाल हुंदा सीगा असीं तीन सिद्धांत दस दिंदे सीगे, पर चौथा मेन फाउंडेशन द पिलर ऑफ सिक्खी was upholding human rights। और तुसीं सोचो मनुखी अधिकारां की गल तो सारे करते हैं, वैसटर्न सोसाइटी भी करती है, होर धर्म भी करते होंगे, पर नहीं, मनुखी अधिकार जिहड़े ने इस बेसिक नैसेसिटी ऑफ ह्यूमन बीइंग। जो बच्चा भी पैदा होंदा है, उहदे पैदा होने तो लैके उहदे मरण तक उहदे राइट्स हुंदे आ। धन गुरु नानक साहब ने ये उस समाज नूं दस्से, ਉਹਦੇ ਵਿੱਚੋਂ ही ਜਿਹੜਾ ਆਪਾਂ ਅੱਜ ਗੱਲਾਂ ਕਰਦੇ ਹਾਂ ਰਾਈਟ ਟੂ ਡਿਟਰਮੀਨੇਸ਼ਨ। ਗੁਰੂ ਨਾਨਕ ਨੇ ਇੱਥੋਂ ਤੱਕ ਵੀ ਦੱਸਿਆ ਕਿ ਮੈਨੂੰ ਦੱਸਣ ਦੀ ਲੋੜ ਨਹੀਂ, ਤੁਹਾਡੇ ਹੱਕ ਕੀ ਨੇ, ਤੁਸੀਂ ਦੱਸੋ ਤੁਹਾਡੇ ਹੱਕ ਕੀ ਨੇ। ਅਸੀਂ ਸਰਕਾਰਾਂ ਕੋਲ ਹੱਕ ਮੰਗਦੇ ਹਾਂ, ਹੱਕ ਮੰਗੇ ਨਹੀਂ ਜਾਂਦੇ, ਹੱਕ ਦੱਸੇ ਜਾਂਦੇ ਆ, ਹੱਕ ਨੂੰ ਪ੍ਰੈਕਟਿਸ ਕੀਤਾ ਜਾਂਦਾ ਹੈ। ਜਿਹੜਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਜਿਹੜਾ ਹਲੀਮੀ ਰਾਜ ਦਾ ਜਿਹੜਾ ਪਲੈਟਫਾਰਮ ਨਹੀਂ ਰੱਖੀ ਗਈ धन गुरु गोबिंद सिंह पातशाह तक, तुसीं इतिहास पढ़ते हो, तुहानूं उन्हां वरतारे का पता है, पर वो राज की नींह किद्दां रखी गई, वो पिछे सीगा लिखत क्रांतिकारी बाणी। वो क्रांतिकारी बाणी जिस विच धन गुरु नानक पातशाह ने शब्द कहते हैं, सो जीविया जिन मन वसिया सोए, नानक अवर न जीवे को, जित जीवे पत लथी जाए, सब सराम जेता किश खाए। सोच के देखो, धन गुरु नानक पातशाह वंगार पा रहे हैं माधे एशिया धरती नूं कि तुसीं जुल्म हुंदा वेख रहे हो, तुहाडे मन विच सच नहीं आ, ते उहदे करके तुसीं एक भी जे नवाला तुहाडे अंदर जांदा ते खालसा जी वो खराब आ। ये क्रांतिकारी बाणी, ये क्रांतिकारी बाणी तो ही मेरी पीढ़ी की उठी होंगी है। धन गुरु चोजी प्रीतम हरगोबिंद पातशाह दो तलवारां पहनते हैं, जिहदी जिहड़ा फौलाद है लोहा आ, वो बनतर लोहे की नहीं,
ਕਾਹਦੀ ਆ? ਉਹ ਕ੍ਰਾਂਤੀਕਾਰੀ ਬਾਣੀ ਦੇ ਸਿਧਾਂਤਾਂ ਦੀ ਆ। ਉਪਰੰਤ ਸਾਡਾ ਮਿਸਲਾਂ ਤੋਂ ਰਾਜ ਕਾਇਮ ਹੁੰਦਾ, ਉਹ ਕਾਹਦੇ ਕਰਕੇ ਹੁੰਦਾ? ਉਹ ਕਰਤਾਰ ਘੜਿਆ ਗਿਆ, ਉਸ ਕਰਕੇ ਲਿਖਤ। ਤੇ ਮੈਂ ਫਾਸਟ ਫੋਰਵਰਡ ਕਰਕੇ ਜਦੋਂ ਮੈਂ ਸੰਘਰਸ਼ ਦੀ ਗੱਲ ਕਰਾਂਗਾ, ਜਿਹੜੇ ਉਹ ਸੂਰਬੀਰ ਯੋਧੇ, ਉਹ ਸਮਾਂ, ਉਹ ਮੈਦਾਨੇ ਜੰਗ ਤੇ ਉਹ ਪਾਲਿਸੀ ਸਟ੍ਰੈਟਜੀਜ਼ ਅਤੇ ਸੋਧੇ ਵੀ ਲਾਉਣੇ ਉਹਨਾਂ ਪਾਪੀਆਂ ਦੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਸਾਡੇ ਉੱਤੇ ਅਤਾਹ ਜ਼ੁਲਮ ਕੀਤੇ, ਉਹਨਾਂ ਜਿਹੜੇ ਯੋਧੇ ਸੂਰਬੀਰ ਸਨ, ਉਹ ਵੀ ਇਸ ਲਿਖਤ ਤੋਂ ਹੀ ਪੈਦਾ ਹੋਏ। ਅਸੀਂ ਵਡਭਾਗੇ ਹਾਂ ਕਿ ਸਾਡੇ ਕੋਲ ਇਹੋ ਜਿਹੇ ਕ੍ਰਾਂਤੀਕਾਰੀ ਹਿਸਟੋਰੀਅਨਸ ਨੇ ਜਿਨ੍ਹਾਂ ਨੇ ਆਪਣਾ ਘਰ ਤੱਕ ਛੱਡ ਕੇ ਤੇ ਅਤਾਹ ਖੋਜਾਂ ਕੀਤੀਆਂ, ਲਿਖਿਆ, ਤਾਂ ਕਿ ਉਹ ਲਿਖਾਵਟ ਜਿਹੜੀ ਆ ਉਹ ਉਸ ਯੋਧਿਆਂ ਦੇ ਹੱਥ ਜਾਵੇ, ਸਿੱਖ ਸਮਾਜ ਦੇ ਕੋਲ ਜਾਵੇ, ਉਹ ਪੜ੍ਹ ਕੇ ਇੱਕ ਕਰਤਾਰ ਕਰਨ। ਤੇ ਉਹਨਾਂ ਯੋਧਿਆਂ ਦੇ ਇੱਕ ਯੋਧਾ ਸਾਡੇ ਵਿੱਚ ਇੱਥੇ ਬੈਠੇ ਆ, ਡਾਕਟਰ ਸੁਖਪ੍ਰੀਤ ਸਿੰਘ ਉਦੋਕੇ। ਇਹਨਾਂ ਦੀਆਂ ਲਿਖਤਾਂ ਪੜ੍ਹ ਕੇ ਕਈ ਕ੍ਰਾਂਤੀਕਾਰੀ ਪੈਦਾ ਹੋਏ। ਹੁਣ ਮੈਂ ਥੋੜਾ ਜਿਹਾ ਆਫ ਟਰੈਕ ਜਾਣਾ ਚਾਹੁੰਦਾ ਹਾਂ, ਇਹ ਬਹੁਤ ਜ਼ਰੂਰੀ ਆ। ਜਦੋਂ ਜੂਜ਼ ਉੱਤੇ ਨਸਲਕੁਸ਼ੀ ਹੋ ਰਹੀ ਸੀ ਤੇ ਉਹਨਾਂ ਨੇ, ਕੋਈ ਬਜ਼ੁਰਗ ਸੀ ਉਹਨਾਂ ਦਾ ਸਿਆਣਾ, ਉਹਨੂੰ ਪੁੱਛਿਆ ਕਿ ਸਾਨੂੰ ਕੀ ਕਰਨਾ ਚਾਹੀਦਾ। ਉਹ ਬਜ਼ੁਰਗ ਕਹਿੰਦਾ ਇੱਥੇ ਗੱਲ ਨਹੀਂ ਕਰਨੀ, ਤੁਸੀਂ ਜੰਗਲ ਵਿੱਚ ਆ ਜਾਓ। ਉਹਨੂੰ ਤਫਲੂਸ ਜਿਹੜਾ ਕੌਫਨ ਹੁੰਦਾ ਹੈ ਉਹਦੇ ਵਿੱਚ ਪਾ ਕੇ ਉਹ ਲੈ ਗਏ। ਉਹ ਕਹਿੰਦਾ ਜੇ ਤੁਸੀਂ ਆਪਣੇ ਆਪ ਨੂੰ ਬਚਾਉਣਾ ਆ, ਤੁਸੀਂ ਆਹ ਕੰਮ ਕਰ ਲਓ। ਮੈਂ ਗੈਰ ਸਿੱਖ ਉਦਾਹਰਨ ਤਾਂ ਦੇ ਰਿਹਾ ਕਿਉਂਕਿ ਉਹ ਇੱਕ ਕਹਾਵਤ ਹੈ ਪੰਜਾਬੀ ਦੀ, ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਖ। We tend to influence more than we are within Sikhi। ਉਹ ਕਹਿੰਦਾ ਸਭ ਤੋਂ ਪਹਿਲਾਂ ਆਪਣੇ ਬਜ਼ੁਰਗ ਸਾਹਿਬ ਨੂੰ ਅੰਡਰਸਟੈਂਡ ਦਿਸ, ਇਹ ਸੰਘਰਸ਼ ਦੀ ਪਾਲਿਸੀ ਸਟ੍ਰੈਟਜੀਜ਼ ਨੇ, ਬਜ਼ੁਰਗ ਸਾਹਿਬ ਨੂੰ। ਦੂਸਰੀ ਆਪਣਾ ਸਕ੍ਰਿਪਚਰ ਸਾਹਿਬ ਨੂੰ। ਤੀਸਰੀ ਆਪਣੀ ਬੋਲੀ ਸਾਹਿਬ ਨੂੰ। 3 ways ਤੁਸੀਂ ਬਚੋਗੇ। ਤੁਸੀਂ ਅੱਜ ਸੰਗਤ ਵਿੱਚ ਬੈਠੇ ਹੋ, ਸਵਾਲ ਦਾ ਜਵਾਬ ਦਿਓ, ਅਸੀਂ ਕਿਸ ਹੱਦ ਤੱਕ ਆਪਣੇ ਬਜ਼ੁਰਗ ਸਾਂਭੇ, ਕਿਸ ਹੱਦ ਤੱਕ ਆਪਣੇ ਬਜ਼ੁਰਗ ਸਾਂਭੇ। ਬਹੁਤੇ ਸਾਡੇ ਬਜ਼ੁਰਗ ਇੱਥੇ ਬੇਬੀ ਸਿਟਿੰਗ ਕਰਦੇ ਆ। ਇਹ ਬੜੀ ਵੱਡੀ ਸਾਡੀ ਦੁਖਾਂਤ ਤੇ ਆ। ਬਜ਼ੁਰਗ ਜਿਹੜਾ ਆ ਉਹ ਇੱਕ ਜੜ ਹੁੰਦੀ ਆ, ਜਿਹਨੂੰ ਪੁਰਾਤਨ ਸਮੇਂ ਵਿੱਚ ਬੁੱਢਾ ਦਲ ਤੇ ਤਰਨਾ ਦਲ ਨਾਮ ਦਿੱਤਾ ਸੀਗਾ। ਅਸੀਂ ਬੋਲਿਆਂ ਵਿੱਚ ਆ ਗਏ, ਪਰ ਉਹਦੇ ਪਿੱਛੇ ਕੀ ਸਿਧਾਂਤ ਸੀ ਉਹ ਨਹੀਂ ਪਾਏ। ਬਜ਼ੁਰਗ ਜਿਹੜਾ ਇੱਕ ਮੈਂਟੋਰ ਆ, ਬਜ਼ੁਰਗ ਕੋਈ ਦੇ ਨਹੀਂ, ਬਜ਼ੁਰਗ ਹਿਸਟੋਰੀਅਨ ਆ, ਅਸੀਂ ਉਹ ਵੀ ਨਹੀਂ ਸਾਂਭੇ। ਤੇ ਦੂਸਰਾ ਸਕ੍ਰਿਪਚਰ, ਅਸੀਂ ਸਕ੍ਰਿਪਚਰ ਤੇ ਆਪਣਾ ਧਿਆਨ ਰੱਖਿਆ, ਲਿਖਤ ਤੇ ਆਪਣਾ ਧਿਆਨ ਨਹੀਂ ਰੱਖਿਆ। ਅਸੀਂ ਕਿਹਦੇ ਵਿੱਚ ਪੈ ਗਏ? ਅਸੀਂ ਆਰਟ ਵਿੱਚ ਪੈ ਗਏ, ਫੋਟੋਗ੍ਰਾਫਿਕ ਆਰਟਸ, ਡਿਸਟਰੈਕਸ਼ਨ। ਅਸੀਂ ਉੱਤੇ ਵੀ ਧਿਆਨ ਨਹੀਂ ਕੀਤਾ। ਸਭ ਤੋਂ ਅਹਿਮ ਗੱਲ ਆਪਣੀ ਬੋਲੀ। ਜਦੋਂ ਬੋਲੀ ਮਰ ਜਾਂਦੀ ਹੈ ਖਾਲਸਾ ਜੀ, ਯੂ ਲੂਜ਼ ਯੂਰ ਆਇਡੈਂਟੀਟੀ। ਤੁਸੀਂ ਕਿਸ ਤਰੀਕੇ ਨਾਲ ਇੰਟਰਪ੍ਰੀਟ ਕਰੋਗੇ ਆਪਣੇ ਆਪ ਨੂੰ ਕਿ ਆਹ ਮੇਰੀ ਬੋਲੀ ਆ। ਇਹ ਉਹ ਬੋਲੀ ਆ ਜਿਸ ਵਿੱਚ ਹਰ ਇੱਕ ਪ੍ਰਕਾਰ ਦੀ ਧੁਨੀ ਨਿਕਲਦੀ ਆ। ਸੋਚ ਕੇ ਦੇਖੋ, ਇੱਕ ਸਾਇੰਟਿਫਿਕ ਤਰੀਕਾ ਸੀ ਗੁਰੂ ਸਾਹਿਬ ਦਾ ਇੱਕ ਸਿਵਲਾਈਜ਼ ਸੋਸਾਇਟੀ ਕ੍ਰੀਏਟ ਕਰਨ ਦਾ। ਹੁਣ ਲੈਟਸ ਟਾਕ ਅਬਾਊਟ ਬੋਲ। What are both? Interpretation. ਹੁਣ ਡਾਕੂਮੈਂਟੇਸ਼ਨ ਐਂਡ ਇੰਟਰਪ੍ਰੀਟੇਸ਼ਨ ਇਹ ਹੱਲ ਵੀ ਨੇ ਤੇ ਇਸ਼ੂਜ਼ ਵੀ ਨੇ। ਇਸ਼ੂਜ਼ ਕਿਉਂ ਨੇ? ਬਿਕਾਜ਼ ਸੈਂਟਰ ਜਿਹੜੀ ਆ ਉਹ ਤੁਹਾਨੂੰ ਆਪਣੀ ਲਿਖਤ ਦਿੰਦੀ ਆ ਇਨ ਐਜੂਕੇਸ਼ਨ ਸਿਸਟਮ, ਜਿਹਦੇ ਵਿੱਚ ਜਾ ਕੇ ਉਹ ਲਾਗੂ ਕਰਦੀ ਆ ਤੇ ਉਹਦੇ ਵਿੱਚੋਂ ਹੀ ਤੁਹਾਡੇ ਖਿਲਾਫ ਜਿਹੜੀ ਪਾਲਿਸੀਜ਼ ਐਂਡ ਆਈਡੀਓਲੋਜੀਜ਼ ਪੇਸ਼ ਕਰਦੀ ਆ। That's the biggest issue. Identify that. दूसरा जिहड़ा आ interpretation. Interpretation also speaks about narratives. ਜਿਹੜੇ narratives ਨੇ ਸਾਡੀ ਕੌਮ ਦਾ ਬਹੁਤ ਕਾਣ ਕੀਤਾ। ਉਹਦਾ ਰੀਜ਼ਨ ਇਹ ਹੈ ਕਿ ਸਾਡੇ narrative ਕੀ ਆ? ਖਾਲਸਾ ਨਿਰਾਲਾ ਆ, ਸਿੱਖ ਨਰਾਲੀ ਕੌਮ ਹੈ, ਸਾਡਾ ਨੈਰੇਟਿਵ ਹੈ। ਸਾਨੂੰ ਰਾਜ ਕਰਨਾ ਆਉਂਦਾ ਕਿਉਂਕਿ ਸਾਡਾ ਰਾਜ ਸੀਗਾ, ਇਹ ਸਾਡਾ ਨੈਰੇਟਿਵ ਹੈ। ਅਸੀਂ ਨੈਰੇਟਿਵ ਆਪਣੇ ਸਮਝਾਂਗੇ।
सिख बुद्धिजीवी ने, सिख स्कॉलर्स ने, सिख आर्टिकुलेट ने, ये साडा नैरेटिव है। उन्होंने किताबां पढ़ो, उन्होंने की नैरेटिव है। उन्होंने धन गुरु गोबिंद सिंह पातशाह नूं बागी दस्या। सो नैरेटिव्स, इंटरप्रिटेशन एंड डॉक्यूमेंटेशन ये तुसीं सिद्ध करनी है कि किस तरह होनी है। मैं अपने अखीरले बल पे आवां। What we need to do, we need to prevail shared leadership। ਜਿਹੜੀ ਸ਼ੇਅਰਡ ਲੀਡਰਸ਼ਿਪ ਆ, ਤੁਸੀਂ ਉਹਨੂੰ ਆਪੇ ਗੁਰਚੇਲੇ ਦਾ ਨਾਂ ਦੇ ਦਿਓ, ਪੰਜ ਪ੍ਰਧਾਨੀ ਸੋਚ ਉਹਦਾ ਨਾਂ ਦੇ ਦਿਓ, ਉਹ ਬਹੁਤ ਜ਼ਰੂਰੀ ਆ। ਜੇ ਅਸੀਂ ਉਹ ਨਹੀਂ ਕਰਾਂਗੇ, ਅਸੀਂ ਵੈਸਟਰਨਾਈਜ਼ ਕਲੋਨਾਈਜ਼ ਪਾਲਿਸੀ ਦਾ ਸ਼ਿਕਾਰ ਹੋ ਜਾਵਾਂਗੇ, ਜਿੱਥੋਂ ਮਾਫ ਕਰਨਾ ਜਿਹੜਾ ਇੱਕ ਜਥੇਦਾਰੀ ਅਟੈਕ, ਜਥੇਦਾਰੀ ਉਹ ਸਾਡਾ ਨੈਰੇਟਿਵ ਆ, ਉਹਨਾਂ ਦਾ ਨੈਰੇਟਿਵ ਨਹੀਂ ਲੈਣਾ। ਸਾਡਾ ਨੈਰੇਟਿਵ ਕੀ ਆ? ਸਾਡਾ ਜਥੇਦਾਰ ਇੱਦਾਂ ਦਾ ਹੋਣਾ ਚਾਹੀਦਾ। ਉਹ ਕਹਿੰਦੇ ਆ ਤੁਹਾਡਾ ਜਥੇਦਾਰ ਇਲੈਕਸ਼ਨ 'ਚ ਨਿਕਲਣਾ ਚਾਹੀਦਾ, ਪਰ ਸਾਡਾ ਜਥੇਦਾਰ ਸਿਲੈਕਸ਼ਨ 'ਚ ਨਿਕਲਣਾ ਚਾਹੀਦਾ। ਗੁਰਮਤ ਦਾ ਭਾਰ ਨਹੀਂ, ਜੋ ਤੁਹਾਨੂੰ ਇੱਕ ਸੇਧ ਦੇ ਸਕੇ, ਉਹ ਸਾਡਾ ਨੈਰੇਟਿਵ ਹੈ। ਵਰਲਡ ਸਿੱਖ ਪਾਰਲੀਮੈਂਟ ਦਾ ਆਹੀ ਨੈਰੇਟਿਵ ਜਿਹੜਾ ਕਿ ਸ਼ੇਅਰ ਲੀਡਰਸ਼ਿਪ ਤੇ ਪੰਥ ਦੇ ਜਥੇਦਾਰ ਸਰਦਾਰ ਜਗਤਾਰ ਸਿੰਘ ਹਵਾਰਾ ਜਦੋਂ 2015 ਦਾ ਸਰਬੱਤ ਖਾਲਸਾ ਹੁੰਦਾ ਹੈ। ਖਾਲਸਾ ਜੀ ਉਹ ਪਤਾ ਕਿਉਂ ਸੀਗਾ ਸਰਬੱਤ ਖਾਲਸਾ? ਥਿੰਕ ਅਬਾਊਟ ਇਟ। ਆਪਾਂ ਸੋਚਦੇ ਹਾਂ ਡਾਇਸਪੋਰਾ ਸਿੱਖ ਜਿਹੜੇ ਬੈਠੇ ਆ, ਸਾਡਾ ਇੱਥੇ ਰੋਲ ਕੀ ਆ? ਜੇ ਅਸੀਂ ਸਿੱਖ ਰਾਜ ਦੀ ਗੱਲ ਕਰਨੀ ਹੈ, ਫਿਰ ਸਾਨੂੰ ਜਿਹੜਾ ਭਾਰਤ ਜਾਇਆ ਕਰੋ। ਇਹੋ ਹੀ ਸਵਾਲਾਂ ਦੇ ਜਵਾਬ ਦੇਣ ਵਾਸਤੇ ਉਹ ਸਰਬੱਤ ਖਾਲਸਾ ਜੀ ਇੱਕ ਜਿਹੜਾ ਬੰਦ ਸੀਗਾ, ਉਹ ਇਹ ਸੀਗਾ ਕਿ ਸਿੱਖ ਡਾਇਸਪੋਰਾ ਦਾ ਇੱਕ ਬੜਾ ਵੱਡਾ ਰੋਲ ਹੋਊਗਾ ਇਨ ਐਡਵੋਕੇਸੀ, ਪ੍ਰੋਟੈਕਟਿੰਗ ਡਾਇਸਪੋਰਾ ਸਿੱਖ ਵੌਇਸਿਸ। ਜਿਸ ਤਰ੍ਹਾਂ ਤੁਸੀਂ ਦੇਖੀਆਂ ਇਹ ਚੀਜ਼ਾਂ, ਸਾਡੇ ਕ੍ਰਾਂਤੀਕਾਰੀਆਂ ਨੂੰ, ਐਕਟਿਵਿਸਟ ਨੂੰ, ਸਾਡੀ ਹੀ ਧਰਤੀ, ਸਾਡੀ ਧਰਤੀ ਆ, ਇੱਥੇ ਆ ਕੇ ਸ਼ਹੀਦ ਕੀਤਾ ਗਿਆ, ਤੇ ਅਸੀਂ ਮੁਬਾਰਕਬਾਦ ਦਿੰਦੇ ਹਾਂ ਇਸ ਧਰਤੀ ਦੇ ਜਿਹੜੇ ਅਫੀਸ਼ੀਅਲਸ ਨੇ, ਜਿਨ੍ਹਾਂ ਨੇ ਗੁਰੂ ਨਾਨਕ ਦੀ ਉਹ ਕ੍ਰਾਂਤੀਕਾਰੀ ਬਾਣੀ ਦੀ ਨਹੀਂ ਪੜ੍ਹੀ, ਪਰ ਤੁਰਦੇ ਫਿਰਦੇ ਗੁਰੂ ਨਾਨਕ ਦੇ ਸਿਧਾਂਤ ਨੂੰ ਵੇਖਿਆ, ਖਾਲਸੇ ਨੂੰ, ਉੱਥੋਂ ਇਹਨਾਂ ਨੇ ਇੰਟਰਪ੍ਰੀਟ ਕੀਤਾ। ਇਸ ਜਿਹਨਾਂ ਨਾਲ ਖੜਾਂਗੇ ਬਿਕਾਜ਼ ਦਿਸ ਕਮਿਊਨਿਟੀ ਹੈਜ਼ ਸਟੂਡ ਫॉर ਹਿਊਮਨ ਰਾਈਟਸ, ਜਸਟਿਸ ਐਂਡ ਇਕੁਆਲਿਟੀ। ਇਸੇ ਨੈਰੇਟਿਵ ਨੂੰ ਲੈ ਕੇ ਬੜੇ ਲੰਬੇ ਸਮੇਂ ਤੋਂ from 2015 under the leadership of Singh Sahib, Sardar Jagtar Singh Hawara, who is a scholar of the community, who is a true leader of the nation, ਜਿਨ੍ਹਾਂ ਨੇ ਯੂਥ ਨੂੰ ਇਹ ਨਹੀਂ ਕਿਹਾ ਵੀ ਤੁਸੀਂ 47 ਫੜ ਕੇ ਤੁਰ ਲਓ, ਨੋ, ਦਾਸ ਤੁਹਾਡੇ ਸਾਹਮਣੇ ਖਲੋਤਾ ਆ, ਸਾਡੀ ਜੇਬ 'ਚ ਕਲਮ ਆ। ਉਹ ਕਲਮ ਪਤਾ ਕਿਹੜੀ ਆ? ਜਿਸ ਕਲਮ ਨੇ ਇਹ ਸਿੱਖਿਆ ਗੁਰੂ ਨਾਨਕ ਤੋਂ ਤੇ ਪੱਟੀ ਦੇ ਕੋਲ ਲਿਖਣਾ ਆ, ਤੇ ਗੁਰੂ ਨਾਨਕ ਤੋਂ ਸਿੱਖ ਸੱਚ ਲਿਖ, ਇੱਕ ਓਂਕਾਰ ਦੀ ਗੱਲ ਕਰ, ਸਾਂਝੀਵਾਲਤਾ ਦੀ ਗੱਲ ਕਰ, ਬਟ you have to be mindful of your own community। ਆਪਣੀ ਤੇ ਆਵਾਜ਼ ਪਹਿਲਾਂ ਪੜ੍ਹੋ, ਆਪ ਤੇ ਤੁਸੀਂ ਤਰਨਾ ਸਿੱਖ ਲਓ, ਆਪਣੇ ਆਪ ਨੂੰ ਬਚਾ ਲਓ, ਬਾਅਦ ਦੀ ਗੱਲ ਬਾਅਦ 'ਚ ਦੇਖਾਂਗੇ। Understand this। So World Sikh Parliament has played a pivotal role, not only advocating for diaspora Sikhs, also creating young leaders ਜਿਹੜੇ ਜਾ ਕੇ ਪਾਰਲੀਮੈਂਟ ਵਿੱਚ ਅੱਖਾਂ ਪਾ ਕੇ on the other side ਇਹ ਕਹਿੰਦੇ ਆ we are here to speak on Sikh issues। ਜਦੋਂ ਆਪਾਂ ਇਹ ਗੱਲ ਕਰਦੇ ਹਾਂ ਨਾ, we remain within the political system, ਅਸੀਂ ਉਸ ਸਿਸਟਮ ਦਾ ਹਿੱਸਾ ਬਣ ਜਾਂਦੇ ਹਾਂ। when you stay silent, ਉਹ ਤੁਹਾਨੂੰ ਕੱਢ ਕੇ ਬਾਹਰ ਮਾਰ ਦਿੰਦੇ ਆ। So you want to be part of this discussion। ਇਹ discussion ਤਾਂ ਹੋਊਗੀ ਡਾਇਸਪੋਰਾ ਸਿੱਖਾਂ ਦੇ ਵਿੱਚ, ਪੋਲੀਟੀਕਲ ਸਪੈਕਟਰਮ ਵਿੱਚ, ਜੇ ਅਸੀਂ ਇੱਦਾਂ ਇਕੱਤਰ ਬੈਠੇ ਹਾਂ। ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੋ ਲਿਵ ਲਾਈ। ਅਸੀਂ ਬੈਠ ਕੇ ਡਾਇਲੋਗ ਕਰਾਂਗੇ, ਕ੍ਰਾਂਤੀਕਾਰੀ ਬਾਣੀ ਦਾ ਵਿਚਾਰ ਕਰਾਂਗੇ, ਅਤੇ ਆਪਣੇ ਯੂਥ ਲੀਡਰਸ ਨੂੰ ਅੱਗੇ ਆਉਣ ਦਾ ਮੌਕਾ ਦੇਵਾਂਗੇ। ਔਨ ਦ ਲਾਸਟ ਰਿਮਾਰਕ, ਮੇਰੀ ਸਾਰਿਆਂ ਨੂੰ ਇੱਕ ਬੇਨਤੀ ਆ, ਹਰ ਇੱਕ ਹਾਊਸ ਹੋਲਡ ਵਿੱਚ ਇੱਕ ਆਪਣੇ ਬੱਚੇ ਨੂੰ ਲਾਅ ਐਂਡ ਲੀਡਰਸ਼ਿਪ 'ਚ ਜ਼ਰੂਰ ਪਾਇਆ ਹੋਵੇ। ਜੋ ਧੰਨ ਗੁਰੂ ਛੇਵੇਂ ਪਾਤਸ਼ਾਹ ਦੀ ਜੋ ਹੁਕਮ ਹੋਇਆ, ਉਹਨਾਂ ਦਾ ਹੁਕਮ ਆ ਕਿ ਚੰਗੀ ਜਵਾਨੀ, ਚੰਗਾ ਸ਼ਸਤਰ ਤੇ ਗੁਰਮਤਿ ਵਿਦਿਆ ਆਹੀ ਆ। ਇਫ ਯੂ ਸਪੀਕ ਅ ਵੈਸਟਰਨ ਲੈਂਗੁਏਜ, ਉਹਦਾ ਮਤਲਬ ਆਹੀ ਆ ਕਿ ਲਾਅ ਐਂਡ ਲੀਡਰਸ਼ਿਪ ਆਪਣੇ ਬੱਚੇ ਨੂੰ ਐਡਵੋਕੇਟਸ ਬਣਾਓ, ਉਹਨਾਂ ਨੂੰ ਉੱਚ ਪ੍ਰਕਾਰ ਦੀ ਵਿਦਿਆ ਦਿਓ, ਤਾਂ ਕਿ ਯੂ ਬਿਕਮ ਦ ਪਾਲਿਸੀ ਮੇਕਰਸ
you have the audacity to amend bills, ਤੁਸੀਂ ਨਿਤਾਂਤ ਕਰੋ। ਮੈਂ ਇੰਨੀਆਂ ਕਿ ਬੇਨਤੀਆਂ ਕਰੂੰਗਾ, ਸਾਡੇ ਵਿੱਚ ਜਿਹੜੇ ਕੌਮ ਦੇ ਵਿਦਵਾਨ ਨੇ ਸਰਦਾਰ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ, ਜਿਹੜੇ ਬੜੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ, I ask and request the Sangha to stand by such historians। ਮੈਂ ਸਮਾਂ ਵੱਧ ਲੈ ਗਿਆ, ਉਹਦੀ ਮੈਂ क्षमा मंगता हाँ। अंत में मैं यो चाहना हाँ कि गुरु खालसा गुरु संगत असीस दे, ताकि असी इस कौम के संघर्ष में इदा ही चलते रहिए, ताकि असी अपना मुकाम हासिल कर लीए। अंत में ज्ञानी जरनैल सिंह खालसा पिंड वाले कहते थे, सिर जावे तो जावे, मेरा सिक्खी सदक न जावे। मैं संगत को चाहना तुम एक बार जरूर बुलंद आवाज में गल करो, सिर जावे ता जावे, मेरा सिक्खी सदक ना जावे। इन्नियां बेनतियां प्रवान करो, भुल्लां चुकां दी क्षमा। वाहिगुरू जी का खालसा, वाहिगुरू जी की फतेह। ये सन प्राप्त सिंह जी कनेडा तो, भाई साहब का बहुत बहुत धन्यवाद। ਹੁਣ मैं बेनती करूँगा सिमरनजोत सिंह जी ਇੱਥੇ ਆ ਜਾਣ, ਸਾਡੇ ਗੁਰਦੇਵ ਸਿੰਘ ਜੀ ਕੰਨ ਇਹਨਾਂ ਨੂੰ ਸਰੋਪਾ ਭੇਟ ਕਰਨਗੇ, ਤੇ ਪੰਥਕ ਜਥੇਬੰਦੀਆਂ ਵੀ ਸਾਰੇ ਸਿੰਘ ਨਾਲ ਆ ਕੇ ਖੜ ਜਾਓ ਜੀ, ਔਰ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਔਰ ਸਾਬਕਾ ਵੀ ਸਾਰੇ ਆਪਾਂ ਇਹਨਾਂ ਦਾ ਸਨਮਾਨ ਕਰਨਾ ਜੀ। हाँ जी, गुरबेज सिंह जी बड़ाच। हाँ जी डॉक्टर साहब, बोले सो निहाल, बोले सो निहाल। जिमें कि आपको पता ही अज आप शहीदी दिहाड़ा मना रहे हैं बाबा बंदा सिंह बहादुर ਅਤੇ ਉਹਨਾਂ ਦਾ ਭਚੰਗੀ 4 ਸਾਲ ਦਾ ਭਾਈ ਅਜੇ ਸਿੰਘ, ਉਹਨਾਂ ਦੀ ਯਾਦ ਦੇ ਵਿੱਚ ਅੱਜ ਦੇ ਦੀਵਾਨ ਸਮਰਪਿਤ ਹਾਂ। ਹੁਣ ਮੈਂ ਬੇਨਤੀ ਕਰੂੰਗਾ, ਸਾਡੇ ਵਿੱਚ ਸਿੱਖ ਨੌਜਵਾਨ ਅਜੈਪਾਲ ਸਿੰਘ ਜੀ, ਜਿਹੜੇ ਕਿ ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਸਿੱਖ ਜਥੇਬੰਦੀ ਦੇ, ਜਿਵੇਂ ਅਸੀਂ ਜਥੇਬੰਦੀਆਂ ਬਣਾਈਆਂ ਸੀ ਪਹਿਲਾਂ 30 ਸਾਲ ਪਹਿਲਾਂ, ਹੁਣ ਸਾਡੀ ਜਾਣ ਦੀ ਵਾਰੀ ਆ। ਨਵੇਂ ਇਹ ਸਾਡੇ ਜਿਹੜੇ ਨੌਜਵਾਨ ਆਏ ਨੇ, ਇਹ ਅਪ ਸਟੇਟ ਤੋਂ ਆਇਆ, ਇਹਨਾਂ ਦੇ ਪਿਤਾ ਜੀ ਦਾ ਬੜੀ ਦੇਣ ਆ ਜਥੇਬੰਦੀ ਨਾਲ। ਪਹਿਲਾਂ ਸਿੱਖ ਤੇ ਕਿਰਪਾ ਨਹੀਂ ਹੁੰਦੀ ਗੁਰੂ ਗ੍ਰੰਥ ਦੀ, ਮਹਾਰਾਜ ਸਾਹਿਬ ਜੀ ਦੀ। ਪਹਿਲਾਂ ਨਾਮ ਜਪਣਾ, ਕਿਰਤ ਕਰਨੀ, ਫਿਰ ਵੰਡ ਕੇ ਛਕਣਾ। ਇਹ ਬੜਾ ਔਖਾ ਕੰਮ ਆ। ਜਿਹੜਾ ਪਹਿਲਾ ਕੰਮ ਹੈ ਤਾਂ ਜ਼ਿਆਦਾ ਔਖਾ, ਪਰ ਜਿਹੜੇ ਕਰਦੇ ਨੇ ਉਹ ਪਿਛਲੇ 2 ਕੰਮ ਫਿਰ ਜ਼ਰੂਰ ਕਰ ਲੈਂਦੇ ਨੇ। ਜਿਵੇਂ ਕਿ ਪਿਛਲੇ 3 ਦਹਾਕਿਆਂ ਤੋਂ ਆਪਾਂ ਜਾਣਦੇ ਹੀ ਇਸ ਧਰਤੀ 'ਤੇ ਵੀ ਬੜਾ ਇਕੱਠ ਹੁੰਦੇ ਹੋਇਆ ਕਰਦੇ ਸੀ। ਜਦੋਂ ਅਸੀਂ ਸੈੱਟ ਹੋ ਗਏ ਤਾਂ ਜਿਹੜੀ ਸਾਡਾ ਟੀਚਾ ਸੀ ਪੰਥ ਦਾ ਤੋਂ ਦੂਰ ਚਲੇ ਗਿਆ। ਮਹਾਰਾਜ ਜੀ ਕਿਰਪਾ ਕਰਨ ਅਸੀਂ ਉਸ ਨਿਸ਼ਾਨੇ 'ਤੇ ਰਹੀਏ। ਮੈਂ ਬੇਨਤੀ ਕਰੂੰਗਾ, ਸਾਡਾ ਕੀਰਤਨੀ ਜਥਾ ਭਾਈ ਪ੍ਰੇਮ ਸਿੰਘ ਜੀ ਪ੍ਰੇਮੀ ਉਹ ਸਟੇਜ 'ਤੇ ਆਉਣਗੇ, ਸੰਗਤਾਂ ਨੂੰ ਕੀਰਤਨ ਸਰਵਣ ਕਰਾਉਣਗੇ। ਫਿਰ ਮੈਂ ਬੇਨਤੀ ਕਰਦਾ ਸੰਗਤਾਂ ਨੂੰ ਆਪਣੇ ਵਿੱਚ ਅੱਜ ਸਾਡੇ ਸਿੱਖ ਕੌਮ ਦੇ ਵਿਦਵਾਨ ਡਾਕਟਰ ਉਦੋਂ ਕੇ ਜਿਹੜੇ ਕਿ ਸਾਡੇ ਕੋਲ ਪਹੁੰਚੇ ਹੋਏ ਹਨ, ਸੁਖਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਪਿਛਲੇ 3 ਦਹਾਕਿਆਂ ਤੋਂ ਕੋਈ ਵੀ ਪੰਥ ਤੇ ਤਰਾ ਚੜਾਉਂਦੇ ਨੇ, ਹਰ ਪ੍ਰੋਗਰਾਮਾਂ ਵਿੱਚ ਜਾਂਦੇ ਨੇ। ਗੁਰੂ ਸਾਹਿਬ ਦੀ ਬੜੀ ਕਿਰਪਾ ਹੈ। ਇਸ ਦੇ ਨਾਲ ਹੀ ਹਰਿੰਦਰ ਸਿੰਘ ਜੀ ਟੈਕਸਾਸ, ਜਿਨ੍ਹਾਂ ਦੇ ਵੱਡੀ ਗੱਲ ਆ, ਬੜੀ ਕਿਰਪਾ ਹੈ। ਇਸ ਧਰਤੀ 'ਤੇ ਪੜ੍ਹ ਕੇ ਇੱਥੇ ਹੀ ਪੜ੍ਹ ਕੇ ਪੜ੍ਹਾਈ ਤੋਂ ਬਾਅਦ ਆਪ ਦਾ ਬਾਹਲਾ ਜੀਵਨ ਪਾਕਿਸਤਾਨ ਦੀ ਧਰਤੀ ਜਾਂ ਪੰਜਾਬ ਦੀ ਧਰਤੀ 'ਤੇ ਸਿੱਖਾਂ ਨੂੰ ਜੋੜਿਆ। ਔਰ ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਇਹਨਾਂ ਦੇ ਹਰੇਕ ਲੈਕਚਰ 'ਚੋਂ ਦੇਖਿਆ ਕਿ ਜੋ ਹੁਕਮਨਾਮਾ
ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਆਉਂਦਾ, ਸਿੱਖ ਲਈ ਹੁਕਮ ਹੁੰਦਾ, ਉਹਦੇ ਤੇ ਵਿਚਾਰ ਕਰਨੀ ਤੇ ਆਪਣਾ ਜੀਵਨ ਬਤੀਤ ਕਰਨਾ ਹੈ। ਇਹ ਸਾਡੇ ਉਹ ਵਿਦਵਾਨ ਨੇ ਜਿਹੜੇ ਗੁਰਬਾਣੀ ਦੇ ਸ਼ਬਦ ਤੋਂ ਕੋਟ ਆਸਰਾ ਲੈ ਕੇ ਹਰ ਜਗ੍ਹਾ ਪੰਥ ਦੀ ਗੱਲ ਕਰਦੇ ਆ। ਇਹਨਾਂ ਵਿਦਵਾਨਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਪੰਥ ਦੀ ਸੇਵਾ ਲੈਂਦੇ ਰਹਿਣ। ਸਾਡੇ ਚੰਗੇ ਭਾਗ ਨੇ ਸਿੱਖ ਪਾਰਲੀਮੈਂਟ, ਉਹਨਾਂ ਨੇ ਕੱਲ੍ਹ ਸੈਮੀਨਾਰ ਕਰਾਇਆ, ਉਹਦੇ ਲਈ ਵੀ ਚੰਗੇ ਅਦਾਰਿਆਂ ਨੇ ਕੱਲ੍ਹ ਬੜੇ ਸੁਝਾਅ ਦਿੱਤੇ। ਡਾਕਟਰ ਸਾਹਿਬ ਨੇ ਕਿਆ ਬਾਤ ਹੈ, 3 ਸਦੀਆਂ ਦਾ ਇਤਿਹਾਸ ਥੋੜ੍ਹੇ ਮਿੰਟਾਂ 'ਚ ਸੁਣਾਇਆ ਸਾਨੂੰ। ਸੋ ਅੱਜ ਵੀ ਸੁਣਾਉਣਗੇ ਸਾਰਿਆਂ ਨੇ ਪਾਈ। ਇਹ ਸਮਾਂ ਕਦੇ ਕਦੇ ਬਣਦਾ। ਬਾਬਾ ਬੰਦਾ ਸਿੰਘ ਬਹਾਦਰ ਦੇ ਜੀਵਨ ਬਾਰੇ ਆਪਾਂ ਨੂੰ ਚਾਨਣਾ ਪਾਉਣਗੇ। ਆਓ ਭਾਈ ਸਾਹਿਬ ਜੀ 12:40 ਤੱਕ ਆਪਾਂ ਨੂੰ ਕੀਰਤਨ ਸਾਹਿਬ ਨੂੰ ਕਰਾਉਣਗੇ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸੱਜਣ ਸੱਚ ਸਵਾਰਿਆ, ਸਾਚੀ ਪ੍ਰੀਤ ਹਮ, ਸਾਚੀ ਪ੍ਰੀਤ ਹਮ, ਤੁਮਸੇ जोरी, तुमसे जोरी, तुमसे जोर अवर संग तोरे, साची प्रीत हम, साची प्रीत हम, तुमसे जोरी, तुमसे जोरी, तुमसे
ਹਉ ਵਾਰੀ ਮੁਖ ਫੇਰ ਪਿਆਰੇ ਕਰ ਬਤ ਦੇ ਮੁਗੂ ਕਾਹੇ ਕੋ ਮਾਰੇ ਹਉ ਵਾਰੀ ਮੁਖ ਫੇਰ ਪਿਆਰੇ ਕਰ ਬਤ ਦੇ ਮੁਗੂ ਕਾਹੇ ਕੋ ਮਾਰੇ
ਕੀਰਤਨੀ ਹਾਜ਼ਰੀ ਪ੍ਰਵਾਨ ਕਰਨੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟ ਅਣਕੋਟ ਸ਼ੁਕਰਾਨਾ ਆਪ ਸਰਬ ਸਾਧ ਸੰਗਤ ਜੀ ਦੇ ਸਨਮੁਖ ਹਾਜ਼ਰੀ ਭਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਦੂਰੋਂ ਨੇੜਿਓਂ ਚੱਲ ਕੇ ਬਹੁਤ ਹੀ ਸਤਿਕਾਰਯੋਗ ਮਹਾਨ ਪੰਥਕ ਹਸਤੀਆਂ ਆਪ ਸਾਰੇ ਹੀ ਗੁਰਸੰਗਤ ਵਿੱਚ ਗੁਰਚਰਨਾਂ ਵਿੱਚ ਜੁੜੇ ਹੋ। ਸਤਿਗੁਰ ਸੱਚੇ ਪਾਤਸ਼ਾਹ ਪੰਥ ਨੂੰ ਚੜ੍ਹਦੀ ਕਲਾ ਬਖਸ਼ਣ ਔਰ ਆਪ ਜੀ ਦੀ ਕੀਤੀ ਹੋਈ ਹੈ ਮਿਹਨਤ ਰੰਗ ਲਿਆਵੇ ਔਰ ਸਦਾ ਹੀ ਪੰਥ ਦੀਆਂ ਜੈ ਜੈਕਾਰਾਂ ਹੋਣ, ਪੰਥ ਏਕਤਾ ਦੇ ਵਿੱਚ ਪਰੋਇਆ ਜਾਵੇ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਅਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਇਹ ਸਾਰਾ ਪੰਥ ਇਕੱਠਾ ਹੋਵੇ। ਹੋਈਆਂ ਭੁੱਲਾਂ ਦੀ ਖਿਮਾ। ਅਗਲਾ ਪ੍ਰੋਗਰਾਮ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਇਹ ਸੰਤ ਭਾਈ ਖੇਮ ਸਿੰਘ ਜੀ ਪ੍ਰੇਮੀ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕੀਰਤਨ ਸਰਵਣ ਕਰਾਇਆ। ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਅਗਲੇ ਬੁਲਾਰੇ ਨੇ ਚੰਦ ਮਿੰਟਾਂ ਲਈ ਸਰਜੀਤ ਸਿੰਘ ਜੀ ਕਲੌਰ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਉਹ ਸਟੇਜ 'ਤੇ ਆਉਣਗੇ। ਇਹ ਸਾਡਾ ਪਰਿਵਾਰ ਪੰਥਕ ਪਰਿਵਾਰ ਹੈ। ਭਾਈ ਟਹਿਲ ਸਿੰਘ ਧੋਣੀ ਜਿਹੜੇ ਕਿ ਬਾਬਾ ਬੰਦਾ ਸਿੰਘ ਬਹਾਦਰ ਜਥੇਬੰਦੀ ਦੇ ਫਾਊਂਡਰ ਨੇ, ਦੋਨੇ ਭਰਾਵਾਂ ਨੇ ਪਿਛਲੇ 3 ਦਹਾਕਿਆਂ ਤੋਂ ਪੰਥ ਦੀ ਸੇਵਾ ਕੀਤੀ ਹੈ। ਜੇਲ੍ਹਾਂ ਕੱਟੀਆਂ ਨੇ ਤਾਂ ਪੰਥ ਪਰਿਵਾਰ ਕਿਹਾ ਜਾਂਦਾ। ਕਈ ਵਾਰ ਕਈ ਸਵਾਲ ਕਰ ਦਿੰਦੇ ਆ ਵੀ ਫਲਾਣਿਆਂ ਨੂੰ ਪੰਥਕ ਕਹਿੰਦੇ, ਸਾਨੂੰ ਪੰਥਕ ਨਹੀਂ ਕਹਿੰਦੇ। ਜਿਹੜਾ ਕੀੜਿਆਂ ਵਾਲੇ ਜੰਡ ਹੁੰਦਾ ਨਾ ਉੱਥੇ ਚੜ੍ਹਦਾ ਉਹਨੂੰ ਪੰਥਕ ਕਹਿੰਦੇ ਆ। ਵੀ ਪੰਥ ਦੀ ਸੇਵਾ ਕਰਨੀ ਬੜੀ ਔਖੀ ਆ। ਇਹ ਮੇਰੇ ਵੀ ਮੈਂ ਬੇਨਤੀ ਕਰਨਾ ਸਮੂਹ ਜਥੇਬੰਦੀਆਂ ਕਰਦੀਆਂ ਤੇ ਜੀਆਂ ਕਹਿਣਗੇ ਸੰਗਤਾਂ ਨੂੰ। ਭਾਈ ਸਰਜੀਤ ਸਿੰਘ ਜੀ ਕਲੌਰ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਗੁਰੂ ਪਿਆਰੇ ਸਾਹਿਬ ਦੀ ਫਤਿਹ ਦਾ ਜਵਾਬ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਯੋਧੇ ਦਾ ਦਿਹਾੜਾ ਮਨਾ ਰਹੇ ਹਾਂ ਜਿਹਨੇ 1710 ਵਿੱਚ ਸਾਨੂੰ ਰਾਜ ਦਵਾਇਆ। ਦਾਸ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਸਾਰੀ ਸੰਗਤ ਨੂੰ ਜੀਆਂ ਕਹਿੰਦਾ ਤੇ ਬੰਦਾ ਸਿੰਘ ਬਹਾਦਰ ਜਥੇਬੰਦੀ ਇੰਟਰਨੈਸ਼ਨਲ ਦਾ ਧੰਨਵਾਦ ਤੇ ਵਧਾਈ ਦਿੰਦਾ ਕਿ ਤੁਸੀਂ ਹਰ ਸਾਲ ਸਾਰੀ ਕੌਮ ਨੂੰ ਇਕੱਠੇ ਕਰਕੇ ਇਹ ਮੈਸੇਜ ਦਿੰਦੇ ਹੋ ਕਿ ਸਾਡੇ ਕੋਲ ਰਾਜ ਰਿਹਾ। ਉਦੋਂ ਵੀ ਖਾਲਸਾ ਗਿਣਤੀਆਂ ਦੇ ਵਿੱਚ ਸੀ। ਜਦੋਂ ਕੌਮ ਸਾਡੀ ਡਰ ਜਾਂਦੀ ਹੈ, ਥੋੜੇ ਆ ਇੰਡੀਆ ਸਟੇਟ ਵੱਡੀ ਆ, ਚਿੱਠੀਆਂ ਪਾ ਪਾ ਕੇ ਘਰ ਘਰ ਖਾਲਸੇ ਨੂੰ ਗਾਇਆ ਗਿਆ ਕਿ ਲੜਾਈ ਲੜੀ। ਜਿਨ੍ਹਾਂ ਲੋਕਾਂ ਨੇ ਵੀ ਵਧੀਕੀਆਂ ਕੀਤੀਆਂ ਸੀ, ਸਰਹੰਦ ਨਾਲ ਐਕਟ ਦੀ ਐਕਟ ਖੜਕਾਈ। ਮੈਂ ਕੌਮ ਨੂੰ ਇਹ ਦੱਸਣਾ ਚਾਹੁੰਦਾ ਕਿ ਰਾਜ ਬਿਨੋਂ ਕੌਮਾਂ ਦਾ ਨਕਸ਼ਾ ਪਲਟ ਜਾਂਦਾ। ਅਸੀਂ ਗੁਰੂ ਜੀ ਦੇ ਅੱਗੇ ਅਰਦਾਸ ਕਰਕੇ ਲੰਮੇ ਸਮੇਂ ਤੋਂ ਖਾਲਸਤਾਨ ਦੀ ਡਿਮਾਂਡ ਜਦੋਂ 1984 ਵਿੱਚ ਸਾਡਾ ਅਕਾਲ ਤਖਤ ਢਾਤਾ, ਹਜ਼ਾਰਾਂ ਵਿੱਚ ਸਾਨੂੰ ਸ਼ਹੀਦ ਕਰਤਾ। ਉਹਨਾਂ ਦਿਨਾਂ ਤੋਂ ਲੈ ਕੇ ਅੱਜ ਤੱਕ ਗੁਰੂ ਅੱਗੇ ਅਰਦਾਸ ਕੀਤੀ ਆ ਕਿ ਖਾਲਸੇ ਨੂੰ ਆਪਣਾ ਘਰ ਦੇ। ਅੱਜ 40 ਸਾਲ ਹੋ ਗਏ ਹਨ। ਕੋਈ ਲੋਕ ਸਾਨੂੰ ਪੁੱਛਦੇ ਤੁਸੀਂ 40 ਸਾਲ ਕੀਤਾ ਕੀ ਖਾਲਸਤਾਨੀਓ। ਮੈਂ ਸਾਧ ਸੰਗਤ ਨੂੰ ਦੱਸਣਾ ਚਾਹੁੰਦਾ, ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਹਨ, ਇਹਨਾਂ ਨੇ ਬੜਾ ਹੀ ਹਾਰਡ ਕੰਮ ਕੀਤਾ। ਆਪਣੀ ਦਾਹ ਨੌਂ ਦੀ ਕਮਾਈ ਵਿੱਚੋਂ ਮਿਹਨਤ ਕਰਕੇ ਅੱਜ ਵਾਈਟ ਹਾਊਸ ਦੇ ਵਿੱਚ ਅਸੀਂ ਪਹੁੰਚੇ ਹੋਏ ਸਾਰੇ। ਅੱਜ ਸਾਡੀ ਗੱਲ ਉੱਥੇ ਸੁਣਵਾਈ ਦਿੰਦੀ ਹੈ ਵਾਈਟ ਹਾਊਸ ਦੇ ਵਿੱਚ। ਉਹ ਦਿਨ ਦੂਰ ਨਹੀਂ ਜਿਸ ਦਿਨ ਸਾਡਾ ਕੰਟਰੀ ਖਾਲਸਤਾਨ ਵੀ ਤੁਹਾਡੇ ਨਕਸ਼ੇ ਵਿੱਚ ਹੋਏਗਾ।
मैं कौम नूं सुनेहा देना चाहुंदा कि अपने परिवारों के विच बैठ के डिस्कस जरूर करिया करो भी खालसा क्यों चाहिए, ये लोग क्यों खालसा मंगते हैं। असीं कोशिश करांगे सारियां जथेबंदियां अमेरिका दे विच असीं घर घर सुनेहा पहुंचा के एक करके सानूं खालसा चाहिए, जे कि क्वेश्चन करना सत्ते करो क्यों सानूं चाहिए। खालसा जी जो 2 टाइम राज आया, महाराजा रणजीत सिंह का राज आया, कौम किधर गई, वड्डे वड्डे काम होए, सिख कौम की चढ़ती कला हुई। ये दिहाड़ा मनाने का यह मकसद आ शहीदों सच्ची श्रद्धांजलि भेजी जाती है कि सारी कौम अपना, जे हिंदू अपना राष्ट्र सोच के कहता मैं प्राउड हो गया, तुम क्यों नहीं प्राउड होंगे खास काम से। गुरु के सिखों राज करेगा खालसा रोजी दोहरा पढ़ते हो, जो दोहरा पढ़ते हैं तुहानूं महसूस नहीं होता कि असीं जा रहे या गुलाम। ग्रंथ साडा एक, पंथ साडा एक, बोली साडी एक। फिर क्यों जे लीडर साहबान खासतानी दुनिया के बैठ रहा मेरा नाम अगे सिर झुकता अपना अपना ला के कौम के वास्ते वो चल रहा है। तो असीं महसूस कर चुके हैं कि कौम नूं गुलामी विचों कढ़ना पऊगा, ये साडी ड्यूटी है। अगे असीं यूथ नूं चाहुंदे अगे आवे, जिहड़े बच्चे साडे चाहुंदे आ, क्योंकि आज की लड़ाई कलम के नाल लड़ रहे हैं और इंटरनेशनल लेवल पे हर कंट्री कलम के नाल लड़ाई चाहता है। अज तुसीं दुनिया के जिहड़े 5 आई कंट्री आ वो तुहाडी पिठ ते पिछे आ कि सिखां नाल दा कोई बंदा कोई सिखां दा सत्कार कर रहा, जिहड़े किस दिन इंडिया ने सानूं बदनाम कीता सी। यही 40 सालों के आपां सब कुछ खट्टिया, जिहड़े अज तुहाडी रिस्पैक्ट करते सी ते एजेंसियां रिस्पैक्ट करदियां। अमेरिका तुहाडे वास्ते लड़ रहा है। अज पन्नू वीर के केस जो लोग मारने चाहते हैं अतवादी इंडिया के नितिन गौता, उन्होंने अज अतवादियों का नाम दिता और मोदी वाल इशारा हो रहा भी घट्टो घट असीं चाहुंदे आ कि वो लोग जिन्होंने वधीकी की सारी काबू किए जाए। मैं इन्ना बोलता होया माफी का जाचका ते सारी कौम ये चीज की बधाई दिना आ कि योधियां दे दिन मनाया करो। वाहिगुरू जी का खालसा, वाहिगुरू जी की फतेह। वाहिगुरू जी का खालसा, वाहिगुरू जी की फतेह। सरजीत सिंह जी कलार भाई साहब का बहुत बहुत धन्यवाद। हुण मैं बेनती करूँगा जिन्हों की आप बड़े लंबे समय तो वेट कर रहे हैं, भाई हरिंदर सिंह जी टैक्सास, वो संगतां नूं संबोधन होणगे। ये मेरा वीर, मैं पहला तुहानूं दस्सिया भी इस धरती से पढ़ के जिवें कहंदे साडे नूं डॉलर बना के इत्थे बड़े बड़े घर भी बना सकदा सी, पर इसने आपकी सारी लाइफ ते सारी जिंदगी घर घर होका दिता। मेरे ख्याल कोई यह जी जथेबंदियां नहीं पंजाब दे विच भी जिन्हां दे नाल इन्हां ने काम ना कीता होवे। और जिवें भाई साहब ने कहना समा एक तां जिंदगी बार जाते ने पंथ लई, एक ला जाते हैं जिवें कि सिंघां ने जेलां कट रहे हैं। एक वो ये वीर जिहड़े हर समय हर पंथ की गल ग्रंथ की गल करते हैं, वो अपने को आए हो संगतां नूं होदणगे। नाल ही मैं डॉक्टर सुखप्रीत सिंह उदो के वो भी साडे विच बैठे हैं, उन्हां दा भी समा भाई सारिਆਂ ने जाना बड़े प्यार नाल आपां सरवण करना। मैं बेनती करदा हरिंदर सिंह जी टैक्सास अद्धे घंटे वास्ते संगतां नूं संबोधन होणगे जी। भुल चुक दी खिमा। वाहिगुरू जी का खालसा, वाहिगुरू जी की फतेह।
ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਨਿਵਾਜੀ ਗੁਰੂ ਸੰਗਤ ਜੀਓ, ਇੱਕ ਓਂਕਾਰ ਨੂੰ ਆਪਣੀ ਸੁਰਤ ਤੇ ਰੂਹ ਵਿੱਚ ਉਤਾਰਦੇ ਹੋਏ ਫਤਿਹ ਦਾ ਜਵਾਬ ਫਤਿਹ ਨਾਲ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਹੁਣੇ ਕੀਰਤਨ ਸਰਵਣ ਕਰ ਰਹੇ ਸੀ ਤੇ ਜਿਹੜਾ ਅਖੀਰਲਾ ਸ਼ਬਦ ਪੜਿਆ ਗਿਆ ਭਗਤ ਕਬੀਰ ਜੀ ਵੱਲੋਂ, ਜਿਹੜਾ ਸਾਨੂੰ ਗੁਰੂ ਅਰਜਨ ਪਾਤਸ਼ਾਹ ਦੇ ਪਿਓ ਦਾਦੇ ਦਾ ਖੋਲ ਦਿੱਤਾ ਖਜ਼ਾਨਾ ਵਿੱਚ ਦਰਜ ਕਰਕੇ ਦੇਤਾ। ਮੈਨੂੰ ਕਹਿਣਾ ਨਹੀਂ ਚਾਹੀਦਾ, ਉਹ ਸਾਨੂੰ ਸਿੱਧਾ ਹੀ ਦੱਸ ਰਹੇ ਨੇ ਜੋ ਅੱਜ ਦੀ ਸਮੇਂ ਦੀ ਲੋੜ ਆ। ਕਿਉਂਕਿ ਆਪਾਂ ਗੱਲ ਕਰਾਂਗੇ ਇਤਿਹਾਸ ਦੀ ਵੀ, ਪਰ ਇਤਿਹਾਸ ਦੀ ਗੱਲ ਉਹ ਕਰਾਂਗੇ ਜਿਹੜੀ ਸਾਨੂੰ ਅਗਲਾ ਵੀ ਦੱਸੇ ਕੀ ਕਰੀਏ। ਬਾਣੀ ਤੋਂ ਸੇਧ ਲਵਾਂਗੇ ਤੇ ਬਾਣੀ ਦੀ ਪਹਿਲੀ ਸੇਧ ਹੀ ਆ ਗਈ। ਅਖੀਰ ਦੇ ਸ਼ਬਦ ਸੀਗੇ, ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਲੋਈ ਜਿਹੜੇ ਲੋਕੀ ਵਸ ਰਹੇ ਨੇ, ਪੀਪਲ, ਪੋਪੂਲਰ ਓਪੀਨੀਅਨ, ਕਨਵੈਨਸ਼ਨਲ ਵਿਜ਼ਡਮ, ਅੱਜ ਦੇ ਲਫ਼ਜ਼ੇ ਬਣਦੇ ਨੇ ਉਹਦੇ। ਭਗਤ ਕਬੀਰ ਜੀ ਕਹਿ ਰਹੇ ਨੇ ਕਿ ਬਈ ਸੁਣ ਲਓ, ਜੋ ਤੁਸੀਂ ਮੈਨੂੰ ਕਹਿ ਰਹੇ ਹੋ ਨਾ, ਹੁਣ ਮੇਰਾ ਉਸ ਤੇ ਕੋਈ ਵਿਸ਼ਵਾਸ ਨਹੀਂ। ਜੋ ਦੁਨੀਆ ਦੇ ਵਿੱਚ ਅਸੀਂ ਵਰਡ ਕਰਾਂਗੇ ਯੂਜ਼, ਸਰਕਾਰਾਂ, ਜਥੇਬੰਦੀਆਂ, ਪ੍ਰੋਪੇਗੈਂਡਾ, ਡਿਸਇਨਫੋਰਮੇਸ਼ਨ, ਮਿਸਇਨਫੋਰਮੇਸ਼ਨ, ਇਹੀ ਹੈ ਨਾ ਅੱਜ ਦੇ ਲਫ਼ਜ਼। ਉਹ ਭਗਤ ਕਬੀਰ ਜੀ ਆਪਣੇ ਟਾਈਮ ਦੇ ਲਫ਼ਜ਼ਾਂ 'ਚ ਕਹਿ ਰਹੇ ਨੇ ਕਿ ਲੋਕਾਂ ਦੇ ਵਿੱਚ ਜਿਹੜਾ ਇਹ ਵਰਤਾਰਾ ਚੱਲ ਰਿਹਾ, ਮੈਂ ਤੁਹਾਨੂੰ ਕਲੀਅਰਲੀ ਦੱਸ ਰਿਹਾ ਕਿ ਤੁਹਾਡਾ ਜਿਹੜਾ ਪ੍ਰਤੀਤ ਨਹੀਂ, ਮਤਲਬ ਐਵੀਡੈਂਸ ਦੇ ਰੂਪ ਦੇ, ਇਹ ਐਵੀਡੈਂਟ ਨਹੀਂ ਹੈ ਮੇਰੇ ਲਈ, ਮੈਂ ਨਹੀਂ ਇਹਨੂੰ ਮੰਨ ਸਕਦਾ। ਬੜੀ ਬਹੁਤ ਵੱਡੀ ਗੱਲ ਆ ਕਿ ਅਸੀਂ ਕਨਵੈਨਸ਼ਨਲ ਵਿਜ਼ਡਮ ਨੂੰ ਇੰਨੀ ਛੇਤੀ ਕਿਵੇਂ ਮੰਨ ਲੈਂਦੇ ਹਾਂ। ਸਾਡਾ ਤਾਂ ਕੰਮ ਹੀ ਉਲਟੀ ਰੇ ਵਾਲਾ ਗੁਰਬਾਣੀ ਦੇ ਮੁਤਾਬਕ, ਜਿਹੜਾ ਕਨਵੈਨਸ਼ਨਲ ਵਿਜ਼ਡਮ ਤੋਂ ਪੁੱਠੇ ਜਾਂਦੇ ਹਾਂ। ਅਸੀਂ ਅਗਲੀ ਗੱਲ ਕਰਦੇ ਹਾਂ, ਅਗਲਾ ਟ੍ਰੈਂਡ ਦਿੰਦੇ ਹਾਂ, ਅਗਲਾ ਗਵਰਨੈਂਸ ਦਾ ਸਿਸਟਮ, ਅਗਲਾ ਰਾਜ ਦਾ ਤਰੀਕਾ ਦੱਸਦੇ ਹਾਂ। ਹੁਣ ਇੱਥੋਂ ਜੇ ਆਪਾਂ ਗੱਲ ਸ਼ੁਰੂ ਕਰੀਏ, ਮੈਂ ਜਿਹੜੇ ਅਗਲੇ ਮੇਰੇ 28 ਮਿੰਟ ਨੇ, ਮੇਰਾ ਫੋਕਸ ਇਸ ਗੱਲ ਤੇ ਹੋਊਗਾ ਕਿ ਜਿਹੜੇ ਰਾਜ ਵਿੱਚ ਵਿਸ਼ਵਾਸ ਕਰਦੇ ਨੇ ਉਹ ਕੀ ਕਰਦੇ। ਉਹ ਇੱਕ ਵੱਖਰਾ ਵਿਸ਼ਾ, ਜਿਹੜੇ ਨਹੀਂ ਕਰਦੇ ਉਹਨਾਂ ਲਈ ਕੀ ਕਰਨ ਦੀ ਲੋੜ, ਕਿਉਂਕਿ ਉਹ ਪ੍ਰਤੀਤ ਤਾਂ ਆਪਾਂ ਗੱਲ ਨਹੀਂ ਕਰਨੀ ਹੁਣ, ਕਿਉਂਕਿ ਇਹ ਸੰਦੇਸ਼ ਆ ਗਿਆ ਅਖੀਰਲੇ ਸ਼ਬਦ ਤੋਂ। ਹੁਣ ਜੇ ਪ੍ਰਤੀਤ ਨਹੀਂ ਕਰਨੀ ਕਨਵੈਨਸ਼ਨਲ ਵਿਜ਼ਡਮ ਦੀ, ਤਾਂ ਅਸੀਂ ਕੀ ਕਰੀਏ? ਉਹ ਕਰਨ ਦੇ ਲਈ ਸਭ ਤੋਂ ਪਹਿਲੀ ਗੱਲ ਦਰਬਾਰ ਸਾਹਿਬ ਦੇ ਹੁਕਮ ਤੋਂ ਹੀ ਮੈਂ ਸ਼ੁਰੂ ਕਰਾਂਗਾ। ਉਹ ਅੱਜ ਸੀਗਾ ਜਿਹੜੀ ਲਾਈਨ, ਮੈਨੂੰ ਅੱਜ ਸਵੇਰੇ ਰਾਤੀ ਬਹੁਤ ਲੇਟ ਹੋ ਗਏ ਗੱਲਬਾਤ ਕਰਦੇ ਹੋਏ, ਸਵੇਰਾ ਔਖੇ ਉੱਠ ਕੇ ਜਦ ਸਭ ਹੁਕਮ ਪੜਿਆ ਫੋਨ ਤੇ, ਉੱਥੇ ਲਾਈਨ ਜਿਹੜੀ ਸੀ ਉਹਨੇ ਬੜਾ ਕਲੀਅਰ ਕਰਤਾ ਆਈਡੀਆ, ਅੰਦਰ ਸਾਚਾ ਦੇਹੋ ਪੂਰੇ ਸਤਿਗੁਰਾਂ ਜੀਓ। ਗੁਰੂ ਰਾਮਦਾਸ ਪਾਤਸ਼ਾਹ ਵੱਲੋਂ ਬਖਸ਼ਿਆ ਹੋਇਆ ਕਿ ਜਿਹਦੇ ਅੰਦਰ ਸਾਚਾ ਨੇਹ ਹੋ। ਸਾਡੇ ਨੇਹ ਵੀ ਬੜੇ ਨੇ ਨਾ, ਪ੍ਰੋਬਲਮ ਇਹ ਆ ਗਈ ਹੈ ਸਾਡੇ ਪਿਆਰ ਬੜੇ ਨੇ। ਜਿਵੇਂ ਗੁਰੂ ਰਾਮਦਾਸ ਪਾਤਸ਼ਾਹ ਦੀ ਮੇਰੇ ਖਿਆਲ ਸ਼ਬਦ ਹੈ, ਪਰ ਗੁਰੂ ਗ੍ਰੰਥ ਸਾਹਿਬ ਸ਼ਬਦ ਹੈ ਕਿ ਭਗਤਾ ਤੇ ਸਹਿਸਾਰੀਆ ਜੋੜ ਕਦੇ ਨਾ ਆਇਆ। ਭਗਤ ਦਾ ਇੱਕੋ ਹੀ ਨੇਹ ਆ, ਸਹਿਸਾਰੀਆਂ ਦੇ ਬੜੇ ਲਫ਼ਜ਼ ਨੇ, ਜੌਬ ਦਾ, ਪਰਿਵਾਰ ਦਾ, ਰੈਪੂਟੇਸ਼ਨ ਦਾ, ਬੜੇ ਪਿਆਰ ਨੇ ਨਾ ਸਾਡੇ। ਆਪਾਂ ਕਹਿੰਦੇ ਵੀ ਆ ਆਈ ਲਵ ਮਾਈ ਮਮ, ਆਈ ਲਵ ਮਾਈ ਕਾਰ, ਆਪਾਂ ਯੂਜ਼ ਕਰਦੇ ਇਸ ਤਰ੍ਹਾਂ ਲਫ਼ਜ਼ ਅੱਜ ਕੱਲ੍ਹ, ਕਿਉਂਕਿ ਸਾਡਾ ਪਿਆਰ ਵੰਡਿਆ ਹੋਇਆ। ਕਹਿੰਦੇ ਜਿਹੜੇ ਭਗਤ ਦਾ ਉਹਦਾ ਇੱਕੋ ਹੀ ਪਿਆਰ ਆ, ਉਹਦੀ ਗੱਲ ਆ ਰਹੀ ਹੈ ਹੁਕਮ 'ਚ। ਅੰਦਰ ਸਾਚਾ ਨੇਹੋ ਕਿਹਦੇ ਪ੍ਰਤੀ ਹੈਗਾ? ਸਾਡੇ ਅੰਦਰ ਇਟਰਨਲ ਸਾਚਾ, ਮਤਲਬ ਜਿਹੜਾ ਕਦੇ ਨਹੀਂ ਹਟੂਗਾ, ਸਥਿਰ ਰਹਿਣ ਵਾਲਾ, ਪੂਰੇ ਸਤਿਗੁਰਾਂ ਜੀਓ। ਜੀਓ ਮਤਲਬ ਬੜੇ ਪਿਆਰ ਨਾਲ ਆਖਿਆ ਜਾਂਦਾ। ਗੁਰੂ ਰਾਮਦਾਸ ਪਾਤਸ਼ਾਹ ਬੜੇ ਪਿਆਰ ਨਾਲ ਆਖ ਰਹੇ ਨੇ। ਜਦ ਅਸੀਂ ਜੀਓ ਕਹਿੰਦੇ ਆ ਨਾ, ਉਹ ਜੀ ਤੋਂ ਗਾਹਾਂ ਦੀ ਗੱਲ ਆ, ਜਿਹੜਾ ਸਾਡੇ ਅੰਦਰ ਨੂੰ ਵੀ ਟੱਚ ਕਰਦੀ ਆ, ਬੜੇ ਪਿਆਰ ਨਾਲ ਵੀ ਗੱਲ ਕਰਦੇ ਆ, ਤੇ ਸਾਰਿਆਂ ਨੂੰ ਕਹਿ ਰਹੇ ਆ ਉਹ ਸਿਰਫ ਪੂਰੇ ਸਤਿਗੁਰੂ ਦੇ ਨਾਲ ਆ। ਪੂਰੇ ਸਤਿਗੁਰਾਂ ਜੀਓ, ਜਿਸ ਨਾਲ ਜਿਹੜੀਆਂ ਸ਼ਖਸੀਅਤਾਂ ਦਾ, ਜਿਹੜੇ ਸਿੱਖਾਂ ਦਾ, ਜਿਹੜੇ ਅੱਜ ਆਪਾਂ ਜੇ ਦੋ ਉਹਨਾਂ ਦੇ ਫਰਸਟ ਨੇਮ ਵੀ ਲੈ ਲਈਏ, ਬੰਦਾ ਤੇ ਜਰਨੈਲ, ਉਹਨਾਂ ਦਾ ਪੂਰਾ ਨੇਹੋ ਕਿਹਦੇ ਨਾਲ ਆ ਇਹ ਦੇਖ ਲਿਆ। ਸਾਡੇ ਵਾਂਗ ਨਹੀਂ ਸੀ, ਉਹ ਕਲੀਅਰ ਹੋ ਗਿਆ, ਪ੍ਰਤੀਤ ਐਵੀਡੈਂਟ ਹੋ ਗਿਆ ਕਿ ਉਹ ਲੋਕਾਂ ਦੀਆਂ ਚੀਜ਼ਾਂ ਨਾਲ ਨਹੀਂ ਸੀ, ਉਹ ਪੂਰੇ ਸਤਿਗੁਰਾਂ ਨਾਲ ਆ। ਹੁਣ ਜੇ ਪੂਰੇ ਸਤਿਗੁਰ ਨਾਲ ਨੇ ਆ ਤਾਂ ਫਿਰ ਉਹ ਕੀ ਕਰਦੇ ਨੇ?
ਉਹਦੇ 2 ਹਵਾਲੇ ਦੇਵਾਂਗੇ। ਬਾਬਾ ਬੰਦਾ ਸਿੰਘ ਬਹਾਦਰ ਦੇ ਬਾਰੇ ਜਿੰਨੇ ਵੀ ਸਾਡੇ ਕੋਲ ਸਰੋਤ ਡਾਕਟਰ ਗੰਡਾ ਸਿੰਘ ਔਨਵਰਡ ਅੱਜ ਤੱਕ ਆਏ ਨੇ, ਉਹ ਪ੍ਰਾਇਮਰੀਲੀ ਨੌਨ ਸਿੱਖ ਨੇ। ਰਾਜਸਥਾਨੀ ਡਾਕੂਮੈਂਟਸ ਡਾਕਟਰ ਬਲਵੰਤ ਸਿੰਘ ਢਿੱਲੋਂ ਨੇ ਇਕੱਠੇ ਕਰਕੇ ਉਹਦਾ ਅਨੁਵਾਦ ਕੀਤਾ। ਉਸ ਤੋਂ ਪਹਿਲਾਂ ਜਿਹੜੇ ਪਰਸ਼ੀਅਨ ਕ੍ਰੋਨਿਕਲਸ ਨੇ ਉਹਨਾਂ ਦੇ ਹੈਗੇ ਨੇ, ਪਰ ਉਹਨਾਂ ਚੋਂ ਇੱਕ ਸਰੋਤ ਹੈ ਅਮਰਨਾਮਾ, ਜਿਹੜਾ ਸਿੱਖਾਂ ਦਾ। ਉਹ ਮੈਂ ਗੱਲ ਕਰਨੀ ਚਾਹਾਂਗਾ। ਅਮਰਨਾਮਾ ਦੇ ਵਿੱਚ 2 ਗੱਲਾਂ ਜਿਹੜੀਆਂ ਆਈਆਂ ਨੇ। ਪਹਿਲੀ ਗੱਲ, ਅਮਰਨਾਮਾ ਢਾਡੀ ਨੱਥਮਲ ਦਾ ਲਿਖਿਆ ਹੋਇਆ। ਕਿਹਾ ਜਾਂਦਾ ਡੇਟਿੰਗ ਦੇ ਮੁਤਾਬਕ ਡਾਕਟਰ ਗੰਦਾ ਸਿੰਘ ਦੀ ਕਿ ਉਹਨਾਂ ਨੇ ਅਕਤੂਬਰ 1708 ਵਿੱਚ ਉਹ ਮੁਕੰਮਲ ਕਰਤਾ ਸੀ। ਮਤਲਬ ਉਹ ਬਿਲਕੁਲ ਉਸੇ ਵੇਲੇ ਦਾ, ਜਦ ਬਾਬਾ ਬੰਦਾ ਸਿੰਘ ਬਹਾਦਰ 10ਵੇਂ ਪਾਤਸ਼ਾਹ ਨੂੰ ਮਿਲੇ, ਉਸ ਟੈਕਸਟ ਦੇ ਮੁਤਾਬਕ ਉਹਨਾਂ ਦੀ ਮੁਲਾਕਾਤ 3 ਸਤੰਬਰ ਨੂੰ ਹੋਈ ਸੀ। ਮਤਲਬ ਵਿਦਿਨ ਦੋਸ 2 ਮੰਥਸ ਕੀ ਹੋਇਆ। ਬੰਦਾ ਕਿਵੇਂ ਆ, ਆਪਾਂ ਇਹ ਗੱਲ ਕਰਨ ਲੱਗੇ। ਕਹਿੰਦੇ ਉਹਦੇ ਵਿੱਚ ਇੱਕ ਬੜਾ ਕਲੀਅਰ ਹੋ ਗਿਆ ਕਿ ਬੰਦਾ ਸਿੰਘ ਬਹਾਦਰ ਇਜ਼ ਅ ਡਿਵਾਊਟ ਫਾਲੋਅਰ ਆਫ ਦ ਗੁਰੂ। ਸਾਚਾ ਨੇ ਉਹ ਪੂਰਾ ਸਰਵਰ। ਡਿਵਾਊਟ ਫਾਲੋਅਰ ਕਿਵੇਂ ਆ, ਤੁਸੀਂ ਵੀ ਲਾਇਆ ਹੋਇਆ ਇੱਥੇ। ਆ ਦੇਖ ਫਤਿਹ ਜਿਹੜੀ ਸਾਡੀ ਫਰੇਜ਼ ਆ ਨਾ, ਉਹ ਇੱਥੋਂ ਆਈ ਆ, ਪਪੂਲਰ ਫਰੇਜ਼, ਕਿ ਜਿਹੜਾ ਇਕਨੋਮਿਕ ਸਕਸੈਸ, ਇਕਨੋਮਿਕ ਪ੍ਰੋਸਪੈਰਿਟੀ, ਇਕਨੋਮਿਕ ਰਾਈਟਸ ਦੇਖਦਾ, ਉਹ ਮਤਲਬ ਤੇਗ ਦਾ ਮਤਲਬ ਹੈ ਪੋਲੀਟੀਕਲ ਰਾਈਟਸ ਤੇ ਪੋਲੀਟੀਕਲ ਸੋਵਰੇਨਿਟੀ। ਕਹਿੰਦੇ ਦੁਨੀਆ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਇੰਨਾ ਡਿਵਾਊਟ ਫਾਲੋਅਰ ਆ ਕਿ ਉਹਦੇ ਜਿਹੜੇ ਇਕਨੋਮਿਕ ਤੇ ਪੋਲੀਟੀਕਲ ਰਾਈਟਸ ਨੇ, ਕਿੰਨਾ ਦੇ ਪਰਸੀਕਿਊਟਡ ਤੇ ਓਪਰੈਸਡ ਦੇ, ਜਿਨ੍ਹਾਂ ਨੂੰ ਪਾਤਸ਼ਾਹੀ ਦਿੱਤੀ ਸੀ 10ਵੇਂ ਪਾਤਸ਼ਾਹ ਦੇ ਭੰਗੂ ਮੁਤਾਬਕ, ਇਨ ਗਰੀਬ ਸਿੰਘਾਂ ਕੋ ਦੇ ਪਾਤਸ਼ਾਹੀ। ਮਤਲਬ ਜਿਹੜੇ ਓਪਰੈਸਡ ਤੇ ਪਰਸੀਕਿਊਟਡ ਕਮਿਊਨਿਟੀਜ਼ ਨੇ ਪੰਜਾਬ ਦੀਆਂ ਸਪੈਸ਼ਲੀ, ਉਹਨਾਂ ਨੂੰ ਉਹਨਾਂ ਦੇ ਰਾਈਟਸ ਐਸਟੈਬਲਿਸ਼ ਕਰਕੇ ਦਿਖਾਏ। ਐਜ਼ ਏ ਆਈਡੀਆ ਨਹੀਂ, ਐਜ਼ ਏ ਮੇਰੇ ਵਾਂਗੂ ਸਪੀਚ ਨਹੀਂ, ਪ੍ਰੈਕਟੀਕਲੀ ਜਿਹੜੀ ਪੰਜਾਬ ਦੀ ਧਰਤੀ ਆ ਉੱਥੇ ਕਰਕੇ ਦਿਖਾਇਆ। ਤੇ ਉਹਦਾ ਇੱਕ ਬਹੁਤ ਵੱਡਾ, ਜਿਹੜਾ ਸਾਰੇ ਐਕੈਡੈਮਿਕਸ ਅਗਰੀ ਕਰਦੇ ਨੇ, ਉਹਦਾ ਇੱਕ ਬਹੁਤ ਵੱਡਾ ਜਿਹੜਾ ਇਕਨੋਮਿਕ ਰੈਵੋਲੂਸ਼ਨ ਸੀ, ਉਹ ਜ਼ਮੀਂਦਾਰੀ ਸਿਸਟਮ ਨੂੰ ਅਬੋਲਿਸ਼ ਕਰਤਾ ਸੀ, ਖਤਮ ਕਰਤਾ ਸੀ, ਉਹਨੂੰ ਰਿਵਰਸ ਕਰਤਾ ਸੀ, 3/4 to 1/4 ਕਰਤਾ ਸੀ ਕਿ 3/4 ਆਫ ਦ ਲੈਂਡ ਬਿਲੋਂਗਸ ਟੂ ਦ ਟਿਲਰਸ ਆਫ ਦ ਸੋਇਲ। ਜਿਹੜੇ ਧਰਤੀ ਤੇ ਕੰਮ ਕਰਦੇ ਨੇ, ਮਜ਼ਦੂਰੀ ਕਰਦੇ ਨੇ, ਖੇਤੀ ਕਰਦੇ ਨੇ, 3/4 ਲੈਂਡ ਉਹਨਾਂ ਦਾ ਹੋਣਾ ਚਾਹੀਦਾ। ਜਿਹੜੇ ਓਨ ਕਰਦੇ ਨੇ ਉਹਨਾਂ ਦਾ ਨਹੀਂ ਹੋਣਾ ਚਾਹੀਦਾ, ਜਿਹੜੇ ਮਜ਼ਦੂਰੀ ਕਰਵਾਉਂਦੇ ਨੇ। ਇਸ ਕਿਸਮ ਨੂੰ ਜਦ ਅਸੀਂ ਅੱਜ ਵੀ ਦੁਨੀਆ ਵਿੱਚ ਤੁਸੀਂ ਕਿਤੇ ਵੀ ਦੇਖ ਲਓ, ਜਿਹੜੀ ਇਕਨੋਮਿਕਸ ਤੇ ਪੋਲਿਟਿਕਸ ਆ ਨਾ, ਜਿਹੜੀਆਂ ਵੀ ਪਾਰਟੀ ਨੇ, ਭਾਵੇਂ ਅਮਰੀਕਾ ਦੀਆਂ ਨੇ ਤੇ ਭਾਵੇਂ ਕਿਸੇ ਹੋਰ ਕੰਟਰੀਆਂ ਦੇ ਨੇ, ਇਲੈਕਸ਼ਨ ਦਾ ਪਰਪਸ ਅੱਜ ਵੀ ਇਹੀ ਆ, ਕਿਹਦੇ ਕੋਲੋਂ ਕਿੰਨਾ ਟੈਕਸ ਲੈਣਾ ਤੇ ਜਿਹੜਾ ਟੈਕਸ ਇਕੱਠਾ ਕੀਤਾ ਗਿਆ ਉੱਤੇ ਕਿੱਥੇ ਖਰਚਣਾ, ਤੇ ਕਿਹਨੂੰ ਕਿੰਨੇ ਪੋਲੀਟੀਕਲ ਰਾਈਟਸ ਦੇਣੇ ਨੇ ਅੱਜ ਦੇ ਸਮੇਂ ਦੇ ਮੁਤਾਬਕ। ਇਹੀ 2 ਚੀਜ਼ਾਂ ਅੱਜ ਵੀ ਚੱਲ ਰਹੀਆਂ ਨੇ। ਇਹ ਬਾਬਾ ਬੰਦਾ ਸਿੰਘ ਬਹਾਦਰ ਦਾ ਇੱਥੋਂ ਅੰਦਾਜ਼ਾ ਲਾਓ ਕਿ ਜਿਹੜੇ ਇਕਨੋਮਿਕ ਤੇ ਪੋਲੀਟੀਕਲ ਰਾਈਟਸ ਦੀ ਸਾਰੀਆਂ ਡੈਮੋਕ੍ਰੇਸੀ ਦੇ ਢਾਂਚੇ ਨੇ, ਡਿਕਟੇਟਰਸ਼ਿਪ ਦੇ ਢਾਂਚੇ ਨੇ, ਪੋਸਟ ਡੈਮੋਕ੍ਰੇਟਿਕ ਜਿਹੜੀ ਕਨਵਰਸੇਸ਼ਨ ਆ, ਐਨਾਰਕਿਸਟ ਦੀਆਂ ਗੱਲਾਂ ਨੇ ਜਿਹੜੇ ਅੱਜ ਕੱਲ੍ਹ ਦੇ ਪੋਲੀਟੀਕਲ ਢਾਂਚਿਆਂ ਦੀ ਜਾਂ ਪਿਛਲੇ 100 ਸਾਲਾਂ ਦੇ, ਸਾਰਿਆਂ ਵਿੱਚ ਇਹੀ ਇਸ਼ੂ ਅੱਜ ਵੀ। ਇਹ ਬਾਬਾ ਬੰਦਾ ਸਿੰਘ ਬਹਾਦਰ ਇਸ ਲੈਵਲ ਦੇ ਬੰਦਾ ਬਹਾਦਰ ਆ ਕਿ ਉਹਨੇ ਆਪਣਾ ਹੀ ਸਾਰਾ ਕੁਝ ਲਾਇਆ। ਜਿਹੜਾ ਵਿਜ਼ਨ ਗੁਰੂ ਦੀ ਆ, ਨੀਮੀ ਰਾਜ ਦੀ, ਬੇਗਮਪੁਰਾ ਦੀ, ਉਹਨੂੰ ਪ੍ਰੈਕਟਿਸ ਵਿੱਚ ਲਾਇਆ। ਦਿਸ ਇਜ਼ ਅਕੋਰਡਿੰਗ ਟੂ ਅਮਰਨਾਮਾ। ਉਹ ਕੀ ਕਹਿੰਦੇ ਨੇ ਹੁਣ ਤੁਹਾਡੇ ਨਾਲ ਸੰਬੰਧ, ਕਿਉਂਕਿ 2 ਹਵਾਲੇ ਹੀ ਦਵਾਂਗਾ। ਕਹਿੰਦੇ ਪਹਿਲੀ ਗੱਲ ਤਾਂ ਉਹਦੇ 'ਚ ਇਹ ਦੱਸੀ ਗਈ ਹੈ, ਸਿੱਖਾਂ ਨੂੰ ਕਿ ਸਿਰਫ ਇੱਕ ਨੂੰ ਧਿਆਓ। 3 ਲਫ਼ਜ਼ ਵਰਤੇ ਨੇ ਇੱਕ ਦੇ ਲਈ, ਜਿਹਨੂੰ ਅਸੀਂ ਓਂਕਾਰ ਆਖਦੇ ਆ, ਪਰਵਤਕਾਰ, ਰੱਬ ਤੇ ਖੁਦਾ। ਹੁਣ ਇੱਥੋਂ ਅੰਦਾਜ਼ਾ ਲਾਓ ਕਿੰਨੀ ਕਲੈਰਿਟੀ ਹੈ ਕਿ ਅਸੀਂ ਸਿਰਫ ਉਹਨੂੰ ਧਿਆਉਣਾ, ਇੱਕ ਨੂੰ। ਦੂਸਰਾ ਕਹਿੰਦੇ ਕਿ ਕਿਸੇ ਦਾ ਨਾਂ ਲੈਣਾ, ਗੁਰੂ ਨਾਨਕ ਦਾ ਨਾਮ ਲਓ, ਕਿਉਂਕਿ ਸਾਡਾ ਸਾਰਾ ਕੁਝ ਗੁਰੂ ਨਾਨਕ ਤੋਂ ਸ਼ੁਰੂ ਹੋਇਆ। ਤੀਸਰੀ ਗੱਲ ਉਹਦੇ 'ਚ ਹੈਗੀ ਕਿ ਕੀਰਤਨ ਗਾਓ। ਉੱਥੇ ਇਨਫੈਕਟ ਭਾਈ ਮਰਦਾਨੇ ਜੀ ਦਾ ਨਾਮ ਯੂਜ਼ ਕੀਤਾ ਉਹਨਾਂ ਨੇ ਕਿ ਮਰਦਾਨੇ ਵਾਲੀ ਜਿਹੜੀ ਪਰੰਪਰਾ, ਉਹਦਾ ਕੀਰਤਨ ਸੁਣੋ ਤੇ ਬਾਅਦ 'ਚ ਢਾਡੀਆਂ ਨੂੰ ਸੁਣੋ। ਦੋਨੋਂ ਚੀਜ਼ਾਂ ਲਿਖੀਆਂ। ਥਰਡ ਗੱਲ ਕਿ ਜਿਹੜਾ ਤਰੀਕਾ ਹੈ ਅਸੀਂ ਅਪਣਾ ਲਿਆ ਗੁਰੂ ਨੇ, ਇਹ ਤੀਸਰ ਮਜ਼ਹਬ ਹੈ, ਇਹ ਤੀਸਰ ਪੰਥਾ। ਇੱਥੇ ਨਾ ਬ੍ਰਾਹਮਣ, ਉੱਥੇ ਵਰਡ ਯੂਜ਼ ਕੀਤਾ ਬ੍ਰਾਹਮਣ, ਇੱਥੇ ਨਾ ਅਸੀਂ ਬ੍ਰਾਹਮਣ ਦੀ ਸੁਣਾਂਗੇ ਨਾ ਮੁਸਲਮਾਨ ਦੀ ਸੁਣਾਂਗੇ। ਮਤਲਬ ਇਹ ਅਲੱਗ ਤਰੀਕਾ ਸਾਡਾ ਕੰਮ ਕਰਨ ਦਾ। ਇਕਨੋਮਿਕ ਤੇ ਪੋਲਿਟਿਕਸ ਦਾ ਸਾਡਾ ਅਲੱਗ ਤਰੀਕਾ। ਸਾਡੀ ਇਕਨੋਮਿਕ ਥਿਉਰੀ, ਇਕਨੋਮਿਕ ਪ੍ਰੈਕਟਿਸ ਵਿੱਚ ਕਿਵੇਂ ਲੈ ਕੇ ਆਈ, ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਰਿਐਲਿਟੀ ਆ। ਤੇ ਪੋਲੀਟੀਕਲ ਰਾਈਟਸ ਉਹਨਾਂ ਨੇ ਕਿਵੇਂ ਦਿੱਤੇ, ਇਹ ਉਹਨਾਂ ਦੀ ਰਿਐਲਿਟੀ ਆ। ਹੁਣ ਉਹ ਕਿਹਾ ਕਿਵੇਂ ਉਹਨਾਂ ਨੇ
ਤੇ ਉਹਨਾਂ ਨੂੰ ਕਰਾਇਆ ਕਿਵੇਂ, ਕਿਉਂਕਿ ਆਪਾਂ ਵਟ ਪਾਰਟ ਕਲੀਅਰ ਆ, ਮੈਂ ਸਿਰਫ ਵਟ ਦੀ ਗੱਲ ਕੀਤੀ ਹੈ ਜੀ। ਹਾਊ ਡਿਡ ਹੀ ਡੂ ਇਟ, ਕਿਵੇਂ ਕੀਤਾ, ਉਹਨਾਂ ਨਾਲ ਕੌਣ ਸੀ ਇਹ ਕੰਮ ਕਰਨ ਲਈ, ਕੀ ਬਖਸ਼ਿਸ਼ ਸੀਗੀ। ਉੱਥੇ ਲਾਈਨ ਆਈ ਹੈ ਉਹਨਾਂ ਦੀ ਕਿ ਫਰਿਸ਼ਤਨਾਮਸ਼ ਸੋਏ ਪੰਜਾਬ ਕਰਤ ਮੈਂ ਪੰਜ ਸਿੰਘਾਨ ਆਜ਼ਾਦ ਮਰਦ। ਆਜ਼ਾਦ ਲਫ਼ਜ਼ ਯੂਜ਼ ਹੋਇਆ, ਤੁਹਾਨੂੰ ਇਹ ਨਾ ਲੱਗੇ ਕਿ 20th ਸੈਂਚੁਰੀ ਵਿੱਚ JNU ਦੇ ਨਾਰਿਆਂ ਚੋਂ ਆਇਆ। ਘਬਰਾਇਆ ਨਾ ਕਰੋ ਲਫ਼ਜ਼ਾਂ ਤੋਂ, ਇਹ ਸਾਡੇ ਢਾਡੀ ਨੰਦਮਨ ਨੇ ਯੂਜ਼ ਕੀਤਾ ਹੈ ਲਫ਼ਜ਼ ਆਜ਼ਾਦ। 1708 ਅਕਤੂਬਰ ਜਿਹੜਾ ਮੁਕੰਮਲ ਹੋਇਆ ਅਮਰਨਾਮਾ, ਕਹਿ ਰਹੇ ਨੇ 10ਵੇਂ ਪਾਤਸ਼ਾਹ ਨੇ ਕਮੈਂਡ ਦਿੱਤੀ। ਕੀ ਕਮੈਂਡ ਦਿੱਤੀ ਕਿ ਪੰਜਾਬ ਜਾਓ, ਪੰਜਾਬ ਕਰਤ, ਪੰਜਾਬ ਵੱਲ ਜਾਓ, ਸਿੱਧਾ ਕਿਹਾ ਗਿਆ ਪੰਜਾਬ ਵੱਲ, ਤੇ ਕਰੋ। ਉੱਥੇ ਨਾਲ ਕੌਣ ਭੇਜੇ, ਮੈਂ ਪੰਜ ਸਿੰਘਾਨ ਆਜ਼ਾਦ ਮਰਦ, ਕਹਿੰਦੇ ਨਾਲ ਉਹਨਾਂ ਦੇ 5 ਆਜ਼ਾਦ ਸਿੰਘ ਮਰਦ ਭੇਜੇ। ਹੁਣ ਇੱਥੋਂ ਅੰਦਾਜ਼ਾ ਲਾ ਲਓ ਕਿ ਜਿਹੜੇ ਸਾਡੇ ਨਾਲ ਤੁਰਦੇ ਨੇ ਉਹ ਆਜ਼ਾਦ ਨੇ। ਮਰਦ ਦਾ ਮਤਲਬ ਕੱਲਾ ਮੈਨ ਨਹੀਂ ਹੁੰਦਾ, ਮਰਦ ਦਾ ਮਤਲਬ ਹੁੰਦਾ ਬ੍ਰੇਵ। ਲਿਟਰਲੀ ਉਹਦਾ ਉਹ ਹੈ, ਪਰ ਇੰਟਰਪ੍ਰੀਟੇਡ ਇਹ ਹੁੰਦਾ ਵੈ ਪ੍ਰਗਟਿਓ ਮਰਦ ਗੰਬੜਾ ਫੇਰ ਵੀ ਉੱਠਸੀ ਮਰਦ ਕਾ ਚੇਲਾ। ਬਾਣੀ ਦੇ ਲਫ਼ਜ਼ ਨੇ, ਉਹ ਬ੍ਰੇਵ ਮੈਨ ਦੀ ਗੱਲ ਆ। ਬ੍ਰੇਵ ਨੇ ਜਿਹੜਾ ਇੰਡੀਵਿਜੂਅਲ ਜਿਹੜਾ ਬਹੁਤ ਬ੍ਰੇਵ ਆ, ਵਾਰੀਅਰ ਜਿਹਨੂੰ ਅਸੀਂ ਆਖ ਦਿੰਦੇ ਆ, ਉਹ ਸਿੰਘ ਉਹ ਨੇ ਜਿਹੜੇ ਆਜ਼ਾਦ ਨੇ ਤੇ ਬ੍ਰੇਵ ਨੇ। ਉਹ 5 ਭੇਜੇਗਾ ਇਹ ਨਾਲ। ਹੁਣ ਇੱਥੋਂ ਅਸੀਂ ਅੰਦਾਜ਼ਾ ਲਾ ਲਓ ਕਿ ਜਦ 84 ਵਿੱਚ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਨਾਲ ਨੇ, ਉਹ ਆਜ਼ਾਦ ਤੇ ਬ੍ਰੇਵ ਹਨ, ਤਾਂ ਹੀ ਸਕਸੈਸ ਆ ਨਾ। ਤੇ ਜਿਹੜੇ ਹੁਣ ਅਸੀਂ ਕੁਝ ਕਰਨਾ ਚਾਹੁੰਦੇ ਆ, ਜੇ ਨਹੀਂ ਸਕਸੈਸ ਆ ਰਹੀ, ਕੀ ਉਹ ਆਜ਼ਾਦ ਤੇ ਮਰਦ ਹਨ? ਇਹ ਕੁਐਸਚਨ ਉਠਾਉਣਾ ਚਾਹੀਦਾ ਸਾਨੂੰ, ਕਿਉਂਕਿ 10ਵੇਂ ਪਾਤਸ਼ਾਹ ਬਾਰੇ ਇਹ ਕਿਹਾ ਗਿਆ ਅਮਰਨਾਮੇ 'ਚ ਕਿ ਬੰਦਾ ਸਿੰਘ ਬਹਾਦਰ ਦੇ ਨਾਲ ਆਜ਼ਾਦ ਸਿੰਘ ਜਿਹੜੇ ਮਰਦ ਸੀ ਉਹ ਭੇਜੇ ਸੀ। ਅਗਲੀ ਗੱਲ ਉਹਨਾਂ ਨੇ ਕੀਤਾ ਕੀ ਫਿਰ, ਕਹਿੰਦੇ ਕਹੇ ਪਜ਼ਾਦਾ ਮਾਂ ਪਾਤਸ਼ਾਹੀ ਬਦਾਦ ਕੀ ਸਿੰਘਾਨ ਮਾਹਰ ਚੀ ਦਾਚਨ ਦਿਸ਼ਾ। ਇਹਦਾ ਮਤਲਬ ਸਿੰਪਲੀ ਇਹ ਬਣਦਾ ਕਿ ਮੈਂ ਕਿਉਂ ਇਹ ਪਾਤਸ਼ਾਹੀ ਉਹਨਾਂ ਨੂੰ ਗ੍ਰੇਸ ਕਰ ਰਿਹਾ, ਬਖਸ਼ ਰਿਹਾ, ਤਾਂ ਕਿ ਜਿਹੜਾ ਸਾਡਾ ਸਿੰਘਾਨ ਜਦ 18ਵੀਂ ਸ਼ਤਾਬਦੀ ਵਿੱਚ ਜਾਂ ਅਖੀਰਲੇ 1700s 1800s ਵਰਡ ਯੂਜ਼ ਹੁੰਦਾ, ਉਹ ਜਿਵੇਂ ਅਸੀਂ ਖਾਲਸਾ ਲਫ਼ਜ਼ ਯੂਜ਼ ਕਰਦੇ, ਸਿੰਘਾਂ ਵੀ ਲਫ਼ਜ਼ ਇਦਾਂ ਯੂਜ਼ ਹੁੰਦਾ। ਉਹਦਾ ਮਤਲਬ ਜਿਹੜਾ ਪੰਥ ਆ, ਜਿਹੜਾ ਕਲੈਕਟਿਵ ਸਿੱਖਸ ਨੇ, ਕਿ ਤਾਂ ਕਿ ਇਹ ਪਾਤਸ਼ਾਹੀ ਬਖਸ਼ੀ ਜਾ ਰਹੀ ਹੈ ਇਹਨਾਂ ਨੂੰ, ਤਾਂ ਕਿ ਸਾਰੀ ਜਿਹੜਾ ਸਿੱਖ ਜਗਤ ਆ, ਜਿਹੜੇ ਸਿੱਖ ਖਾਲਸੇ ਦਾ ਪੰਥ ਦਾ ਹਿੱਸਾ ਬਣ ਗਏ ਨੇ, ਉਹ ਸਾਰੇ ਖੁਸ਼ ਰਹਿਣ। ਇਹਦਾ ਮਤਲਬ ਉਹਨਾਂ ਨੂੰ ਨਹੀਂ ਖੁਸ਼ ਰੱਖਿਆ ਜਾ ਰਿਹਾ ਸੀ। ਇਹ ਬਾਬਾ ਬੰਦਾ ਸਿੰਘ ਬਹਾਦਰ ਦੇ ਐਂਗਲ ਤੋਂ ਆਪਾਂ ਜੇ ਹੁਣ ਅਗਲੀ ਗੱਲ ਕਰੀਏ, ਇੱਕੋ ਹਵਾਲਾ ਦਵਾਂਗਾ ਮੈਂ, ਕਿਉਂ ਨਹੀਂ ਖੁਸ਼ ਰੱਖਿਆ ਜਾ ਰਿਹਾ ਸੀ, ਕੀ ਕਰ ਰਹੀ ਸੀ ਸਰਕਾਰ। ਇਹਦੇ ਬਾਰੇ ਜਿਹੜੇ ਰਾਜਸਥਾਨੀ ਡਾਕੂਮੈਂਟ ਆ, ਉਹਦੇ ਚੋਂ ਇੱਕ ਗੱਲ ਕਰਾਂਗਾ। ਸਿਰਫ ਵਕੀਲਾਂ ਦੇ ਡਾਕੂਮੈਂਟ ਨੇ, ਉਹਦੇ ਚੋਂ ਇੱਕ ਵਕੀਲ ਦਾ ਨਾਮ ਹੈਗਾ ਜਗਜੀਵਨ ਦਾਸ, ਜਿਹੜਾ ਮਹਾਰਾਜਾ ਜੈ ਸਿੰਘ ਉਸ ਵੇਲੇ ਰਾਜਸਥਾਨ 'ਚ, ਉਹਨੂੰ ਮੈਂ ਲਿਖ ਕੇ ਭੇਜ ਰਿਹਾ। ਵਕੀਲ ਦਾ ਮਤਲਬ ਉਹਨਾਂ ਦੇ ਨਾਲ 'ਚ ਉਹ ਨਹੀਂ ਹੈ ਜਿਹੜਾ ਅੱਜ ਦਾ, ਉਸ ਵੇਲੇ ਉਹ ਡਿਪਲੋਮੈਟ ਸੀ। ਜਿਵੇਂ ਆਪਾਂ ਕਹਿੰਦੇ ਨੇ ਕਿ ਕੇਬਲ ਭੇਜ ਰਹੇ ਨੇ, ਇਹ ਕੇਬਲ ਆ ਜਿਹੜੀ ਭੇਜੀ ਜਾ ਰਹੀ ਆ। ਜਿਵੇਂ US ਐਮਬੈਸੀ ਜੇ ਇੱਥੇ ਸਟੇਟ ਡਿਪਾਰਟਮੈਂਟ ਨੂੰ ਜਾਂ ਨੈਸ਼ਨਲ ਸਿਕਿਉਰਿਟੀ ਕਾਉਂਸਲ ਨੂੰ ਕੇਬਲ ਭੇਜਦੀ ਆ, ਇੰਡੀਅਨ ਐਮਬੈਸੀ ਇੱਥੋਂ ਜਿਹੜੀ ਇਨਫੋਰਮੇਸ਼ਨ ਇਕੱਠੀ ਕਰਦੀ ਆ, ਉਹ ਇੰਡੀਅਨ ਐਕਸਟਰਨਲ ਮਿਨਿਸਟਰੀ ਆਫ ਅਫੇਅਰਸ ਤੇ ਹੋਰ ਇੰਟੈਲੀਜੈਂਸ ਏਜੰਸੀਜ਼ ਨੂੰ ਉਹ ਕੇਬਲ ਭੇਜਦੀ ਆ। ਉਹ ਕੇਬਲ ਆ। ਉਹਦਾ ਜਿਹੜਾ ਵਕੀਲ ਰਿਪੋਰਟ ਨੰਬਰ 245 ਆ, ਉਹਦੇ ਵਿੱਚ ਤਰੀਕ ਵੀ ਲਿਖੀ ਆ 18 ਫਰਵਰੀ, ਜਿਹੜੀ ਅੱਜ ਦੇ ਮੁਤਾਬਕ, ਅੱਜ ਦੇ ਕੈਲੰਡਰਾਂ ਦੇ ਮੁਤਾਬਕ 18 ਫਰਵਰੀ 1714 ਬਣਦੀ ਆ। ਉਹ ਦੇਖੋ ਕੇਬਲ 'ਚ ਕੀ ਲਿਖਿਆ ਕਿ ਜਗਜੀਵਨ ਦਾਸ ਮਹਾਰਾਜਾ ਜੈ ਸਿੰਘ ਨੂੰ ਦੱਸ ਰਿਹਾ ਕਿ ਜਿਹੜਾ ਉਸ ਵੇਲੇ ਦਾ ਮੁਗਲਾਂ ਦਾ ਐਮਪਰਰ ਆ, ਰਾਜਾ ਹੈਗਾ, ਬਾਦਸ਼ਾਹ ਹੈਗਾ, ਜਿਹਦਾ ਨਾਮ ਫਰਖਸ਼ੇਰ ਹੈਗਾ, ਉਹ ਕੀ ਆਰਡਰ ਦੇ ਰਿਹਾ ਇਸ ਵੇਲੇ 1714 ਵਿੱਚ, ਜਦ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਡਿਕਲੇਅਰ ਕਰਤਾ। ਉਸ ਵੇਲੇ ਐਕਸਟਰਮੀਨੇਸ਼ਨ ਦੇ ਆਰਡਰ ਹੋ ਰਹੇ ਨੇ, ਤੇ ਐਕਸਟਰਮੀਨੇਸ਼ਨ ਦੇ ਆਰਡਰ 84 ਨਾਲ ਦੇਖਿਓ ਇਦਾਂ ਵੀ ਕਿ ਜਦ ਕੀ ਹੋ ਰਿਹਾ ਤੇ ਆਰਡਰ ਕੌਣ ਦੇ ਰਿਹਾ ਤੇ ਕੌਣ ਨਾਲ ਜਾ ਰਿਹਾ, ਉਹ ਆਰਡਰ ਨੂੰ ਕੰਪਲੀਟ ਕਰਾਉਣ ਲਈ। ਕੁਝ ਆਰਮੀ ਵਾਲੇ ਕਰਦੇ ਨੇ, ਕੁਝ ਏਜੰਸੀਜ਼ ਵਾਲੇ ਕਰਦੇ ਨੇ, ਕੁਝ ਐਡਮਿਨਿਸਟ੍ਰੇਸ਼ਨ ਵੀ ਕਰਦੀ ਹੈ। ਇਹ ਸਾਰੇ ਜਣੇ ਉਹਦੇ 'ਚ ਆ ਜਾਂਦੇ ਨੇ। ਇੱਥੇ ਉਹ ਦੱਸ ਰਹੇ ਨੇ ਕਿ ਅਬਦੁਲ ਸਮਾਦ ਖਾਨ ਨੂੰ ਆਰਡਰ ਦਿੱਤਾ ਗਿਆ, ਤੇ ਉਹਦੇ ਨਾਲ 4 ਦਿਨ ਬਾਅਦ ਸੈਕਿੰਡ ਕੇਬਲ ਜਾਂਦੀ ਹੈ ਕਿ ਉਹਨੂੰ ਪਹਿਲਾਂ ਆਰਡਰ ਦੇਤਾ, ਤੇ 4 ਦਿਨ ਬਾਅਦ ਉਹ ਰਿਕਾਰਡ ਕਰਦਾ ਕਿ ਉਹਦੇ ਨਾਲ ਫਿਰ ਇਹ ਬੰਦੇ ਹੋਰ ਭੇਜੇ ਕਿ ਤੁਸੀਂ ਵੀ ਸਾਰੇ ਜਾਓ
ਤੇ ਸਾਰੇ ਸਿੱਖਾਂ ਨੂੰ ਖਤਮ ਕਰ ਦੋ ਜਾ ਕੇ। ਉਹਦੇ ਨਾਲ ਉੱਥੇ ਨਾਂ ਲਿਖੇ ਨੇ ਅਫਸਿਆਰ ਖਾਨ, ਖਾਨੇ ਦੁਰਾਨ, ਰਾਜਾ ਉਦਿਤ ਸਿੰਘ, ਓਰਛਾ ਦਾ ਜ਼ਮੀਂਦਾਰ। ਮੈਂ ਝਾਂਸੀ 'ਚ ਜੰਮਿਆ ਪਲਿਆ ਤੁਹਾਡੇ ਚਿਰ ਲਈ। ਓਰਛਾ ਸਾਡੇ ਘਰੋਂ 45 ਮਿੰਟ ਦੂਰ ਸੀ। ਮਤਲਬ ਯੂਪੀ ਵਾਲੇ ਬੰਦੇ ਵੀ ਜਾ ਰਹੇ ਨੇ, ਕਦੇ ਰਾਜਸਥਾਨ ਵਾਲੇ ਨਹੀਂ ਜਾ ਰਹੇ, ਜਿਹੜਾ ਅੱਜ ਦਾ ਯੂਪੀ MP ਏਰੀਆ। ਓਰਛੇ ਦਾ ਜ਼ਮੀਂਦਾਰ ਰਾਓ ਰਾਮਚੰਦ ਬੁੰਦੇਲਾ, ਮਹਾਰਾਣੀ ਲక్ష్ਮੀਬਾਈ ਬੁੰਦੇਲਿਆਂ ਦੇ ਖਾਨਦਾਨ ਚੋਂ ਸੀ। ਉਹ ਬੁੰਦੇਲਾ ਵੀ ਇੱਕ ਮੰਗਾਇਆ ਗਿਆ ਕਿ ਤੂੰ ਵੀ ਜਾ ਇਹਨਾਂ ਦੇ ਕੋਲ। ਮਤਲਬ ਕਿੰਨੇ ਲੋਕਾਂ ਨੂੰ ਇਕੱਠਾ ਕਰਕੇ ਭੇਜਿਆ ਜਾ ਰਿਹਾ ਸਿੱਖਾਂ ਨੂੰ ਖਤਮ ਕਰਨ ਲਈ। ਕਲਿਆਣ ਸਿੰਘ ਭਦੌਰੀਆ ਵੀ ਉਹਦੇ 'ਚ ਲਿਖਿਆ। ਤੇ ਆਰਡਰ ਕੀ ਹੈ? ਐਕਸਟਰਮੀਨੇਟ ਆਲ ਸਿੱਖਸ। ਜਿਵੇਂ ਬਾਤਚੀਤ ਜੁਲਾਈ 15 ਦਾ 1984 ਦਾ ਕਿ ਸਾਰੇ ਅੰਮ੍ਰਿਤਧਾਰੀਆਂ ਸਿੱਖਾਂ ਨੂੰ ਅਰੈਸਟ ਕਰੋ ਜਾਂ ਮਾਰ ਦਿਓ। ਇਹ ਚੀਜ਼ਾਂ ਹਿਸਟਰੀ ਵਿੱਚ ਜਦ 1712 ਵਿੱਚ ਹੋ ਰਹੀ ਹੈ, 1710 ਤੇ 1716 ਦੇ ਵਿਚਾਲੇ 2-3 ਡਾਕੂਮੈਂਟਡ ਪ੍ਰੂਫ ਨੇ, ਬਟ ਮੰਨਿਆ ਜਾਂਦਾ ਕਿ 6 ਵਾਰੀ ਆਰਡਰ ਹੋਇਆ, 6 ਜਾਂ 7 ਵਾਰੀ, ਸਿਰਫ 6-7 ਸਾਲਾਂ 'ਚ। ਹੁਣ ਤੁਸੀਂ 80s ਨੂੰ ਦੇਖੋ ਕਿ 84 ਤੋਂ ਲੈ ਕੇ 92 ਦੇ ਵਿੱਚ ਕਿੰਨੇ ਆਪਰੇਸ਼ਨ ਹੋਏ ਨੇ। 84 'ਚ ਹੀ ਦੇਖ ਲਓ, ਕੱਲਾ ਆਪਰੇਸ਼ਨ ਗਵਰਨਮੈਂਟ ਦਾ ਕੰਮ, ਬਲੂ ਸਟਾਰ, ਵੁੱਡ ਰੋਜ਼, ਆਪਰੇਸ਼ਨ ਸ਼ਾਂਤੀ ਜਿਹੜਾ ਪ੍ਰੀਪੋਨ ਕੀਤਾ ਗਿਆ, ਤੇ ਟਾਰਗੇਟ ਕਦੇ ਪੰਜਾਬ ਦੇ ਸਿੱਖ ਨੇ, ਕਦੇ ਪੰਜਾਬ ਦੇ ਪਿੰਡਾਂ ਦੇ ਮੁੰਡੇ ਨੇ, ਕਦੇ ਰੈਸਟ ਆਫ ਦਾ ਇੰਡੀਆ ਵਿੱਚ ਜਿਹੜੇ ਸਿੱਖ ਰਹਿ ਰਹੇ ਨੇ। ਹੁਣ ਉਸ ਵੇਲੇ ਇਹ ਕਿਉਂ ਟਾਰਗੇਟ ਕੀਤਾ ਜਾ ਰਿਹਾ? ਇਹ ਸਿੰਪਲ ਗੱਲ ਹੈ, ਕਿਉਂਕਿ ਸਿੱਖਾਂ ਨੇ ਆਪਣੀ ਇਕਨੋਮਿਕ ਤੇ ਪੋਲੀਟੀਕਲ ਰਾਈਟਸ ਆਪਣੇ ਲਈ ਨਹੀਂ ਯੂਜ਼ ਕੀਤੇ, ਸਾਰਿਆਂ ਲਈ ਕਰਤੇ। ਇਹਨਾਂ ਰਿਪੋਰਟਾਂ 'ਚ ਇਹ ਵੀ ਲਿਖਿਆ ਤੇ ਹੋਰ ਦਸਤਾਵੇਜ਼ਾਂ 'ਚ ਵੀ ਇਹ ਲਿਖਿਆ ਕਿ ਜਦ ਸਧੌਰਾ ਫਤਿਹ ਹੋਇਆ ਐਂਡ ਅਦਰ ਸਿਟੀਜ਼, ਉਹ ਸਾਰਾ ਜ਼ਿਕਰ ਆਉਂਦਾ ਕਿਸ ਵੇਲੇ, ਕਹਿੰਦੇ ਜਦ ਫਤਿਹ ਹੁੰਦਾ ਸੀ ਉਹ ਇਹ ਨਹੀਂ ਦੇਖਦਾ ਸੀ ਬੰਦਾ ਸਿੰਘ ਬਹਾਦਰ ਕੀ ਇਹ ਮੁਸਲਮਾਨ ਹੈ ਜਾਂ ਹਿੰਦੂ ਹੈ ਜਾਂ ਸਿੱਖ ਆ, ਇਹਦੀ ਜਾਤ ਕੀ ਹੈ, ਵੱਡਾ ਹੈ ਜਾਂ ਨੀਵਾਂ। ਉਹ ਇਹ ਦੇਖਦੇ ਸੀ ਸਭ ਤੋਂ ਲਾਇਕ ਕੌਣ ਆ, ਉਹਨੂੰ ਨਿਯੁਕਤ ਕਰ ਦਿੰਦੇ ਸੀ। ਤਖਤ ਰਾਜਾ ਸੋ ਬਹਿ ਜੋ ਤਖਤੇ ਲਾਇਕ ਹੋਈ, ਕਿਉਂਕਿ ਬਾਣੀ ਦਾ ਆਦੇਸ਼ ਹੈ। ਬਾਣੀ ਦਾ ਆਦੇਸ਼ ਉਹ ਬੰਦਾ ਮੰਨ ਰਿਹਾ ਜਿਹੜਾ ਪੂਰਾ ਸਤਿਗੁਰ ਨਿਹੋ ਆ, ਤੇ ਉਹਨੂੰ ਕੋਈ ਫਿਕਰ ਨਹੀਂ ਕਿ ਬਾਕੀ ਦੇ ਸਿੱਖ ਵੀ ਕੀ ਸੋਚਦੇ ਨੇ। ਉਹ ਸਿਰਫ ਇਹ ਦੇਖ ਰਿਹਾ ਕਿ ਪ੍ਰਤੀਤ ਲੋਹੀ ਦੀ ਨਹੀਂ ਕਰਨੀ, ਪ੍ਰਤੀਤ ਗੁਰੂ ਦੀ ਰੱਖਣੀ। ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਡਿਸੀਜਨ ਲੈਣੇ ਨੇ। ਇਹ ਨਹੀਂ ਕਿ ਸਾਡਾ ਗਰੁੱਪ ਕੀ ਸੋਚੂ ਤੇ ਸਿੱਖ ਕੀ ਸੋਚਣਗੇ, ਸਰਕਾਰ ਕੀ ਸੋਚੂ, ਪੰਜਾਬ ਦਾ ਹਿੰਦੂ ਕੀ ਸੋਚੂ, ਪੰਜਾਬ ਦਾ ਮੁਸਲਮਾਨ ਕੀ ਸੋਚੂ, ਜਾਂ ਪੰਜਾਬ ਦਾ ਸਿੱਖ ਕੀ ਸੋਚੂ, ਜਾਂ ਪੰਜਾਬ ਦਾ ਦਲਿਤ ਕੀ ਸੋਚੂ। ਇਹ ਅੱਜ ਦੇ ਹਾਲਾਤਾਂ 'ਚ ਆਪਾਂ ਇਹ ਡਿਸੀਜਨ ਲੈ ਰਹੇ ਹਾਂ। ਗੁਰੂ ਤਾਂ ਸਾਰਿਆਂ ਦਾ, ਪੰਜਾਬ ਵਸਦਾ ਗੁਰਾਂ ਦੇ ਨਾਂ, ਆਪਾਂ ਕਹਿੰਦੇ ਆ ਜਿਉਂਦਾ ਗੁਰਾਂ ਦੇ ਨਾਂ, ਤੇ ਗੁਰੂਆਂ ਨੇ ਤਾਂ ਸਾਰਿਆਂ ਨੇ ਰੱਜ ਕੇ ਪਿਆਰ ਕੀਤਾ। ਤੇ ਜਦ ਅੱਜ ਅਸੀਂ ਇਹ ਗੱਲ ਕਰਾਂਗੇ, ਜਦ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਗੱਲਾਂ ਕੀਤੀਆਂ, ਉਹਨਾਂ ਨੇ ਵੀ ਇਹ ਕਲੈਰਿਟੀ ਰੱਖੀ। ਉਹਨਾਂ ਨੇ ਨਹੀਂ ਦੇਖਿਆ ਕਿ ਜਾਤ ਕਿਹੜੀ ਸੀ ਤੇ ਬੈਕਗ੍ਰਾਉਂਡ ਕਿਹੜਾ ਸੀ। ਜਿਹੜਾ ਬੰਦਾ ਬਣ ਜਾਂਦਾ ਨਾ ਗੁਰੂ ਦਾ, ਇਹ ਉਹਨਾਂ ਦੇ ਲੱਛਣ ਨੇ। ਉਹ ਭਾਵੇਂ ਬਟਾਲੇ ਦੀ ਕੋਈ ਹਿੰਦੂ ਕੁੜੀ ਦਾ ਇਸ਼ੂ ਆ, ਤੇ ਭਾਵੇਂ ਉਹ ਸਿੱਖਾਂ ਦੇ ਅੰਦਰੂਨੀ ਮਾਮਲਿਆਂ ਦਾ, ਉੱਥੇ ਇਹ ਨਹੀਂ ਦੇਖਿਆ ਜਾਓ ਕਿ ਪੋਪੂਲਰ ਓਪੀਨੀਅਨ ਕੀ ਆ, ਲੋਈ ਕੀ ਆਖ ਰਹੀ ਆ। ਉੱਥੇ ਇਹੀ ਦੇਖਿਆ ਜਾਓ ਕਿ ਗੁਰੂ ਵੱਲੋਂ ਕੀ ਆਦੇਸ਼ ਹੈ ਤੇ ਉਹਦੇ ਸਭ ਤੋਂ ਨੇੜੇ ਜਾ ਕੇ ਕਿਹੜਾ ਡਿਸੀਜਨ ਠੀਕ ਆ। ਇਹ ਗੱਲਾਂ ਕੁਝ ਚੰਕ ਸੀਗੀਆਂ ਹਿਸਟਰੀ ਤੇ 84 ਦੀਆਂ। ਹੁਣ ਇਹਨੂੰ ਆਪਾਂ ਅਗਲੀ ਗੱਲ ਵੱਲ ਆ ਜਾਈਏ, ਵਾਟ ਨਾਓ। ਐਕਚੁਅਲ ਗੱਲ ਤਾਂ ਇਹੀ ਹੈ ਨਾ, ਅਗਾਹੂ ਕੋ ਤਰਾਂਤ। ਬਾਣੀ ਦਾ ਹੀ ਆਦੇਸ਼ ਹੈ ਕਿ ਅਸੀਂ ਪਿੱਛੇ ਉਹਨਾਂ ਨੂੰ ਦੇਖਣਾ ਜਿਹੜਾ ਅਗਲੀ ਗੱਲ ਕਰ ਸਕੇ। ਤੇ ਮੈਂ ਉਨੀ ਕੀ ਗੱਲਾਂ ਉਹਨੇ ਕੀਤੀਆਂ ਸਮੇਂ ਨੂੰ ਮੁੱਖ ਰੱਖਦੇ ਹੋਏ, ਜਿਹੜੀਆਂ ਅਗਲੀਆਂ ਕੀ ਕਰੀਏ। ਹੁਣ ਅਗਲੀ ਜੇ ਕਰਨੀ ਆ, ਆਪਾਂ ਬੰਦਾ ਲਫ਼ਜ਼ ਬਾਣੀ ਚੋਂ ਹੀ ਦੇਖੀਏ ਪਹਿਲਾਂ। ਸਾਨੂੰ ਪ੍ਰੋਬਲਮ, ਆਪਾਂ ਆਮ ਪੰਜਾਬੀ ਚ ਆਖਦੇ ਬੰਦਾ ਬਣ ਜਾ, ਕੀ ਮਤਲਬ ਆ? ਇਹਦਾ ਮਤਲਬ ਸੀ ਹੈ ਨਹੀਂ। ਕਦੇ ਗਧੇ ਨੂੰ ਕਿਹਾ ਜਾਂਦਾ ਤੂੰ ਗਧਾ ਬਣ ਜਾ, ਕਿਉਂਕਿ ਬਾਣੀ ਚ ਆਇਆ ਕਰਤੂਤ ਪਸ਼ੂ ਕੀ ਮਾਨਸ ਜਾਤ। ਇਹ ਸਾਰਿਆਂ ਦੀ ਪ੍ਰੋਬਲਮ ਆ, ਸਾਈਕੋਲੋਜੀਕਲੀ, ਕੱਲੇ ਸਿੱਖਾਂ ਦੀ ਨਹੀਂ ਆ। ਬਟ ਜਿਹੜਾ ਸਿੱਖ ਗੁਰੂ ਦੀ ਮੰਨ ਲੈਂਦਾ, ਉਹ ਫਿਰ ਕਿਵੇਂ ਬੰਦਾ ਬਣਦਾ? ਪਹਿਲਾ ਹੀ ਵਾਰੀ ਬੰਦਾ ਲਫ਼ਜ਼ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਵਾਰੀ ਆਇਆ। ਆਈਡੀਆ ਸਾਡੇ ਸਾਰੇ ਬਾਣੀ ਚੋਂ ਆਏ ਨੇ, ਤੇ ਜਦ ਪਹਿਲੀ ਵਾਰੀ ਬੰਦਾ ਆਇਆ, ਮੈਂ ਜੇ ਉਹੀ ਗੱਲ ਨੂੰ ਮੁੱਖ ਰੱਖ ਕੇ ਗੱਲ ਕਰ ਲਾਂ, ਉੱਥੇ ਆਇਆ ਵਕਤ ਵਿਚਾਰੇ ਸੋ ਬੰਦਾ ਹੋਵੇ। ਹੁਣ ਉਹਦਾ ਪੂਰਾ ਕੰਟੈਕਸਟ ਮੈਂ ਗੱਲ ਕਰਨੀ ਚਾਹਾਂਗਾ ਕਿ ਅਸੀਂ ਕੀ ਕਰੀਏ। ਜਿਨ੍ਹਾਂ ਨੇ ਗੁਰੂ ਦਾ ਬੰਦਾ ਬਣਨਾ ਉਹ ਕੀ ਕਰੇ, ਜਿਨ੍ਹਾਂ ਨੇ ਕਿਸੇ ਬੰਦੇ ਦੇ ਬੰਦੇ ਬਣਨਾ ਉਹ ਤੇ ਅੱਗੇ ਗੱਲ ਕਰਾਂਗਾ, ਉਹ ਕੀ ਕਰਦੇ ਨੇ। ਗੁਰੂ ਦਾ ਬੰਦਾ ਬਣਨ ਲਈ ਕਹਿੰਦੇ ਨੇ ਕੁਦਰਤ
ਕੁਦਰਤ ਕਰਕੇ ਵਸਿਆ ਸੋਏ। ਗੁਰੂ ਨਾਨਕ ਪਾਤਸ਼ਾਹ ਦਾ ਸ੍ਰੀ ਰਾਗ ਵਿੱਚ ਇਹ ਸ਼ਬਦ ਆ, ਕਹਿੰਦੇ ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ। ਕੁਦਰਤ ਕੱਲੀ ਕਾਇਨਾਤ ਜਾਂ ਕ੍ਰੀਏਸ਼ਨ ਨਹੀਂ ਹੁੰਦੀ। ਕੁਦਰਤ ਅਰਬੀ ਵਿੱਚ ਉਹ ਲਫ਼ਜ਼ ਆ ਕਿ ਜਿਹੜੀ ਇੱਕ ਪਾਵਰ ਹੈਗੀ ਕਾਇਨਾਤ ਦੇ ਵਿੱਚ, ਐਕਚੁਅਲ ਟੈਕਨੀਕਲ ਮੀਨਿੰਗ ਉਹਦਾ ਲਿਟਰਲ, ਕੁਦਰਤ ਦੇ ਵਿੱਚ ਜਿਹੜੀ ਇੱਕ ਸੱਤਾ, ਕਹਿੰਦੇ ਉਹ ਸੱਤਾ ਵਿੱਚ ਉਹ ਵਾਹਿਗੁਰੂ ਹੈ। ਤੇ ਜਿਹੜਾ ਬੰਦਾ ਮੌਕੇ ਤੇ ਉਸ ਸੱਤਾ ਨੂੰ ਪਛਾਣ ਲੈਂਦੇ ਉਹ ਬੰਦਾ ਹੁੰਦਾ। ਹੁਣ ਦੇਖੋ ਮੌਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀ ਪਾਵਰ ਕ੍ਰੀਏਸ਼ਨ ਦੇ ਵਿੱਚ ਆ ਉਹਨੂੰ ਪਛਾਣ ਕੇ ਕਿਹੜੀ ਹਨੇਰੀ ਲੈ ਆਏ 7 ਸਾਲਾਂ ਵਿੱਚ ਪੰਜਾਬ ਦੇ ਵਿੱਚ। ਹੁਣ ਦੇਖੋ ਬਾਬਾ ਜਰਨੈਲ ਸਿੰਘ ਭਿੰਡਰਾਂਵਾਲਾ ਜਿਹੜੀ ਕਾਇਨਾਤ ਦੇ ਵਿੱਚ ਕੁਦਰਤ ਵਿੱਚ ਇੱਕ ਪਾਵਰ ਆ, ਸੱਤਾ, ਉਹਨੂੰ ਕਿਵੇਂ ਇਕੱਠਾ ਕਰਕੇ ਹਿੰਦੁਸਤਾਨ ਦੀ ਸਰਕਾਰ ਜਿਹੜਾ ਜ਼ੁਲਮ ਨਹੀਂ ਕਰ ਰਹੀ ਇਕੱਲਾ, ਪੂਰੀ ਕੌਮ ਦਾ ਜੈਨੋਸਾਈਡ ਤੇ ਐਕਸਟਰਮੀਨੇਟ ਕਰਨ ਆ ਰਹੀ ਆ, ਉਹਨੂੰ ਕਿਸ ਤਰ੍ਹਾਂ ਉਹਦੇ ਨਾਲ ਨਜਿੱਠ ਰਹੀ ਹੈ। ਸੱਤਾ ਨੂੰ ਤੁਸੀਂ ਰੀਅਲਾਈਜ਼ ਕਰਨਾ ਹੁੰਦਾ, ਪਾਵਰ ਐਗਜ਼ਿਸਟ ਕਰਦੀ ਹੈ ਹਰ ਵੇਲੇ, ਉਹਨੂੰ ਤੁਸੀਂ ਨਰਚਰ ਕਰਕੇ ਇਕੱਠਾ ਕਰਕੇ ਯੂਟਿਲਾਈਜ਼ ਕਿਵੇਂ ਕਰਨਾ ਗੁਰੂ ਦੇ ਆਸ਼ੇ ਨਾਲ, ਇਹ ਹੈ ਅਸਲੀ ਬੰਦੇ ਬਾਣੀ ਮੁਤਾਬਕ। ਸੈਕਿੰਡ ਗੱਲ ਉਹਦੇ ਚ ਕੁਦਰਤ ਹੈ ਕੀਮਤ ਨਹੀਂ ਪਾਏ, ਜਾਂ ਕੀਮਤ ਪਾਏ ਤਾਂ ਕਹੀਂ ਨਾ ਜਾਏ। ਹੁਣ ਆਪਾਂ ਕਹਿੰਦੇ ਆ ਪਾਵਰ ਹੈ ਨਹੀਂ ਕਿਉਂਕਿ ਅਸੀਂ ਬੰਦਾ, ਮੈਂ ਬੰਦਾ ਨਹੀਂ ਹੈ ਮਤਲਬ ਜੀ, ਜੇ ਮੈਂ ਕਹਿੰਦਾ, ਉਹ ਕਹਿੰਦੇ ਉਹ ਤਾਂ ਹੈ। ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਕੁਦਰਤ ਹੈ, the power exists, you have to be powerful not to make sure how to exercise that power exists, ਕੀਮਤ ਕੁਦਰਤ ਹੈ, ਕੀਮਤ ਨਹੀਂ ਪਾਏ। ਕਹਿੰਦੇ ਬਟ ਉਹਦੀ ਤੁਸੀਂ ਕੀਮਤ ਨਹੀਂ ਪਾ ਸਕਦੇ, ਉਹ ਬੇਅੰਤ ਹੈ। ਬਟ ਜੇ ਪਾ ਵੀ ਨਹੀਂ, ਮਤਲਬ ਜੇ ਤੁਹਾਨੂੰ ਉਹਦਾ ਐਕਸਪੀਰੀਅੰਸ ਹੋ ਗਿਆ ਐਜ਼ ਅ ਬੰਦਾ, ਨਾਟ ਐਜ਼ ਅ ਪਾਵਰਫੁਲ ਰੂਲਰ, ਕਹਿੰਦੇ ਜੇ ਉਹਨੂੰ ਐਕਸਪੀਰੀਅੰਸ ਕਰ ਲਿਆ ਤੁਸੀਂ ਉਸ ਕਾਇਨਾਤ ਦੀ ਕੁਦਰਤ ਨੂੰ, ਤਾਂ ਕਹੀਂ ਨਾ ਜਾਏ। ਉਹਦਾ ਚ ਕੋਈ ਪ੍ਰਾਈਡ ਨਹੀਂ ਹੈ, ਕੋਈ ਪ੍ਰਾਊਡ ਨਹੀਂ ਹੈ, ਕੋਈ ਡੈਕਲੇਰੇਸ਼ਨ ਨਹੀਂ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਸੀਲ ਨੂੰ, ਬਾਬਾ ਬੰਦਾ ਸਿੰਘ ਬਹਾਦਰ ਦੇ ਨਾਨਕ ਸ਼ਾਹੀ ਸਿੱਕੇ ਨੂੰ ਪੜੋਗੇ ਨਾ, ਇਹ ਹੋਰ ਕਲੀਅਰ ਹੋ ਜਾਊਗਾ। ਕਿਤੇ ਆਪਣੀ ਗੱਲ ਨਹੀਂ, ਗੁਰੂਆਂ ਦੀ ਗੱਲ ਆ, ਖਾਲਸੇ ਦੀ ਗੱਲ ਆ। ਕਿਉਂਕਿ ਜਿਹਨੇ ਕੀਮਤ ਪਾ ਲਈ, ਜਿਹਨੇ ਕੁਦਰਤ ਨੂੰ ਐਕਸਪੀਰੀਅੰਸ ਕਰ ਲਿਆ, ਉਹ ਦੱਸ ਨਹੀਂ ਰਿਹਾ, ਉਹ ਫੇਰ ਪੂਰੇ ਬੁਰੇ ਤੋਂ ਨਿਹਲ ਦੀ ਗੱਲ ਕਰੇ। ਅਗਲੀ ਗੱਲ, ਸਰੈ ਸਰੀਅਤ ਕਰੇ ਵਿਚਾਰ, ਬਿਨ ਬੂਝੈ ਕੈਸੇ ਪਾਵੈ ਪਾਰ। ਇਹ ਤੁਹਾਡੇ ਤੇ ਮੇਰੇ ਲਈ ਵੀ ਗੱਲਾਂ ਨੇ ਸਾਰੀਆਂ, ਤਾਂ ਕਰ ਰਹੇ ਹਾਂ ਜੇ ਅਸੀਂ ਕੁਝ ਕਰਨਾ। ਹੁਣ ਬਾਬਾ ਬੰਦਾ ਸਿੰਘ ਬਹਾਦਰ ਨੇ ਕੀ ਸਰਾ ਤੇ ਸ਼ਰੀਅਤ ਦੇ ਵਿਚਾਰ ਕੀਤੀ ਸੀ? ਆ ਕਹਿ ਰਹੀ ਹੈ ਨਾ ਜੋ ਆਪਾਂ ਕਰ ਰਹੇ ਹਾਂ। ਜਦ ਤੁਸੀਂ ਗੁਰੂ ਦੇ ਬੰਦੇ ਬਣ ਜਾਂਦੇ ਹੋ ਨਾ, ਤੁਸੀਂ ਸ਼ਰਾ ਦੇ ਬਾਰੇ, ਜਿਹਨੂੰ ਅਸੀਂ ਮਰਿਆਦਾ ਆਖਾਂਗੇ, ਉਹ ਤੇ ਡਿਸਕਸ਼ਨਸ ਨਹੀਂ ਕਰਦੇ। ਉਹ ਤਾਂ ਇੱਕ ਟ੍ਰੇਨਿੰਗ ਹੁੰਦੀ ਆ, ਉਹ ਤਾਂ ਰੋਜ਼ ਦੀ ਸਫਾਈ ਹੁੰਦੀ ਆ। ਰੋਜ਼ ਦੀ ਸਫਾਈ ਤੇ ਕੋਈ ਡਿਸਕਸ਼ਨ ਕੀਤਾ ਜਾਂਦਾ, ਉਹ ਤਾਂ ਕਰੀ ਜਾਂਦੀ ਹੈ। ਸਰਾ ਸ਼ਰੀਅਤ ਕਰੇ ਵਿਚਾਰ, ਬਿਨ ਬੂਝੇ ਕੈਸੇ ਪਾਵੈ ਪਾਰ। ਕਹਿੰਦੇ ਜਿਹਨੇ ਇਹੀ ਨਹੀਂ ਸੋਲਵ ਕੀਤਾ, ਬੁੱਝਣਾ ਪੰਜਾਬ ਚ ਹੁੰਦਾ, ਜਿਹੜੀ ਬੁਝਾਰਤ ਉਹਨੂੰ ਬੁੱਝ ਲਵੇ। ਮਤਲਬ ਜਿਹਨੂੰ ਪਤਾ ਲੱਗ ਗਿਆ ਕਿ ਮੈਂ ਰਹਿਤ ਕਿਵੇਂ ਆਪਣੇ ਲਈ ਪੱਕੀ ਕਰਨੀ ਆ, ਆਪਣੇ ਆਪ ਨੂੰ ਪੱਕਾ ਕਰਨੀ ਆ, ਉਹਦੀ ਵਿਚਾਰਾ ਨਹੀਂ ਕਰਦਾ, ਉਹਨੂੰ ਉਹ ਬੁੱਝਦਾ। ਜਿਹੜਾ ਨਹੀਂ ਬੁੱਝ ਪਾਉਂਦਾ ਉਹ ਅੱਗੇ ਨਹੀਂ ਜਾ ਸਕਦਾ, ਪਾਵੈ ਪਾਰ ਨਹੀਂ ਹੋ ਸਕਦਾ ਉਹਦਾ। ਹੁਣ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ, ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਕੌਮ ਦੇ ਮੁਖੀ ਦੇ ਲੈਵਲ ਤੇ, ਜਥੇਦਾਰ ਦੇ ਲੈਵਲ ਤੇ, ਜਿਹੜਾ ਮਰਜ਼ੀ ਟਰਮ ਯੂਜ਼ ਕਰ ਲਓ, ਇਹ ਨਾ ਬਹਿਸਾਂ ਫਸਿਆ ਕਰੋ ਕਿ ਜਥੇਦਾਰ ਟਰਮ ਕਦ ਆਇਆ। ਟਰਮ ਤਾਂ ਚੇਂਜ ਹੁੰਦੇ ਨੇ, ਪਹਿਲਾਂ ਮੰਝੀਆਂ ਹੁੰਦੀਆਂ ਸੀ, ਫਿਰ ਸੂਬੇ ਹੋਏ, ਫਿਰ ਮਸੰਦ ਹੋਏ, ਫਿਰ ਖਾਲਸਾ ਹੋ ਗਿਆ। ਪੋਲੀਟੀਕਲ ਢਾਂਚਾ ਦਾ ਸਟਰਕਚਰ ਹਰ ਵੇਲੇ ਚੇਂਜ ਹੁੰਦਾ, ਉਹਦੇ ਨਾਲ ਫਿਰ ਟਾਈਟਲ ਵੀ ਚੇਂਜ ਹੁੰਦੇ ਨੇ। ਇਹ ਕੋਈ ਡਿਸਕਸ਼ਨ ਦੀ ਗੱਲ ਥੋੜੀ ਹੈ, ਉਹ ਇਵੋਲਵ ਹੋ ਰਿਹਾ। ਬਟ ਸਾਡਾ ਪ੍ਰਿੰਸੀਪਲ, ਸਾਡਾ ਨਾਮ ਦਾ ਪ੍ਰਿੰਸੀਪਲ, ਇੱਕ ਨਾਮ ਧਰਮ ਦਾ ਪ੍ਰਿੰਸੀਪਲ, ਉਹ ਨਹੀਂ ਚੇਂਜ ਹੋ ਸਕਦਾ। ਢਾਂਚੇ ਚੇਂਜ ਹੋਣਗੇ। ਹੁਣ ਜੇ 2020 224 ਚ ਬੈਠੇ ਆ ਆਪਾਂ, ਵੀ 2024 ਚ 2024, ਅੱਜ ਦਾ ਢਾਂਚਾ ਕੀ ਹੋਣਾ ਚਾਹੀਦਾ? ਇੱਕ ਨਾਮ ਧਰਮ ਦੇ ਮੁਤਾਬਕ, ਜਿਹੜਾ ਬੰਦਾ ਪੂਰੇ ਨਿਉ ਦੇ ਨਾਲ ਜੁੜਿਆ ਹੋਇਆ, ਉਹ ਸਰਾਸਰੀਅਤ ਦੀ ਵਿਚਾਰਾ ਕਰਾ ਕੇ ਕਰੂਗਾ। ਇੱਥੋਂ ਅੰਦਾਜ਼ਾ ਲਾ ਲਓ ਜੇ ਅਸੀਂ ਕੀ ਕਰ ਰਹੇ ਹਾਂ। ਜਦ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਧਰਮ ਯੁੱਧ ਮੋਰਚਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਇਹ ਕੋਈ ਡਿਸਕਸ਼ਨ ਨਹੀਂ ਹੋ ਰਹੀ ਕਿ ਕਿਹੜੀ ਮਰਿਆਦਾ ਕਿੱਥੇ ਲਾਗੂ ਹੋਈ। ਜਿਹੜੀ ਮਰਜ਼ੀ ਕਰੋ ਤੁਸੀਂ, ਆਪਣੇ ਆਪ ਨੂੰ ਧੋ ਨਾ, ਉਹ ਧੋਖਾ ਨਾਮ ਹੈ ਕਿ ਰੰਗ।
ਅਸੀਂ ਧੋਂਦੇ ਹੈ ਨਹੀਂ, ਅਸੀਂ ਕਹਿੰਦੇ ਇਹ ਨਹੀਂ ਠੀਕ ਤੇ ਉਹ ਨਹੀਂ ਠੀਕ, ਉਹਨਾਂ ਦੀ ਬੈਟਰ ਹੈ ਸਾਡੀ ਬੈਟਰ ਹੈ। ਇਹ ਤਾਂ ਡਿਸਕਸ਼ਨ ਉਹ ਕਰਦੇ ਨੇ ਜਿਹੜੇ ਜੀ ਗੁਰੂ ਦੇ ਨਾਲ ਸੱਚੇ ਦੇਹ ਦੀ ਗੱਲ ਨਹੀਂ ਆ ਰਹੀ ਅਕੋਰਡਿੰਗ ਟੂ ਪਾਣੀ। ਅਖੀਰਲੀ ਗੱਲ ਉਹਨਾਂ 'ਚ ਆ ਕੀ ਜਾਂਦਾ, ਜੇ ਸਾਡਾ ਡੋਲਿਆ ਹੋਇਆ, ਜੇ ਅਰਦਾਸ ਅਸੀਂ ਰੋਜ਼ ਮੰਗਦੇ ਹਾਂ, ਮਤਲਬ ਸਾਡਾ ਸਿਦਕ ਡੋਲਿਆ ਹੋਇਆ ਕਿਤੇ ਨਾ ਕਿਤੇ, ਸਾਰਿਆਂ ਦਾ ਨਹੀਂ ਬਹੁਤਿਆਂ ਦਾ। ਸਿਦਕ ਕਰ ਸਿਜਦਾ ਮਨ ਕਰ ਮਕਸੂਦ। ਕਹਿੰਦੇ ਨੇ ਮੱਥਾ ਟੇਕਣਾ ਨਾ, ਉਹ ਸਿਦਕ ਦਾ ਮੱਥਾ ਟੇਕ। ਸਿਜਦਾ ਕਰਨਾ ਹੁੰਦਾ ਜਿਹੜਾ ਪੂਰੇ ਤਰੀਕੇ ਨਾਲ ਨਮਸਕਾਰ ਕਰਨਾ, ਪ੍ਰਾਣਾਯਾਮ, ਜਿਹੜਾ ਮਰਜ਼ੀ ਤਰੀਕਾ ਤੁਸੀਂ ਉਹਦਾ ਅਪਣਾ ਲਓ। ਉਹਦਾ ਸਿੰਪਲ ਮੀਨਿੰਗ ਆ ਕਿ ਜਿਹਦੇ ਅੱਗੇ ਤੁਸੀਂ ਢਹਿ ਪੈਂਦੇ ਹੋ। ਜਦੋਂ ਤੁਸੀਂ ਕਹਿੰਦੇ ਹੋ ਕਿ ਨਾ ਮੇਰੀ ਮੱਤ ਆ ਨਾ ਮੇਰੀ ਸੱਤਾ, ਮੈਨੂੰ ਨਹੀਂ ਪਤਾ ਕੀ ਕਰਨਾ, ਤੂੰ ਦੱਸ, ਉੱਥੇ ਮੱਥਾ ਟੇਕੀਦਾ। ਜੇ ਤੁਸੀਂ 2 ਤੋਂ 1 ਤੋਂ ਵੱਧ ਥਾਂ ਮੱਥਾ ਟੇਕ ਰਹੇ ਹੋ, ਫਿਰ ਨਹੀਂ ਪਤਾ ਲੱਗੂ ਕੀ ਕਰਨਾ। ਉਹ ਹੋ ਰਿਹਾ ਸਾਡਾ, ਅਸੀਂ ਪਤਾ ਨਹੀਂ ਕਿੰਨੀ ਥਾਂ ਮੱਥਾ ਟੇਕੀ ਜਾਂਦੇ ਨੇ, ਫਿਰ ਕੀ ਨਹੀਂ ਮੰਨੋਗੇ? ਉਹ ਮਲਟੀਪਲ ਪਿਆਰ ਹੋ ਗਏ ਨਾ। ਉਹ ਕਹਿੰਦੇ ਸਿਦਕ ਕਰ ਸਿਜਦਾ। ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਸਿਜਦਾ ਕਿਸ ਚੀਜ਼ ਦਾ ਕਰ? ਸਿਦਕ ਦਾ ਮਤਲਬ ਆਪਣਾ ਸਿਦਕ ਪੱਕਾ ਕਰ, ਕਨਵਿਕਸ਼ਨ, ਫੇਥ, ਡਿਸਪਲਿਨ, ਕਰੇਜ। ਸਿਦਕ ਦੇ ਅੰਸ਼ ਨੇ ਅਲੱਗ-ਅਲੱਗ। ਤੇ ਮਨ ਕਰ ਮਕਸੂਦ, ਕਹਿੰਦੇ ਮਾਈਂਡ ਦੇ ਵਿੱਚ ਆਪਣਾ ਆਬਜੈਕਟਿਵ ਕਲੀਅਰ ਕਰਨਾ। ਮਕਸੂਦ ਹੁੰਦਾ ਆਬਜੈਕਟਿਵ, ਐਂਡ ਗੋਲ ਕੀ ਆ? ਕਹਿੰਦੇ ਮਾਈਂਡ ਦੇ ਵਿੱਚ ਜੁੜ ਕੇ ਉਹ ਕਲੀਅਰ ਕਰ, ਤੇ ਫਿਰ ਕੀ ਹੋਊਗਾ? ਜਹ ਤੇਰ ਦੇਖਾਂ ਤੈ ਤੇਰ ਮੌਜੂਦ। ਫਿਰ ਤੈਨੂੰ ਲੱਗੂਗਾ ਆਪਣੀ ਅੱਖਾਂ ਤੋਂ ਵੀ ਤੇ ਆਪਣੇ ਮਾਈਂਡ ਤੋਂ ਵੀ ਕਿ ਜਿੱਥੇ ਵੀ ਤੂੰ ਦੇਖੇਗਾ ਤੈਨੂੰ ਉਹ ਇੱਕ ਓਂਕਾਰ ਹੀ ਮੌਜੂਦ ਨਜ਼ਰ ਆਊ। ਹੁਣ ਦੇਖੋ ਬਾਬਾ ਜਰਨੈਲ ਸਿੰਘ ਤੇ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਕਿਸੇ ਦਾ ਬੈਕਗ੍ਰਾਉਂਡ ਨਹੀਂ ਦੇਖਿਆ, ਕਿਉਂਕਿ ਉਹਨਾਂ ਨੂੰ ਸਾਰਿਆਂ 'ਚ ਦੇਖਿਆ। ਕਨਵਿਕਸ਼ਨ ਉਹਨਾਂ ਦੀ ਪੱਕੀ ਹੋ ਗਈ। ਉਹ ਲੋਹੀ ਦੇ ਉੱਤੇ ਨਹੀਂ ਖੜੇ ਹੋਏ, ਉਹ ਪੂਰੇ ਨਿਹੋ ਤੇ ਖੜੇ ਹੋਏ ਨੇ। ਇਹ ਸਾਡੇ ਕੰਮ ਨਹੀਂ ਕਰਨ ਵਾਲੇ ਕਿ ਅਸੀਂ ਪਹਿਲਾਂ ਬੰਦੇ ਬਣੀਏ। ਵਕਤ ਵਿਚਾਰੇ ਸੋ ਬੰਦਾ ਹੋਏ ਨੂੰ ਲੈ ਕੇ ਮੈਂ ਗੱਲ ਕੀਤੀ ਕਿ ਇਹ ਟ੍ਰੇਨਿੰਗ ਗੁਰੂਆਂ ਨੇ ਸਾਨੂੰ ਦਿੱਤੀ ਹੈ। ਹੁਣ ਜਿਹੜਾ ਨਹੀਂ ਬੰਦਾ ਬਣ ਰਿਹਾ, ਉਹਦੀ ਚੇਤਾਵਨੀ ਸਾਨੂੰ ਭਾਈ ਗੁਰਦਾਸ ਜੀ ਨੇ ਬੜੇ ਕਲੀਅਰ ਅੱਖਰਾਂ 'ਚ ਦਿੱਤੀ ਹੈ। ਉਹ ਵੀ ਗੱਲ ਕਰਾਂਗੇ ਵੀ ਸਾਨੂੰ ਚੇਤਨ ਹੋਣਾ ਪੈਣਾ ਆਪਣੇ ਪ੍ਰਤੀ। ਹਰਿੰਦਰ ਨੂੰ ਹਰਿੰਦਰ ਪ੍ਰਤੀ ਚੇਤਨ ਹੋਣ ਦੀ ਲੋੜ ਹੈ, ਤੇ ਹਰਿੰਦਰ ਨਾਲ ਜਿਨ੍ਹਾਂ ਨੇ ਕੰਮ ਕਰਨਾ ਉਹਨਾਂ ਨੂੰ ਹਰਿੰਦਰ ਨੂੰ ਇਹ ਕੁਐਸਚਨ ਪੁੱਛਣਾ ਚਾਹੀਦਾ ਕਿ ਤੇਰਾ ਨੇਹ ਹੈ ਕਿਹਦੇ ਨਾਲ? ਮਤਲਬ ਇਹ ਚੇਤਨਤਾ ਦੀਆਂ ਨਿਸ਼ਾਨੀਆਂ ਨੇ। ਪਹਿਲਾਂ ਆਪਣੇ ਆਪ ਨੂੰ ਪੁੱਛੋ। ਉੱਥੇ ਭਾਈ ਗੁਰਦਾਸ ਜੀ ਦੀ ਇੱਕ ਵਾਰ ਚੋਂ ਇੱਕ ਪੌੜੀ ਦੀ ਇੱਕ ਲਾਈਨ ਆ, ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਕਾ ਬੰਦਾ। ਜੇ ਤੁਸੀਂ ਸਤਿਗੁਰੂ ਦੀ ਸਾਹਿਬੀ ਨੂੰ ਛੱਡਤਾ, ਛੱਡਣ ਦਾ ਮਤਲਬ ਬੜਾ ਕਲੀਅਰ ਆ, ਆਮ ਪੰਜਾਬੀ 'ਚ 12। ਸਤਿਗੁਰ ਦਾ ਮਤਲਬ ਜਿਹੜਾ ਗੁਰੂ ਹਰ ਵੇਲੇ ਸੱਤ ਆ। ਇਹ ਅੱਜ ਕੱਲ ਦੇ ਸਾਧ ਗੁਰੂ ਨਹੀਂ ਜਿਹੜੇ ਬਣੇ ਫਿਰਦੇ ਨੇ ਆਪਣੀਆਂ ਚੇਰਾਂ ਲਈ ਤੇ ਵੋਟਾਂ ਦੇ ਲਈ। ਭਾਵੇਂ ਬੀਜੇਪੀ ਦੇ ਥਰੂ ਉਹ ਈਸ਼ਾ ਫਾਊਂਡੇਸ਼ਨ ਵਾਲੇ ਨੇ, ਤੇ ਭਾਵੇਂ ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ ਸਤਿਗੁਰੂ ਜਗਜੀਤ ਸਿੰਘ ਚਿਹਰਾ ਬਣਾਉਣ ਵਾਲੇ ਨੇ। ਅਸੀਂ ਲੜਨਾ ਨਹੀਂ ਉਹਨਾਂ ਨਾਲ, ਅਸੀਂ ਆਪਣੇ ਲਈ ਕਲੀਅਰ ਕਰਨਾ। ਸਤਿਗੁਰ ਸਾਹਿਬ ਛੱਡ ਕੇ ਜਿਹੜੀ ਇਟਰਨਲ ਵਿਜ਼ਡਮ ਆ, ਜਿਹੜਾ ਗੁਰੂ, ਜਿਹੜਾ ਗਿਆਨ ਹਰ ਵੇਲੇ ਦੇਣ ਵਾਲਾ, ਹਰ ਟਾਈਮ ਦੇ ਵਿੱਚ ਦੇਣ ਵਾਲਾ ਸੱਤ ਹੈ, ਤੇ ਉਹ ਸਾਹਿਬ ਵੀ ਹੈ, ਉਹਨੂੰ ਛੱਡ ਕੇ ਮਨਮੁਖ ਹੋਏ। ਹੁਣ ਮਨਮੁਖ ਹੋਣਾ ਕੀ ਹੈ? ਉਹ ਦੱਸਦਾ ਮਨਮੁਖ ਹੋਣਾ ਜਿਹੜਾ ਆਪਣੇ ਮਨ ਦੀ ਮੰਨਦਾ। ਜਦ ਮੈਂ ਕਹਿ ਰਿਹਾ ਨਾ ਆਈ ਥਿੰਕ, ਉਹ ਤਾਂ ਮਨਮੁਖ ਹੋ ਗਿਆ। ਵੀ ਸ਼ੁਡ ਬੀ ਸੇਇੰਗ ਗੁਰਮੁਖ ਤਾਂ ਉਹ ਹੈ ਜਿਹੜਾ ਕਹੂ ਗੁਰੂ ਸੇਜ਼ ਦਿਸ। ਮਨਮੁਖ ਹੈ ਹੀ ਉਹ। ਕਿਵੇਂ ਹੋਰ ਕਲੀਅਰ ਕਰਤਾ ਭਾਈ ਗੁਰਦਾਸ ਜੀ ਨੇ? ਮਨਮੁਖ ਹੋਏ, ਮਨਮੁਖ ਬਣ ਗਿਆ। ਕਿਵੇਂ ਬਣ ਗਿਆ? ਬੰਦੇ ਦਾ ਬੰਦਾ। ਉਹ ਕਹਿੰਦੇ ਉਹਨੇ ਸਲੇਵ ਦਾ ਬਣਨਾ ਸੀ, ਇੱਕ ਦਾ, ਆਪਣੇ ਸਾਹਿਬ ਦਾ। ਉਹ ਕਿਸੇ ਬੰਦੇ ਦਾ ਸਲੇਵ ਬਣ ਗਿਆ। ਹੁਣ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਕਿਸੇ ਜਥੇਬੰਦੀ ਦੇ ਸਲੇਵ ਸੀ? ਇਹ ਕੁਐਸਚਨ ਸਾਨੂੰ ਆਨਸਰ ਕਲੀਅਰ ਆ ਨਾ। ਬਾਬਾ ਬੰਦਾ ਸਿੰਘ ਬਹਾਦਰ ਕਿਸੇ ਜਥੇਬੰਦੀ ਦੇ ਸਲੇਵ ਸੀ ਜਾਂ ਕਿਸੇ ਬੰਦੇ ਦੇ? ਉਹ ਸਾਹਿਬ ਦੇ ਨੇ। ਮੈਂ ਤੇ ਤੁਸੀਂ ਜੇ ਸਾਹਿਬ ਦੇ ਨਹੀਂ ਸਲੇਵ, ਜੇ ਕਿਸੇ ਬੰਦੇ ਦੇ ਸਲੇਵ ਆ, ਫਿਰ ਅਸੀਂ ਇਹ ਸੱਚਾ ਪੂਰਾ ਨਿਹੋ ਵਾੜਾ ਕੰਮ ਨਹੀਂ ਕਰ ਸਕਦੇ। ਟ੍ਰੇਨਿੰਗ ਦੇਖੋ ਉਹਨਾਂ ਦੀ, ਭਾਵੇਂ 18ਵੀਂ ਸ਼ਤਾਬਦੀ ਦੀ ਆ ਗੁਰੂ ਦੇ ਥਾਪੜੇ ਰਾਹੀਂ, ਤੇ ਭਾਵੇਂ 20ਵੀਂ ਸ਼ਤਾਬਦੀ ਆ, ਤੇ 21ਵੀਂ ਸ਼ਤਾਬਦੀ ਵਿੱਚ ਵੀ ਜੇ ਸਤਿਗੁਰ ਤਾਂ ਉਹੀ ਆ ਨਾ ਸਾਡਾ, ਇਹ ਕਿਵੇਂ ਬਦਲ ਸਕਦੀ ਹੈ? ਤੇ ਜੇ ਅਸੀਂ ਬਦਲ ਕੇ ਕੁਝ ਕਰਾਂਗੇ, ਅਸੀਂ ਚਿੰਤਿਤ ਰਹਾਂਗੇ। ਅਸੀਂ ਆਪਣਾ ਤਨ ਮਨ ਧਨ ਦਾ ਸਾਨੂੰ ਲੱਗੂ ਅਸੀਂ ਸੌਂਪ ਰਹੇ ਹਾਂ,
बट तन मन धन सब सौंप गुर को कौन आ हुक्म मंदिया पाई वो नहीं मन्निया जाता हुक्म जब तक सारा कुछ 100% ਅਸੀਂ नहीं दे सकते जिन्होंने बंदा बनना उन्होंने 100% देना पाओ सहसारी भावें जिन्ना करन उन्ना वधिया बट जिन्होंने भगत बनना गुरबाणी मुताबक जिहड़े डिवोटेड ने जिवें बंदा सिंह बहादुर डिवोटेड आ बाबा जरनैल सिंह पिंडरा वाले डिवोटेड ने वो सहसारियां नाल जोड़ नहीं कर सकते वो कंपैरिजन उन्हां नाल तां बनदा ही नहीं ਅਸੀਂ ਉਹਨਾਂ ਨਾਲ क्यों कंपेयर करते हैं सहसारियां ਨੂੰ क्यों गुस्से होंदे आ वो तो जिन्नी को सपोर्ट कर सकते हैं बहुत वधिया बट जिन्हों ने कहा कि मैं साहिब का बंदा बनना सतगुर का बंदा बनना वो 100% आ उत्थे 0.0001% भी नहीं कर सकता क्योंकि पूरा नेहो वही होता कंप्लीट परफेक्ट नो मोर रूम लेफ्ट टू डेवलप और गिव 100% 100%। हुण जे ये साडा क्राइटेरिया है टाइम मेरा पूरा हो गया तो मैं अखीर वाल आ जाए 1 मिनट में ये बड़ा क्लीयर हो जाना चाहिए कि स्टेजा के उत्ते कोई स्ट्रैटेजी की गल नहीं हो सकती या टैक्टिक्स की स्टेजा के उत्ते बाणी का प्रिंसिपल की है वो गल जरूर हो सकती है। हुण मेरे विच एक आर्ट है ऑफ कोर्स है साडे सारियां च एक आर्ट आ उदा साडा आशा ये आ कि जहे संगत जो हम सहरी सो मीत हमारा जे बेगमपुरा बनाना साडे हमसफरी इन्हां दे आ जाण ताकि साडी जिहड़ी उणताइयां ने वो घट जाण फिर साडे विचों ही कोई पूरन पुरख नहीं डोलांदे। अमरीक सिंह का बैकग्राउंड भी भाई अमरीक सिंह का साडे कोल आ जनरल सुबेग सिंह का बैकग्राउंड भी साडे कोल आ बट उन्हां विच पूरे हो गए तीर जिहड़ी लाइन हरमनजीत सिंह राणी तत्तवाड़े ने वरती आ वो उत्थे आके संतां कोले उन्हां दे तीर भी पूरे हो गए क्योंकि पूरन पुरख विरले कई बट जब असी तैयारियां करते हैं फिर असी पूरन सिख दी कमैंड थल्ले आने उस वेले लोई की आख रही है वो बंद कर देते हैं ते साडी इक्को एक गल रहिंदी आ जिहड़ा अज दा हुक्म सीगा अंदर साचा नेहो पूरा सतगुर है जी साडे अंदर भी ये प्यार आ जाए पूरे सतगुर के प्रति इन्ने प्यार दे विच असीं आ जाइए कि जिहड़ा भी पूरन पुरख उस वेले कौम दे विच आ जाओ असीं उहदे नाल रल के गुरु की बख्शिश शहादत तो नहीं शुरू होंदी ये गल ख्याल रखियो गुरु की बख्शिश शब्द तो शुरू होंदी आनंद साहब का पाठ हो हुणे तुसीं सुणियो कीर्तन एंड ते जवान ते उत्थे की कहंदे ने सबद धरो प्यारो सबद नाल प्यार करो जिहड़ा सबद नाल प्यार कर दिंदा ओदी हाईएस्ट टेस्टमनी शहादत दी हुंदी है ओदा मतलब ही यही है कि अखीरली विटनेस अखीरली टेस्टमनी शहादत गिफ्ट आ जिहड़ा शब्द तो शुरू होंदा ते शहादत दा किसे किसे नूं मिलदा असीं उन्हां लई जे आप ओदे पात्र नहीं बन पा रहे क्योंकि साडीआं उणताइयां ने जिन्हां ने शब्द तो शहादत का सफर किया असीं उन्हां दे गुण गाइए उन्हां दी लाइफ चों सीखीए ते अगले प्लान जिन्हां ने बनाउणे ने वो इंस्पिरेशन उन्हां दी लाइफ चों लैण प्रिंसिपल्स अपने गुरु ग्रंथ साहब चों लैण ताकि साडा भी नेह पंथ प्रति ग्रंथ प्रति ते जिहड़ी कायनात दे विच असीं इकनॉमिक ते पॉलिटिकल राइट्स एस्टैबलिश करने ने उहदे विच पंजाब दे भी असीं करदे ने और असीं गुरु दे आशे दे नेड़े जाके कर सकीए। इन्हां शब्दां नाल दास खेमता जा चुका। वाहिगुरू जी का खालसा वाहिगुरू जी की फतेह। सत श्री अकाल। ये सन भाई हरिंदर सिंह जी कैंसा जिन्हों ने बड़े ही विस्तार के नाल आपां नूं दस्सिया इतिहास बारे किस तरह भाई साहब की बड़ी ढालना वा बड़ी किरपा इन्हां ते विद्वान होना सारी संगतां नूं बेनती करदा मैं हुणे 2 मिनटां दे विच साडे विच जिहड़े सी काफ़ी लंबे समय तो वेट करते आ रहे हैं डॉक्टर सुखप्रीत सिंह जी उद्धो के कई बार सुखप्रीत सिंह कहना भुल जाने तो डॉक्टर उद्धो के नाल जानते हैं सारे आप छेती कि डॉक्टर उद्धो के बड़ी किरपा डॉक्टर साहब से मैं पहला भी तुहानूं दस्सिया सी कि पंथ की सेवा करनी बड़ी औखी आ बड़े मसले उठे ने 1984 तो बाद हर फील्ड के विच जाके चाहे वह किसानी संघर्ष हो चाहे कोई होर पंथ का
ਭਾਈ ਦੀਪ ਸਿੱਧੂ ਜਾਂ ਹੋਰ ਸਾਡੇ ਯੋਧੇ ਜਿੰਨੇ ਵੀ ਇਹ ਵਿਦਵਾਨਾਂ ਦੀਆਂ ਕਿਤਾਬਾਂ ਪੜ੍ਹ ਕੇ, ਚਾਹੇ ਡਾਕਟਰ ਆਪਣੇ ਭਾਈ ਅਜਮੇਰ ਸਿੰਘ ਨੇ ਉਹਦੀਆਂ ਕਿਤਾਬਾਂ, ਡਾਕਟਰ ਸਾਹਿਬ ਦੀਆਂ ਜਾਂ ਹੋਰ ਸਾਡੇ ਵਿਦਵਾਨਾਂ ਦੀਆਂ ਲਿਖਤਾਂ ਤੋਂ, ਸ਼ਬਦਾਂ ਤੋਂ ਇਹ ਸਾਡੇ ਯੋਧੇ ਪੈਦਾ ਹੁੰਦੇ ਆ ਜਿਹੜੇ ਪੰਥ ਦੀ ਗੱਲ ਕਰਦੇ ਆ। ਅੱਜ ਆਪਾਂ ਡਾਕਟਰ ਸਾਹਿਬ ਨੇ ਜਿਹੜੀ ਬੁੱਕ ਲਿਖੀ ਆ ਜੂਨ 1984 ਤੇ ਤੀਜਾ ਘੱਲੂਘਾਰਾ, ਤੋਂ ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਸੋਸਾਇਟੀ ਵੱਲੋਂ ਉਹਨਾਂ ਨੂੰ ਸਪਾਂਸਰ ਕੀਤਾ ਗਿਆ। ਆਪਾਂ ਇਹਨਾਂ ਦੇ ਲੈਕਚਰ ਤੋਂ ਬਾਅਦ ਉਹ ਵੀ ਆਪਾਂ ਰਿਲੀਜ਼ ਕਰਨੀ ਆ। ਸੋ ਮੈਂ ਹੁਣ ਬੇਨਤੀ ਕਰਦਾ ਡਾਕਟਰ ਸਾਹਿਬ ਨੂੰ ਜਾਂ ਨਾ ਕੁਛ ਕਹਿੰਦਾ ਹੋਇਆ, ਕਿਉਂਕਿ ਇਹਨਾਂ ਵਿਦਵਾਨਾਂ ਦੇ ਮੂਹਰੇ ਸਾਨੂੰ ਬੋਲਣਾ ਬੜਾ ਔਖਾ ਹੈ, ਕਿਉਂਕਿ ਇਹਨਾਂ ਨੇ ਕਿੰਨੀਆਂ ਹੀ ਭਾਸ਼ਾਵਾਂ ਜਾਣਦੇ ਨੇ, ਕਿੰਨੇ ਹੀ ਤੱਥ ਨੇ। ਔਰ ਕੱਲ੍ਹ ਸੁਣ ਰਹੇ ਸੀ ਆਪਣੇ ਸਵੇਕ ਸਿੰਘ ਬਾਰੇ, ਉਹਨਾਂ ਦੇ ਜੀਵਨ ਬਾਰੇ ਇਹਨਾਂ ਨੇ ਚਾਨਣਾ ਪਾਇਆ ਕੱਲ੍ਹ ਕਈ ਘਟਨਾਵਾਂ ਦਾ। ਸੋ ਬਹੁਤ ਘਾਲਣ ਤੋਂ ਬਾਅਦ ਘੰਟਿਆਂ ਬੱਧੀ ਮਹੀਨਿਆਂ ਪ੍ਰਤੀ ਪੜ੍ਹ ਕੇ ਸਾਨੂੰ ਚੰਦ ਮਿੰਟਾਂ ਵਿੱਚ, ਘੰਟੇ 40-45 ਮਿੰਟ ਦੇ ਵਿੱਚ ਹੀ ਸਾਰਾ ਇਤਿਹਾਸ ਸੁਣਾਉਂਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਸਾਡੇ ਵੀਰ ਵਿਦਵਾਨਾਂ ਤੇ, ਜਿਨ੍ਹਾਂ ਨੇ ਪੰਥ ਦੀ ਸੇਵਾ 'ਤੇ ਜੁਟੇ ਹੋਏ ਨੇ, ਸੇਵਾ ਲਾਉਂਦੇ ਰਹਿਣ। ਪਰ ਚੁੱਕਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸ਼ਬਦ ਗੁਰੂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਨਾਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਦੇ ਵਿੱਚ ਬੈਠੇ ਮੌਜੂਦ ਹਾਜ਼ਰੀਨ, ਆਓ ਸਭ ਤੋਂ ਪਹਿਲਾਂ ਗੁਰੂ ਤੇਗ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਇਸਤਕਾਰ ਸਹਿਤ ਆਖਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਫਤਿਹ ਬੁਲੰਦ ਕੀਤੀ। ਪਿੱਛੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਨੂੰ ਸਮਰਪਿਤ ਇੱਕ ਪੋਸਟਰ ਲੱਗਾ ਹੈ। ਉਸ ਪੋਸਟਰ ਦੇ ਉੱਪਰ ਬਾਬਾ ਬੰਦਾ ਸਿੰਘ ਬਹਾਦਰ ਦੀ ਮੋਹਰ ਦੇ ਸ਼ਬਦ ਉਕਰੇ ਨੇ। ਉਹਦੇ ਉੱਪਰ 2 ਸਿੱਕਿਆਂ ਦੀ ਤਸਵੀਰ ਹੈ। ਇਹ ਸਾਨੂੰ ਸਮਝਣਾ ਪਵੇਗਾ, ਕਿਉਂਕਿ ਜਿਹੜੀ ਅਸੀਂ ਇੱਥੇ ਗੱਲ ਕੀਤੀ ਹੈ ਦੇਗ ਔਰ ਦੇਗ ਦੀ, ਇਸ ਦੇਗ ਔਰ ਦੇਗ ਦੀ ਵਿਚਾਰਧਾਰਾ ਦਾ ਬਚਾਅ ਕਿੱਥੇ ਹੈ। ਵੀਰ ਜੀ ਨੇ, ਮੇਰੇ ਬਹੁਤ ਸਤਿਕਾਰਯੋਗ ਵੀਰ ਜੀ ਹਰਿੰਦਰ ਸਿੰਘ ਹੋਣਾ ਨੇ, ਮੈਨੂੰ ਇਹਨਾਂ ਤੋਂ ਬਾਅਦ ਲੈਕਚਰ ਕਰਨ ਦਾ ਮਜ਼ਾ ਆਉਂਦਾ। ਉਹਦਾ ਕਾਰਨ ਹੈ ਕਿ ਇਹ ਇੱਕ ਬੇਸ ਤਿਆਰ ਕਰਦੇ ਨੇ। ਇਹਨਾਂ ਅਮਰਨਾਮੇ ਦੇ ਵਿੱਚ ਬੇਸ ਤਿਆਰ ਕਰ ਦਿੱਤਾ ਹੈ ਕਿ ਗੁਰੂ ਪਾਤਸ਼ਾਹ ਨੇ ਆਜ਼ਾਦ ਮਰਦ ਭੇਜੇ ਨੇ, ਤੇ ਉਹਦੇ ਨਾਲ ਅਮਰਨਾਮੇ ਦੇ ਵਿੱਚ ਉਹਨਾਂ ਨੂੰ ਸੁਚੇਤ ਵੀ ਕਰ ਦਿੱਤਾ ਹੈ। ਅਮਰਨਾਮੇ ਦਾ ਇੱਕ ਸ਼ੇਅਰ ਹੈ ਫਾਰਸੀ ਦੇ ਵਿੱਚ, ਇਹ ਅਮਰਨਾਮਾ ਵੀਰ ਜੀ ਨੇ ਦੱਸਿਆ ਉਸੇ ਨੱਥਮਲ ਨੇ ਲਿਖਿਆ ਹੈ, ਜਿਨਨੇ ਕਦੀ ਢਾਡੀ ਅਬਦੁੱਲੇ ਦੇ ਨਾਲ ਖਲੋ ਕੇ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਇਹ ਵਾਰ ਪੜੀ ਸੀ, 2 ਤਲਵਾਰੀ ਬੱਧੀਆਂ, ਇੱਕ ਮੀਰ ਦੀ ਇੱਕ ਪੀਰ ਦੀ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾਂ ਕੋਟ ਗੜ ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਾਲ ਮਾਰ ਦੁਸ਼ਟਾ ਕਰੇ ਤਾਕੀਰ ਦੀ, ਪੱਗ ਤੇਰੀ ਕੀ ਚਮਕੀਰ ਦੀ। ਇਹ ਉਹੀ ਨੱਥਮਲ ਆ। ਤੇ ਉਸ ਨੱਥਮਲ ਨੇ ਜਦੋਂ ਇਹਨਾਂ ਆਜ਼ਾਦ ਮਰਦਾਂ ਨੂੰ ਭੇਜਿਆ, ਉੱਥੇ ਆਪਾਂ ਫਤਿਹ ਦੀ ਗੱਲ ਸ਼ੁਰੂ ਕਰਦੇ ਆ, ਤੇ ਉਹਨਾਂ ਨੂੰ ਇੱਕ ਗੱਲ ਕਹਿ ਦਿੱਤੀ, ਆਜ਼ਾਦ ਹੋ, ਆਜ਼ਾਦੀ ਦੀ ਗੱਲ ਕਰੋਗੇ, ਪਰ ਇੱਕ ਗੱਲ ਤੋਂ ਬਚਿਓ ਜਿਹਦੇ ਬਾਰੇ ਅਸੀਂ ਵੀ ਆਪਣੇ ਆਪੇ ਦਾ ਚਿੰਨ੍ਹ ਕਰਨ ਦਾ ਯਤਨ ਕਰੀਏ ਕਿ ਬਚੇ ਨਾ। ਗੁਰੂ ਪਾਤਸ਼ਾਹ ਨੇ ਅਮਰਨਾਮੇ ਦੇ ਵਿੱਚ ਗੱਲ ਕਹੀ, ਹਯਾ ਅਜ ਬ੍ਰਾਹਮਣ ਪ੍ਰਸਤੀ ਕੁਲਦ, ਬ੍ਰਾਹਮਣਵਾਦ ਤੋਂ ਬਚ। ਅੱਜ ਅਸੀਂ ਕਿੱਥੇ ਖੜੇ? ਹਯਾ ਅਜ ਬ੍ਰਾਹਮਣ ਪ੍ਰਸਤੀ ਕੁਲਦ ਕਿ ਕੁਸ਼ਤ ਨ ਮਨ ਮਾਨ ਕੁਸ਼ਤਾ ਚਾਰ ਅੰਧ। ਬ੍ਰਾਹਮਣ ਪ੍ਰਸਤੀ ਕੇਵਲ ਬ੍ਰਾਹਮਣ ਦੇ ਨਾਲ ਵੈਰ ਨਹੀਂ ਹੈ, ਇੱਕ ਵਿਚਾਰਧਾਰਾ ਤੋਂ ਬਚ ਕੇ ਰਹਿਣ ਦਾ ਸੰਕੇਤ ਹੈ। ਉਹਦੇ ਵਿੱਚ ਪੈ ਨਾ ਜਾਇਓ। ਸੰਦੇਸ਼ ਹੈ ਗੁਰੂ ਪਾਤਸ਼ਾਹ ਦਾ। ਚੜ ਰਹੇ ਸਿੱਖਾਂ ਨੂੰ ਫਤਿਹ ਤੇ ਗੱਲ ਆ ਜਾਈਏ। ਜੇਕਰ ਅਸੀਂ ਫਤਿਹ ਦਾ
ਇੱਕ ਸਮਰੂਪ ਲੈਂਦੀ ਹੈ ਕਿ ਜਿੱਤ ਤੇ ਫਤਿਹ ਦਾ ਇੱਕ ਅਰਥ ਹੈ। ਗੁਰੂ ਪਾਤਸ਼ਾਹ ਭੰਗਾਣੀ ਦੀ ਜੰਗ ਤੋਂ ਬਾਅਦ ਇੱਕ ਗੱਲ ਕਰਦੇ ਨੇ, ਭਈ ਜੀਤ ਮੇਰੀ ਕਿਰਪਾ ਕਾਲ ਕੇ, ਜਿੱਤ ਪ੍ਰਾਪਤ ਹੋ ਗਈ, ਪਰ ਫਤਿਹ ਉਸ ਦਾ ਇੱਕ ਅਗਲਾ ਵੱਡਾ ਪੜਾਅ ਹੈ। ਇਹਦੇ ਵਿੱਚ ਤੁਸੀਂ ਪੜੋਗੇ ਇਹ ਸ਼ਬਦ ਮੋਹਰ ਦੇ ਨੇ ਜਿਹੜੇ ਉੱਪਰ ਸਿੱਕੇ ਨੇ, ਸਿੱਕਿਆਂ ਦੇ ਉੱਪਰ ਫਾਰਸੀ 'ਚ ਇਹ ਗੱਲ ਨਹੀਂ ਲਿਖੀ ਹੋਈ ਜੋ ਥੱਲੇ ਲਿਖੀ ਹੈ। ਸਿੱਕਿਆਂ ਦੇ ਵਿੱਚ ਲਿਖਿਆ ਸਿੱਕਾ ਜਦ ਬਰ ਹਰ ਦੋ ਆਲਮ ਤੇਗ ਨਾਨਕ ਵਾਹਬ ਅਸਤ ਫਜ਼ਲ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਾਨ ਫਜ਼ਲ ਸੱਚਾ ਸਾਹਿਬ ਪ੍ਰਸਤ। ਇਹ ਦੋ ਸਿੱਕਿਆਂ ਤੇ ਲਿਖੀ, ਪਰ ਜਿਹੜੀ ਥੱਲੇ ਮੋਹਰ ਦੀ ਗੱਲ ਹੈ ਉਹ ਬੜੀ ਅਹਿਮ ਹੈ। ਅਸੀਂ ਆਮ ਕਹਿ ਦਿੰਦੇ ਲਿਖਦੇ ਦੇਗ ਤੇਗ ਫਤਿਹ, ਇੰਜ ਨਹੀਂ ਹੈ। ਫਾਰਸੀ ਦੇ ਸ਼ਬਦ ਨੇ, ਗੱਲ ਹੈ ਦੇਗੋ ਤੇਗੋ ਫਤਿਹ। ਤਿੰਨ ਚੀਜ਼ਾਂ ਨੂੰ ਆਪਸ ਚ ਵੱਖ ਕਰਕੇ ਨਹੀਂ ਵੇਖਿਆ ਜਾ ਸਕਦਾ। ਦੇਗ ਤੇਗ ਫਤਿਹ, ਜਦੋਂ ਵਿੱਚ ਉਹ ਸ਼ਬਦ ਲੱਗ ਜਾਂਦਾ ਹੈ ਸੰਬੰਧ ਕਾਰਕ ਬਣ ਜਾਂਦਾ। ਇਹ ਵੱਖ ਨਹੀਂ ਕੀਤੇ ਜਾ ਸਕਦੇ। ਗੁਰੂ ਪਾਤਸ਼ਾਹ ਨੇ ਕਾਲਪੁਰਖ ਤੋਂ ਮੰਗਿਆ ਕੀ ਹੈ? ਦੇਗ ਤੇਗ ਜਗ ਮੇ ਦੋ ਚੱਲੇ, ਦੋਵੇਂ ਚੱਲਣੀਆਂ ਚਾਹੀਦੀਆਂ। ਇਹਨੂੰ ਇੰਨੇ ਕੁ ਸ਼ਬਦਾਂ ਦੇ ਵਿੱਚ ਨਾ ਸਮਝ ਕੇ ਵੇਖ ਲਿਓ ਆਪਣੀ ਮਾਨਸਿਕ ਸੱਤਾ ਦੇ ਵਿੱਚ ਵੀ ਉੱਥੇ ਦੇਗ ਪਈ ਹੋਵੇ ਬਾਟੇ ਦੇ ਵਿੱਚ ਤੇ ਤੇਗ ਦਾ ਭੋਗ ਲੱਗ ਰਿਹਾ ਹੋਵੇ। ਗੱਲ ਇੱਥੋਂ ਤੱਕ ਸੀਮਤ ਨਹੀਂ। ਗੱਲ ਅੱਗੇ ਹੈ, ਨੁਸਰਤ ਬੇਦਰੰਗ ਫਤਿਹ ਤੋਂ ਅੱਗੇ ਐਵਰ ਐਕਸਪੈਂਡਿੰਗ ਪ੍ਰੋਸਪੈਰਿਟੀ, ਰਾਜ ਸੱਤਾ ਦਾ ਉਹ ਰੂਪ ਜਿਹਦੇ ਵਿੱਚ ਲਗਾਤਾਰ ਇੱਕਸਾਰ ਲੋਕਾਂ ਦੇ ਮਾਨਸਿਕ ਖੜਾਅ ਤੇ ਬੇਗਮਪੁਰੇ ਦੇ ਸੰਕਲਪ ਦੀ ਪ੍ਰਕਿਰਿਆ ਲਗਾਤਾਰ ਰਹਿੰਦੀ ਹੈ। ਨੁਸਰਤ ਬੇਦਰੰਗ ਐਵਰ ਐਕਸਪੈਂਡਿੰਗ ਪ੍ਰੋਸਪੈਰਿਟੀ, ਕਦੀ ਰੁਕਦੀ ਨਹੀਂ ਹੈ। ਇਹ ਤੁਹਾਡਾ ਫਤਿਹ ਤੋਂ ਬਾਅਦ ਦਾ ਉਹ ਰੂਪ ਹੈ ਕਿ ਤੁਸੀਂ ਜਿੱਤ ਤਾਂ ਪ੍ਰਾਪਤ ਕੀਤੀ, ਪਰ ਉਹ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਉਸ ਖਿੱਤੇ ਦੇ ਵਿੱਚ ਤੁਸੀਂ ਲੋਕਾਂ ਨੂੰ ਸੁੱਖ ਕਿਵੇਂ ਦਾ ਦਿੱਤਾ, ਤੁਸੀਂ ਲੋਕਾਂ ਨੂੰ ਜੀਵਨ ਕਿਵੇਂ ਦਾ ਦਿੱਤਾ। ਸ਼ਬਦ ਪੜਿਆ ਸੀ ਭਾਈ ਸਾਹਿਬ ਨੇ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਨ ਬੇਨਤੀ ਮੇਰੀ। ਕਰਵਟ ਪਿੱਠ ਮੋੜ ਦੇਣੀ, ਕਰਵਤ ਆਰਾ। ਪਾਤਸ਼ਾਹ ਦੇ ਇਸ ਸੰਦੇਸ਼ ਦੇ ਜਿਹੜਾ ਭਗਤ ਜੀ ਦਾ ਉਹਨਾਂ ਨੇ ਦਰਜ ਕੀਤਾ ਹੈ, ਕਹਿ ਰਹੇ ਨੇ ਕਿ ਆਰਾ ਚੰਗਾ ਹੈ, ਸਰੀਰ ਕੱਟਿਆ ਜਾਵੇ, ਕੋਈ ਗੱਲ ਨਹੀਂ, ਪਰ ਪਾਤਸ਼ਾਹ ਤੂੰ ਪਿੱਠ ਕਰੇ ਮੇਰੇ ਤੋਂ, ਇਹ ਮੇਰੇ ਕੋਲ ਸਿਆ ਨਹੀਂ ਜਾਂਦਾ। ਕਰਵਤ ਭਲਾ, ਆਰਾ ਚੰਗਾ ਹੈ, ਨਾ ਕਰਵਟ ਤੇਰੀ, ਮੁਖ ਤੇਰੇ ਤੋਂ ਮੋੜਿਆ ਜਾਵੇ ਇਹ ਬਰਦਾਸ਼ਤ ਨਹੀਂ ਹੁੰਦਾ, ਸਰੀਰ ਕੱਟਿਆ ਜਾਵੇ ਬਰਦਾਸ਼ਤ ਹੁੰਦਾ ਹੈ। ਇਹ ਦੋ ਤਸਵੀਰਾਂ ਇਸ ਗੱਲ ਨੂੰ ਬਿਆਨ ਕਰ ਰਹੀਆਂ। ਮੁਖ ਜੇ ਗੁਰੂ ਦੇ ਵੱਲ ਹੈ ਤੇ ਸਰੀਰ ਕੱਟਿਆ ਵੀ ਜਾਵੇ ਤੇ ਬਰਦਾਸ਼ਤ ਹੋ ਰਿਹਾ। ਇਹ ਗੁਰੂ ਪਾਤਸ਼ਾਹ ਨੇ ਜਿਹੜੀ ਸਾਡੇ ਤੇ ਬਖਸ਼ਿਸ਼ ਕੀਤੀ ਹੈ ਉਹਦਾ ਪ੍ਰਤੱਖ ਸਰੂਪ ਹੈ। ਬਾਬਾ ਬੰਦਾ ਸਿੰਘ ਬਹਾਦਰ ਕੌਮ ਦਾ ਇੱਕ ਐਸਾ ਬਾਦਸ਼ਾਹ ਜਿਹਨੂੰ ਅਸੀਂ ਦੁਨੀਆ ਦਾ ਪਹਿਲਾ ਬਾਦਸ਼ਾਹ ਐਸ ਸਿੱਕੇ ਦੇ ਰੂਪ ਦੇ ਵਿੱਚੋਂ ਵੇਖ ਰਹੇ ਹਾਂ। ਦੁਨੀਆ ਦੇ ਇਤਿਹਾਸ ਦੇ ਵਿੱਚ ਕਿਸੇ ਨੇ ਰਾਜ ਸੱਤਾ ਨੂੰ ਸਥਾਪਿਤ ਕੀਤਾ ਹੋਵੇ ਤੇ ਅਜੇ ਤੱਕ ਐਸਾ ਸਿੱਕਾ ਸਾਨੂੰ ਸਿੱਕਿਆਂ ਦੇ ਇਤਿਹਾਸ 'ਚ ਨਹੀਂ ਮਿਲਦਾ ਕਿ ਕਿਸੇ ਬਾਦਸ਼ਾਹ ਨੇ ਸਿੱਕਾ ਆਪਣੇ ਨਾਮ ਤੇ ਜਾਰੀ ਕੀਤਾ। ਇਹ ਉਹ ਸਿੱਕਾ ਜਿਹਦੇ 'ਚ ਗੁਰੂ ਨਾਨਕ ਦੀ ਦੇਗ ਤੇ ਤੇਗ ਦੀ ਗੱਲ ਕੀਤੀ, ਜਿਹੜੀ ਗੱਲ ਵੀਰ ਜੀ ਨੇ ਕਹੀ ਸੀ ਵੀ ਸਾਡੀ ਆਜ਼ਾਦੀ ਦੀ ਗੱਲ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੁੰਦੀ ਹੈ। ਸਿੱਕਾ ਸਾਡੀ ਉਸ ਗੱਲ ਦਾ ਪ੍ਰਤੀਕ ਹੈ ਜਿਸ ਨੂੰ ਅਸੀਂ ਭੱਟਾਂ ਦੇ ਸਵਈਆਂ ਦੇ ਰੂਪ 'ਚ ਪੜ੍ਹਦੇ ਹਾਂ ਕਿ ਨਾਨਕ ਰਾਜ ਚਲਾਇਆ, ਇਹ ਉਹਦਾ ਪ੍ਰਤੀਕ ਹੈ। ਇੱਥੇ ਨਾਨਕ ਦੀ ਦੇਗ ਦੀ ਗੱਲ ਵੀ ਹੈ, ਇੱਥੇ ਨਾਨਕ ਦੀ ਤੇਗ ਦੀ ਗੱਲ ਵੀ ਹੈ। ਸੋ ਬਾਬਾ ਬੰਦਾ ਸਿੰਘ ਬਹਾਦਰ ਇਹ ਦੁਨੀਆ ਦੇ ਧਾਰਮਿਕ ਇਤਿਹਾਸ ਦੇ ਵਿੱਚ ਇੱਕ ਵਿਲੱਖਣ ਸਥਾਪਤੀ ਹੈ ਕਿ ਸਿੱਕਾ ਤੇ ਮੋਹਰ ਗੁਰੂ ਦੇ ਨਾਮ ਦੇ ਉੱਪਰ। ਇਹੀ ਇੱਕ ਰਾਜ ਦੇ ਮੂਲ ਆਧਾਰ ਹੁੰਦੇ ਨੇ। ਅੱਗੇ ਆ ਜਾਈਏ, ਬਾਬਾ ਬੰਦਾ ਸਿੰਘ ਬਹਾਦਰ ਨੇ ਜਿਸ ਵੇਲੇ ਸਰਹੰਦ ਤੇ ਹੋਰ ਇਲਾਕੇ ਫਤਿਹ ਕਰ ਲਏ, ਉਸ ਸਮੇਂ ਜਿਹੜਾ ਰਾਜ ਪ੍ਰਬੰਧ ਸਿਰਜਿਆ ਉਹਦੇ ਚ ਸਿੱਖ ਦੀ ਮਾਨਸਿਕਤਾ ਦਾ ਵਿਕਾਸ ਕਿੰਨਾ ਕੀਤਾ। ਅੱਜ ਆਪਾਂ ਆਪਣੇ ਜਥੇਬੰਦਕ ਢਾਂਚਿਆਂ 'ਚ ਵੇਖੀਏ ਕੀ ਸਾਡੀ ਸੁਰਤ ਦਾ ਵਿਕਾਸ ਉਸ ਪੱਧਰ ਦਾ ਹੋਇਆ ਹੈ, ਜਾਂ ਕੀ ਅਸੀਂ ਸਿੱਖ ਨੂੰ ਜਿਹੜਾ ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਜਾਣਨਾ ਹੈ, ਮੇਰਾ ਮੀਤ ਹੈ, ਮੇਰਾ ਭਰਾ ਹੈ,
ਅਸੀਂ ਉਸ ਅਵਸਥਾ ਤੇ ਪਹੁੰਚੇ ਹਾਂ ਕਿ ਇੱਕ ਦੂਜੇ ਨਾਲ ਨਫ਼ਰਤ ਦੇ ਭਰੇ ਹੋਏ ਹਾਂ। ਮੈਂ ਪੰਥ ਪ੍ਰਕਾਸ਼, ਪ੍ਰਾਚੀਨ ਪੰਥ ਪ੍ਰਕਾਸ਼ ਸਰਦਾਰ ਰਤਨ ਸਿੰਘ ਭੰਗੂ ਦੀ ਲਿਖਤ, ਉਹਦੇ ਵਿੱਚੋਂ ਤੁਹਾਡੇ ਸਾਹਮਣੇ ਇੱਕ ਹਵਾਲਾ ਰੱਖਦਾ। ਇੱਕ ਹਵਾਲਾ ਮੈਂ ਰੱਖਣਾ ਜਿਹੜੀ ਗੱਲ ਵੀਰ ਜੀ ਨੇ ਕੀਤੀ ਹੈ ਜੈਪੁਰ ਰਿਕਾਰਡਸ ਦੀ, ਅਖਬਾਰਾਤ ਦਰਬਾਰੇ ਮੌਲਾ। ਇੱਕ ਹਵਾਲਾ ਮੈਂ ਉਹਦੇ 'ਚ ਦੇਣਾ ਹੈ, ਇੱਕ ਹਵਾਲਾ ਮੈਂ ਪ੍ਰਾਚੀਨ ਪੰਥ ਪ੍ਰਕਾਸ਼ ਦੇ ਰਤਨ ਸਿੰਘ ਭੰਗੂ ਦੇ ਦਿੱਤਾ। ਸਿੱਖ ਚਾਂਦਮਾਰੀ ਕਰ ਰਹੇ ਨੇ। ਚਾਂਦਮਾਰੀ ਦਾ ਭਾਵ ਹੁੰਦਾ ਹੈ ਕਿ ਆਪਣੇ ਹਥਿਆਰਾਂ ਨੂੰ ਚਲਾ ਕੇ ਵੇਖਣਾ। ਤੋੜੇਦਾਰ ਬੰਦੂਕਾਂ ਨੇ, ਰੈਕਲੇ ਨੇ, ਛੋਟੀਆਂ ਤੋਪਾਂ ਨੇ, ਚਲਾ ਕੇ ਵੇਖ ਰਹੇ ਨੇ। ਤੰਬੂ ਦੇ ਵਿੱਚੋਂ ਸਰਦਾਰ ਆਲੀ ਸਿੰਘ ਤੇ ਮਾਲੀ ਸਿੰਘ ਜਿਹੜੇ ਸਲੌਦੀ ਵਾਲੇ ਨੇ, ਸਰਦਾਰ ਮਾਲੀ ਸਿੰਘ ਦੇ ਪੁੱਤਰ ਖਾਨੂ ਸਿੰਘ ਤੇ ਮਾਨੂ ਸਿੰਘ ਕੁਦਰਤਨ ਤੰਬੂ ਦੇ ਵਿੱਚੋਂ ਬਾਹਰ ਨਿਕਲਦੇ ਨੇ ਤੇ ਚਾਂਦਮਾਰੀ ਕਰ ਰਹੇ ਸਿੱਖਾਂ ਦੀ ਤੋੜੇਦਾਰ ਬੰਦੂਕ ਦੀਆਂ ਗੋਲੀਆਂ। ਉਹਨਾਂ ਨੂੰ ਨਹੀਂ ਪਤਾ ਕਿ ਅੱਗੇ ਕੋਈ ਮਰਦ ਆ ਰਿਹਾ ਹੈ। ਉਹ ਮਿੱਟੀ ਦੇ ਤੋਤਿਆਂ ਦੇ ਉੱਪਰ ਨਿਸ਼ਾਨੇ ਲਾ ਰਹੇ ਨੇ। ਕੁਦਰਤੀ ਇਹ ਬੱਚੇ ਵਿੱਚ ਆ ਗਏ, ਗੋਲੀਆਂ ਲੱਗੀਆਂ ਜ਼ਮੀਨ ਤੇ ਲੱਗੀਆਂ। ਇੱਕ ਬਾਪ ਦੇ ਵਾਸਤੇ ਬੜਾ ਵੱਡਾ ਦੁੱਖ ਹੈ ਕਿ ਜੋੜੇ ਜੰਮੇ ਹੋਏ ਪੁੱਤ ਖਾਨੂ ਸਿੰਘ ਤੇ ਮਾਨੂ ਸਿੰਘ ਸਿਰ 'ਚ ਗੋਲੀਆਂ ਲਹੂ ਲਹਾਨ ਹੋਏ ਜ਼ਮੀਨ ਤੇ ਪਏ ਨੇ। ਗੋਲੀ ਕਿਹਨੇ ਚਲਾਈ? ਇੱਕ ਸਿੱਖ ਨੇ। ਸਿੱਖ ਦੇ ਕੋਲੋਂ ਗੋਲੀ ਚੱਲੀ ਹੈ ਜਿਹੜਾ ਉਸ ਸਮੇਂ ਚਾਂਦਮਾਰੀ ਕਰ ਰਿਹਾ, ਆਪਣੀ ਬੰਦੂਕ ਜਿਹੜੀ ਚਲਾ ਕੇ ਵੇਖ ਲਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਸਿੱਖ ਨੂੰ ਕਿਹਾ ਤੇ ਆਲੀ ਸਿੰਘ ਦੇ ਸਾਹਮਣੇ ਖੜਾ ਕਰ ਦਿੱਤਾ, ਤੇਰੇ ਪੁੱਤ ਇਹਦੇ ਕੋਲੋਂ ਇਹਦੀ ਗੋਲੀ ਲੱਗਣ ਦੇ ਨਾਲ ਮਾਰੇ ਗਏ ਨੇ, ਸ਼ਹੀਦ ਨਹੀਂ ਹੋਏ। ਸ਼ਹੀਦ ਸ਼ਬਦ ਨੂੰ ਅੱਜ ਕੱਲ੍ਹ ਅਸੀਂ ਬਹੁਤ ਛੋਟਾ ਕਰਨਾ ਸ਼ੁਰੂ ਕਰ ਦਿੱਤਾ। ਸ਼ਹਾਦਤ ਦਾ ਸੰਕਲਪ ਬਹੁਤ ਉੱਚਾ ਹੈ, ਬਹੁਤ ਉੱਚਾ। ਤੁਸੀਂ ਵੇਖੋ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਕਦੀ ਅਸੀਂ ਸ਼ਹੀਦ ਸ਼ਬਦ ਵਰਤਿਆ ਨਹੀਂ ਵਰਤਿਆ, ਪਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਦੇ ਜੋਤੀ ਜੋਤ ਸਮਾਉਣ ਦਾ ਕਾਰਨ ਜਿਹੜਾ ਉਹ ਪਠਾਨ ਦਾ ਬੱਚਿਆ ਦਾ ਇਸ਼ਾਰਾ। ਸਾਨੂੰ ਅਸੀਂ ਕਿਉਂ ਨਹੀਂ ਵਰਤਿਆ? ਕਿਉਂਕਿ ਅਸੀਂ ਸ਼ਹਾਦਤ ਦੇ ਪੈਰਾਮੀਟਰ ਬੜੇ ਉੱਚੇ ਸਿਰਜੇ, ਬਹੁਤ ਉੱਚੇ ਸਿਰਜੇ ਨੇ ਕਿ ਜਿੰਨਾ ਚਿਰ ਮਨੁੱਖ ਮੌਤ ਨੂੰ ਕਬੂਲ ਕਰਕੇ ਮਰਤਨ ਦੇ ਵਿੱਚ ਨਾ ਜਾਵੇ ਤੇ ਜਾਂ ਫਿਰ ਮਰਦ ਬਣ ਕੇ ਮੈਦਾਨ ਦੇ ਵਿੱਚ ਸੋਚ ਕੇ ਨਾ ਜਾਵੇ ਜਾਂ ਜਿੱਤ ਪ੍ਰਾਪਤ ਕਰਨੀ ਹੈ ਜਾਂ ਸ਼ਹਾਦਤ, ਜਿਹੜੀ ਗੱਲ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ 14 ਸਾਲ ਦੀ ਉਮਰ 'ਚ ਸਮਝਾ ਦਿੱਤੀ, ਉਹਦੇ 'ਚ ਸਮਝ ਲਿਓ ਕਿ ਸ਼ਹਾਦਤ ਦਾ ਮਾਪਦੰਡ ਕੀ ਹੁੰਦਾ। ਕਰਤਾਰਪੁਰ ਦੀ ਜੰਗ 14 ਸਾਲ ਦੀ ਉਮਰ 'ਚ ਗੁਰੂ ਤੇਗ ਬਹਾਦਰ ਸਾਹਿਬ ਜੂਝ ਰਹੇ ਨੇ। ਕਰਤਾਰਪੁਰ ਸ਼ਹਿਰ ਦੇ ਵਿੱਚ ਜੰਗ ਹੋ ਰਹੀ ਹੈ, ਲੋਕ ਕੋਠਿਆਂ ਤੇ ਚੜ੍ਹ ਕੇ ਉਸ ਜੰਗ ਦਾ ਨਜ਼ਾਰਾ ਵੇਖ ਰਹੇ ਨੇ ਤੇ ਮਾਤਾ ਨਾਨਕੀ ਜੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਜੀ ਇੱਕ ਕਾਸਤ ਦੇ ਹੱਥ ਸੁਨੇਹਾ ਭੇਜਦੇ ਨੇ, ਬੇਟਾ ਸਵੇਰ ਦਾ ਲੜ ਰਿਹਾ, ਥੱਕ ਗਿਆ ਹੋਵੇਗਾ, ਤਲਵਾਰ ਚਲਾ ਰਿਹਾ, ਘਰ ਆ ਜਾ। ਤੇ ਮੇਰੇ ਗੁਰੂ ਨੇ ਜਿਹੜਾ ਸੁਨੇਹਾ ਭੇਜਿਆ, ਉਦੋਂ ਜੇ ਗੁਰੂ ਨੇ ਬਾਲ ਅਵਸਥਾ ਵਿੱਚ 14 ਸਾਲ, ਸੁਨੇਹਾ ਕੀ ਭੇਜਿਆ? ਰਣ ਛੋੜ ਆਤ ਸੂਰ ਧਰਮ ਨਾਹੀ। ਮੈਦਾਨੇ ਜੰਗ ਦੇ ਵਿੱਚ ਤਲਵਾਰ ਚੱਲ ਰਹੀ ਹੋਵੇ ਤੇ ਛੱਡ ਕੇ ਆ ਜਾਣਾ ਸੂਰਮੇ ਦਾ ਧਰਮ ਨਹੀਂ। ਰਣ ਛੋੜ ਆਤ ਸੂਰ ਧਰਮ ਨਾਹੀ, ਨਹਿ ਹਤੇ ਜੰਗ ਨਹਿ ਹਤੇ ਤਨ। ਜਾਂ ਤਾਂ ਜੰਗ ਜਿੱਤ ਕੇ ਆਊਗਾ ਤੇ ਜਾਂ ਇਹ ਸਰੀਰ ਜੰਗ ਦੇ ਵਿੱਚੋਂ ਸ਼ਹੀਦ ਦੇ ਰੂਪ ਚ ਆਊਗਾ। ਸਾਹਮਣੇ ਆ ਤੁਹਾਡੇ ਕਿ ਸ਼ਹਾਦਤ ਦਾ ਸੰਕਲਪ ਕਿੰਨਾ ਉੱਚਾ ਹੈ। ਹੁਣ ਬਾਬਾ ਬੰਦਾ ਸਿੰਘ ਬਹਾਦਰ ਆਲੀ ਸਿੰਘ ਨੂੰ ਕਹਿੰਦਾ, ਤੇਰੇ 2 ਪੁੱਤਰ ਜ਼ਮੀਨ ਤੇ ਪਏ ਨੇ ਲਹੂ ਲਹਾਨ। ਜਿੰਨੇ ਗੋਲੀ ਚਲਾਈ ਹੈ ਉਹ ਤੇਰੇ ਸਾਹਮਣੇ ਖੜਾ ਹੈ, ਜੇ ਤੂੰ ਚਾਹੇ ਤੇ ਸਜ਼ਾ ਦੇ ਸਕਦਾ। ਮਾਲੀ ਸਿੰਘ ਦਾ ਜਵਾਬ ਆਪਣੀ ਕੌਮ ਦੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਹੱਥ ਜੋੜ ਕੇ ਖੜਾ ਹੋ ਜਾਂਦਾ ਹੈ। ਕਹਿੰਦਾ, ਜਥੇਦਾਰ ਜੀ, ਉਸ ਨੇ ਨਾ ਤੇ ਜੰਗ ਦੇ ਵਿੱਚ ਤੇ ਨਾ ਜਾਣ ਬੁੱਝ ਕੇ ਮੇਰੇ ਪੁੱਤਰਾਂ ਤੇ ਗੋਲੀ ਚਲਾਈ। ਉਹ ਆਪਣਾ ਅਭਿਆਸ ਕਰ ਰਿਹਾ ਸੀ, ਪੁੱਤਰ ਅੱਗੇ ਆ ਗਏ। ਜਿਸ ਨੇ ਗੋਲੀ ਚਲਾਈ ਸੀ ਗੱਲ ਨਾਲ ਲਾ ਕੇ ਕਹਿੰਦਾ, ਅਭਿਆਸ ਕਰਿਆ ਕਰ, ਮੈਂ ਸਮਝਾਉਂਗਾ ਕਿ ਅਭਿਆਸ ਕਰ ਰਹੇ ਸਿੰਘਾਂ ਦੇ ਵਿਚਕਾਰ ਨਹੀਂ ਜਾਣਾ ਚਾਹੀਦਾ। 2 ਪੁੱਤਰਾਂ ਦੀਆਂ ਲਾਸ਼ਾਂ ਜ਼ਮੀਨ ਤੇ ਪਈਆਂ ਨੇ। ਤੁਸੀਂ ਹੁਣ ਇਹ ਗੱਲ ਵੇਖੋ ਕਿ ਜਿਹੜੀ ਗੱਲ ਵੀਰ ਜੀ ਨੇ ਕੀਤੀ ਸੀ, ਆਜ਼ਾਦ ਮਰਦ ਜਿਹੜੇ ਆਏ ਨੇ ਉਹਨਾਂ ਦੇ ਵਿੱਚ ਭਰਾ ਹੋਣ ਦਾ ਪਿਆਰ ਕਿੰਨਾ ਹੈ। 2 ਪੁੱਤਰਾਂ ਦੀਆਂ ਲਾਸ਼ਾਂ ਜ਼ਮੀਨ ਤੇ ਪਈਆਂ ਨੇ ਤੇ ਉਹ ਗੋਲੀ ਮਾਰਨ ਵਾਲੇ ਨੂੰ ਗੱਲ ਨਾਲ ਲਾ ਦਿੱਤਾ। ਕੀ ਸਾਡੇ ਵਿੱਚ ਇਹ ਆਤਮਕ, ਇਹ ਅਵਸਥਾ, ਇਹ ਮਾਨਸਿਕਤਾ ਪੈਦਾ ਹੋਈ ਅਜੇ ਤੱਕ? ਸੱਚ ਜਾਣਨੀ ਨਹੀਂ। ਉਹਦਾ ਕਾਰਨ ਕੀ ਹੈ?
ਜਿਹੜੀ ਗੱਲ ਅਮਰਨਾਮੇ 'ਚ ਕਹੀ ਗਈ ਨਾ, ਹਯਾ ਅੱਜ ਬ੍ਰਾਹਮਣ ਪ੍ਰਸਤੀ ਕੁਨਤ, ਦਰਅਸਲ ਬ੍ਰਾਹਮਣ ਜਾਤ ਕਰਕੇ ਨਹੀਂ ਆ। ਪਾਤਸ਼ਾਹ ਤੇ ਕਹਿੰਦੇ ਨੇ ਕਿ ਬੰਧਨ ਤੋੜੇ ਹੋਵੇ ਮੁਕਤ, ਸੋਈ ਬ੍ਰਾਹਮਣ ਪੂਜਣ ਯੁਕਤ। ਜਦੋਂ ਅਸੀਂ ਵੀ ਉਹਨਾਂ ਰਸਮਾਂ ਦੇ ਵਿੱਚ ਫਸ ਕੇ ਨੈਤਿਕ ਕਦਰਾਂ ਕੀਮਤਾਂ ਤੋਂ ਦੂਰ ਚਲੇ ਜਾਂਦੇ ਆ, ਤੇ ਸਿੱਖ ਅਸੀਂ ਵੀ ਨਹੀਂ ਬ੍ਰਾਹਮਣ। ਅਸੀਂ ਵੀ ਜਦੋਂ ਇੱਕ ਦੀ ਗੱਲ ਪੀਰ ਜੀ ਨੇ ਕੀਤੀ ਸੀ ਨਾ, ਸ਼ੁਰੂ 'ਚ ਕਿਹਾ ਸੀ ਇੱਕ ਓਂਕਾਰ ਨੂੰ ਮਾਨਸਿਕਤਾ 'ਚ ਵਸਾ ਕੇ ਫਤਿਹ ਬੁਲਾਏ, ਤੇ ਉਹ ਜਿਹੜਾ ਇੱਕ ਓਂਕਾਰ ਨੂੰ ਵਸਾਉਣਾ ਹੈ ਨਾ, ਉਹ ਫਿਰ ਕਰਤੇ ਨਾਲ ਜੁੜਨਾ, ਕਰਤੇ ਦੀ ਕਿਰਤ ਦੀ ਪੂਜਾ ਨਹੀਂ ਕਰਨੀ ਜੋ ਅਸੀਂ ਕਰ ਰਹੇ। ਇਸੇ ਗੱਲ ਤੋਂ ਗੁਰੂ ਪਾਤਸ਼ਾਹ ਨੇ ਰੋਕਿਆ, ਹਯਾ ਅਜ ਬ੍ਰਾਹਮਣ ਪ੍ਰਸਤੀ ਕੁਨਤ। ਦੂਸਰੀ ਗੱਲ, ਕਿਵੇਂ ਦਾ ਰਾਜ ਪ੍ਰਬੰਧ। ਅਖਬਾਰ ਆਤੇ ਦਰਬਾਰੇ ਮੌਲਾ, ਜਿਸ ਦਾ ਜ਼ਿਕਰ ਵੀਰ ਜੀ ਨੇ ਕੀਤਾ ਜੈਪੁਰ ਰਿਕਾਰਡ, ਉਹਦੇ ਵਿੱਚ 3 ਜਿਹੜੇ ਉਸ ਸਮੇਂ ਦੇ ਚੰਗੀ ਨਾਮਾ ਨਿਗਾਰ ਨੇ, ਉਹਨਾਂ ਦੇ 3 ਸੁਨੇਹੇ ਬੜੇ ਅਹਿਮ ਨੇ, ਬੜੇ ਅਹਿਮ ਨੇ। ਇੱਕ ਮੈਨੂੰ ਬੜਾ ਪਿਆਰਾ ਲੱਗਦਾ ਹੈ, ਕਹਿੰਦਾ ਬਹੁਤ ਸਾਰੇ ਮੁਸਲਮਾਨ ਬੰਦਾ ਸਿੰਘ ਦੀ ਫੌਜ 'ਚ ਸ਼ਾਮਲ ਹੋ ਗਏ। ਸਰਕਾਰ ਦੇ ਵਾਸਤੇ ਇੱਕ ਪੈਰ ਹਿੱਲਣ ਵਾਲੀ ਗੱਲ ਹੈ ਕਿ ਜਿਸ ਬੰਦਾ ਸਿੰਘ ਬਹਾਦਰ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ, ਲਾਂਤੀ, ਕਾਲੇ ਮੂੰਹ ਵਾਲਾ, ਸੱਗ, ਨਰਕ ਦੀ ਅੱਗ, ਨਾਰੇ ਆਤਿਸ਼, ਜਿਹਦੇ ਨਾਲ ਐਵੇਂ ਦੇ ਸ਼ਬਦ ਵਰਤੇ ਜਾ ਰਹੇ ਹਨ। ਕਿਹਾ ਜਾ ਰਿਹਾ ਮੁਸਲਮਾਨਾਂ ਦੀ ਫੌਜ 'ਚ ਆ ਗਏ। ਦੂਜੀ ਜਾਣਕਾਰੀ ਉਹ ਤੋਂ ਵੀ ਅਹਿਮ, ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਹਕੂਮਤ ਤੋਂ ਵੱਧ ਤਨਖਾਹ, ਪਗਾਰ ਵੀ ਦਿੱਤੀ ਹੈ, ਤੇ ਨਾਲ 5 ਟਾਈਮ ਨਮਾਜ਼ ਪੜ੍ਹਨ ਦਾ ਵਕਤ ਵੀ ਦਿੱਤਾ। ਹੁਣ ਤੁਸੀਂ ਦੱਸੋ, ਜਦੋਂ ਤੁਸੀਂ ਇਸ ਦੇਗ ਔਰ ਤੇਗ ਦੇ ਫਤਿਹ ਦੇ ਸੰਕਲਪ ਦੇ ਵਿੱਚੋਂ ਜਿਹੜੀ ਐਵਰ ਐਕਸਪੈਂਡਿੰਗ ਪ੍ਰੋਸਪੈਰਿਟੀ ਜਿਹੜੀ ਸਿਰਜੀ, ਉਹਦੇ ਤੇ ਦੂਜੇ ਧਰਮਾਂ ਦੇ ਅਸਰ ਕੀ ਹੋਇਆ? ਅੱਜ ਸਿਰਜ ਸਕੇ। ਅਸਰ ਇਹ ਹੋਇਆ, ਬੰਦਾ ਸਿੰਘ ਬਹਾਦਰ ਨੇ ਕਿਤੇ ਧਰਮ ਪਰਿਵਰਤਨ ਨਹੀਂ ਕੀਤਾ, ਪਰ ਅਖਬਾਰਾਂ ਤੇ ਦਰਬਾਰੇ ਮੌਲਾ ਕਹਿੰਦੀ ਹੈ, ਕਹਿੰਦਾ ਨੀਹਾਂ ਹਿੱਲ ਗਈਆਂ। ਅੱਜ ਤਾਂ ਚੌਧਰੀ ਨਸੀਰਦੀਨ ਖੰਡੇ ਬਾਟੇ ਦੀ ਬਾਹੂ ਲੈ ਕੇ ਨਸੀਰ ਸਿੰਘ ਬਣ ਗਏ। ਇਹ ਕਿੱਥੋਂ ਗੱਲ ਆਈ? ਤੁਸੀਂ ਆਹ ਰਾਜ ਪਰੰਪਰਾ ਕਾਇਮ ਕੀਤੀ, ਨੁਸਰਤ ਬੇਦਰਾਂ। ਤੁਸੀਂ ਫਤਿਹ ਪ੍ਰਾਪਤ ਕਰਨ ਤੋਂ ਅਹੰਕਾਰ ਨਹੀਂ ਕੀਤਾ ਕਿ ਹੁਣ ਅਸੀਂ ਸਰਹੰਦ ਜਿੱਤ ਲਈ, ਹੁਣ ਅਸੀਂ ਸਡੌਰਾ ਜਿੱਤ ਲਿਆ, ਹੁਣ ਅਸੀਂ ਸਮਾਣਾ ਜਿੱਤ ਲਿਆ। ਤੁਹਾਡੇ 'ਚ ਅਹੰਕਾਰ ਨਹੀਂ ਆਇਆ। ਬੰਦਾ ਸਿੰਘ ਬਹਾਦਰ ਨੇ ਕਿਤੇ ਵੀ ਆਪਣੇ ਆਪ ਕ੍ਰੈਡੀਬਿਲਿਟੀ ਲੈਣ ਦੀ ਗੱਲ ਨਹੀਂ ਕੀਤੀ। ਪੰਥ ਪ੍ਰਕਾਸ਼ ਨੂੰ ਪੜ੍ਹੋ, ਪ੍ਰਾਚੀਨ ਪੰਥ ਪ੍ਰਕਾਸ਼, ਰਤਨ ਸਿੰਘ ਪੰਗੂ, ਸਰਦਾਰ ਅਮਰ ਸਿੰਘ, ਸਰਦਾਰ ਆਲੀ ਸਿੰਘ ਤੇ ਸਰਦਾਰ ਮਾਲੀ ਸਿੰਘ ਬੰਦਾ ਸਿੰਘ ਬਹਾਦਰ ਦੇ ਕੋਲ ਖੜੇ ਨੇ। ਜਥੇਦਾਰ ਜੀ, ਸਿੰਘ ਬਹੁਤ ਹੋ ਗਏ ਨੇ, ਅਸੀਂ ਸਿਹਰ ਖੰਡਾ ਫਤਿਹ ਕਰ ਲਿਆ, ਅਸੀਂ ਸਡੌਰਾ ਫਤਿਹ ਕਰ ਲਿਆ, ਸਮਾਣਾ ਫਤਿਹ ਕਰ ਲਿਆ, ਮੁਸਤਫਾਬਾਦ ਸਾਡੇ ਕੋਲ, ਮੁਸਤਫਾਬਾਦ ਤੋਂ ਖੋਈ ਹੋਈ ਇੱਕ ਤੋਪ ਸਾਡੇ ਕੋਲ, ਕਪੂਰੀ ਅਸੀਂ ਫਤਿਹ ਕਰ ਲਈ, ਸਰਹੰਦ ਹੁਣ ਸਾਡੇ ਸਾਹਮਣੇ ਟੇਕ ਨਹੀਂ ਸਕਦੇ। ਤੇ ਜਿੰਨੀ ਜਲਦੀ ਹਮਲਾ ਕਰਾਂਗੇ ਓਨੀ ਜਲਦੀ ਅਸੀਂ ਸਰਹੰਦ ਨੂੰ ਸੌਖਾ ਜਿੱਤ ਸਕਦੇ ਹਾਂ, ਕਿਉਂਕਿ ਵਜ਼ੀਰ ਖਾਨ ਨੇ ਜਹਾਦ ਦੇ ਨਾਮ ਦੇ ਉੱਪਰ ਬਾਕੀ ਪਰਗਣਿਆਂ ਦੇ ਵਿੱਚੋਂ 49 ਪਰਗਣੇ ਸੀ ਸਰਹੰਦ ਦੀ, ਬਾਕੀ ਪਰਗਣਿਆਂ ਦੇ ਵਿੱਚੋਂ ਵਜ਼ੀਰ ਖਾਨ ਨੇ ਜਹਾਦ ਦੇ ਨਾਮ ਦੇ ਉੱਪਰ ਨੌਜਵਾਨ ਤੇ ਮੁਸਲਮਾਨ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਨੇ। ਜਿੰਨੀ ਦੇਰੀ ਕਰਾਂਗੇ ਦੁਸ਼ਮਣ ਦੀ ਗਿਣਤੀ ਵਧੇਗੀ। ਜਥੇਦਾਰ ਬਾਬਾ ਬੰਦਾ ਸਿੰਘ ਬਹਾਦਰ ਦਾ ਜਾ, ਕੋਈ ਗੱਲ ਨਹੀਂ, ਗਿਣਤੀ ਵੱਧ ਲੈਣ ਦਿਓ, ਪਰ ਜਿੰਨਾ ਚਿਰ ਜਿਹੜੇ ਜਥਿਆਂ ਨੂੰ ਸੁਨੇਹੇ ਭੇਜੇ ਹੋਏ ਨੇ, ਜਿਹੜੇ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਕਿ ਸੁਨੇਹੇ ਭੇਜਦੇ ਵੀ, ਉਹ ਬਾਹਰ ਸੁਨੇਹੇ ਲੱਗੇ ਹੋਏ ਨੇ, ਜਿਹੜੀਆਂ ਸਲਾਈਡਾਂ ਲੱਗੀਆਂ ਨੇ ਉਹਨਾਂ 'ਚ ਸੁਨੇਹੇ ਲੱਗੇ ਹੋਏ ਨੇ ਕਿ ਉਹ ਸੁਨੇਹੇ ਭੇਜਦੇ ਵੀ ਜਿਹੜੇ ਪਾਤਸ਼ਾਹ ਨੇ ਕਿਹਾ ਸੀ। ਜਿਹੜਾ ਪੰਥ ਪ੍ਰਕਾਸ਼ ਦਾ ਲਖਾਰੀ ਲਿਖਦਾ, ਲੇਵਨ ਤੇ ਬਦਲਾ ਤੁਰਕਨ ਤੇ ਮੋਹ ਪਠਾਇਓ ਗੁਰੂ ਸਵੈ ਕਰ ਬੰਦਾ ਮਾਰਤ ਕੇ ਕਰ ਖੁਆਰ ਵਜ਼ੀਦੇ ਦੇਹੋਂ ਉਜਾੜ ਲੱਟੇ ਹੋ ਸਰਹੰਦਾ। ਕਹਿੰਦਾ ਕਿ ਮੈਂ ਬੇਸ਼ੱਕ ਅੱਜ ਸਰਹੰਦ ਨੂੰ ਜਿੱਤ ਸਕਦਾ, ਪਰ ਉਹਨਾਂ ਚਿਰ ਤੱਕ ਸਰਹੰਦ ਨੂੰ ਫਤਿਹ ਨਹੀਂ ਕਰਨਾ ਜਿੰਨਾ ਚਿਰ ਤੱਕ ਜਿਹੜੇ ਜਥਿਆਂ ਨੂੰ ਸੰਦੇਸ਼ ਗਏ ਨੇ ਤੇ ਜਿੰਨਾ ਚਿਰ ਉਹ ਜਥੇ ਪਹੁੰਚਦੇ ਨਹੀਂ। ਮੈਨੂੰ ਪਤਾ ਹੈ ਕਿ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦਾਂ ਦੀ ਸ਼ਹਾਦਤ ਦਾ ਗੁੱਸਾ ਹਰ ਸਿੱਖ ਦੇ ਮਨ ਦੇ ਵਿੱਚ ਭਰਿਆ ਪਿਆ ਹੈ, ਤੇ ਮੈਂ ਇਕੱਲਾ ਸਰਹੰਦ ਨੂੰ ਫਤਿਹ ਕਰਕੇ ਕ੍ਰੈਡਿਟ ਨਹੀਂ ਲੈਣਾ ਚਾਹੁੰਦਾ। ਇਹ ਜਰਨੈਲ ਦੀਆਂ ਕੁਆਲਿਟੀਆਂ, ਇਹ ਜਰਨੈਲ ਦੇ ਗੁਣ ਨੇ। ਫਤਿਹ ਕਰਾਂਗੇ ਜਦੋਂ ਸਾਰੇ ਇਕੱਠੇ ਹੋ ਜਾਵਾਂਗੇ, ਜਦੋਂ ਸਾਰਿਆਂ ਨੂੰ ਮਾਣ ਮਹਿਸੂਸ ਹੋਵੇਗਾ ਕਿ ਅਸੀਂ ਸਰਹੰਦ ਨੂੰ ਫਤਿਹ ਕੀਤਾ। ਦੂਜੀ ਗੱਲ, ਉਹਨੇ ਬਦਲੇ ਦੀ ਪਰਿਭਾਸ਼ਾ ਬਦਲ ਦਿੱਤੀ। ਸਾਡੇ 'ਚ ਅੱਜ ਹੈ
ਉਹਨੇ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਦੇ ਹੁਕਮਾਂ ਦੇ ਉੱਪਰ ਬਦਲਾ ਹੈ ਕਿ ਬਦਲੇ ਦੇ ਵਿੱਚ ਕਤਲ। ਮੇਰਾ ਬਾਪ ਕਿਸੇ ਨੇ ਮਾਰਿਆ ਤੇ ਮੈਂ ਦੂਜੇ ਦਾ ਬਾਪ ਮਾਰ ਦੇਵਾਂ, ਮੈਂ ਬਦਲਾ ਲੈ ਲਿਆ। ਉਹਨੇ ਮੇਰਾ ਪਿਓ ਮਾਰਿਆ ਸੀ, ਮੈਂ ਉਹਦਾ ਪਿਓ ਮਾਰ ਦਿੱਤਾ, ਬਦਲਾ ਤੇ ਲੈ ਲਿਆ। ਪਰ ਇਹ ਬਦਲ ਦੇ ਵਿੱਚ ਕੀਤੇ ਗਏ ਕਤਲ ਦੇ ਵਿੱਚ ਉਹਦੇ ਬਾਪ ਦਾ ਕਸੂਰ ਕੀ ਸੀ? ਬੰਦਾ ਸਿੰਘ ਬਹਾਦਰ ਨੇ ਵੀ ਪਰਿਭਾਸ਼ਾ ਨੂੰ ਬਦਲਿਆ। ਬੰਦਾ ਸਿੰਘ ਬਹਾਦਰ ਨੇ ਇਸ ਕਰਕੇ ਸਰਹੰਦ ਨੂੰ ਜਦੋਂ ਫਤਿਹ ਕੀਤਾ ਤੇ ਮਨ ਦੇ ਵਿੱਚ ਇਸ ਧਾਰਨਾ ਨੂੰ ਪੈਦਾ ਨਹੀਂ ਹੋਣ ਦਿੱਤਾ, ਬਿਲਕੁਲ ਗਵਾ ਦਿੱਤਾ ਕਿ ਵਜ਼ੀਰ ਖਾਨ ਨੇ ਮੇਰੇ ਗੁਰੂ ਦੇ ਫਰਜ਼ੰਦ ਸ਼ਹੀਦ ਕੀਤੇ ਨੇ, ਸ਼ੀਰਖੋਰ, ਤੇ ਮੈਂ ਵਜ਼ੀਰ ਖਾਨ ਦੇ ਪੁੱਤ ਮਾਰ ਲਏ। ਨਹੀਂ, ਉਹਦਾ ਪੁੱਤਰ ਦੌਲਤ ਖਾਨ ਵੀ ਜੀਦਾ ਰਿਹਾ ਤੇ ਅਯੂਬ ਖਾਨ ਵੀ ਜੀਦਾ ਰਿਹਾ। ਵਜ਼ੀਰ ਖਾਨ ਨੇ ਗੁਨਾਹ ਕੀਤਾ, ਕਰਨੀ ਦਾ ਫਲ, ਇਹ ਸਾਡੇ ਬਦਲੇ ਦੀ ਪਰਿਭਾਸ਼ਾ ਹੈ। ਜਿਹਨੇ ਕੀਤਾ ਉਹਨੂੰ ਕਰਨੀ ਦਾ ਫਲ ਭੁਗਤਾਉਣਾ। ਬਦਲ ਦਾ ਕਤਲ ਸਿੱਖੀ 'ਚ ਨਹੀਂ ਹੈਗਾ। ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਦੇ ਬੱਚਿਆਂ ਨੂੰ ਕੁਛ ਨਹੀਂ ਕਿਹਾ, ਜਿਉਂਦੇ ਰਹੇ। ਵਜ਼ੀਰ ਖਾਨ ਨੇ ਗੁਨਾਹ ਕੀਤਾ, ਬੱਚਿਆਂ ਦਾ ਦੋਸ਼ ਨਹੀਂ। ਇਹ ਸਾਡੇ ਧਰਮ ਦੇ ਵਿੱਚ ਬਦਲੇ ਦੀ ਪਰਿਭਾਸ਼ਾ ਜਿਹੜੀ ਹੈ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਡੇ ਸਾਹਮਣੇ ਰੱਖੀ। ਉਹਦੇ ਤੋਂ ਅਗਲੀ ਗੱਲ ਤੇ ਆਈਏ। ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੇ ਉੱਪਰ ਜਿਹੜੇ ਸਰੋਤਾਂ ਦੀ ਗੱਲ ਵੀਰ ਜੀ ਨੇ ਕੀਤੀ ਹੈ, ਅਮਰਨਾਮੇ ਨੂੰ ਛੱਡ ਕੇ ਬਾਕੀ ਜਿੰਨੇ ਵੀ ਸਰੋਤ ਨੇ, ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਉੱਪਰ ਦੋਸ਼ ਤੇ ਉਹਨੂੰ ਬੁਰਾ ਸਾਬਤ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਬਿਲਕੁਲ ਉਸੇ ਤਰ੍ਹਾਂ ਦੇ ਨਾਲ ਵੀਰ ਜੀ ਨੇ 84 ਦੇ ਨਾਲ ਜੋੜ ਕੇ ਗੱਲ ਕੀਤੀ ਹੈ। ਮੈਂ ਅਗਲੀ ਗੱਲ ਨਾਲ ਜੋੜਾਂ। 14 ਜੂਨ 1984 ਨੂੰ ਦੂਰਦਰਸ਼ਨ ਤੋਂ ਇੱਕ ਖਬਰ ਪ੍ਰਕਾਸ਼ਿਤ ਹੁੰਦੀ ਹੈ। 16 ਜੂਨ 1984 ਨੂੰ ਉਹ ਖਬਰ ਪੰਜਾਬ ਦੀਆਂ ਅਖਬਾਰਾਂ ਦੇ ਵਿੱਚ ਛਪਦੀ ਹੈ। ਉਹ ਖਬਰ ਕੀ ਹੈ? ਦਰਬਾਰ ਸਾਹਿਬ ਪਰਿਸਰ ਦੀ ਤਲਾਸ਼ੀ ਲਈ ਗਈ। ਦਰਬਾਰ ਸਾਹਿਬ ਪਰਿਸਰ ਦੇ ਕਮਰਿਆਂ ਦੇ ਵਿੱਚੋਂ ਨਸ਼ੀਲੀਆਂ ਗੋਲੀਆਂ, ਹਸ਼ੀਸ਼, ਅਫੀਮ, ਔਰਤਾਂ ਦੇ ਬਸਤਰ, ਔਰਤਾਂ ਦੇ ਅੰਦਰੂਨੀ ਬਸਤਰ ਤੇ ਗਰਭ ਨਿਰੋਧਕ ਗੋਲੀਆਂ ਬਰਾਮਦ ਹੋਈਆਂ। ਇਹ ਦੂਰਦਰਸ਼ਨ ਦੀ ਕਾਹਦੇ ਵਾਸਤੇ? ਬਦਨਾਮ ਕੀਤਾ ਜਾ ਸਕੇ। ਹੁਣ ਅੰਮ੍ਰਿਤਸਰ ਦਾ ਉਸ ਵੇਲੇ ਦਾ ਡਿਪਟੀ ਕਮਿਸ਼ਨਰ ਰਮੇਸ਼ ਚੰਦਰ ਸਿੰਘ ਆਪਣੀ ਕਿਤਾਬ 'ਚ ਲਿਖਦਾ ਕਿ ਮੈਂ ਉਸੇ ਵੇਲੇ ਜਦੋਂ ਮਿਲਦਾ ਹੈ ਕੁਲਦੀਪ ਬਰਾੜ ਨੂੰ ਕਿ ਆਹ ਕੁਛ ਤਾਂ ਅੰਦਰੋਂ ਬਰਾਮਦ ਨਹੀਂ ਹੋਇਆ, ਸਾਡੇ ਕੋਲ ਇੱਕੋ ਬਰਾਮਦਗੀ ਹੈ, ਪਾਕਿਸਤਾਨ ਦੀ ਕਰੰਸੀ ਜਿਹੜੀ ਇੱਕ ਪੈਕੇਟ ਦੇ ਵਿੱਚ ਪਈ ਸੀ। ਜੋ ਕਿਹਾ ਜਾ ਰਿਹਾ ਇਹ ਤੇ ਬਰਾਮਦ ਹੀ ਨਹੀਂ ਹੋਇਆ। ਕਹਿੰਦਾ ਬੇਸ਼ੱਕ ਨਹੀਂ ਹੋਇਆ, ਪਰ ਮੈਂ ਹੁਣ ਇਹਦਾ ਖੰਡਨ ਨਹੀਂ ਕਰਨਾ। ਕੁਲਦੀਪ ਬਰਾੜ ਬਦਨਾਮ ਕਰਨਾ ਹੈ ਕੌਮੀਅਤ ਨੂੰ। ਤੇ ਉਹਦੇ ਤੋਂ ਅਗਲੀ ਗੱਲ, ਬੂਟਾ ਰਾਮ ਇੱਕ ਕਾਮਰੇਡ ਕਿਤਾਬ ਲਿਖਦਾ ਕਾਲੇ ਦਿਲਾਂ ਦੀ ਦਾਸਤਾਨ। ਉਹ ਕਾਲੇ ਦਿਲਾਂ ਦੀ ਦਾਸਤਾਨ ਦੇ ਵਿੱਚ ਫਿਰ ਇਸ ਪ੍ਰਸੰਗ ਨੂੰ ਪੈਦਾ ਕਰਦਾ। ਉਹ ਕਹਿੰਦਾ ਮੇਰਾ ਇੱਕ ਰਿਸ਼ਤੇਦਾਰ 1984 ਦੇ ਇਸ ਜੂਨ ਦੇ ਘਟਨਾਕ੍ਰਮ ਦੇ 2 ਦਿਨਾਂ ਬਾਅਦ ਮੇਰੇ ਕੋਲ ਆਉਂਦਾ ਤੇ ਮੈਨੂੰ ਕਹਿੰਦਾ ਮੈਂ ਅੰਮ੍ਰਿਤਸਰ ਦੇ ਵਿੱਚ ਰਹਿੰਦਾ ਸੀ ਤੇ ਅੰਮ੍ਰਿਤਸਰ ਇੱਕ ਰਾਤ ਨੂੰ ਆ ਕੇ ਫੌਜੀ ਦੇ ਅਫਸਰਾਂ ਨੇ ਸਾਡਾ ਦਰਵਾਜ਼ਾ ਖੜਕਾਇਆ। ਅਸੀਂ ਦਰਵਾਜ਼ਾ ਡਰਦਿਆਂ ਖੋਲ੍ਹਿਆ ਕਿ ਫੌਜ ਰਾਤ ਕਿਉਂ ਆਈ ਹੈ, ਪਰ ਉਹਨਾਂ ਕਿਹਾ ਡਰੋ ਨਾ, ਸਾਨੂੰ ਤੁਹਾਡੇ ਨਾਲ ਕੁਝ ਕੰਮ ਹੈ, ਤੁਸੀਂ ਆਪਣੇ ਮੁਹੱਲੇ ਦੇ ਘਰਾਂ ਦੇ ਵਿੱਚੋਂ ਕੁਝ ਚੰਗੇ ਬੰਦੇ ਸਾਨੂੰ ਮਿਲਾ ਦਿਓ। ਕਹਿੰਦਾ ਅਸੀਂ ਚੰਗੇ ਬੰਦਿਆਂ ਦਾ ਇਕੱਠ ਕਰ ਦਿੱਤਾ ਤੇ ਫੌਜੀ ਅਫਸਰ ਪਤਾ ਕੀ ਕਹਿੰਦੇ ਕਿ ਤੁਹਾਡੇ ਘਰਾਂ ਦੇ ਵਿੱਚ ਜਿੰਨੇ ਵੀ ਜਨਾਨੇ ਵਸਤਰ, ਔਰਤਾਂ ਦੇ ਵਸਤਰ ਪਏ ਨੇ ਉਹ ਸਾਨੂੰ ਦੇ ਦਿਓ, ਕਿਉਂਕਿ ਦਰਬਾਰ ਸਾਹਿਬ ਕਮਰਿਆਂ ਦੇ ਵਿੱਚੋਂ ਜਿਹੜੀਆਂ ਲੜਕੀਆਂ ਬਰਾਮਦ ਹੋਈਆਂ ਨੇ ਉਹ ਨਿਰਵਸਤਰ ਨੇ। ਸ਼ੁਰੂ ਕਿਵੇਂ ਗੱਲ ਹੋਈ ਸੀ, ਪੇਸ਼ਕਾਰੀ ਕਿਵੇਂ ਕੀਤੀ? ਸੋਚੋ, ਹਕੂਮਤ ਇਹ ਕੁਛ ਕਰਦੀ ਹੈ। ਇਹ ਕੁਛ ਕੇਵਲ ਤੇ ਕੇਵਲ 84 ਦੇ ਵਿੱਚ ਨਹੀਂ ਹੋਇਆ। ਇਹਦਾ ਸਾਰਾ ਜ਼ਿਕਰ ਮੈਂ ਆਪਣੀ ਕਿਤਾਬ 'ਚ ਕੀਤਾ। ਕਿਵੇਂ ਕਿੰਜ ਬਦਨਾਮ ਕਰਨ ਦੇ ਵਾਸਤੇ ਕਿਹੜੇ ਤਰੀਕੇ ਵਰਤੇ ਗਏ। ਜਿਹੜੇ ਸਰੋਤ ਦਾ ਜ਼ਿਕਰ ਵੀਰ ਜੀ ਨੇ ਕੀਤਾ ਅਖਬਾਰਾਂ ਤੇ ਦਰਬਾਰੇ, ਉਹਨੂੰ ਪੜ੍ਹਿਓ ਜ਼ਰੂਰ। ਉਹਦੇ ਵਿੱਚ ਇੱਕ ਗੱਲ ਹੋਰ ਆਉਂਦੀ ਹੈ ਕਿ ਇਹ ਇੰਨਾ ਲਾਹਨਤੀ ਹੈ ਬੰਦਾ ਸਿੰਘ ਬਹਾਦਰ ਦੇ ਵਿੱਚ। ਇਹ ਸੱਖ ਕਾਲੇ ਮੂੰਹ ਵਾਲਾ ਕੱਲ ਮੂੰਹਾਂ ਇੰਨਾ ਲਾਹਨਤੀ ਹੈ ਕਿ ਇਹਨੇ ਤੇ ਕਬਰਾਂ ਚੋਂ ਕੱਢ ਕੇ ਸਾਡੇ ਮੁਰਦੇ ਵੀ ਸਾੜ ਦਿੱਤੇ, ਸਾੜਿਆ, ਬਿਲਕੁਲ ਸਾੜਿਆ। ਪਰ ਉਹਦੀ ਅਸਲੀਅਤ ਕੀ ਹੈ? ਬਾਬਾ ਬੰਦਾ ਸਿੰਘ ਬਹਾਦਰ ਸਾਰੇ ਇਲਾਕੇ ਤੇ ਕਬਜ਼ਾ ਕਰ ਲਿਆ, ਪਰ ਮਲੇਰਕੋਟਲੇ ਦੇ ਵਿੱਚ ਉਹ ਹਮਲਾਵਰ ਦੇ ਰੂਪ 'ਚ ਦਾਖਲ ਨਹੀਂ ਹੋਇਆ।
ਮਲੇਰਕੋਟਲੇ ਦੇ ਵਿੱਚ ਇੱਕ ਬੜਾ ਵੱਡਾ ਘਟਨਾਕ੍ਰਮ ਹੋਇਆ, ਪਰ ਬੰਦਾ ਸਿੰਘ ਬਹਾਦਰ ਫਿਰ ਵੀ ਹਮਲਾਵਰ ਦੇ ਰੂਪ ਦੇ ਵਿੱਚ ਦਾਖਲ ਨਹੀਂ ਹੋਇਆ। ਹਾਲਾਂਕਿ ਭਾਈ ਆਲੀ ਸਿੰਘ, ਭਾਈ ਬਾਜ ਸਿੰਘ, ਭਾਈ ਭਗਵੰਤ ਸਿੰਘ ਤੇ ਭਾਈ ਕੌਰ ਸਿੰਘ ਕਹਿੰਦੇ ਨੇ ਕਿ ਜ਼ੁਲਮ ਇਹ ਵੀ ਕਰ ਰਹੇ ਨੇ ਮਲੇਰਕੋਟਲੀਏ, ਇਹਨਾਂ ਨੂੰ ਵੀ ਥੋੜੀ ਨੱਕ 'ਚ ਨੱਥ ਪਾਉਣੀ ਚਾਹੀਦੀ ਹੈ। ਪਰ ਬੰਦਾ ਸਿੰਘ ਬਹਾਦਰ ਕਹਿੰਦਾ ਮੇਰੇ ਮਨ 'ਚੋਂ ਹਾ ਦੇ ਨਾਰੇ ਦੀ ਗੱਲ ਨਹੀਂ ਜੀ ਚੱਲਦੀ। ਇੱਕ ਅਹਿਸਾਨ ਹੈ ਜਿਹੜਾ ਸਾਡੇ ਤੇ। ਖਿਆਲ ਕਰਿਓ 5 ਫਰਵਰੀ 1762 ਨੂੰ ਜਦੋਂ 50,000 ਸਿੱਖ ਦਾ ਕਤਲੇਆਮ ਹੁੰਦਾ ਵੱਡੇ ਘੱਲੂਘਾਰੇ ਦੇ ਵਿੱਚ, ਉਦੋਂ ਵੀ ਮਲੇਰਕੋਟਲੇ ਦੀਆਂ ਤੇ ਸਰਹੰਦ ਦੀਆਂ ਜ਼ੈਨ ਖਾਨ ਤੇ ਭੀਖਨ ਖਾਨ ਦੋਵਾਂ ਦੀਆਂ ਫੌਜਾਂ ਸ਼ਾਮਲ ਸੀ। ਇੰਨੀਆਂ ਸ਼ਹਾਦਤਾਂ ਤੋਂ ਬਾਅਦ ਸਿੱਖ ਫਿਰ ਆਪਣੇ ਪੈਰਾਂ ਤੇ ਖੜੇ ਹੁੰਦੇ ਨੇ। ਅਬਦਾਲੀ ਅੰਮ੍ਰਿਤਸਰ ਨਹੀਂ ਪਹੁੰਚਿਆ, ਸਿੱਖਾਂ ਨੇ ਸਰਹੰਦ ਫਤਿਹ ਕੀਤੀ ਹੈ, ਸਿੱਖਾਂ ਨੇ ਮਲੇਰਕੋਟਲਾ ਫਤਿਹ ਕੀਤਾ ਤੇ ਮਲੇਰਕੋਟਲੇ ਦਾ ਭੀਖਨ ਖਾਨ ਜਿਹੜਾ 50,000 ਸਿੱਖਾਂ ਦੇ ਕਤਲੇਆਮ ਦੇ ਸ਼ਾਮਲ ਹੈ, ਹੱਥ ਜੋੜ ਕੇ ਸਿੱਖਾਂ ਦੇ ਅੱਗੇ ਖੜਾ ਹੈ ਤੇ ਉਹਦੇ ਖੜੇ ਸਾਹਮਣੇ ਸਾਡੇ ਜਰਨੈਲ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹ ਸਿੰਘ ਸ਼ੁਗਰ ਚੱਕੀਆ, ਸਰਦਾਰ ਜੱਸਾ ਸਿੰਘ ਰਾਮਗੜੀਆ, ਸਰਦਾਰ ਸ਼ਾਮ ਸਿੰਘ, ਸਰਦਾਰ ਹਰੀ ਸਿੰਘ ਭੰਗੀ, ਸਰਦਾਰ ਕਰਮ ਸਿੰਘ, ਇਹ ਜਰਨੈਲ ਉਹਦੇ ਸਾਹਮਣੇ ਖੜੇ ਨੇ। ਤੇ ਉਸ ਵੇਲੇ ਸਰਦਾਰ ਕਰਮ ਸਿੰਘ ਕਹਿੰਦਾ ਸਾਡੇ ਸਿੰਘਾਂ ਦਾ ਕਾਤਲ ਹੈ, ਸਜ਼ਾ ਦੇਣੀ ਚਾਹੀਦੀ ਹੈ। ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕਹਿੰਦਾ ਨਹੀਂ, ਵਡੇਰਿਆਂ ਦਾ ਇੱਕ ਅਹਿਸਾਨ ਹੈ। ਇਹਨਾਂ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਮੇਂ ਇੱਕ ਗੱਲ ਕਹੀ ਸੀ, बदला ही लेना होगा तो हम लेंगे बाप से, महफूज रखे खुदा हमें ऐसे पाप से। मतलब ये नहीं है कि मलेरकोटले वाले साडे खिलाफ लड़े नहीं। चमकौर की गढ़ी दे विच ये चारे भरा ते इन्हां दे 6 भतीजे शामिल सी। बाद दे बाबा बंदा सिंह बहादुर दे नाल जूझदे होए इन्हां दी मौत हुई है मलेरकोटलियां दी। पर वो कहंदे नहीं, हाथ चढ़ा के ਤੇ ਨੱਕ ਦੀਆਂ 11 ਲਕੀਰਾਂ ਭੀਖਨ ਖਾਨ ਦੇ ਕੋਲੋਂ ਕਢਾ ਕੇ ਜਾਨ ਫਿਰ ਬਖਸ਼ ਦਿੱਤੀ ਕਿ ਬੇਸ਼ੱਕ ਸਾਡੇ ਸਿੰਘਾਂ ਦੀ ਸ਼ਹਾਦਤ ਹੋਈ ਹੈ, ਪਰ ਸਾਡੇ ਕੁਝ ਨੈਤਿਕਤਾ ਇਸ ਦੇਖ ਦੀ ਪਰੰਪਰਾ ਦੇ ਵਿੱਚ। ਸਾਡੀ ਇੱਕ ਨੈਤਿਕਤਾ ਹੈ, ਸਾਡੇ ਕੁਝ ਅਸੂਲ ਨੇ, ਅਸੀਂ ਉਹਨਾਂ ਅਸੂਲਾਂ ਦੇ ਅਨੁਸਾਰ ਇਸ ਧਰਮ ਯੁੱਧ ਨੂੰ ਲੜਦੇ ਹਾਂ। ਹੁਣ ਬਾਬਾ ਬੰਦਾ ਸਿੰਘ ਬਹਾਦਰ ਮਲੇਰਕੋਟਲੇ ਦੇ ਵਿੱਚ ਆਪਣੇ ਜਥੇ ਸਮੇਤ ਦਾਖਲ ਹੋਇਆ ਤੇ ਕਿਸ਼ਨ ਚੰਦ ਅਰੋੜਾ ਸਾਹਮਣੇ ਹੱਥ ਜੋੜ ਕੇ ਖਲੋ ਗਿਆ। ਬਾਬਾ ਜੀ, ਇੱਕ ਤੁਹਾਨੂੰ ਸੂਚਨਾ ਦੇਣੀ ਹੈ। ਉਹ ਸੂਚਨਾ ਇਹ ਹੈ ਕਿ ਜਦੋਂ ਮਲੇਰਕੋਟਲੀਆਂ ਨੇ ਮਲਕਪੁਰ ਰੰਗੜਾ ਦੇ ਵਿੱਚ ਆਨੰਦਪੁਰ ਸਾਹਿਬ ਤੋਂ ਛੱਡਣ ਵਾਲੀ ਵਹੀਰ ਦੇ ਉੱਪਰ ਹਮਲਾ ਕੀਤਾ ਸੀ ਤੇ ਇੱਕ ਸਿੱਖ ਬੱਚੀ ਇਹਨਾਂ ਦੇ ਹੱਥ ਆ ਗਈ ਸੀ। ਉਹ ਸਿੱਖ ਬੱਚੀ ਸ਼ੇਰ ਮੁਹੰਮਦ ਖਾਨ ਆਪਣੇ ਕਿਲੇ ਦੇ ਵਿੱਚ ਲੈ ਆਇਆ। ਨਾਮ ਬੀਬੀ ਅਨੂਪ ਕੌਰ। ਬੀਬੀ ਅਨੂਪ ਕੌਰ ਨੂੰ ਕਿਹਾ ਗਿਆ ਕਿ ਦੀਨ ਇਸਲਾਮ ਕਬੂਲ ਕਰਕੇ ਮੇਰੇ ਨਾਲ ਨਿਕਾਹ ਕਰਨਾ। ਬੀਬੀ, ਤੁਸੀਂ ਉਹ ਸ਼ਹਾਦਤ ਦਾ ਕਿਹੜਾ ਰੂਪ ਵੇਖੋ? ਉਹ ਸ਼ਹਾਦਤ ਦਾ ਉਹ ਰੂਪ ਹੈ ਜਦੋਂ ਉਹ ਬੀਬੀ ਉਸ ਹੀ ਰਾਜੇ ਸ਼ੇਰ ਮੁਹੰਮਦ ਖਾਨ ਦੇ ਇੱਕ ਦਰਬਾਰੀ ਨੂੰ ਆਪਣੇ ਕੁਛ ਜੇਵਰ ਦੇ ਕੇ ਕਹਿੰਦੀ ਹੈ ਕਿ ਮੈਨੂੰ ਕਿਸੇ ਚੰਗੇ ਵਧੀਆ ਸ਼ਸਤਰ ਦਾ ਇੰਤਜ਼ਾਮ ਕਰਦੇ, ਕਿਉਂਕਿ ਉਹਦਾ ਸ਼ਸਤਰ ਲਵਾਇਆ ਜਾ ਚੁੱਕਾ ਸੀ। ਉਹ ਇੰਤਜ਼ਾਮ ਕਰਦਾ, ਦੇ ਦਿੰਦਾ ਹੈ। ਉਹ ਬੀਬੀ ਨਾ ਇਸਲਾਮ ਧਾਰਨ ਕਰਨਾ ਹੈ, ਨਾ ਆਪਣੀ ਪੱਤ ਗਵਾਉਣੀ ਹੈ। ਇਹ ਸ਼ਹਾਦਤ ਦਾ ਇੱਕ ਵਿਲੱਖਣ ਰੂਪ ਹੈ। ਬੀਬੀ ਆਪਣੇ ਪੇਟ 'ਚ ਖੰਜਰ ਮਾਰਦੀ ਹੈ, ਸ਼ਹਾਦਤ ਦੇ ਦਿੰਦੀ ਹੈ। ਉਸ ਬੀਬੀ ਨੂੰ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲਾ, ਇਹਨਾਂ ਦੇ ਪਿੱਛੇ ਕਬਰਸਤਾਨ ਇੱਕ ਅੱਜ ਵੀ ਬਣਿਆ ਹੈ, ਉੱਥੇ ਇੱਕ ਕਬਰ ਪੁੱਟੀ ਪਈ ਹੈ, ਤੁਸੀਂ ਜਾ ਕੇ ਦੇਖ ਸਕਦੇ ਅੱਜ ਵੀ। ਉੱਥੇ ਕਬਰ ਦੇ ਵਿੱਚ ਦਫਨ ਕਰ ਦਿੰਦਾ ਹੈ ਤੇ ਬਾਬਾ ਬੰਦਾ ਸਿੰਘ ਬਹਾਦਰ ਫਿਰ ਉਸ ਸਿੱਖ ਬੀਬੀ ਦੀ ਕਬਰ ਨੂੰ ਪੁੱਟਦਾ ਹੈ ਤੇ ਆਪਣੀਆਂ ਧਾਰਮਿਕ ਮਰਿਆਦਾ ਤੇ ਰਸਮਾਂ ਦੇ ਅਨੁਸਾਰ ਉਹਦਾ ਅੰਤਿਮ ਸੰਸਕਾਰ ਕਰਦਾ ਹੈ। ਸੱਚਾਈ ਇਹ ਹੈ, ਬਣਾਈ ਕੀ ਗਈ। ਇਹੀ ਜੂਨ 84 ਚ ਹੋਇਆ। ਸੱਚਾਈ ਕੀ ਸੀ, ਬਣਾਈ ਕੀ ਗਈ। ਮਲੇਰਕੋਟਲੇ ਦੇ ਉਸ ਸਮੇਂ ਦੇ ਸਾਰੇ ਨਵਾਬ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਨੇ, ਔਰ ਇੰਨਾ ਵੱਡਾ ਗੁਨਾਹ ਕਰਨ ਤੋਂ ਬਾਅਦ ਵੀ ਬੰਦਾ ਸਿੰਘ ਬਹਾਦਰ ਮਾਫ ਕਰਦਾ। ਨਹੀਂ ਤੇ ਕਤਲੇਆਮ ਮਲੇਰਕੋਟਲੇ 'ਚ ਵੀ ਕੀਤਾ ਜਾ ਸਕਦਾ। ਸਨੌਰੇ ਵਾਂਗੂ, ਸਮਾਣੇ ਵਾਂਗੂ, ਸਰਹੰਦ ਵਾਂਗੂ ਇੱਟ ਮਲੇਰਕੋਟਲੇ ਦੀ ਵੀ ਮਚਾਈ ਜਾ ਸਕਦੀ ਸੀ। ਪਰ ਅਸੀਂ ਇਸ ਐਵਰ ਐਕਸਪੈਂਡਿੰਗ ਪ੍ਰੋਸਪੈਰਿਟੀ ਜਿਹੜਾ ਦੇਗ ਤੇ ਤੇਗ ਦਾ ਸਿਧਾਂਤ ਹੈ, ਇਹਦੇ 'ਚ ਅਸੀਂ ਰਾਜਨੀਤਿਕ, ਸਮਾਜਿਕ ਤੇ ਆਰਥਿਕ ਪਰੰਪਰਾ ਦੇ ਨਾਲ ਆਪਣੀ ਨੈਤਿਕਤਾ ਦੇ ਅਸੂਲ ਵੀ ਕਾਇਮ ਰੱਖੇ। ਅਸੀਂ ਆਪਣੀ ਨੈਤਿਕਤਾ ਨੂੰ ਨਹੀਂ ਡਿੱਗਣ ਦਿੱਤਾ। ਮੈਂ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਾਂਗਾ। ਅਹਿਮਦ ਸ਼ਾਹ ਅਬਦਾਲੀ ਜਦੋਂ ਵਾਪਸ ਜਾ ਰਿਹਾ ਹੈ ਦੂਜੇ ਤੀਜੇ ਹਮਲੇ ਤੋਂ ਬਾਅਦ,
ਤੇ ਜਾਂਦਾ ਹੋਇਆ ਪੰਜਾਬ ਦੇ ਵਿੱਚ ਨੂਰਦੀਨ ਬਾਮਜਈ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਇੱਕ ਆਦੇਸ਼ ਦਿੰਦਾ, ਜਿਹੜੀ ਗੱਲ ਵੀਰ ਜੀ ਨੇ ਕੀਤੀ, ਪੂਰੀ ਤਰ੍ਹਾਂ ਦੇ ਨਾਲ ਸਿੱਖਾਂ ਨੂੰ ਖਤਮ ਕਰਨਾ। ਕਹਿੰਦਾ 16,000 ਫੌਜ ਦੇ ਕੇ ਮੈਂ ਤੈਨੂੰ ਕਹਿੰਦਾ ਹੈ ਕਿ ਤੂੰ ਸਿੱਖਾਂ ਨੂੰ ਖਤਮ ਕਰ ਦੇ। ਦੂਜੇ ਪਾਸੇ ਲਾਹੌਰ ਦਾ ਹਾਕਮ ਅਮੈਰ ਖਾਨ ਨੂੰ ਥਾਪਦਾ ਹੈ, ਕਹਿੰਦਾ ਲਾਹੌਰ ਦੇ ਇਲਾਕੇ ਚ ਬੁਰਜੀ ਤੱਕ ਦਾ ਇਲਾਕਾ ਤੇਰੇ ਕੋਲ ਹੈ, ਸਿੱਖ ਤੂੰ ਖਤਮ ਕਰਨੇ ਨੇ। ਤੇ ਉਸ ਸਮੇਂ ਮਿਰਜ਼ਾ ਜਾਨ ਨੂੰ ਇੱਕ ਗਸ਼ਤੀ ਫੌਜ ਦਿੰਦਾ ਹੈ, ਕਹਿੰਦਾ ਇਹ ਦੋ ਥਾਂ ਸਿਆਲਕੋਟ ਤੇ ਲਾਹੌਰ ਦੇ ਵਿੱਚ ਇਹ ਸਿੱਖਾਂ ਦਾ ਕਤਲੇਆਮ ਕਰਨਗੇ, ਤੂੰ ਫੌਜਾਂ ਲੈ ਕੇ ਬਾਹਰ ਨਿਕਲ ਜਾ, ਜਿੱਥੇ ਵੀ ਸਿੱਖ ਮਿਲਣ ਕਤਲ ਕਰ ਦੇ। ਹੁਣ ਤਿੰਨ ਇੱਕ ਤਰ੍ਹਾਂ ਦੇ ਨਾਲ ਪੇਸ਼ਕਸ਼ ਉਹਨਾਂ ਨੂੰ ਦੇ ਦਿੱਤੀ ਗਈ ਹੈ ਕਿ ਤੂੰ ਲਾਹੌਰ ਕਤਲ ਕਰਨਾ ਹੈ ਸਿੱਖਾਂ ਦਾ, ਇੱਕ ਨੂੰ ਕਿਹਾ ਗਿਆ ਤੂੰ ਸਿਆਲਕੋਟ ਕਤਲ ਕਰਨਾ ਹੈ, ਇੱਕ ਨੂੰ ਕਿਹਾ ਗਿਆ ਤੂੰ ਜਿੱਥੇ ਵੀ ਮਿਲੇ ਉੱਥੇ ਕਤਲ ਕਰਨਾ ਹੈ। ਤੇ ਪਹਿਲਾ ਟਾਕਰਾ ਹੋ ਗਿਆ ਸਿਆਲਕੋਟ ਵਾਲੇ ਨੂਰਦੀਨ ਬਾਮਜਈ ਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਸਰਦਾਰ ਚਰਤ ਸਿੰਘ ਦੇ ਨਾਲ। ਸਿਆਲਕੋਟ ਦਾ ਕਿਲਾ, ਉਸ ਕਿਲੇ ਦੇ ਵਿੱਚ ਨੂਰਦੀਨ ਬਾਮਜਈ ਦੇ ਕੋਲ 16,000 ਫੌਜ ਤੇ 3,000 ਫੌਜ ਸਿੰਘਾਂ ਦੀ ਹੈ, ਚਰਤ ਸਿੰਘ ਸ਼ੁਕਰ ਚੱਕੀ ਦੇ। ਪਹਿਲੀ ਝੜਪ ਹੋਈ, ਉਸ ਝੜਪ ਦੇ ਵਿੱਚ ਨੂਰਦੀਨ ਬਾਮਜਈ ਦੀ 4,000 ਫੌਜ ਜ਼ਮੀਨ ਤੇ ਵਿਛੀ ਪਈ ਹੈ, ਰਹਿ ਗਈ 12,000, ਚੌਥਾ ਹਿੱਸਾ ਝੜ ਗਿਆ। ਹੁਣ ਨੂਰਦੀਨ ਬਾਮਜਈ ਕਿਲੇ 'ਚ ਬੈਠਾ ਸੋਚਦਾ ਹੈ ਮੁਕਾਬਲਾ ਨਹੀਂ ਕੀਤਾ ਜਾਣਾ, ਤੇ ਫਿਰ ਕਰਦਾ ਕੀ ਹੈ, ਜੋ ਕੁਛ ਬਾਬੇ ਰਾਮਦੇਵ ਨੇ ਕੀਤਾ ਸੀ। ਦਿੱਲੀੋਂ ਨਿਕਲਿਆ ਸੀ ਨਾ ਬੀਬੀਆਂ ਵਾਲੇ ਕੱਪੜੇ ਪਾ ਕੇ, ਨੂਰਦੀਨ ਬਾਮਜਈ ਬੁਰਕਾ ਪਾ ਕੇ ਕਿਲਾ ਛੱਡ ਜਾਂਦਾ। ਉਹਦੀ 16,000 ਫੌਜ। ਹੁਣ ਇੱਥੇ ਵੇਖਿਓ ਕਿ ਖਾਨ ਮੁਹੰਮਦ ਫੈਜ਼ ਕੀ ਲਿਖਦਾ ਹੈ, ਪੜ੍ਹਨ ਵਾਲੀ ਗੱਲ ਹੈ। ਕਹਿੰਦਾ ਚੜ੍ਹਤ ਸਿੰਘ ਦੇ ਸਾਹਮਣੇ 16,000 ਫੌਜ ਸਿਰ ਝੁਕਾ ਕੇ ਖੜੀ ਹੈ, 12,000 ਵਿੱਚੋਂ 4,000 ਮਾਰੀ ਜਾ ਚੁੱਕੀ ਹੈ। 16,000 ਬੰਦਾ ਆਤਮ ਸਮਰਪਣ ਕਰਨ ਦੇ ਵਾਸਤੇ ਕਹਿੰਦਾ ਸਿੱਖਾਂ ਦੇ ਜਰਨੈਲ ਚੜ੍ਹਤ ਸਿੰਘ ਦੇ ਸਾਹਮਣੇ ਖੜਾ ਹੈ। ਪਰ ਜੇ ਕਿਤੇ ਇਹ ਤਸਵੀਰ ਵੱਲ ਵੇਖਿਓ, ਬੰਦਾ ਸਿੰਘ ਬਹਾਦਰ, ਜੇ ਕਿਤੇ ਮੁਸਲਮਾਨਾਂ ਦੇ ਸਾਹਮਣੇ 12,000 ਸਿੱਖ ਆਤਮ ਸਮਰਪਣ ਕਰਕੇ ਖੜਾ ਹੁੰਦਾ ਤੇ ਵਤੀਰਾ ਕਿਵੇਂ ਦਾ। ਦੋਵੇਂ ਗੱਲਾਂ ਧਿਆਨ ਰੱਖੋ। ਕਹਿੰਦਾ ਚੜ੍ਹਤ ਸਿੰਘ ਦੇ ਸਾਹਮਣੇ 12,000 ਕਿਜਲਬਾਸ਼ ਪਠਾਨ ਬਿਜਲਈ ਤੇ ਸੱਦੋਜਈ ਖੜੇ ਨੇ ਸਿਰ ਝੁਕਾ ਕੇ। ਜੇ ਕਿਤੇ ਇਹਦੀ ਜਗ੍ਹਾ ਤੇ ਸਿੱਖ ਹੁੰਦੇ ਕਹਿੰਦਾ ਕਤਲੇਆਮ ਦਾ ਹੁਕਮ ਹੁੰਦਾ। ਪਰ ਕਹਿੰਦਾ ਚੜ੍ਹਤ ਸਿੰਘ ਕੀ ਕਹਿੰਦਾ ਵੇਖੋ ਪਠਾਨੋ, ਅਸੀਂ ਤੇ ਲੰਬੀ ਜੰਗ ਲੜਨੀ ਹੈ, ਕਿਉਂਕਿ ਲਰਨ ਮਰਨ ਹਮ ਹਿਰਦੇ ਮਾਹੀ ਹਮ ਰਾਖਤ ਦਾਵਾ ਪਾਤਸ਼ਾਹੀ। ਪੰਥ ਪ੍ਰਕਾਸ਼ ਸਾਡਾ ਨਿਸ਼ਾਨਾ ਬੜਾ ਲੰਮਾ, ਅਸੀਂ ਪਾਤਸ਼ਾਹੀ ਦਾਵੇ ਦੀ ਕੈਮੀ ਤੱਕ ਜੰਗ ਲੜਨੀ ਹੈ। ਪਰ ਸਾਡੀਆਂ ਕੁਝ ਜ਼ਰੂਰਤਾਂ ਨੇ, ਤੁਹਾਡੇ ਘੋੜੇ ਚੰਗੇ ਨੇ, ਤੁਹਾਡੇ ਕੋਲ ਈਰਾਨ ਦੀਆਂ ਕਿਰਪਾਨਾਂ ਨੇ, ਇਹ ਦੋਵੇਂ ਛੱਡ ਜਾਓ ਤੇ ਬੰਦੇ ਦੇ ਪੁੱਤ ਬਣ ਕੇ ਇੱਥੋਂ ਨਿਕਲ ਜਾਓ। ਇੱਕ ਬੰਦਾ ਕਤਲ ਨਹੀਂ ਕੀਤਾ, ਸਾਰੇ ਛੱਡ। ਹੁਣ ਆ ਜਾਓ ਬੰਗਲਾਦੇਸ਼ ਦੇ ਵਿੱਚ। ਉਸ ਸਮੇਂ ਜਨਰਲ ਨਿਆਜ਼ੀ, ਰਾਓ ਫਰਮਾਨ ਅਲੀ ਖਾਨ ਆਪਣੀਆਂ 90,000 ਤੋਂ ਵੱਧ ਫੌਜਾਂ ਦੇ ਨਾਲ ਆਤਮ ਸਮਰਪਣ ਕਰ ਰਹੇ ਨੇ ਜਗਜੀਤ ਸਿੰਘ ਅਰੋੜਾ ਤੇ ਜਨਰਲ ਸ਼ਬੇਗ ਸਿੰਘ ਦੇ ਸਾਹਮਣੇ। ਉੱਥੇ ਇੱਕ ਘਟਨਾ ਵਾਪਰਦੀ ਹੈ, ਦੁਨੀਆ ਦੇ ਤੋਂ ਵੱਡੇ ਆਤਮ ਸਮਰਪਣ ਨੇ, ਜਿੱਥੇ ਆਤਮ ਸਮਰਪਣ ਕਰਨ ਵਾਲੇ ਲੋਕ ਜਿਨ੍ਹਾਂ ਦੇ ਸਾਹਮਣੇ ਆਤਮ ਸਮਰਪਣ ਕੀਤਾ ਗਿਆ ਉਹਨਾਂ ਦੀਆਂ ਸਿਫਤਾਂ ਕਰਦੇ ਨੇ। ਨਿਆਜ਼ੀ ਦੀਆਂ ਲਿਖਤਾਂ ਨੂੰ ਪੜ੍ਹੋ, ਰਾਓ ਫਰਮਾਨ ਅਲੀ ਦੀਆਂ ਗੱਲਾਂ ਜਿਹੜੀਆਂ ਮੈਂ ਕਿਤਾਬ 'ਚ ਲਿਖੀਆਂ ਨੇ ਆਪਣੀ 'ਚ, ਨਿਆਜ਼ੀ ਦੀਆਂ ਗੱਲਾਂ ਜਿਹੜੀਆਂ ਲਿਖੀਆਂ ਨੇ, ਜਦੋਂ ਆਤਮ ਸਮਰਪਣ ਕੀਤਾ, ਜਿਹੜਾ ਡਾਕੂਮੈਂਟ ਸਾਈਨ ਕੀਤਾ, ਮੈਂ ਸਾਰਾ ਕਿਤਾਬ 'ਚ ਦਿੱਤਾ ਹੋਇਆ, ਕਿਤੇ ਪੜ੍ਹ ਕੇ ਵੇਖਿਓ, ਤੁਹਾਨੂੰ ਪਤਾ ਲੱਗਦਾ ਕਿ ਸਿੱਖ ਕੀ ਹੁੰਦੇ। ਉਹਦੇ 'ਚ ਇੱਕ ਘਟਨਾ ਹੈ, ਉਹਦੇ 'ਚ ਘਟਨਾ ਹੈ ਕਿ ਢਾਕੇ ਦੇ ਕੋਲ ਜਦੋਂ ਜਨਰਲ ਸ਼ਬੇਗ ਸਿੰਘ ਐਸ ਬੇਗ ਬਣਿਆ ਹੋਇਆ, ਇਸਲਾਮੀ ਉਸ ਵੇਲੇ ਪਹਿਰਾਵੇ ਦੇ ਵਿੱਚ ਹੈ, ਤੇ ਇੱਕ ਜਗ੍ਹਾ ਦੇ ਉੱਪਰ ਕਬਜ਼ਾ ਕਰਦਾ, ਜਿਹੜੀਆਂ ਟ੍ਰੈਂਚਸ ਉਹਨਾਂ ਨੇ ਬਣਾਈਆਂ ਹੋਈਆਂ ਨੇ, ਜ਼ਮੀਨ ਦੀਆਂ ਖਾਈਆਂ ਬਣਾਈਆਂ ਹੁੰਦੀਆਂ ਨੇ, ਉਹਨਾਂ 'ਚੋਂ ਲੜਕੀਆਂ ਨਿਕਲ ਕੇ, ਬੱਚੀਆਂ ਨਿਕਲ ਕੇ ਇਹਨਾਂ ਦੇ ਕੋਲ ਆ ਜਾਂਦੀਆਂ ਨੇ। ਸਾਡੀ ਰੱਖਿਆ ਤੁਸੀਂ ਕਰੋਗੇ। ਹੁਣ ਬੜੇ ਹੈਰਾਨ ਨੇ ਉੱਥੇ ਜਿਹੜੇ ਆਪਣੇ ਜਰਨੈਲ ਤੇ ਫੌਜੀ ਨੇ, ਸਾਡੀ ਰੱਖਿਆ ਤੁਸੀਂ ਕਰੋਗੇ। ਇਹਦਾ ਜ਼ਿਕਰ ਜਸਵੰਤ ਸਿੰਘ ਨੇਕੀ ਉਹਨਾਂ ਨੇ ਆਪਣੀ ਕਿਤਾਬ 'ਚ ਕੀਤਾ, ਅਰਦਾਸ ਕਰਾਓ, ਸਾਡੀ ਰੱਖਿਆ ਤੁਸੀਂ ਕਰੋਗੇ। ਉਹ ਕਹਿੰਦਾ ਬੀਬਾ ਅਸੀਂ ਤਾਂ ਤੁਹਾਡੇ ਦੁਸ਼ਮਣ ਤੇ ਤੁਹਾਡੇ ਇਸਲਾਮੀ ਭਰਾ ਤੇ ਉਧਰ ਨੇ। ਕਹਿੰਦੀ ਨਹੀਂ, ਤੁਹਾਡੇ ਹੱਥਾਂ ਦੇ ਵਿੱਚ ਕੜੇ ਵੇਖ ਕੇ ਸਾਨੂੰ ਆਪਣੇ ਵਡੇਰਿਆਂ ਦੀਆਂ ਗੱਲਾਂ ਯਾਦ ਆ ਗਈਆਂ ਕਿ ਚੱਲਦੀ ਹੋਈ ਜੰਗ ਦੇ ਵਿੱਚ ਦੁਸ਼ਮਣ ਦੀ ਔਰਤ ਵੀ ਇਹਨਾਂ ਦੇ ਹੱਥ ਆ ਜਾਵੇ, ਇੱਜ਼ਤ ਨਹੀਂ ਲੁੱਟਦੀ। ਇਹ ਸਾਡੀ ਪਰੰਪਰਾ ਹੈ, ਇਹ ਸਾਡੀ ਵਿਚਾਰਧਾਰਾ ਹੈ। ਔਰ ਇਸ ਵਿਚਾਰਧਾਰਾ ਦਾ ਅਗਲਾ ਰੂਪ ਜਿਹੜੀ ਗੱਲ ਵੀਰ ਜੀ ਨੇ ਕੀਤੀ ਸੀ, ਆਜ਼ਾਦ ਮਰਦ, ਇਹ ਦੋ ਪਰੰਪਰਾਵਾਂ ਤੁਸੀਂ ਸਾਹਮਣੇ ਦੇਖ ਰਹੇ ਹੋ। ਆਜ਼ਾਦ ਮਰਦ ਰਾਜ ਕਰ ਰਿਹਾ
ਰਾਜ ਸਥਾਪਿਤ ਕਰ ਰਿਹਾ, ਪਰ ਉਹ ਆਪਣੇ ਸਿਦਕ ਨੂੰ ਕਾਇਮ ਕਰ ਰਿਹਾ। ਉਹਦੇ ਸਿਦਕ ਕਿੰਨਾ ਹੈ? ਉਸਨੇ ਰਾਜ ਸੱਤਾ ਤੋਂ ਬਾਅਦ ਮਨ ਦੇ ਵਿੱਚ ਅਹੰਕਾਰ ਨਹੀਂ ਸਿਰਜਿਆ। ਅਸੀਂ ਤਾਂ ਨਿੱਕਾ ਨਿੱਕਾ ਅਹੁਦਾ ਮਿਲ ਜਾਵੇ ਤੇ ਪਤਾ ਨਹੀਂ ਕੀ ਸਮਝਣ ਲੱਗ ਜਾਂਦੇ। ਉਹਨੇ ਉਸ ਅਹੰਕਾਰ ਨੂੰ ਜਨਮ ਨਹੀਂ ਦਿੱਤਾ। ਹੁਣ ਉਹੀ ਬਾਬਾ ਬੰਦਾ ਸਿੰਘ ਬਹਾਦਰ 9 ਜੂਨ 1716, ਜੇਕਰ ਅੱਜ ਗ੍ਰੈਗੋਰੀਅਨ ਦੇ ਵਿੱਚ ਉਹਨੂੰ ਕਨਵਰਟ ਕਰੀਏ ਤੇ 25 ਜੂਨ 1716, ਜੂਲੀਅਨ ਦੇ ਵਿੱਚ ਵੇਖੋ ਤੇ 19 ਜੂਨ 1716। ਮੇਰਾ ਕਹਿਣ ਤੋਂ ਮਤਲਬ ਕਿ ਜੂਨ ਦਾ ਮਹੀਨਾ ਤੇ 1716 ਇਹਨਾਂ ਨੂੰ ਦਿੱਲੀ ਲਿਆਂਦਾ ਜਾਂਦਾ ਹੈ। ਦਿੱਲੀ ਲਿਆਂਦਾ ਜਾਂਦਾ ਇਹਨਾਂ ਨੂੰ 29 ਫਰਵਰੀ 1716 ਇੱਕ ਜਲੂਸ ਦੇ ਰੂਪ ਚ ਗੁਰਦਾਸ ਸਿੰਘ ਦੀ ਗੜੀ ਦੇ ਵਿੱਚੋਂ ਜਦੋਂ ਗ੍ਰਿਫਤਾਰ ਕੀਤੇ ਜਾਂਦੇ ਨੇ। ਸਰੋਤ ਕਹਿੰਦੇ ਨੇ ਗਿਣਤੀ 300 ਹੈ, ਪਰ ਜਦੋਂ ਦਿੱਲੀ ਲਾਲ ਕਿਲੇ ਦੇ ਸਾਹਮਣੇ ਇੱਕ ਜਲੂਸ ਦੇ ਰੂਪ ਚ ਪੇਸ਼ ਕੀਤੇ ਜਾਂਦੇ ਨੇ, ਉਦੋਂ ਕਿਹਾ ਜਾਂਦਾ ਹੈ ਕਿ 4000 ਇਹਨਾਂ ਦੇ ਸਿਰਾਂ ਦੇ ਗੱਡੇ ਭਰੇ ਹੋਏ ਸੀ, 740 ਘੋੜਿਆਂ ਦੇ ਉੱਪਰ ਬੰਨੇ ਹੋਏ ਸੀ ਤੇ 3000 ਸਿੱਖਾਂ ਦੇ ਸਿਰ ਨੇਜਿਆਂ ਦੇ ਉੱਪਰ ਟੰਗੇ ਹੋਏ ਸੀ। ਗੁਰਦਾਸ ਸਿੰਘ ਦੀ ਗੜੀ ਦੇ ਵਿੱਚੋਂ ਇਹਨੇ ਤੇ ਨਹੀਂ ਫੜੇ। ਜਿਹੜੇ ਸ਼ਰਨੈਲਾਂ ਦੀ ਤੇ ਸੂਬੇਦਾਰਾਂ ਦੀ ਗੱਲ ਕੀਤੀ ਹੈ ਵੀਰ ਜੀ ਨੇ ਅਖਬਾਰਾਂ ਤੇ ਦਰਬਾਰੇ ਮੌਲਾ ਦੇ ਵਿੱਚੋਂ, ਜਦੋਂ ਇਹਨਾਂ ਨੂੰ ਦਿੱਲੀ ਲਿਆਇਆ ਜਾ ਰਿਹਾ, ਅਬਦੁਲ ਸਮਦ ਖਾਨ ਦਲੇਰੇ ਜੰਗ ਦਾ ਲਾਹੌਰ 'ਚ ਬੈਠਾ, ਉਹਦਾ ਪੁੱਤਰ ਖਾਨ ਬਹਾਦਰ ਜ਼ਕਰੀਆ ਖਾਨ ਉੱਥੇ ਨਾਲ ਹੈ, ਉਦਤ ਸਿੰਘ ਬਧੇਲਾ ਨਾਲ ਹੈ, ਉਹਦੇ ਤੋਂ ਇਲਾਵਾ ਰਾਜਾ ਛਤਰ ਸਾਹਿਬ ਨਾਲ ਹੈ। ਇਹ ਯੂਪੀ ਤੱਕ ਦੇ ਸਾਰੇ ਰਾਜੇ ਗੁਰਦਾਸ ਸਿੰਘ ਦੇ ਘੇਰੇ 'ਚ ਸ਼ਾਮਲ ਨੇ। ਵਿਲੀਅਮ ਇਰਵਿਨ ਨੂੰ ਪੜਿਓ, ਉਹ ਐਵੇਂ ਨਹੀਂ ਕਹਿੰਦਾ ਕਿ ਘੇਰਾ 60,000 ਤੋਂ ਵੱਧ ਹੈ। ਉਹਦੇ 'ਚ ਉਦਤ ਸਿੰਘ ਬਧੇਲਾ, ਉਹਦੇ 'ਚ ਬਹੁਤ ਸਾਰੇ ਰਾਜਪੂਤ ਰਾਜੇ, ਉਹਦੇ 'ਚ ਉੱਤਰ ਪ੍ਰਦੇਸ਼ ਦੇ ਸ਼ਾਸਕ, ਉਹਦੇ 'ਚ ਦਿੱਲੀ ਦੇ ਬਾਦਸ਼ਾਹ ਸਾਰੇ ਸ਼ਾਮਲ ਨੇ। ਚੱਲਣ ਲੱਗਿਆ ਜਦੋਂ ਗਿਣਤੀ ਵੇਖਦਾ ਤੇ ਉਸ ਵੇਲੇ ਕਮਰੂਦੀਨ ਮੀਰ ਆਤਸ਼ ਜ਼ਕਰੀਆ ਖਾਨ ਨੂੰ ਇੱਕ ਸਵਾਲ ਕਰਦਾ ਹੈ, ਕਹਿੰਦਾ ਤੇਰਾ ਬਾਪ ਲਾਹੌਰ ਦਾ ਸੂਬੇਦਾਰ। ਪਰ ਇੱਕ ਗੱਲ ਸਮਝ, ਜਦੋਂ ਇਹਨਾਂ 300 ਨੂੰ ਆਪਾਂ ਦਿੱਲੀ ਦੇ ਬਾਦਸ਼ਾਹ ਫਰਕਸੀਅਤ ਦੇ ਅੱਗੇ ਪੇਸ਼ ਕਰਾਂਗੇ ਤੇ ਲਾਹਨਤ ਪਾਵੇਗਾ। ਲੜਨ ਵਾਲੇ 300, ਸਮਾਂ 8 ਮਹੀਨਾ, ਫੌਜ ਦੀ ਗਿਣਤੀ 60,000, ਕੀਤਾ ਕੀ ਜੇ? ਇਹ ਲੜੇ ਤੁਹਾਡੇ ਨਾਲ ਇੰਨੀ ਵੱਡੀ ਫੌਜ ਦੇ ਅੱਗੇ 8 ਮਹੀਨੇ ਇਹ ਟਿਕ ਗਏ ਨੇ। ਗੱਲ ਫਿਰ ਉੱਥੇ ਹੈ, ਜ਼ਮੀਰਾਂ ਲੜ ਰਹੀਆਂ ਨੇ ਸ਼ਮਸ਼ੀਰਾਂ ਦੇ ਨਾਲ। ਹਰ ਲੜ ਵਾਲੀ ਸ਼ਮਸ਼ੀਰ ਦੇ ਪਿੱਛੇ ਜ਼ਮੀਰ ਖੜੀ ਹੈ। ਇਹ ਸਿਰਫ ਕਹਿੰਦਾ ਫਿਰ ਕਹਿੰਦਾ ਜਨਤਕ ਤੌਰ ਤੇ ਫਰਮਾਨ ਜਾਰੀ ਕਰ। ਉਹਦਾ ਜ਼ਿਕਰ ਵੀ ਮਿਲਦਾ ਵੀਰ ਜੀ ਨੇ ਜਿਹੜਾ ਸਰੋਤ ਕੀਤਾ, ਨਾਨਕ ਪ੍ਰਸਤਾਂ ਬਾ ਕਤਲ ਰਸਾਨੰਦ। ਨਾਨਕ ਪ੍ਰਸਤ ਜਿਹੜੇ ਨੇ ਸਿਰ ਵੱਢ ਕੇ ਲਿਆ। ਆਮ ਘਰਾਂ ਦੇ ਵਿੱਚ ਆਮ ਖੇਤੀਬਾੜੀ ਕਰਦੇ ਸਿੱਖਾਂ ਦੇ ਸਿਰ ਵੱਢੇ ਗਏ, ਨੇਜਿਆਂ ਤੇ ਟੱਗੇ ਗਏ ਗਿਣਤੀ ਵਧਾਉਣ ਦੇ ਵਾਸਤੇ, ਸਾਹਮਣੇ ਪੇਸ਼ ਕੀਤੇ ਗਏ। ਤੇ 700 ਸਿੰਘ ਜਿਹੜੇ ਨੇ ਇਹਨਾਂ ਨੂੰ ਕੈਦ ਕੀਤਾ ਗਿਆ, ਦਿੱਲੀ ਦੀ ਕੋਤਵਾਲੀ ਦੇ ਵਿੱਚ ਹਵਾਲੇ ਕਰ ਦਿੱਤਾ ਸਰਬਰਾਹ ਖਾਨ ਦੇ। ਤੇ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਦੇ ਨਾਲ ਦੇ ਜਰਨੈਲ ਆਲੀ ਸਿੰਘ, ਮਾਲੀ ਸਿੰਘ, ਗੁਲਾਬ ਸਿੰਘ ਮੀਰ ਬਖਸ਼ੀ, ਬਾਜ ਸਿੰਘ, ਕੌਰ ਸਿੰਘ, ਭਗਵੰਤ ਸਿੰਘ, ਰਣ ਸਿੰਘ, ਫਤਿਹ ਸਿੰਘ, ਅਮਰ ਸਿੰਘ, ਸ਼ੇਰਾ ਸਿੰਘ, ਵਿਸਾਖਾ ਸਿੰਘ, ਇਹਨਾਂ ਸਾਰਿਆਂ ਨੂੰ ਕੈਦ ਕਰ ਦਿੱਤਾ ਸਲੀਮਗੜ੍ਹ ਦੇ ਕਿਲੇ ਦੇ ਵਿੱਚ। 2 ਬਣ ਦਿੱਤੇ। ਜਿਹੜਾ 700 ਹੈ ਉਹਦੇ ਬਾਰੇ ਸਰਬਰਾਹ ਖਾਨ ਨੂੰ ਫਰਕਸੀਅਰ ਕਹਿੰਦਾ ਹੈ, ਸੁਨੇਹਾ ਭੇਜਦਾ ਅਮੀਰ ਖਾਨ ਦੇ ਰਾਹੀਂ। ਇਹਦਾ ਸਾਰਾ ਜ਼ਿਕਰ ਜਿਹੜਾ ਹੈ ਉਹ ਮੁਹੰਮਦ ਕਾਸਮ ਔਰੰਗਾਬਾਦੀ ਨੇ ਅਹਿਵਾਲ ਉਲ ਖਵਾਕੀਨ ਦੇ ਵਿੱਚ ਲਿਖਿਆ। ਹੁਣ ਪੰਜਾਬੀ ਚ ਅਨੁਵਾਦ ਹੋ ਚੁੱਕਾ, ਤੁਸੀਂ ਪੜ੍ਹ ਸਕਦੇ ਹੋ। ਕਹਿੰਦਾ ਕਿ ਇਹਨਾਂ ਦੇ ਵਿੱਚੋਂ 100 ਸਿੱਖ ਨੂੰ ਰੋਜ਼ ਕਤਲ ਕਰ ਦਿੱਤਾ ਜਾਂਦਾ। ਪਰ ਇੱਕ ਬੜੀ ਪਿਆਰੀ ਘਟਨਾ ਹਾਜ਼ੀ ਕਾਮਵਾਰ ਖਾਨ ਕਹਿੰਦਾ ਪਹਿਲਾ ਜਥਾ ਕਤਲ ਦੇ ਵਾਸਤੇ ਤਿਆਰ ਖੜਾ ਹੈ, ਜਲਾਲ ਤਲਵਾਰ ਲੈ ਕੇ ਖੜਾ ਹੈ, ਕਾਜ਼ੀ ਕੁਰਾਨ ਲੈ ਕੇ ਖੜਾ ਹੈ। ਗੱਲ ਬੜੀ ਸਿੱਧੀ ਹੈ, ਦੀਨੇ ਇਸਲਾਮ ਕਬੂਲ ਕਰ ਲੋ ਜਾਨ ਬਚ ਸਕਦੀ ਹੈ। ਪਰ ਇਹ 700 ਹੈ ਕਿਹੜੇ ਸਵਾਲ ਦਾ? ਇਹ ਉਹ ਨੇ ਜਿਹੜੇ ਆਮ ਪਿੰਡਾਂ ਦੇ ਵਿੱਚੋਂ ਗ੍ਰਿਫਤਾਰ ਕੀਤੇ ਪਏ, ਪਰ ਸਿਦਕ ਦੇ ਉੱਪਰ ਕਿੰਨੇ ਕਾਇਮ ਨੇ, ਵੇਖਣ ਵਾਲੀ ਗੱਲ ਇਹ ਹੈ। ਉਹ ਬੰਦਾ ਸਿੰਘ ਬਹਾਦਰ ਦੇ ਜਥੇ ਨਾਲ ਸੰਬੰਧ ਨਹੀਂ ਰੱਖਦੇ, ਪਰ ਉਹ ਸਿੱਖੀ ਨਾਲ ਕਿੰਨਾ ਸੰਬੰਧ ਰੱਖਦੇ ਨੇ, ਵੇਖਣ ਵਾਲੀ ਗੱਲ ਇਹ ਹੈ। ਅੱਜ ਜਿਹੜੀ ਵੀਰ ਜੀ ਨੇ ਗੱਲ ਕੀਤੀ ਬੰਦਿਆਂ ਨਾਲ ਜੁੜ ਕੇ, ਜੁੜਨਾ ਤੇ ਗੁਰੂ ਦੇ ਨਾਲ ਸੀ। ਜਦੋਂ ਬੰਦਿਆਂ ਨਾਲ ਜੁੜ ਗਏ ਤੇ ਫਿਰ ਜਥੇਬੰਦੀ ਪੰਥ ਤੋਂ ਵੱਡੀ ਲੱਗਦੀ ਹੈ, ਪਰ ਜਦੋਂ ਪੰਥ ਨਾਲ ਜੁੜੋਗੇ ਫਿਰ ਗ੍ਰੰਥ ਵੱਡਾ ਲੱਗੇਗਾ। ਗੱਲ ਸ਼ਬਦ ਦੀ, ਗੱਲ ਵਿਚਾਰ। ਇਹ ਉਹ ਨੇ ਜਿਹੜੇ ਗ੍ਰਿਫਤਾਰ ਕੀਤੇ ਗਏ। ਸਾਹਮਣੇ ਕਾਜ਼ੀ ਸਵਾਲ ਕਰਦਾ ਹੈ ਸਰਬਰਾਹ ਖਾਨ ਨੂੰ, ਕਹਿੰਦਾ ਵੇਖੋ
ਜਾਨ ਬਚਾਉਣ ਦੇ ਵਾਸਤੇ ਪੇਸ਼ਕਸ਼ ਹੈ। ਜਿਹੜਾ ਵੀ ਮੁਕੱਦਸ ਕੁਰਾਨ ਸ਼ਰੀਫ ਦੇ ਵਿੱਚੋਂ ਕਲਮਾ ਪੜ੍ਹ ਕੇ ਦੀਨ ਇਸਲਾਮ ਨੂੰ ਕਬੂਲ ਕਰ ਲਵੇ, ਇੱਧਰ ਆ ਜਾਵੇ, ਜਾਨ ਬਚ ਸਕਦੀ ਹੈ। ਜਿਨ੍ਹੇ ਦੀਨ ਇਸਲਾਮ ਨਹੀਂ ਕਬੂਲ ਕਰਨਾ, ਉਹ ਕੁਰਾਨ ਛੱਡ ਕੇ ਕਿਰਪਾਨ ਵਾਲੇ ਪਾਸੇ ਚਲੇ ਜਾ, ਜਲਾਦ ਹਾਜ਼ਰ ਹੈ। ਸਿਰ ਅੱਗੇ ਹੋਇਆ, ਜਲਾਦ ਵਾਲੇ ਪਾਸੇ ਗਿਆ, ਸਿਰ ਝੁਕਾ ਦਿੱਤਾ। ਕਿਸੇ ਨੇ ਉਹਨੂੰ ਲੱਕੜੀ ਦੇ ਚੌਕਟੇ 'ਚ ਨਹੀਂ ਪਾਇਆ, ਕਿਸੇ ਨੇ ਉਹਦੀਆਂ ਬਾਹਾਂ ਨਹੀਂ ਫੜੀਆਂ, ਉਹਨੇ ਸਿਰ ਝੁਕਾ ਦਿੱਤਾ। ਤਲਵਾਰ ਚਲਾ, ਤਲਵਾਰ ਚੱਲੀ, ਸਿਰ ਧੜ ਤੋਂ ਜੁਦਾ, ਦੂਜਾ ਆਇਆ ਸਿਰ ਧੜ ਤੋਂ ਜੁਦਾ, ਤੀਜਾ ਆਇਆ ਸਿਰ ਝੜ ਤੋਂ ਜੁਦਾ। ਅਖੀਰ ਇੱਕ ਬਜ਼ੁਰਗ ਨੇ ਹੱਥ ਖੜਾ ਕੀਤਾ, ਕਹਿੰਦਾ ਸਰਬਰਾ ਖਾਨ ਮੇਰੀ ਇੱਕ ਮੰਗ ਹੈ। ਸਰਬਰਾ ਖਾਨ ਖੁਸ਼ ਹੋ ਗਿਆ, ਬੜੀ ਵਧੀਆ ਗੱਲ ਹੈ। ਮੌਤ ਦੇ ਵਿੱਚ, ਮਕਤਲ ਦੇ ਵਿੱਚ ਖੜੇ ਬੰਦੇ ਦੀ ਮੰਗ ਜ਼ਿੰਦਗੀ ਹੋ ਸਕਦੀ ਹੈ, ਇਹਨਾਂ 3 ਕਤਲਾਂ ਨੂੰ ਵੇਖ ਕੇ ਸ਼ਾਇਦ ਜ਼ਿੰਦਗੀ ਦੀ ਮੰਗ ਹੋਵੇਗੀ। ਕਹਿੰਦਾ ਕੀ ਹੈ? ਕਹਿੰਦਾ ਇੰਜ ਨਹੀਂ ਦੱਸਣੀ, ਆਪਣੇ ਕਾਜ਼ੀ ਨੂੰ ਕਿਹਾ ਮੁਕੱਦਸ ਕੁਰਾਨ ਸ਼ਰੀਫ ਦਾ ਇਕਰਾਰ ਕਰੇ ਕਿ ਜਿਹੜੀ ਮੇਰੀ ਮੰਗ ਹੈ ਪ੍ਰਵਾਨ ਕੀਤੀ ਜਾਵੇਗੀ। ਕਿਉਂ? ਕਿਉਂਕਿ ਤੁਹਾਡੀ ਟਰਕਿਸ਼ ਪਰੰਪਰਾ ਜਿਹੜੀ ਉਹ ਵੀ ਕਹਿੰਦੀ ਹੈ ਕਿ ਮਰਨ ਵਾਲੇ ਬੰਦੇ ਦੀ ਇੱਛਾ ਪੁੱਛਦੀ ਜਾਵੇ। ਮਰਨਾ ਤੇ ਅਸੀਂ ਹੈ, ਇੱਛਾ ਪੁੱਛ। ਕਹਿੰਦਾ ਠੀਕ ਹੈ, ਮੈਂ ਮੁਕੱਦਸ ਕੁਰਾਨ ਸ਼ਰੀਫ ਦੇ ਸਾਹਮਣੇ ਪ੍ਰਣ ਕਰਦਾ, ਤੇਰੀ ਇੱਛਾ ਪੂਰੀ ਕੀਤੀ ਜਾਵੇਗੀ। ਕਹਿੰਦਾ ਫਿਰ ਮੇਰੀ ਇੱਛਾ ਇਹ ਹੈ ਕਿ ਤੂੰ ਬਾਰ-ਬਾਰ ਕੱਲੇ-ਕੱਲੇ ਨੂੰ ਪੁੱਛ ਕੇ ਦੀਨੇ ਇਸਲਾਮ ਕਬੂਲ ਕਰਨਾ ਹੈ ਕਿ ਜਾਨ ਗਵਾਉਣੀ ਹੈ, ਆਪਣਾ ਤੇ ਸਾਡਾ ਵਕਤ ਬਰਬਾਦ ਨਾ ਕਰ। ਮੈਂ ਜਿੰਨੇ ਲੱਗੇ ਸਾਰਿਆਂ ਦਾ ਫੈਸਲਾ ਸੁਣਾ ਦਿੰਦਾ, ਅਸੀਂ ਕੁਰਾਨ ਦੇ ਨਹੀਂ ਕਿਰਪਾਨ ਵਾਲੇ ਪਾਸੇ ਜਾਣਾ। ਅਸੀਂ ਸਾਰਿਆਂ ਦੀ ਸ਼ਹਾਦਤ ਪ੍ਰਾਪਤ ਕਰਨੀ, ਤਲਵਾਰਾਂ ਚੱਲੀਆਂ। ਦੁਨੀਆ ਦੇ ਇਤਿਹਾਸ ਦੇ ਵਿੱਚ ਵਿਲੱਖਣ ਮਿਸਾਲ ਹੈ ਕਿ 740 ਦੇ ਵਿੱਚੋਂ ਕੋਈ ਇੱਕ ਵੀ ਦੀਨ ਇਸਲਾਮ ਕਬੂਲ ਨਹੀਂ ਕਰਦਾ। ਇਹਦੇ ਤੋਂ ਵੱਡੀ ਮਿਸਾਲ ਕੀ ਹੋ ਸਕਦੀ ਕਿ 740 ਆਮ ਪਿੰਡਾਂ ਚੋਂ ਫੜੇ ਹੋਏ ਸਿੱਖ, ਜਿਨ੍ਹਾਂ ਵਿੱਚੋਂ ਕੁਝ ਤਾਂ ਯੋਧੇ ਹੋਣਗੇ ਜਿਹੜੇ ਗੁਰਦਾਸ ਨੰਗਲ ਦੀ ਗੜੀ ਦੇ, ਪਰ ਇੱਕ ਵੀ ਸਿੱਖ ਦੀਨ ਇਸਲਾਮ ਕਬੂਲ ਨਹੀਂ ਕਰਦਾ। ਅਖੀਰ ਖਾਸਾ ਬਖਤਿਆਰ ਕਾਕੀ ਦੀ ਦਰਗਾਹ ਦੇ ਸਾਹਮਣੇ ਬਾਬਾ ਬੰਦਾ ਸਿੰਘ ਬਹਾਦਰ ਤੇ ਉਸਦੇ ਜਰਨੈਲ ਖੜੇ, ਹੱਥਾਂ ਦੇ ਵਿੱਚ ਹੱਥ ਕੜੀਆਂ ਨੇ, ਪੈਰਾਂ 'ਚ ਬੇੜੀਆਂ ਨੇ, ਤੇ ਨਾਲ ਜਰਨੈਲ ਜਿਹੜੇ ਨੇ ਜੰਜੀਰਾਂ ਦੇ ਵਿੱਚ ਪਾ ਕੇ ਖੜੇ ਨੇ। ਬਾਜ ਸਿੰਘ ਖੜਾ, ਆਲੀ ਸਿੰਘ, ਮਾਲੀ ਸਿੰਘ, ਗੁਲਾਬ ਸਿੰਘ, ਰਣ ਸਿੰਘ, ਫਤਿਹ ਸਿੰਘ, ਉਹਦੇ ਸਾਰੇ ਜਰਨੈਲ ਖੜੇ ਨੇ। ਸਾਹਮਣੇ ਬੈਠਾ ਸਰਬਰਾ ਖਾਨ। ਕੁਝ ਸਾਡੇ ਇਤਿਹਾਸਕਾਰ ਲਿਖਦੇ ਨੇ ਫਰਕਸੀਅਰ, ਪਰ ਜਿੰਨੇ ਫਾਰਸੀ ਦੇ ਸਰੋਤ ਨੇ ਜਿਨ੍ਹਾਂ ਦਾ ਜ਼ਿਕਰ ਵੀਰ ਜੀ ਨੇ ਵੀ ਕੀਤਾ, ਇਸ ਕਤਲੇਆਮ ਨੂੰ ਵੇਖਣ ਦੇ ਵਿੱਚ ਫਰਕਸੀਅਰ ਸ਼ਾਇਦ ਨਹੀਂ ਸੀ, ਪਰ ਸਾਡੇ ਇਤਿਹਾਸਕਾਰ ਕਹਿੰਦੇ ਨੇ ਫਰਕਸੀਅਰ ਵੀ ਉੱਥੇ ਸੀ। ਪਰ ਫਰਕਸੀਅਰ ਹੋਵੇ ਜਾਂ ਸਰਬਰਾ ਖਾਨ ਹੋਵੇ, ਕਤਲੇਆਮ ਤਾਂ ਹੋਇਆ, ਤੇ ਕਿਵੇਂ ਹੋਇਆ ਗੱਲ ਉਹ ਹੈ। ਉਸ ਵੇਲੇ ਜਦੋਂ ਸਰਹੰਦ ਫਤਿਹ ਕੀਤੀ ਸੀ ਤੇ ਸਰਹੰਦ ਦਾ ਜਿਹੜਾ ਗਵਰਨਰ ਹੈ ਇਹ ਬਣਾਇਆ ਗਿਆ ਸੀ ਬਾਜ ਸਿੰਘ। ਵੀਰ ਜੀ ਨੇ ਗੱਲ ਕੀਤੀ ਸੀ ਆਜ਼ਾਦ ਮਰਦ। ਇਹ ਜਿਹੜੇ 5 ਭੇਜੇ ਗਏ, ਇਹਨਾਂ 'ਚ ਜਿਹੜੇ ਆਜ਼ਾਦ ਮਰਦ ਸੀ ਉਹਨਾਂ ਦਾ ਪਿਛੋਕੜ ਜਾਣਦੇ ਆਪਾਂ। ਭਗਵੰਤ ਸਿੰਘ, ਕੌਰ ਸਿੰਘ, ਬਾਜ ਸਿੰਘ, 3 ਸਕੇ ਭਰਾ। ਇਹਨਾਂ ਬੰਦਿਆਂ ਨੇ ਖੁਸ਼ਹਾਲ ਖਾਨ ਖੱਟਕ ਦੇ ਨਾਲ ਮਿਲ ਕੇ ਔਰੰਗਜ਼ੇਬ ਦੇ ਖਿਲਾਫ ਬਗਾਵਤ ਕਰਕੇ ਅਟਕ ਦੇ ਕੋਲ ਇੱਕ ਰਿਆਸਤ ਕਾਇਮ ਕਰ ਲਈ ਸੀ। ਤੇ ਔਰੰਗਜ਼ੇਬ ਇੰਨਾ ਪ੍ਰਭਾਵਿਤ ਹੋ ਗਿਆ ਸੀ ਕਿ ਅਹਿਕਾਮੇ ਦਰਬਾਰੇ ਆਪਣਾ ਅਹਿਕਾਮੇ ਆਲਮਗੀਰੀ ਦੇ ਵਿੱਚ ਉਹ ਲਿਖਦਾ ਹੈ ਕਿ ਦੱਖਣ ਦੇ ਵਿੱਚ ਜਦੋਂ ਭਾਗੂ ਵਣਜਾਰਾ, ਅਜੇ ਭਗਵੰਤ ਸਿੰਘ ਨਹੀਂ ਬਣਿਆ, ਜਦੋਂ ਭਾਗੂ ਵਣਜਾਰਾ ਮੇਰੇ ਦਰਬਾਰ ਦੇ ਵਿੱਚ ਆਇਆ ਤੇ ਮੈਂ ਉਹਨੂੰ ਪਤਾ ਕੀ ਕਿਹਾ, ਈ ਦਰਬਾਰੇ ਮੀ ਦਰਬਾਰੇ ਨਾ ਉਮੀਦੀ ਨੇਸਤ ਸਦਬਾਰ ਅਗਰ ਤੌਬਾ ਕਰਦਮ ਬਾਜ਼ ਆ। ਗੱਲ ਇੱਥੇ ਹੈ ਕਿ ਇਹ ਭਗਵੰਤ ਸਿਆ, ਇਹ ਭਗਵੰਤ ਤੋਂ ਜੇ ਅੰਮ੍ਰਿਤ ਨਹੀਂ ਛਕਿਆ, ਇਹ ਭਗਵੰਤ ਮੈਂ ਤੇਰੇ ਵਰਗਾ ਮਰਦ ਨਹੀਂ ਵੇਖਿਆ। ਤੇਰੇ ਵਰਗਾ ਮਰਦ ਇੱਕ ਤੇ ਕੀ 100 ਗੁਨਾਹ ਕਰੇ ਤਾਂ ਵੀ ਔਰੰਗਜ਼ੇਬ ਨੂੰ ਸਜ਼ਾ ਨਹੀਂ ਜਾ ਸਕਦਾ। ਤੇਰੇ 'ਚ ਮਰਦਾਂ ਵਾਲੇ ਗੁਣ ਨੇ। ਗੱਲ ਫੇਰ ਆ ਗਈ, ਮਰਦ ਕੇਵਲ ਬੰਦੇ ਦਾ ਸਮਾਨ ਅਰਥਕ ਸ਼ਬਦ ਨਹੀਂ, ਮਰਦ ਸ਼ਬਦ ਤੁਹਾਡੀ ਬਹਾਦਰੀ ਚੋਂ ਪੈਦਾ ਹੁੰਦਾ। ਕਹਿੰਦਾ ਤੂੰ ਸ਼ੇਰ ਮਰਦ ਹੈ, ਤੇਰੇ ਵਰਗਾ ਮਰਦ 4 ਹੋਰ ਵੀ ਗੁਨਾਹ ਕਰ ਦਵੇ ਨਾ ਤੇ ਮੈਂ ਸਜ਼ਾ ਨਹੀਂ ਦੇਣੀ, ਕਿਉਂਕਿ ਤੇਰੇ 'ਚ ਮਰਦ ਹੋਣ ਦਾ ਗੁਣ ਹੈ। ਇਹ ਆਜ਼ਾਦ ਮਰਦ ਭੇਜੇ ਨੇ ਗੁਰੂ ਪਾਤਸ਼ਾਹ। ਇਹ 3 ਭਰਾ ਖੰਡੇ ਬਾਟੇ ਦੀ ਬਾਹੂ ਲੈ ਕੇ ਬਣਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਚੱਲਣ ਵਾਲੇ 5 ਸਿੰਘਾਂ ਦੇ ਵਿੱਚੋਂ। ਹੁਣ ਅਸੀਂ ਆਪਣਾ, ਤੁਸੀਂ ਅਲੀਟ ਕਲਾਸ ਜਿਹੜੀ ਉਹ ਤੇ ਵੇਖੋ, ਬੰਦਾ ਸਿੰਘ ਬਹਾਦਰ ਦੇ ਨਾਲ ਕੌਣ ਨੇ? ਜਿਹੜਾ ਉਸ ਸਮੇਂ ਵਜ਼ੀਰ ਖਾਨ ਹੈ ਉਹ ਤਾਂ 3000 ਹੀ ਮਨਸਬਦਾਰ ਹੈ, ਤੇ ਉਹਦੇ ਨਾਲ ਲੜਨ ਦੇ ਵਾਸਤੇ ਜਿਹੜਾ ਬੰਦਾ ਸਿੰਘ ਬਹਾਦਰ ਦੇ ਨਾਲ 5 ਸਿੰਘਾਂ ਦੇ ਰੂਪ 'ਚ ਆ ਰਿਹਾ ਭਗਵੰਤ ਸਿੰਘ, ਉਹ 5000 ਹੀ ਮਨਸਬਦਾਰ। ਕਿਹੜੀ ਉਸ ਸਮੇਂ ਦੀ ਅਲੀਟ ਕਲਾਸ ਹੈ ਜਿਹੜੀ ਸੰਘਰਸ਼ ਦੇ ਵਿੱਚ ਸ਼ਾਮਲ ਹੁੰਦੀ ਹੈ, ਜਿਹੜੀ ਗੁਰੂ ਦੀ ਪਰੰਪਰਾ ਤੋਂ
ਨਾਲ ਜੁੜੀ ਹੋਈ ਹੈ, ਕਿਉਂਕਿ ਇਹ ਜਿਹੜੇ ਨੇ ਭਗਵੰਤ ਸਿੰਘ, ਬਾਜ ਸਿੰਘ ਤੇ ਕੌਰ ਸਿੰਘ, ਇਹ ਭਾਈ ਮਨੀ ਸਿੰਘ ਦੇ ਭਤੀਜੇ ਨੇ। ਇਹਨਾਂ ਪਰੰਪਰਾਵਾਂ ਨੂੰ ਸਮਝਣ ਦਾ ਯਤਨ ਕਰੀਏ। ਸੋ ਉਸ ਵੇਲੇ ਸਰਬਰਾਹ ਕਹਿੰਦਾ ਬਾਜ ਸਿੰਘ ਕਿਹੜਾ ਤੁਹਾਡੇ ਚੋਂ, ਜਿਹਨੂੰ ਸਰਹੰਦ ਦਾ ਗਵਰਨਰ ਬਣਾਇਆ ਸੀ, ਜਿਹਨੇ ਘੋੜੇ ਤੇ ਜਿਹੜੇ ਵਜ਼ੀਰ ਖਾਨ ਨੂੰ ਚੀਰ ਕੇ 2 ਹਿੱਸਿਆਂ 'ਚ ਜ਼ਮੀਨ ਤੇ ਸੁੱਟ ਦਿੱਤਾ, ਉਹ ਬਾਜ ਸਿੰਘ ਕਿਹੜਾ ਹੈ? ਬਾਜ ਸਿੰਘ ਸਾਹਮਣੇ ਖੜਾ ਕਹਿੰਦਾ ਮੈਨੂੰ ਬਾਜ ਸਿੰਘ ਕਹਿੰਦਾ ਬਾਜ ਸਿੰਘ ਅੱਜ ਤੇਰੀ ਦਲੇਰੀ ਕਿੱਥੇ ਗਈ, ਅੱਜ ਤੇਰੀ ਬਹਾਦਰੀ ਕਿੱਥੇ ਗਈ? ਬਾਜ ਸਿੰਘ ਕਹਿੰਦਾ ਕਿ ਪੈਰਾਂ 'ਚ ਬੇੜੀਆਂ ਤੇ ਹੱਥਾਂ 'ਚ ਹੱਥ ਘੜੀਆਂ ਨੇ, ਪਰ ਮੈਂ ਤੈਨੂੰ ਕਹਿੰਦਾ ਬਾਦਸ਼ਾਹ ਜੇ ਕਿਤੇ ਦਲੇਰੀ ਪਰਖਣੀ ਹੈ ਨਾ ਤਾਂ ਇਸ ਮਰਦ ਦੀ ਹੱਥ ਘੜੀ ਖੋਲ ਕੇ ਰੱਖ। ਇਹ ਤਸਵੀਰ ਅੰਮ੍ਰਿਤਸਰ ਅਜਾਇਬ ਘਰ 'ਚ ਲੱਗੀ। ਹੁਣ ਜਦੋਂ ਰਾਜੇ ਨੂੰ ਮੰਗਾਰਿਆ ਜਾਵੇ ਕਿ ਜੇ ਮਰਦੇ ਤੇ ਹੱਥ ਘੜੀ ਖੋਲ ਕੇ ਵਿਖਾ, ਫਿਰ ਰਾਜੇ ਦੀ ਵੀ ਅੰਤਰਾਤਮਾ ਜਾਗਦੀ ਹੈ, ਮਰਦਾ ਉਹ ਗੁਣਾ ਜਾਗਦਾ। ਉਹ ਕਹਿੰਦਾ ਖੋਲੋ ਇਹਦੀ ਹੱਥ ਘੜੀ। 25,000 ਫੌਜ ਦਾ ਘੇਰਾ ਖਵਾਜਾ ਬਖਤਿਆਰ ਕਾਕੀ ਦੀ ਦਰਗਾਹ ਤੋਂ ਲੈ ਕੇ ਬਹਾਦਰ ਸ਼ਾਹ ਦੀ ਕਬਰ ਤੱਕ ਕੀ ਕਰ ਲੂਗਾ? ਜਦੋਂ ਬਾਜ ਸਿੰਘ ਦੀ ਹੱਥ ਘੜੀ ਖੋਲਣ ਦੇ ਵਾਸਤੇ ਅਮੀਨ ਖਾਨ ਦੇ ਹੁਕਮਾਂ ਦੇ ਵਿੱਚ ਇੱਕ ਸਿਪਾਹੀ ਅੱਗੇ ਹੋਇਆ ਤੇ ਬਾਜ ਸਿੰਘ ਨੇ ਐਸਾ ਝਟਕਾ ਮਾਰਿਆ ਖੁੱਲੀ ਹੋਈ ਹੱਥ ਘੜੀ ਦੇ ਨਾਲ, ਉਹਦੀ ਸ਼ਮਸ਼ੀਰ ਨੂੰ ਉਹਦੇ ਮਿਆਨ ਚੋਂ ਕੱਢ ਕੇ ਸਿਰ ਧੜ ਤੋਂ ਜੁਦਾ ਕਰ ਦਿੱਤਾ। ਇਤਿਹਾਸਕਾਰ ਕਹਿੰਦੇ ਨੇ ਕਿ 13 ਸਿਪਾਹੀਆਂ ਦੇ ਸਿਰ ਉਸਨੇ ਧੜ ਤੋਂ ਜੁਦਾ ਕਰਕੇ ਜ਼ਮੀਨ ਤੇ ਸੁੱਟ ਦਿੱਤੇ ਤੇ ਬਾਦਸ਼ਾਹ ਤਖਤ ਤੋਂ ਉੱਠ ਕੇ ਭੱਜ ਗਿਆ। ਇਹ ਹੈ ਬਾਜ ਸਿੰਘ। ਅਖੀਰ ਬਾਜ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਬਾਜ ਸਿੰਘ ਦਾ ਸਿਰ ਧੜ ਤੋਂ ਜੁਦਾ ਕਰਕੇ ਨੀਚੇ ਤੇ ਕਰਕੇ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਕਰ ਦਿੱਤਾ। ਭਗਵੰਤ ਸਿੰਘ, ਕੌਰ ਸਿੰਘ, ਬਾਜ ਸਿੰਘ, ਰਣ ਸਿੰਘ, ਫਤਿਹ ਸਿੰਘ, ਆਲੀ ਸਿੰਘ, ਮਾਲੀ ਸਿੰਘ, ਗੁਲਾਬ ਸਿੰਘ, ਰਤਨ ਸਿੰਘ, ਅਮਰ ਸਿੰਘ, ਇਹਨਾਂ ਸਾਰੇ ਸਿੰਘਾਂ ਦੇ ਸਿਰ ਧੜ ਤੋਂ ਜੁਦਾ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਆਲੇ ਦੁਆਲੇ ਨੇਜਿਆਂ ਦੇ ਉੱਪਰ ਟੰਗ ਕੇ ਵਾੜ ਬਣਾ ਦਿੱਤੀ ਹੈ ਤੇ ਕੌਮ ਦਾ ਜਰਨੈਲ ਨੇਤਰ ਬੰਦ ਕਰਕੇ ਬੈਠਾ। ਫਰਕ ਸੀ ਸਰਬਰਾਹ ਖਾਨ ਉੱਥੇ ਨੇ। ਉਹ ਕਹਿੰਦਾ ਬੰਦਾ ਸਿੰਘ ਅੱਖਾਂ ਕਿਉਂ ਬੰਦ ਕਰਦੀਆਂ? ਕੀ ਹੁਣ ਆਪਣੇ ਜਰਨੈਲਾਂ ਦੇ ਨੇਜਿਆਂ ਦੇ ਉੱਪਰ ਟੰਗੇ ਹੋਏ ਸਿਰ ਨਹੀਂ ਵੇਖੇਗੇ? ਕੀ ਗੱਲ ਜ਼ਮੀਨ ਦੇ ਉੱਪਰ ਤੜਫਦੇ ਹੋਏ ਧੜ ਨਹੀਂ ਵੇਖੇਗੇ? ਕੀ ਗੱਲ ਜ਼ਮੀਨ ਦੇ ਉੱਪਰ ਵਿਛਿਆ ਹੋਇਆ ਖੂਨ ਦਾ ਗਲੀਚਾ ਨਹੀਂ ਵੇਖਿਆ ਗਿਆ? ਅੱਖਾਂ ਕਿਉਂ ਬੰਦ ਕਰ ਲਈਆਂ ਨੇ? ਬਦਲਾ ਜਿਸ ਨੇ ਕਦੀ ਹਿਰਨੀ ਦੇ ਬੱਚੇ ਵੇਖ ਕੇ ਅੱਖਾਂ ਬੰਦ ਕਰ ਲਈਆਂ ਸੀ, ਅੱਖਾਂ ਅੱਜ ਵੀ ਬੰਦ ਨੇ। ਕਤਲੇਆਮ ਅੱਜ ਵੀ ਹੋ ਰਿਹਾ, ਖੂਨ ਅੱਜ ਵੀ ਵਗ ਰਿਹਾ। ਕਹਿੰਦਾ ਅੱਖਾਂ ਕਿਉਂ ਬੰਦ ਕਰ ਲਈਆਂ ਨੇ? ਕਹਿੰਦਾ ਬਾਦਸ਼ਾਹ ਮੈਂ ਅੱਖਾਂ ਇਸ ਕਰਕੇ ਬੰਦ ਨਹੀਂ ਕੀਤੀਆਂ ਕਿ ਮੈਂ ਆਪਣੇ ਜਰਨੈਲਾਂ ਦੇ ਨੇਜਿਆਂ ਦੇ ਉੱਪਰ ਟੰਗੇ ਹੋਏ ਸਿਰ ਨਹੀਂ ਵੇਖ ਸਕਦਾ। ਮੈਂ ਅੱਖਾਂ ਇਸ ਕਰਕੇ ਬੰਦ ਨਹੀਂ ਕੀਤਾ ਕਿ ਮੈਂ ਜ਼ਮੀਨ ਤੇ ਬੇਤੜਫਦੇ ਧੜ ਨਹੀਂ ਵੇਖ ਸਕਦਾ, ਮੈਂ ਜ਼ਮੀਨ ਤੇ ਵਿਛਿਆ ਹੋਇਆ ਖੂਨ ਦਾ ਗਲੀਚਾ ਨਹੀਂ ਵੇਖ ਸਕਦਾ। ਉਹ ਬਾਦਸ਼ਾਹ ਮੈਂ ਤੇ ਅੱਖਾਂ ਬੰਦ ਕਰਕੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰ ਰਿਹਾ ਸੀ, ਪਾਤਸ਼ਾਹ ਕੀ ਗੁਨਾਹ ਹੋ ਗਿਆ ਜਿਹੜੇ ਮੇਰੇ ਤੋਂ ਬਾਅਦ ਦੇ ਵਿੱਚ ਧਰਮ 'ਚ ਆਏ, ਉਹ ਤੇਰੀ ਗੋਦ 'ਚ ਪਹਿਲਾਂ ਚਲੇ ਗਏ, ਮੈਨੂੰ ਦੇਰੀ ਕਿਉਂ ਕੀਤੀ ਜਾ ਰਹੀ ਹੈ? ਨਹੀਂ ਬੰਦਾ ਸਿੰਘ, ਤੈਨੂੰ ਮਕਾਉਣਾ ਨਹੀਂ, ਤੈਨੂੰ ਝੁਕਾਉਣਾ ਹੈ। ਤੈਨੂੰ ਮਕਾਉਣਾ ਤੇਰੀ ਜਿੱਤ ਹੈ, ਤੈਨੂੰ ਝੁਕਾਉਣਾ ਮੇਰੀ ਜਿੱਤ ਹੈ। ਦਰਬਾਰ ਖਾਨੇ ਦੇ ਵਿੱਚੋਂ ਰਤਨ ਚੰਦ ਦਰਬਾਰੀ, ਪੰਡਿਤ ਨਹਿਰੂ ਹੁਣਾਂ ਦਾ ਵਡੇਰਾ ਸੀ ਰਤਨ ਚੰਦ ਦਰਬਾਰੀ ਨੂੰ ਹੁਕਮ ਹੁੰਦਾ ਹੈ ਕਿ ਬੰਦਾ ਸਿੰਘ ਬਹਾਦਰ ਦਾ ਪੌਣੇ 4 ਸਾਲ ਦਾ ਪੁੱਤਰ ਦਰਬਾਰ ਖਾਨੇ ਚੋਂ ਲਿਆਂਦਾ ਸੀ। 8 ਮਹੀਨੇ ਬਾਅਦ ਪਿਤਾ ਤੇ ਪੁੱਤਰ ਆਪਸ ਤੱਕ ਰਹੇ ਨੇ। ਬਸ ਪਿਤਾ ਦੇ ਹੱਥਾਂ ਦੇ ਵਿੱਚ ਹੱਥ ਘੜੀਆਂ, ਪੈਰਾਂ 'ਚ ਬੇੜੀਆਂ 'ਚ ਆਪਣੇ ਪੁੱਤਰ ਨੂੰ ਗਲੇ ਨਹੀਂ ਲਗਾ ਸਕਦਾ, ਪਰ ਪੁੱਤਰ ਗੋਦ 'ਚ ਪਾ ਦਿੱਤਾ ਗਿਆ ਤੇ ਗੋਦ 'ਚ ਪਾ ਕੇ ਪੁੱਤਰ ਨੂੰ ਸਰਬਰਾਹ ਖਾਨ ਕਹਿੰਦਾ ਬੰਦਾ ਸਿੰਘ, ਉਹ ਤੂੰ ਨਨੌਤੇ ਦੇ ਪਠਾਨਾਂ ਦੇ ਕੱਲੇ ਮੁੰਡੇ ਜਿਹੜੇ ਸੀ ਮੈਦਾਨੇ ਜੰਗ 'ਚ ਆਪਣੀ ਤੀਰ ਤੇ ਕਮਾਨ ਦੇ ਨਾਲ ਜ਼ਮੀਨ ਤੇ ਸੁੱਟ ਦਿੱਤੇ ਸੀ। ਜੇ ਤੂੰ ਨਨੌਤੇ ਦੇ ਵਿੱਚ ਸਾਡੇ ਪਠਾਨਾਂ ਦੇ ਪੁੱਤ ਮਾਰੇ ਸੀ ਤੇ ਅੱਜ ਤੇਰਾ ਪੁੱਤ ਤੇਰੀ ਗੋਦ 'ਚ ਮੈਂ ਤੇਰੇ ਕੋਲੋਂ ਮਰਵਾਉਣਾ। ਬਾਬਾ ਬੰਦਾ ਸਿੰਘ ਬਹਾਦਰ ਦੀ ਗੋਦ ਦੇ ਵਿੱਚ ਉਹਦਾ ਪੁੱਤ। ਇਸ ਤਸਵੀਰ ਨੂੰ ਆਪਣੇ ਸਾਹਮਣੇ ਲਿਆ ਕੇ ਗੋਦ ਦੇ ਵਿੱਚ ਪੁੱਤਰ, ਜਲਾਦ ਪਿਤਾ ਦੀ ਇੱਕ ਬਾਂਹ ਖੋਲ ਰਿਹਾ, ਇੱਕ ਹੱਥ ਘੜੀ ਖੋਲ ਰਿਹਾ, ਪੁੱਤਰ ਨੂੰ ਪਿਆਰ ਕਰਨ ਵਾਸਤੇ ਨਹੀਂ, ਖੰਜਰ ਫੜਾਉਣ ਦੇ ਵਾਸਤੇ ਆਪਣੇ ਪੁੱਤਰ ਨੂੰ ਆਪ ਚਬਾ ਕਰ। ਬੰਦਾ ਸਿੰਘ ਬਹਾਦਰ ਦੇ ਸਾਹਮਣੇ ਰੱਖ ਕੇ ਖੰਜਰ, ਅਮੀਰ ਖਾਨ ਕਹਿੰਦਾ ਬਾਦਸ਼ਾਹ ਸਲਾਮਤ ਦਾ ਹੁਕਮ ਹੈ, ਆਪਣੇ ਪੁੱਤਰ ਨੂੰ ਆਪ ਜਿਬਾ ਕਰ। ਤੇ ਕੌਮ ਦੇ ਜਰਨੈਲ ਦਾ ਜਵਾਬ ਬੜਾ ਪਿਆਰਾ, ਕਿਤੇ ਆਪਣੇ ਪ੍ਰਾਤਨ ਸਰੋਤ ਪੰਥ ਪ੍ਰਕਾਸ਼ ਚੋਂ ਕਹਿੰਦਾ ਬਾਦਸ਼ਾਹ ਸਲਾਮਤ, ਮੇਰੀ ਗੋਦੀ 'ਚ ਮੇਰਾ ਪੁੱਤ ਪਿਆ ਤੇ ਜਿਸ ਗੁਰੂ ਨੇ ਮੈਨੂੰ ਖੰਡੇ ਬਾਟੇ ਦੀ ਪਹੁਲ ਦਿੱਤੀ ਸੀ, ਉਸਨੇ ਕਿਹਾ ਸੀ ਮਜਲੂਮ, ਮਾਸੂਮ, ਨਿਹੱਥੇ ਤੇ ਔਰਤ ਦੇ ਉੱਪਰ ਵਾਰ ਨਹੀਂ ਕਰਨਾ। ਸੱਚ ਜਾਣੀ ਤੂੰ ਮੇਰਾ ਦੁਸ਼ਮਣ ਹੈ, ਜੇ ਕਿਤੇ ਮੇਰੀ ਗੋਦੀ 'ਚ ਤੇਰਾ ਪੁੱਤ ਪਿਆ ਹੁੰਦਾ ਮੈਂ ਤਾਂ ਵੀ ਜਵਾਨਾ ਕਰਦਾ, ਇਹ ਤੇ ਮੇਰਾ ਆਪਣਾ, ਮੈਂ ਤਾਂ ਵੀ ਜਵਾਨਾ ਕਰਦਾ। ਉਸ ਵੇਲੇ ਹੁਕਮ ਦਿੱਤਾ ਗਿਆ ਕਿ ਇਹਦੇ ਪੁੱਤਰ ਨੂੰ ਜ਼ਿਬਾ ਕੀਤਾ ਜਾਵੇ। ਪੁੱਤਰ ਦਾ ਸਿਰ ਬਾਪ ਦੀ ਗੋਦ ਦੇ ਵਿੱਚ
ਜਲਾਦ ਜਿਬਾ ਕਰ ਰਿਹਾ, ਛਾਤੀ ਤੇ ਖੰਜਰ ਚੱਲਿਆ, ਖੂਨ ਦੇ ਫੁਹਾਰੇ ਛੁੱਟ ਪਏ, ਉਹਦੀਆਂ ਚੀਕਾਂ ਦੇ ਨਾਲ ਅਸਮਾਨ ਗੂੰਜ ਉੱਠਿਆ, ਉਹਦੇ ਜਿਸਮ ਦੇ ਛੋਟੇ ਛੋਟੇ ਟੁਕੜੇ ਕਰਕੇ ਉਹਦੀਆਂ ਆਂਦਰਾਂ ਦਾ ਹਾਰ ਬਣਾ ਕੇ ਬੰਦਾ ਸਿੰਘ ਬਹਾਦਰ ਦੇ ਗਲ 'ਚ ਪਾ ਦਿੱਤਾ। ਉਹਦਾ ਧੜਕਦਾ ਹੋਇਆ ਦਿਲ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਧੁੰਨ ਦਿੱਤਾ। ਸੋਚੋ ਕੀ ਹੋਇਆ। ਉਹਦਾ ਧੜਕਦਾ ਹੋਇਆ ਦਿਲ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਹੈ। ਉਹਦਾ ਖੂਨ ਬੰਦਾ ਸਿੰਘ ਬਹਾਦਰ ਦੇ ਚਿਹਰੇ ਤੇ ਮਲ ਦਿੱਤਾ। ਉਹਦਾ ਕੱਟਿਆ ਹੋਇਆ ਸਿਰ ਬੰਦਾ ਸਿੰਘ ਬਹਾਦਰ ਦੀ ਗੋਦੀ 'ਚ ਰੱਖਿਆ, ਨੇਤਰ ਬੰਦ ਕਰਕੇ ਕੌਮ ਦਾ ਜ਼ਰਨੈਲ ਬੈਠਾ ਸਰਬਰਾਹ ਕਰਕੇ ਦਾ ਬੰਦਾ ਸਿੰਘ, ਤੇਰੀ ਗੁਣ ਦਾ ਆਖਰੀ ਚਿਰਾਗ ਵੀ ਬੁਝ ਗਿਆ, ਤੇਰੇ ਪੁੱਤਰ ਦਾ ਸਿਰ ਤੇਰੀ ਗੋਦ ਦੇ ਵਿੱਚ। ਉਹ ਗੱਲ ਕਰ ਰਿਹਾ ਤੇ ਬੰਦਾ ਸਿੰਘ ਮੁਸਕਰਾ ਰਿਹਾ। ਕਹਿੰਦਾ ਬੰਦਾ ਸਿੰਘ ਮੁਸਕਰਾ ਕਿਉਂ ਰਿਹਾ? ਕੁਲ ਦਾ ਚਿਰਾਗ ਬੁਝ ਗਿਆ, ਤੇਰੇ ਪੁੱਤਰ ਦਾ ਸਿਰ ਤੇਰੀ ਗੋਦੀ 'ਚ ਪਿਆ, ਹੁਣ ਤਾਂ ਦੀਨ ਇਸਲਾਮ ਕਬੂਲ ਕਰ ਲੈ। ਖਿੜ ਕੇ ਹੱਸਿਆ ਕੌਮ ਦਾ ਜ਼ਰਨੈਲ। ਕਹਿੰਦਾ ਬਾਦਸ਼ਾਹ, ਉਹ ਮੈਂ ਤੇ ਇਸ ਕਰਕੇ ਮੁਸਕਰਾ ਰਿਹਾ, ਜਿਸ ਗੁਰੂ ਨੇ ਮੈਨੂੰ ਖੰਡੇ ਬਾਟੇ ਦੀ ਪਹੁਲ ਦਿੱਤੀ ਸੀ, ਉਹਨੇ ਮੇਰੀ ਝੋਲੀ 'ਚ ਆਪਣੇ 4 ਪੁੱਤਰਾਂ ਦੇ ਸਿਰ ਪਾਏ ਸੀ। ਅੱਜ ਮੈਂ ਸੁਰਖਰੂ ਹੋ ਗਿਆ ਹੀ, ਆਪਣੇ ਪੁੱਤਰ ਦਾ ਸਿਰ ਆਪਣੀ ਗੋਦ 'ਚ ਲੈ ਕੇ ਗੁਰੂ ਦੀ ਗੋਦ 'ਚ ਜਾ ਰਿਹਾ। ਸੁਰਖਰੂ ਹੋ ਗਏ। ਇਹ ਸੀ ਕੌਮ ਦਾ ਜਰਨੈਲ। ਵਕਤ ਨੇ ਜ਼ਿਆਦਾ ਲੈ ਕੇ ਕਿਵੇਂ ਦਾ ਜਾ ਸਕੇ। ਬਾਬਾ ਬੰਦਾ ਸਿੰਘ ਬਹਾਦਰ, ਮੈਨੂੰ ਲੱਗਦਾ ਕਿ ਇਹਦੀ ਜ਼ਿੰਦਗੀ ਦੇ ਉੱਪਰ ਬਹੁਤ ਕਾਰਜ ਕਰਨ ਦੀ ਲੋੜ ਹੈ, ਅਜੇ ਤੱਕ ਅਸੀਂ ਨਹੀਂ ਕਰ ਸਕੇ। ਬਹੁਤ ਜ਼ਿਆਦਾ। ਵੀਰ ਜੀ ਨੇ ਆਰੰਭ 'ਚ ਕਹੇ ਡਾਕਟਰ ਗੰਡਾ ਸਿੰਘ, ਡਾਕਟਰ ਗੰਡਾ ਸਿੰਘ ਤੋਂ ਬਾਅਦ ਅਜੇ ਕੋਈ ਅਗਲੀ ਲਾਈਨ ਨਹੀਂ ਖੁੱਲ੍ਹੀ। ਬਹੁਤ ਕੰਮ ਕਰਨ ਦੀ ਲੋੜ ਹੈ। ਬਹੁਤ ਵੱਡਾ ਕਾਰਜ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ। ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਿ ਇਹ ਕਾਰਜ ਕਰਵਾ ਰਹੇ। ਬੰਦਾ ਸਿੰਘ ਬਹਾਦਰ ਦੇ ਉੱਪਰ ਵੀ ਖੋਜ ਕਾਰਜ ਚੱਲ ਰਿਹਾ। ਹੁਣ ਤੱਕ 1800 ਪੰਨੇ ਜਿਹੜੇ ਨੇ ਉਹ ਲਿਖੇ ਜਾ ਚੁੱਕੇ, ਜਿੰਨੇ ਵੀ ਸਰੋਤ ਨੇ। ਬਹੁਤ ਜਲਦੀ ਅਰਪਿਤ ਕਰਾਂਗੇ। ਇਸ ਵਾਰੀ 1984 ਦੇ ਘੱਲੂਘਾਰੇ ਨੂੰ ਸਮਰਪਿਤ ਇੱਕ ਕਿਤਾਬ ਜਿਹੜੀ 84 ਦੇ ਬਾਰੇ ਸਭ ਤੋਂ ਵੱਡੀ ਕਿਤਾਬ ਹੈ। 1976 ਤੋਂ ਲੈ ਕੇ 1986 ਤੱਕ ਦੇ ਸਾਰੇ ਡਾਕੂਮੈਂਟ ਨੇ। ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕੀਤੀਆਂ, ਪੋਸਟਮਾਰਟਮ ਰਿਪੋਰਟਸ ਜਨਰਲ ਜੁਗੇਸ਼ ਸਿੰਘ ਉਹਨਾਂ ਦੀ, ਸੰਤ ਜਰਨੈਲ ਸਿੰਘ ਉਹਨਾਂ ਦੀ, 14 ਹੋਰ ਸਿੱਖਾਂ ਦੀਆਂ, ਤੇ ਉਹਨਾਂ 'ਚ ਇੱਕ ਖਾਸ ਗੱਲ ਕਿ ਪੋਸਟਮਾਰਟਮ ਕਰਦਿਆਂ ਡਾਕਟਰ ਲਿਖ ਰਿਹਾ, ਆਰਮਸ ਟਾਈਡ ਬਿਹਾਈਂਡ, ਬਾਹਾਂ ਪਿੱਛੇ ਬੰਨ੍ਹ ਕੇ ਗੋਲੀ ਮਾਰੀ ਗਈ। ਉਹ ਨੌਜਵਾਨ ਜਿਹੜੇ ਬਾਬਾ ਸ਼ਾਮ ਸਿੰਘ ਦੇ ਡੇਰੇ 'ਚ ਕੀਰਤਨ ਸਿੱਖਦੇ ਸੀ, 14 ਬੱਚੇ ਫੌਜ ਨੇ ਨਜਾਇਜ਼ ਹੱਥ ਬੰਨ੍ਹ ਕੇ ਗੋਲੀਆਂ ਮਾਰ ਦਿੱਤੇ। 704 FIRs, ਬੜੀ ਅਹਿਮ ਗੱਲ। ਅੰਮ੍ਰਿਤਸਰ ਦੇ ਥਾਣਿਆਂ ਦੇ ਵਿੱਚ 704 FIR ਦਰਜ ਹੋਈਆਂ ਨੇ, ਜਿਨ੍ਹਾਂ 'ਚੋਂ 100 FIR ਜਿਹੜੀਆਂ ਨੇ ਉਹ ਦਰਬਾਰ ਸਾਹਿਬ ਪਰਿਸ ਦੇ ਨੇੜੇ ਦੇ ਜਿਹੜੇ ਰਿਹਾਇਸ਼ੀ ਇਲਾਕੇ ਨੇ ਉਹਨਾਂ ਦੇ ਵਿੱਚੋਂ ਨੇ। ਉਹ FIR ਇਹ ਨੇ ਕਿ ਸਾਡਾ ਸਮਾਨ ਫੌਜ ਨੇ ਘਰਾਂ 'ਚੋਂ ਚੋਰੀ ਕਰ ਲਿਆ। ਇਹਦੇ ਉੱਪਰ ਇੱਕ ਕੇਸ ਚੱਲਿਆ। 2018 ਦੇ ਵਿੱਚ ਅਦਾਲਤ ਨੇ ਕੋਰਟ ਦਾ ਫੈਸਲਾ ਦਿੱਤਾ, ਮੈਂ ਕਿਤਾਬ 'ਚ ਦਿੱਤਾ। ਉਹਦੇ ਵਿੱਚ ਚੋਰੀ ਕਰਨ ਵਾਲੇ ਅਫਸਰਾਂ ਨੂੰ ਇਹ ਕਹਿ ਕੇ ਬਰੀ ਕੀਤਾ ਜਾ ਰਿਹਾ, ਇਹ ਸਮਾਨ ਤਾਂ ਅਸੀਂ ਘਰਾਂ 'ਚੋਂ ਤਾਂ ਚੁੱਕਿਆ ਸੀ, ਅਸੀਂ ਆਪਣੀ ਰੈਜੀਮੈਂਟ ਦੇ ਅਜਾਇਬ ਘਰ 'ਚ ਰੱਖਣਾ ਚਾਹੁੰਦੇ ਸੀ ਕਿ ਅਸੀਂ ਜਿੱਤ ਕੇ ਆਏ। ਇਹ ਜਿੱਤ ਨਹੀਂ ਹੁੰਦੀ, ਇਹ ਜਲਾਲਤ ਹੁੰਦੀ ਹੈ। ਜਿੱਤ ਆ ਹੁੰਦੀ ਹੈ ਜਿਹਨੂੰ ਕਿਹਾ ਜਾਂਦਾ ਤੇਗ ਤੇਗ ਫਤਿਹ, ਨੁਸਰਤ ਬੇਦਰੰਗ। ਜਿੱਥੇ ਕੁੱਤੇ ਦੇ ਗਲ 'ਚ ਵੀ ਕੈਂਠਾ ਪਾ ਦਿੱਤਾ ਜਾਵੇ ਤੇ ਉਹਦੇ ਗਲ 'ਚੋਂ ਕੋਈ ਕੈਂਠਾ ਨਹੀਂ ਹੁੰਦਾ। ਲੋਕਾਂ ਦੇ ਘਰਾਂ 'ਚ ਚੋਰੀਆਂ ਨਹੀਂ ਹੁੰਦੀਆਂ। ਸਾਡਾ ਉਹ ਰਾਜ ਪ੍ਰਬੰਧ ਹੈ ਜਿਹਦੀ ਗੱਲ ਵੀਰ ਜੀ ਨੇ ਕੀਤੀ ਸੀ, ਜੋ ਹਮ ਸਹਿਰੀ ਸੋ ਮੀਤ ਹਮਾਰਾ ਬੇਗੁਪਤ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ, ਇਸਤਿਕਾਰ ਸਾਹਿਬ ਆਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਨੀ ਚਾਹੁੰਦਾ ਆਪ ਨੂੰ ਸਾਧ ਸੰਗਤ ਜੀ, ਜਿਸ ਪਿਆਰ ਨਾਲ ਆਪਣੇ ਲੈਕਚਰ ਸੁਣੇ, ਹੁਣ ਆਪਾਂ ਡਾਕਟਰ ਸਾਹਿਬ ਦੀ ਕਿਤਾਬ ਰਿਲੀਜ਼ ਕਰਨੀ, ਸਬੂਤ ਦਿਓ ਵੀ ਅਸੀਂ ਤੁਹਾਡੇ ਇਕੱਲੇ ਲੈਕਚਰ ਨਹੀਂ ਸੁਣਦੇ, ਤੁਹਾਡੀਆਂ ਕਿਤਾਬਾਂ ਵੀ ਪੜ੍ਹਨੀਆਂ, ਪਰ ਰਿਲੀਜ਼ ਕਰਨੀ। ਬੈਠ ਜਾਓ। ਤਾਂ ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦਾ ਕਿ 2-4 ਮਿੰਟ ਮੈਂ ਸੰਗਤ ਕੋਲੋਂ ਲੈਣੇ ਚਾਹੁੰਦਾ ਹਾਂ, ਕਿਉਂਕਿ ਜੋ ਸਾਡੇ ਸਤਿਕਾਰਯੋਗ ਸਰਦਾਰ ਹਿੰਮਤ ਸਿੰਘ ਜੀ ਵਰਲਡ ਸਿੱਖ ਪਾਰਲੀਮੈਂਟ ਦੇ ਤੇ ਈਸਟ ਕੋਸਟ ਕੋਆਰਡੀਨੇਟਰ ਦੇ ਵੀ ਸਾਡੇ ਕੋਆਰਡੀਨੇਟਰ ਹਨ, ਉਹਨਾਂ ਨੇ ਜੋ ਬਹੁਤ ਵੱਡਾ ਉਪਰਾਲਾ ਕਰਕੇ ਕੱਲ੍ਹ ਸੈਮੀਨਾਰ ਕਰਾਇਆ, ਉਸ ਵਿੱਚ ਨੌਜਵਾਨਾਂ ਨੂੰ ਸੱਦਿਆ। ਆਪਾਂ ਨੇ ਇਹ ਦੇਖਣਾ ਵੀ ਅੱਜ ਦੇ ਪ੍ਰੋਗਰਾਮ ਦਾ ਸਾਨੂੰ ਕੀ ਆਪਾਂ ਕੱਢ ਰਹੇ ਇਹਦੇ ਵਿੱਚੋਂ, ਜਾਂ ਆਪਾਂ ਸੁਣ ਕੇ ਚਲੇ ਜਾਣਾ। ਜੇ ਆਪਾਂ ਇਹਨੂੰ ਗਾਹਾਂ ਬਾਹਰ ਤੇ ਨਹੀਂ ਵਧਾਵਾਂਗੇ ਮੂਵਮੈਂਟ ਨੂੰ, ਫਿਰ ਇਹਦੇ ਕੋਈ ਫਾਇਦੇ ਨਹੀਂ। ਸੋ ਮੈਂ ਸਭ ਤੋਂ ਪਹਿਲਾਂ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਕਿਰਪਾ ਸਾਡੇ ਤੇ ਕੀਤੀ ਹੈ। ਦੂਜਾ, ਗੁਰਦੁਆਰਾ ਸਿੱਖ ਕਲਚਰਲ ਸੁਸਾਇਟੀ ਦੀ ਸਮੁੱਚੀ ਮੈਨੇਜਮੈਂਟ ਅਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਅਤੇ ਪੰਥਕ ਜਥੇਬੰਦੀਆਂ ਦਾ ਅਤੇ ਜੋ ਸਾਡਾ ਮੀਡੀਆ ਹੈ TV 84 ਜਿੱਤੇ ਲਾਈਵ ਅੱਜ ਪ੍ਰੋਗਰਾਮ ਚੱਲਦਾ ਹੈ, ਸਾਂਝਾ ਪੰਜਾਬ ਆਪਣਾ TV, ਇਹ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿਉਂਕਿ ਤੁਹਾਡਾ ਇਹ ਪ੍ਰੋਗਰਾਮ YouTube ਉੱਤੇ ਵੀ ਰਹਿਣਾ ਆਉਣ ਵਾਲੇ ਬਹੁਤ ਲੋਕਾਂ ਨੇ ਸੁਣਨਾ ਹੈ। ਕਿਉਂਕਿ ਅੱਜ ਲੈਕਚਰ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਦੂਜਾ, ਮੈਂ ਇੱਕ ਹੋਰ ਧੰਨਵਾਦ ਗੁਰੂ ਸਾਹਿਬ ਦਾ ਕਰਦਾ ਸਾਡੇ ਕਨਵੀਨਰ ਸਾਹਿਬ ਟਹਿਲ ਸਿੰਘ ਜੀ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਦੂਜੇ ਜਨਮ ਦਿੱਤਾ ਹੈ। ਮੈਂ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਕਿਰਪਾ ਨਾਲ ਅੱਜ ਸਾਡੇ ਜਿੱਦਾਂ ਕਹਿੰਦੇ ਬੁੱਢੇ ਜਰਨੈਲ ਜਿਵੇਂ ਬੈਠੇ ਹੋਣ, ਉਹਨਾਂ ਦਾ ਸਹਾਰਾ ਹੀ ਬਹੁਤ ਹੁੰਦਾ ਹੈ। ਮੈਂ ਗੁਰੂ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਸਾਡੇ ਵਿੱਚ ਬੈਠੇ ਟਹਿਲ ਸਿੰਘ ਸਾਨੂੰ ਬੜੀ ਵੱਡੀ ਸਪੋਰਟ ਹੈ। ਦੂਜਾ, ਮੈਂ ਆਪਣੇ ਜਥੇਬੰਦੀ ਦੇ ਇੱਕ ਸੇਵਾਦਾਰ ਦਾ ਧੰਨਵਾਦ ਕਰਦਾ ਕਿਉਂਕਿ ਇਹ ਪ੍ਰੋਗਰਾਮ ਸਾਡੇ ਸਹਿਯੋਗ ਨਾਲ ਹੀ ਲਿਖੇ ਜਾਂਦੇ ਹਨ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਸੋ ਤੁਹਾਡਾ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਾਂ ਨੇ ਵੱਧ ਤੋਂ ਵੱਧ ਸਿੱਖੀ ਦੀ ਸੇਵਾ ਕਰਨੀ ਹੈ। ਜੋ ਗੱਲਬਾਤ ਅੱਜ ਕੀਤੀ ਗਈ ਹੈ ਸਾਡੇ ਨੌਜਵਾਨ ਵੀਰਾਂ ਵੱਲੋਂ, ਨੌਜਵਾਨੀ ਸਾਡਾ ਭਵਿੱਖ ਹੈ। ਇਹ ਭਵਿੱਖ ਨੂੰ ਆਪਾਂ ਨੇ ਕਿੱਦਾਂ ਸਾਂਭਣਾ? ਜੋ ਮੈਂ ਗੱਲ ਕਰ ਰਿਹਾ, ਕੋਈ ਵੀ ਇਹ ਨਾ ਸੋਚੋ ਵੀ ਆਪਾਂ ਕਿਸੇ ਗੁਰਦੁਆਰਾ ਸਾਹਿਬ ਦੀ ਗੱਲ ਕਰਦੇ, ਆਪਾਂ ਸਮੁੱਚੀਆਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਗੁਰਦੁਆਰਾ ਸਾਹਿਬ ਦਾ ਸਿਸਟਮ ਕੀ ਹੈ, ਇਹਨੂੰ ਆਪਾਂ ਸਮਝੀਏ ਤਾਂ ਸੰਗਤਾਂ ਨੂੰ ਦੱਸੀਏ। ਇਹ ਇੱਕ ਸਟੇਟ ਹੈ, ਜਿੱਦਾਂ ਇੱਕ ਰਾਜ ਹੈ, ਰਾਜ ਦੀ ਗੱਲ ਹੈ। ਜੇ ਆਪਾਂ ਇੱਕ ਗੁਰਦੁਆਰਾ ਸਾਹਿਬ ਵਿੱਚੋਂ ਨਾ ਸਿਸਟਮ ਚਲਾਉਣਾ ਸ਼ੁਰੂ ਕਰ ਦਈਏ, ਕਿਉਂਕਿ ਆਪਾਂ ਇੱਥੋਂ ਸੋਸ਼ਲ, ਰਾਜਨੀਤਿਕ, ਧਾਰਮਿਕ ਸਾਰੇ ਕੰਮ ਸ਼ੁਰੂ ਕਰਦੇ ਹਾਂ। ਜੇ ਆਪਾਂ ਨੌਜਵਾਨਾਂ ਦੇ ਸੰਬੰਧੀ ਵੀ ਕੋਈ ਅਚੇਚੇ ਤੌਰ ਤੇ ਪ੍ਰੋਗਰਾਮ ਲੀਕ ਦਈਏ, ਸਾਲ ਵਿੱਚੋਂ 3 ਪ੍ਰੋਗਰਾਮ ਨੌਜਵਾਨਾਂ ਨੂੰ ਦੇ ਦਿਓ ਗੁਰੂ ਪਿਆਰਿਓ, ਜੇ ਆਪਾਂ ਨੇ ਕੁਝ ਕਰਨਾ ਆਪਣੀ ਕੌਮ ਵਾਸਤੇ। ਕੋਈ ਸਾਡੇ ਵਰਗਾ ਬਿਲਕੁਲ ਨਹੀਂ ਸਟੇਜਾਂ ਤੇ ਆਉਣਾ ਚਾਹੁੰਦਾ। ਜੋ ਸਾਡੇ ਨੌਜਵਾਨ ਇੱਥੇ ਦੇ ਲਾਹ ਦੇ ਵਿੱਚ ਹਨ, ਹੋਰ ਚੰਗੀਆਂ ਆਉਂਦੇ ਹਨ, ਉਹ ਆ ਕੇ ਦੱਸਿਆ ਵੀ ਗਾਹ ਆਪਾਂ ਆਪਣੀ ਕੌਮ ਕਿੱਦਾਂ ਸਾਂਭਣੀ, ਉਹਨਾਂ ਦੇ ਮੋਢਿਆਂ ਤੇ ਜ਼ਿੰਮੇਵਾਰੀ ਪਾਈਏ। ਦੂਜੀ ਗੱਲ ਵਾ ਜਿਹੜੀ ਪੰਜਾਬ ਵਿੱਚ ਬੈਠੇ ਸਾਰੇ ਆਪਣੇ ਸੰਘਰਸ਼ੀਲ ਆਗੂ ਹਨ, ਉਹਨਾਂ ਨੂੰ ਬੇਨਤੀ ਹੈ, ਜਿੱਦਾਂ ਕੱਲ ਆਪਣੇ ਹਰਿੰਦਰ ਸਿੰਘ ਨੇ ਗੱਲ ਕਹੀ ਸੀ ਵੀ ਆਪਾਂ ਮੈਂਬਰ ਪਾਰਲੀਮੈਂਟ ਨਾਲੋਂ ਪੰਜਾਬ ਦੀ ਰਾਜਨੀਤੀ ਤੇ ਧਿਆਨ ਦਈਏ। ਕਿਉਂਕਿ ਤੁਹਾਡੇ ਸਾਹਮਣੇ ਜੋ ਸਾਡੀ ਸ਼੍ਰੋਮਣੀ ਕਮੇਟੀ ਸੀ, ਸ਼੍ਰੋਮਣੀ ਅਕਾਲੀ ਦਲ ਸੀ, ਸ਼ਹੀਦਾਂ ਦੇ ਖੂਨ ਵਿੱਚੋਂ ਨਿਕਲਿਆ ਸੀ। ਅੱਜ ਉਹਦੇ ਹਾਲਾਤ ਕੀ ਬਣਾ ਦਿੱਤੇ ਪੰਜਾਬ ਵਿੱਚ। ਸਾਡਾ ਕੌਮੀਅਤ ਰਾਜਨੀਤੀ ਪੱਖੋਂ ਅਸੀਂ ਗਰਾਊਂਡ ਖਾਲੀ ਪਿਆ ਹੈ। ਜੇ ਸਾਡੇ ਸੰਘਰਸ਼ੀ ਭਰਾਵਾਂ ਨੇ ਉਹਨੂੰ ਨਾ ਸਮਝਿਆ ਤਾਂ ਫਿਰ ਜਿੱਦਾਂ ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਧੋਤੀਆਂ ਟੋਪੀਆਂ ਵਾਲੇ ਆ ਗਏ, ਏਦਾਂ ਕੋਈ ਹੋਰ ਬੰਦਾ ਆ ਜਾਵੇਗਾ। 2027 ਦੀ ਇਲੈਕਸ਼ਨ ਬਾਅਦ ਹੈ, ਸਾਡੀ ਆਪਣੀ ਸਿੱਖ ਕੌਮੀ ਰਾਜਨੀਤੀ ਕੋਈ ਪਾਰਟੀ ਬਣਨੀ ਚਾਹੀਦੀ ਹੈ ਜਿਹਦੇ ਨਾਲ ਅਸੀਂ ਪੰਜਾਬ ਨੂੰ ਆਪਣੇ ਵਿੱਚ ਆ ਸਕੀਏ। ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸ਼ਾਸਤਰ ਕੇ ਅਧੀਨ ਹੈ ਰਾਜ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਤੁਸੀਂ ਇੱਥੇ ਗਨ ਰੇਂਜ ਹੈ, ਉੱਥੇ ਜਾ ਕੇ ਬੱਚਿਆਂ ਨੂੰ ਆਪਣੀ ਗੰਨਾਂ ਚਲਾਉਣੀਆਂ ਸਿਖਾਓ, ਦੇ ਨਾਲ ਉਹਨਾਂ ਦੀ ਕਲਾਸਾਂ ਲਾਓ ਵੀ ਗੰਨ ਨੂੰ ਸੰਭਾਲਣਾ ਕਿੱਦਾਂ। ਤੀਜੀ, ਸਾਡੇ ਗੁਰੂ ਘਰਾਂ ਵਿੱਚ ਇਹ ਗੱਲ ਹੋਣੀ ਚਾਹੀਦੀ ਹੈ ਵੀ ਸਾਡੇ ਗੁਰੂ ਸਾਹਿਬ ਦਾ ਕੀ ਉਦੇਸ਼ ਹੈ, ਉਹਨਾਂ ਸ਼ਾਸਤਰਾਂ ਸੰਬੰਧੀ ਉਹਨਾਂ ਦੀ ਵਰਤੋਂ ਕਿੱਦਾਂ ਕਰਨੀ ਹੈ। ਇਹ ਨਹੀਂ ਕਰਨੀ ਜਿੱਦਾਂ ਅੱਜ ਕੱਲ੍ਹ ਨਜਾਇਜ਼ ਆਪਣੇ ਭਰਾਵਾਂ ਨੂੰ ਅਸੀਂ ਮਾਰੀ ਜਾਂਦੇ। ਇਹਨਾਂ ਚੀਜ਼ਾਂ ਤੇ ਰੋਕ ਲੱਗਣੀ ਚਾਹੀਦੀ ਹੈ। ਕਿਉਂਕਿ ਯੂਰਪ ਵਿੱਚ ਚਲੇ ਜਾਓ, ਉਹਨਾਂ ਨੇ ਹਰ ਇੱਕ ਨਾਗਰਿਕ ਲਈ ਜ਼ਰੂਰੀ 2 ਸਾਲ ਆਏ ਵੀ 2 ਸਾਲ ਤੁਹਾਨੂੰ ਕੰਟਰੀ ਵਾਸਤੇ ਲੜਨਾ ਪੈਣਾ। ਇਸੇ ਤਰ੍ਹਾਂ ਸਾਨੂੰ ਧਰਮ ਦਾ ਹੱਕ ਹੈ, ਆਪਣੇ ਨੌਜਵਾਨਾਂ ਨੂੰ ਸੰਭਾਲਣਾ ਪੈਣਾ। ਕਿਸੇ ਵੀ ਟਾਈਮ ਸਾਨੂੰ ਕਿਸੇ ਵੀ ਖਿਲਾਫ ਵਿੱਚ ਕੋਈ ਸੰਘਰਸ਼ ਲੜਨਾ ਪੈਂਦਾ, ਉਹਨਾਂ ਵਾਸਤੇ ਸਾਨੂੰ ਲੋੜ ਹੈ। ਤੀਜੀ ਬੇਨਤੀ ਕੀਤੀ ਸੀ ਡਾਕਟਰ ਸਾਹਿਬ ਨੇ ਵੀ ਸੰਤ ਜਰਨੈਲ ਸਿੰਘ ਦੇ ਬਲੇਮ ਲਾਇਆ ਸੀ ਇਹਨਾਂ ਨੇ ਵੀ ਉੱਥੇ ਕੀ ਕੁਝ ਦਰਬਾਰ ਹੋਇਆ। ਖਾਲਸਾ ਜੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਜਦੋਂ ਮੁਕਤੀ ਬਾਣੀ ਦੀ ਅਗਵਾਈ ਵੇਗ ਸਿੰਘ ਕਰ ਰਹੇ ਸੀ ਬਗਾਲ ਦੇ ਵਿੱਚ, ਉਦੋਂ ਮੋਰਚਿਆਂ ਵਿੱਚ ਜੋ ਬਗਾਲ ਉੱਥੇ ਉਹਨਾਂ ਦੀਆਂ ਭੈਣਾਂ ਸਨ, ਉਹਨਾਂ ਨੂੰ ਨੰਗੀਆਂ ਕਰਕੇ ਜਿਹੜੇ ਪਾਕਿਸਤਾਨ ਦੇ ਰੇਂਜਰ ਤੇ ਆਪਣੇ ਮੋਰਚਿਆਂ ਵਿੱਚ ਰੱਖਦੇ ਸਨ। ਪਰ ਜਦੋਂ ਜਨਰਲ ਸਾਹਿਬ ਨੂੰ ਇਹ ਗੱਲ ਦਾ ਪਤਾ ਲੱਗਿਆ, ਆਪਣੀਆਂ ਦਸਤਾਰਾਂ ਦੇ ਨਾਲ ਉਹਨਾਂ ਦੇ ਨਗੇਜ ਢਕੇ ਗਏ। ਇਹ ਸਾਡੀ ਵੈਲਿਊ ਹੈ, ਸਾਡਾ ਗੁਣ ਹੈ ਸਿੱਖੀ ਦਾ। ਇਹ ਉਹ ਜਨਰਲ ਨੂੰ ਪਤਾ ਹੋਣਾ ਚਾਹੀਦਾ ਜਿਹਨੇ ਬਿਆਨ ਦਿੱਤਾ ਵੀ ਅਸੀਂ ਤਾਂ ਦੁਸ਼ਮਣ ਦੇ ਘੇਰਿਆਂ ਵਿੱਚ ਰਹਿ ਗਏ ਵੀ
ਕਿੱਦਾਂ ਇੱਜ਼ਤ ਕਰਦੇ ਆ ਔਰਤਾਂ ਦੀ। ਤੀਜੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਵਿੱਚ ਘੱਟੋ ਘੱਟ ਨੌਜਵਾਨਾਂ ਨੂੰ ਜ਼ਰੂਰ ਲਿਆਓ। ਜੇ ਤੁਸੀਂ ਚਾਹੁੰਦੇ ਵੀ ਇਹ ਸਿਸਟਮ ਚੱਲਦਾ ਰਹੇ, ਗੁਰੂ ਘਰਾਂ ਵਿੱਚ ਜਿੰਮ ਜ਼ਰੂਰ ਲਾਓ, ਜਿੱਥੇ ਸਾਡੇ ਬੱਚੇ ਗੁਰਬਾਣੀ ਵੀ ਸੁਣਨ ਤੇ ਆਪਣੀ ਐਕਸਰਸਾਈਜ਼ ਵੀ ਕਰਨ। ਤੀਜੀ ਵਾਰ ਕਿਉਂਕਿ ਹਿੰਮਤ ਸਿੰਘ ਦੇ ਮੋਢਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਦੇਖੋ ਆਪਣੇ ਕੋਲ ਬਹੁਤ ਵੱਡੇ ਨੌਜਵਾਨ ਪ੍ਰਾਹ ਸਿੰਘ ਬੈਠੇ ਆ, ਹਰਿੰਦਰ ਸਿੰਘ ਬੈਠੇ ਆ। ਇਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਉਪਰਾਲੇ ਕਰਨ ਵੀ ਆਓ ਅਸੀਂ ਤੁਹਾਨੂੰ ਸਟੇਜਾਂ ਦਿੰਦੇ, ਅਸੀਂ ਨੌਜਵਾਨ ਇਕੱਠੇ ਕਰਦੇ, ਆਓ ਤੁਸੀਂ ਕੈਂਪ ਲਾਓ, ਤੁਸੀਂ ਇਹਨਾਂ ਨੂੰ ਟ੍ਰੇਨਿੰਗ ਦਿਓ ਕਿੱਦਾਂ ਆਪਣੀ ਅਸੀਂ ਲੜਾਈ ਲੜਨੀ ਹੈ। ਸੋ ਆਪਾਂ ਇਹ ਜ਼ਰੂਰ ਕਰੀਏ ਵੀ ਸਾਲ ਦੇ ਵਿੱਚ 3 ਪ੍ਰੋਗਰਾਮ ਕਥਾ ਕੀਰਤਨ ਨਾ ਵੀ ਐਤਵਾਰ ਨੂੰ ਕਿਸੇ ਨੂੰ ਹੋਵੇ, ਸਾਲ ਵਿੱਚ 3 ਐਤਵਾਰਾਂ ਨੂੰ ਉਹ ਨੌਜਵਾਨਾਂ ਨੂੰ ਸਮਰਪਿਤ ਕਰ ਦਿਓ। ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰੂਗਾ, ਚੜ੍ਹਦੀ ਕਲਾ ਵਿੱਚ ਜਾਵਾਂਗੇ। ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ, ਜੋ 1984 ਸੰਬੰਧੀ ਤੀਜੇ ਘੱਲੂਘਾਰੇ ਸੰਬੰਧੀ ਡਾਕਟਰ ਸਾਹਿਬ ਨੇ ਕਿਤਾਬ ਲਿਖੀ ਹੈ, ਜਥੇਬੰਦੀ ਦੇ ਸਿੰਘਾਂ ਨਾਲ ਸਲਾਹ ਕੀਤੀ, ਉਹਨਾਂ ਨੇ ਕਿਹਾ ਵੀ ਕੋਈ ਇਹਦੇ ਵਿੱਚ ਪੁੱਛਣ ਵਾਲੀ ਗੱਲ ਨਹੀਂ, ਆਪਾਂ ਡਾਕਟਰ ਸਾਹਿਬ ਦਾ ਸਾਥ ਦਿਓ। ਇਹਨਾਂ ਨੇ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਤੇ ਡਾਕੂਮੈਂਟਰੀ ਵੀ ਤਿਆਰ ਕੀਤੀ ਹੈ, ਉਹ ਵੀ ਆਪਣੇ ਬੱਚਿਆਂ ਨੂੰ ਤੁਸੀਂ ਸੁਣਾਓ। 4 ਸਾਲ 4 ਸਾਹਿਬਜ਼ਾਦੇ ਉਹਨਾਂ ਤੇ ਮੂਵੀ ਤਿਆਰ ਬੱਚਿਆਂ ਨੂੰ ਸਿਖਾਓ। ਅਜੇ ਸਿੰਘ ਸਾਡਾ ਜਿੱਦਾਂ ਬਾਬਾ ਬੰਦਾ ਸਿੰਘ ਬਹਾਦਰ ਸੁਸਾਇਟੀ ਦੇ ਨਾਲ ਜੁੜਿਆ, ਉਹ ਵੀ ਇਹੀ ਚਾਹੁੰਦਾ ਹੈ ਵੀ ਇੱਕ ਆਪਾਂ ਪ੍ਰੋਜੈਕਟ ਬਣਾਈਏ ਜਿਹਦੇ ਨਾਲ, ਕਿਉਂਕਿ ਆਪਾਂ ਆਮ ਘਰਾਂ ਵਿੱਚ ਦੇਖਿਆ ਜਦੋਂ ਬੱਚਾ ਰੋਂਦਾ ਹੈ ਨਾ, ਸਾਡੀਆਂ ਬੀਬੀਆਂ ਉਹਨੂੰ ਚੁੱਪ ਕਰਾਉਣੇ ਦੀ ਬਜਾਏ ਫੋਨ ਫੜਾ ਦਿੰਦੀ ਆ, ਕੋਈ ਨਾ ਕੋਈ YouTube ਤੇ ਲਾ ਕੇ ਬੱਚਾ ਚੁੱਪ ਕਰ ਜੂਗਾ, ਅਸੀਂ ਆਪਣਾ ਸਾਡੀ ਜ਼ਿੰਮੇਵਾਰੀ ਨਾ ਰਹੇ ਕੋਈ। ਉਹੀ ਜੇ ਸਾਡੇ ਕੋਈ ਐਦਾਂ ਦੀਆਂ ਆਪਣੀਆਂ ਮੂਵੀਆਂ ਹੋਣਗੀਆਂ, ਬੀਬੀਆਂ ਨੂੰ ਵੀ ਅਸੀਂ ਵੀ ਸਾਨੂੰ ਵੀ ਬੀਬੀਓ ਵੇਲ ਮਿਲ ਜੂਗਾ ਥੋੜਾ ਬਹੁਤਾ, ਤੁਹਾਡੇ ਬੱਚੇ ਵੀ ਸਿੱਖੀ ਨਾਲ ਜੁੜੇ ਰਹਿ ਜੂਗੇ। ਇਹ ਕੰਮ ਤੇ ਆਪਾਂ ਉਸ ਨੌਜਵਾਨ ਦਾ ਸਾਥ ਦੇਵਾਂਗੇ। ਮੈਂ ਉਮੀਦ ਕਰਦਾ ਕਿ ਸਾਰੇ ਗੁਰਦੁਆਰਾ ਆਪਣੀ ਕਲਚਰ ਸੁਸਾਇਟੀ ਹੈ ਹਮੇਸ਼ਾ ਮੋਹਰੀ ਰਹਿੰਦੀ ਹੈ। ਅਜੇਪਾਲ ਸਿੰਘ ਜੀ, ਜਿੱਦਣ ਤੁਹਾਡਾ ਪ੍ਰੋਜੈਕਟ ਪੂਰਾ ਹੋ ਗਿਆ, ਤੁਸੀਂ ਇਸ ਸਟੇਜ ਤੇ ਉਹਦਾ ਬਲੂਪ੍ਰਿੰਟ ਤਿਆਰ ਕਰਕੇ ਲਿਆਓ। ਮੈਂ ਉਮੀਦ ਕਰਦਾ ਵੀ ਸਾਡੇ ਸੁਸਾਇਟੀ ਹਰ ਸੰਘਰਸ਼ ਦੇ ਵਿੱਚ ਪੂਰਾ ਹੁੰਦੀ, ਉਸ ਪ੍ਰੋਜੈਕਟ ਵਿੱਚ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਹਾਡਾ ਸਾਥ ਦੇਵੇਗੀ। ਤੇ ਆਹ ਹੁਣ ਆਪਾਂ ਸਤਿ ਸ੍ਰੀ ਅਕਾਲ। ਹੁਣ ਆਪਾਂ ਡਾਕਟਰ ਸੁਖਪ੍ਰੀਤ ਸਿੰਘ ਜੀ ਨੇ ਜੋ ਬੁੱਕ ਲਿਖੀ ਹੈ ਉਹ ਰਿਲੀਜ਼ ਕਰਨੀ ਹੈ। ਇੱਕ ਸਾਡੇ ਕੋਲੇ ਫੋਰਮ ਆਪਣਾ ਹੈ ਨੌਜਵਾਨ, ਇਹ ਸਾਊਥ ਦੇ ਨਾਲ ਸੰਬੰਧ ਰੱਖਦਾ, ਹਿੰਦੀ ਵਿੱਚ ਕਾਫੀ ਸਿੱਖੀ ਦਾ ਪ੍ਰਚਾਰ ਕਰਦਾ, ਇਹਦਾ ਚੈਨਲ ਵੀ ਚੱਲਦਾ ਹੈ। ਇੱਕ ਬੁੱਕ ਇਹਨੇ ਲਿਖੀ ਹੈ, ਉਹ ਵੀ ਆਪਾਂ ਰਿਲੀਜ਼ ਕਰੀਏ। ਹਮ ਕਰਾਂਗੇ ਜਾਤ, ਵੀ ਜੇ ਆਪਾਂ ਜਾਤ ਨੂੰ ਲੈ ਕੇ ਚੱਲੂਗੇ ਨਾ, ਔਰ ਨਸਲਵਾਦ, ਵੀ ਨਸਲਵਾਦ ਨੂੰ ਲੈ ਕੇ ਚੱਲਾਂਗੇ, ਹੋਵੇਗਾ ਸਰਵਨਾਸ਼। ਵੀ ਐਦਾਂ ਸਾਡਾ ਸਰਵਨਾਸ਼ ਕਰਨਗੇ। ਜਿਹੜਾ ਹਿੰਦੂਆਂ ਦਾ ਏਜੰਡਾ ਹੈ, ਵਿਪਰਵਾਦ ਹੈ, ਆਈਡੀਓਲੋਜੀ ਹੈ ਜਿਹੜੀ, ਉਹ ਇਹੀ ਹੈ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤਾਂ ਦੀ ਬਾਣੀ ਹੈ ਨਾ, ਭਗਤਾਂ ਦੀ ਬਾਣੀ ਉਹ 100 ਸਾਲੇ ਲੋਕਾਂ ਨੂੰ ਪਤਾ ਨਾ ਲੱਗ ਜਾਵੇ। ਕਿਉਂਕਿ ਜਿੱਦਣ 100 ਸਾਲੇ ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੱਡਾ ਵੱਡਾ ਖਜ਼ਾਨਾ ਹੈ, ਉਹਨੇ ਸਾਡੇ ਲਈ ਇੱਕ ਸੁਰਤਾ ਪੈਦਾ ਕਰਨੀ ਹੈ। ਜਿੱਦਣ 100 ਤੇ 9 ਇਕੱਠਾ ਹੋ ਗਿਆ, ਖਾਲਸਾ ਜੀ ਤੁਸੀਂ ਪੰਜਾਬ ਦੀ ਗੱਲ ਕਰਦੇ, ਇੰਡੀਆ ਦੇ ਟੋਟੇ ਹੋਣਗੇ, ਪਰ ਉਹ ਉਮੀਦ ਪੰਜਾਬ ਤੇ ਰੱਖ ਰਹੇ ਹਨ। ਕਿਉਂਕਿ ਜੇ ਪੰਜਾਬ ਦਾ ਇਤਿਹਾਸ ਰਿਹਾ ਹਮੇਸ਼ਾ, ਚਾਹੇ ਆਜ਼ਾਦੀ ਦਾ ਸੰਘਰਸ਼ ਹੋਵੇ, ਮੂਹਰੇ ਲੀਡ ਕਰਦਾ ਹੈ। ਸੋ ਆਪਾਂ ਨੂੰ ਇਹ ਜ਼ਰੂਰ ਕੋਸ਼ਿਸ਼ ਕਰਨੀ ਹੈ ਪੰਜਾਬ ਵਿੱਚ ਕੋਈ ਸਾਡੀ ਪੋਲੀਟੀਕਲ ਲੀਡਰਸ਼ਿਪ ਹੋਵੇ ਜਿਹਦੇ ਨਾਲ 100 ਸਾਲੇ ਲਿੰਕ ਕਰਨ। ਮੈਂ ਠੀਕ ਹੈ ਸਮਾਂ ਥੋੜਾ ਦੇ ਰਿਹਾ, ਪਰ ਕਈ ਗੱਲਾਂ ਬਹੁਤ ਕੀਮਤੀ ਹੁੰਦੀਆਂ ਹਨ। ਬੜੇ ਕਦੇ ਮੈਂ ਡਰਾਈਵਰ ਹੈ ਜੀ, ਟੈਕਸੀ ਚਲਾਉਂਦਾ, ਨੌਜਵਾਨ ਇੱਥੇ ਯੂਨੀਵਰਸਿਟੀ ਪੜ੍ਹਦਾ, ਮੈਨੂੰ ਮਿਲਿਆ ਮੁੰਡਾ ਤਾਬਲਦਾ ਚ ਨਹੀਂ ਤੋਂ, ਮੈਂ ਉਹਨੇ ਹਿੰਦੀ ਨਾਲ ਗੱਲ ਕਰਨ ਲੱਗਿਆ, ਉਹ ਕਹਿੰਦਾ ਮੈਨੂੰ ਹਿੰਦੀ ਆਉਂਦੀ ਨਹੀਂ। ਪਰ ਜਿਹੜੀ ਉਹਨੇ ਮੈਨੂੰ ਗੱਲ ਕਹੀ ਮੈਨੂੰ ਬਹੁਤ ਦੁੱਖ ਪਹੁੰਚਿਆ। ਉਹ ਕਹਿੰਦਾ ਅਸੀਂ ਨੌਰਥ ਨਾਲ ਕਨੈਕਸ਼ਨ ਚ ਪੈਦਾ ਕਰਨਾ ਚਾਹੁੰਦੇ, ਵੀ ਨੌਰਥ ਤੋਂ ਬਿਨਾਂ ਅਸੀਂ ਕਹਿੰਦਾ ਏਰੀਆ ਕਦੇ ਡਿਵਾਈਡ ਹੀ ਨਹੀਂ ਹੋ ਸਕਦਾ। ਇੱਕ ਨੌਜਵਾਨ ਨੌਰਥ ਮੈਨੂੰ 100 ਸਾਲ ਕਹਿ ਰਿਹਾ ਸੀ, ਉਹਦਾ ਬਹੁਤ ਵੱਡਾ ਮੀਨਿੰਗ था ਇਹਦੇ ਪਿੱਛੇ। ਕਿਉਂਕਿ ਸਾਡੇ ਪੰਜਾਬ ਵਿੱਚ ਕੋਈ ਪੋਲੀਟੀਕਲ ਪਾਰਟੀ ਨਹੀਂ ਜਿਹਦੇ ਨਾਲ ਬੈਠ ਕੇ ਟੇਬਲ ਟਾਕ ਕਰ ਸਕੇ। ਸੋ ਮੈਂ ਮਾਫੀ ਚਾਹੁੰਦਾ, ਮੈਂ ਅਚੇਚੇ ਤੌਰ ਤੇ ਸਾਡੇ ਜਥੇਦਾਰ ਜੀ ਭਗਤ ਸਿੰਘ ਜੀ ਤੇ ਸੁਖਵਿੰਦਰ ਸਿੰਘ ਵਿਚਾਰਾ ਟੈਕਸ ਤੋਂ ਹਰ ਪ੍ਰੋਗਰਾਮ ਤੇ ਪਹੁੰਚਦਾ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਹੋਰ ਵੀ ਸਟੇਟਾਂ ਤੋਂ ਜਗਰਾਜ ਸਿੰਘ ਸਾਡੇ ਬੈਠੇ ਨੇ ਖੂੰਜੇ ਤੇ ਲੱਗੇ, ਜਿਹਨੂੰ ਅਸੀਂ ਪੋਲੀਟੀਕਲ ਆਪਣਾ ਲੀਡਰ ਮੰਨਦੇ, ਉਹ ਹਰ ਵਾਈਟ ਹਾਊਸ ਵਿੱਚ ਆਪਣੇ ਕੈਬਨਿਟ ਤੇ ਬੜਾ ਕੁਝ ਕੰਮ ਕਰਦੇ। ਮੈਂ ਸਭ ਦਾ ਧੰਨਵਾਦ ਕਰਦਾ ਹਾਂ।
ਆਓ ਹੁਣ ਆਪਾਂ ਬੁੱਕ ਰਿਲੀਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਰਜਿੰਦਰ ਸਿੰਘ ਜੀ, ਪਰ ਸਮਾਂ ਥੋੜ੍ਹਾ ਜਿਹਾ ਜ਼ਿਆਦਾ ਹੀ ਲੈ ਗਏ ਨੇ। ਮੈਂ ਬੇਨਤੀ ਕਰੂੰਗਾ 1 ਮਿੰਟ ਲਈ ਸਾਡੇ ਗੁਰਦੇਵ ਸਿੰਘ ਜੀ ਕੰਗ ਨੂੰ ਸਬੂਤ ਹੋਣ ਦੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬਾਬਾ ਬੰਦਾ ਸਿੰਘ ਬਹਾਦਰ ਜਿਹੜੀ ਇੰਟਰਨੈਸ਼ਨਲ ਸੁਸਾਇਟੀ ਆ ਇਹਨੂੰ ਅੱਜ ਇਸ ਦੇ ਖੁਸ਼ੀ ਦੇ ਮੌਕੇ ਦੇ ਉੱਤੇ ਵਧਾਈ ਦਿੰਦਾ ਕਿ ਜੋ ਕਿ ਕੱਲ੍ਹ ਵੀ ਜਿਹੜਾ ਵਾ ਸੈਮੀਨਾਰ ਹੋਇਆ, ਅੱਜ ਵੀ ਜਿਹੜੇ ਵਿਦਵਾਨਾਂ ਦੇ ਅਸੀਂ ਵਿਚਾਰ ਸੁਣੇ ਆ। ਗੁਰਦੁਆਰਾ ਸਿੱਖ ਸੋਸਾਇਟੀ ਵੱਲੋਂ ਅਸੀਂ ਹਮੇਸ਼ਾ ਹੀ ਇਹਨਾਂ ਨੂੰ ਖੁੱਲ੍ਹਾ ਸੱਦਾ ਰੱਖਦੇ ਹਾਂ ਕਿ ਇਹੋ ਜਿਹੇ ਜਿਹੜੇ ਸਾਡੇ ਸੰਚਾਲਕ ਨੇ, ਪੰਜਾਬੀ ਦੇ ਸੂਝਵਾਨ ਵਿਦਵਾਨ ਨੇ, ਉਹ ਜਦੋਂ ਮਰਜ਼ੀ ਗੁਰੂ ਘਰ ਦੇ ਵਿੱਚ ਆ ਸਕਦੇ ਨੇ। ਦੂਸਰਾ ਜਿਹੜੀ ਇਹਨਾਂ ਦੀ ਅੱਜ ਬੁੱਕ 1984 ਦੇ ਉੱਤੇ ਸੁਖਪ੍ਰੀਤ ਸਿੰਘ ਉਦੋਕੇ ਉਹ ਰਿਲੀਜ਼ ਹੋਣੀ ਆ। ਅਸੀਂ ਗੁਰਦੁਆਰਾ ਸਾਹਿਬ ਦੀ ਲਾਇਬ੍ਰੇਰੀ ਜਿਹੜੀ ਖੋਲ੍ਹੀ ਆ ਉਹਦੇ ਵਿੱਚ ਅਸੀਂ ਆਪਣੀਆਂ 15 ਬੁੱਕਾਂ ਜਿਹੜੀਆਂ ਉਹ ਇਹਨਾਂ ਕੋਲ ਅੱਜ ਲਵਾਂਗੇ, ਉਹ ਅਸੀਂ ਆਪਣੇ ਲਾਇਬ੍ਰੇਰੀ ਵਿੱਚ ਰੱਖਾਂਗੇ ਤਾਂ ਕਿ ਸਾਰੇ ਨੌਜਵਾਨਾਂ ਨੂੰ ਉਹਦਾ ਇਤਿਹਾਸ ਦਾ ਪਤਾ ਲੱਗੇ। ਦੂਸਰਾ ਜਿਹੜੀ ਮੇਰੇ ਵੀਰ ਰਜਿੰਦਰ ਸਿੰਘ ਨੇ ਗੱਲ ਕੀਤੀ ਆ ਕਿ ਇਹ ਬੁੱਕ ਹੈਗੀ ਆ ਹਿੰਦੀ ਦੇ ਵਿੱਚ। ਅਸੀਂ ਇਹਨੂੰ ਪਹਿਲਾਂ ਪੰਜਾਬੀ ਦੇ ਵਿੱਚ ਪਹਿਲਾਂ ਪੜ੍ਹਾਂਗੇ, ਜਿਹੜੀ ਦੂਸਰੀ ਬੁੱਕ ਆ ਮੇਰੇ ਭਾਈ ਸਾਹਿਬ ਦੀ ਹੋਣੀ, ਉਸ ਤੋਂ ਬਾਅਦ ਉਹਨੂੰ ਪੰਜਾਬੀ 'ਚ ਪੜ੍ਹ ਕੇ ਫਿਰ ਉਹ ਬੁੱਕ ਜਿਹੜੀ ਆ ਦੇਖਾਂਗੇ ਕਿ ਗੁਰੂ ਘਰ ਦੀ ਸਟੇਜ ਤੋਂ ਰਿਲੀਜ਼ ਹੋ ਸਕਦੀ ਕਿ ਨਹੀਂ। ਸੋ ਇਸ ਕਰਕੇ ਅਸੀਂ ਸੁਖਪ੍ਰੀਤ ਉਦੋਂ ਸਿੰਘ ਦੀ ਜਿਹੜੀ ਬੁੱਕ ਆ ਡਾਕਟਰ ਸਾਹਿਬ ਦੀ, ਉਹ ਅਸੀਂ ਆਪਣੇ ਲਾਇਬ੍ਰੇਰੀ 'ਚ ਰੱਖਾਂਗੇ। ਉਹ ਅੱਜ ਅਸੀਂ ਇਹਦੀ ਬੁੱਕ ਲਵਾਂਗੇ। ਵੀ ਮੈਂ ਆਪਣੀ ਹੋਰਾਂ ਵੀਰਾਂ ਨੂੰ ਬੇਨਤੀ ਕਰਦਾ ਵੀ ਆਓ। ਨਾਲੇ ਅਸੀਂ ਗੁਰਦੁਆਰੇ ਸਾਹਿਬ ਵੱਲੋਂ ਅਸੀਂ 15 ਬੁੱਕਾਂ ਆਪਣੀਆਂ ਜਿਹੜੀਆਂ, ਇਹ ਬੁੱਕ ਇੱਕ ਜਿਹੜੀ ਆ $50 ਦੀ ਆ, ਕਿਉਂਕਿ ਉਹ ਬੁੱਕ ਦੀ ਕੀਮਤ ਨਹੀਂ ਗਈ ਐਕਚੁਅਲੀ, ਉਹ ਇੱਕ ਸਿਰਫ ਇਸ ਕਰਕੇ ਆ ਕਿ ਸਿਰਫ ਇੱਕ ਮਾਲੀ ਮਾਤਰਾ, ਕਿ ਬੁੱਕ ਤੇ ਪਤਾ ਨਹੀਂ ਕਰੋੜਾਂ ਦੀ ਆ ਕਿੰਨੇ ਦੀ ਆ। ਉਹ ਜਿਹੜੀਆਂ 15 ਬੁੱਕਾਂ ਉਹ ਗੁਰਦੁਆਰਾ ਸਾਹਿਬ ਦੀ ਲਾਇਬ੍ਰੇਰੀ ਦੇ ਵਿੱਚ ਰੱਖੀਆਂ ਜਾਣਗੀਆਂ। ਅਸੀਂ ਵੱਧ ਤੋਂ ਵੱਧ ਇਹਨਾਂ ਦਾ ਹੋਰ ਸਹਿਯੋਗ ਦੇਵਾਂਗੇ ਜਦੋਂ ਵੀ ਸਾਨੂੰ ਇਹ ਬਾਤ ਮੰਨਣਗੇ, ਅਸੀਂ ਇਹਨਾਂ ਦੇ ਨਾਲ। ਸੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪਾਂ ਸਰੂਪੇ ਦੀ ਬਖਸ਼ਿਸ਼ ਭਾਈ ਸਾਡੇ ਸੁਰਿੰਦਰ ਸਿੰਘ ਜੀ ਉਹਨਾਂ ਕੈਸਟ ਵਾਲਿਆਂ ਨੂੰ ਅਤੇ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਉਹਨਾਂ ਨੂੰ ਭੇਟ ਕਰਾਂਗੇ। ਉਸ ਤੋਂ ਬਾਅਦ ਬੁੱਕ ਰਿਲੀਜ਼ ਕਰਾਂਗੇ ਜੀ। ਭਾਈ ਅਮਨ ਸਿੰਘ ਜੀ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਦੇਖਤੇ ਪੰਥ ਕੀ ਰਾਜ करेगा, झूल के निशान रहे, साज दे दीवान रहे। बोले सो निहाल। ਅਸੀਂ ਫਿਰ ਗੁਰਦੁਆਰਾ ਸਿੱਖ ਸੋਸਾਇਟੀ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਸੁਸਾਇਟੀ ਨੇ ਜਿਹੜਾ ਪ੍ਰੋਗਰਾਮ ਲਿਖਿਆ ਸੀ, ਬੜੀ ਵਧੀਆ ਢੰਗ ਦੇ ਨਾਲ ਅੱਜ ਸਾਰੇ ਪ੍ਰੋਗਰਾਮ ਹੋਏ ਨੇ। ਸੋ ਸਾਰੀਆਂ ਸੰਗਤਾਂ ਦਾ ਵੀ ਧੰਨਵਾਦ ਔਰ ਜਥੇਬੰਦੀ ਦਾ ਵੀ ਧੰਨਵਾਦ। ਔਰ ਮੈਂ ਹਮੇਸ਼ਾ ਹੀ ਐਂਡ ਤੇ ਜਾ ਕੇ ਬੇਨਤੀ ਕਰਦਾ ਵੀ ਸਮਾਂ ਬਹੁਤ ਘੱਟ ਰਹਿ ਗਿਆ। ਸਾਡੇ ਢਾਡੀ ਸਿੰਘਾਂ ਨੂੰ ਪਤਾ ਨਹੀਂ 5, 7, 10 ਮਿੰਟ ਮਿਲਣੇ ਆ। ਮੈਂ ਸੰਗਤ ਨੂੰ ਜਿਹੜੇ ਸਾਡੇ ਲੀਡਰ ਸਾਹਿਬਾਨ ਸਾਰੇ ਬਾਹਰੋਂ ਆਏ ਹੋਏ ਨੇ, ਭਾਈ ਵੱਧ ਚੜ ਕੇ ਪਹਿਲਾਂ 6ਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਤੁਹਾਨੂੰ ਤਾਂ ਮਿਲਣੀਆਂ। ਸਾਡੇ ਢਾਡੀ ਜਥੇ ਦੀ ਹੌਸਲਾ ਵਧਾਈ ਕਰਕੇ ਜਾਣਾ। ਕਿਤੇ ਕਿਤਾਬ ਦੀ ਖੁਸ਼ੀ ਵਿੱਚ ਇਹਨਾਂ ਨੂੰ ਨਾ ਭੁੱਲ ਜਾਇਓ ਸਾਰੇ ਪ੍ਰੋਗਰਾਮ ਦੇ, ਕਿਉਂਕਿ ਸਾਰੇ ਬੁਲਾਰਿਆਂ ਦਾ ਸਮਾਂ ਵਾਧਾ ਜਾ ਕੇ ਕੱਟ ਕੇ ਸਾਡੀ ਢਾਡੀ ਸਿੰਘਾਂ ਦਾ ਜਾਂ ਸਾਡੇ ਬੱਚਿਆਂ ਦਾ। ਹੁਣ ਮੈਂ ਗੁਰੂ ਘਰ ਦੇ ਸਾਰੇ ਬੱਚੇ ਨੂੰ ਉਹਨਾਂ ਨੂੰ ਬੇਨਤੀ ਕਰਨਾ ਵੀ ਉਹ ਸਟੇਜ ਤੇ ਆਉਣਗੇ ਔਰ ਕੀਰਤਨ ਸਰਵਣ ਕਰਾਉਣਗੇ। ਹਾਂਜੀ, ਬੱਚਿਆਂ ਨੂੰ ਬੇਨਤੀ ਆ ਵੀ ਉਹ ਆ ਜਾਓ ਤੁਸੀਂ ਸਟੇਜ ਤੇ। ਉਸ ਤੋਂ ਪਹਿਲਾਂ ਮੈਂ ਬੇਨਤੀ ਕਰਦਾਂਗਾ ਭਾਈ ਹਿੰਮਤ ਸਿੰਘ ਜੀ 1-2 ਮਿੰਟਾਂ ਵਾਸਤੇ, ਤੇ ਹੈਗੇ ਤਾਂ ਘੱਟ 1-2 ਮਿੰਟ, ਪਰ ਇਹਨਾਂ ਨੂੰ ਬੇਨਤੀ ਕਰੋ ਵੀ ਅੱਜ ਇਹਨੇ ਨੇ ਸਾਰ ਲਓ, ਕਿਉਂਕਿ ਲੀਡਰ ਬਾਹਰ ਜਿਆਦਾ ਸੈਕਟਰੀ ਸਾਹਿਬ ਦੀ ਔਖਾ ਹੁੰਦਾ, ਕਿਉਂਕਿ ਫਿਰ ਬਾਹਰ ਖਿੱਚੀ ਫਿਰਦੇ ਆ, ਸਾਨੂੰ ਸਮਾਂ ਨਹੀਂ ਦਿੱਤਾ, ਪਰ ਇਹਨਾਂ ਦੀ ਬੜੀ ਸੇਵਾ ਪੰਥ ਲਈ। ਸੋ ਭਾਈ ਹਿੰਮਤ ਸਿੰਘ ਜੀ ਆਓ 2-4 ਮਿੰਟ ਲਈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੁੜਵਲ ਬੈਠੀ ਸਾਧ ਸੰਗਤ ਜੀਓ, ਆਓ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਬੁਲਾਓ ਗੱਜ ਵੱਜ ਕੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ
मैं 1-2 मिनट ही लवांगा। आप जी का बहुत बहुत धन्यवाद गुरुद्वारा साहब सिक्खल सोसाइटी का। अज जो बाबा बंदा सिंह बहादुर इंटरनेशनल सिख सोसाइटी वालों बाबा बंदा सिंह बहादुर की शहादत नूं कोट कोट प्रणाम किया जा रहा है। सिख कौम के पहले जरनैल खालसा राज नूं स्थापित करने वाले उस जरनैल का अज शहीदी दिहाड़ा मनाया जा रहा है। सो अज बुलारियां ने बहुत ही वधिया तरीके दे नाल इस दिन नूं मुख रखदियां होया जिवें साडे विच पंजाब की धरती तो डॉक्टर सुखप्रीत सिंह जी उदोके, भाई हरिंदर सिंह जी टैक्सस वाले, भाई प्रभ सिंह जी जो साडे वर्ल्ड सिख पार्लीमेंट के लीगल एडवाइजर आ, सिमरनजोत सिंह जी कल भी जो 40 वरे हो गए 1984 के भारतीय हुकूमत ने अटैक किया अकाल तख्त साहब ते दरबार साहब ते निहत्थियां संगतां नूं मारिया गया, शहीद कर दिता गया। सो उस संबंध दे विच भी कल सैमीनार सी, बहुत सारिया संगतां ने उहदे विच भाग लिया। सो बेनती यही है इस इतिहास नूं सुन के सरवण करके इनू अपने जीवन दे विच इंप्लीमेंट करिए। सो असी कौन आ, साडे जरनैलां ने किवें दे इतिहास रचे आ, गुरु साहिबान जी का इतिहास आ, साडे विच धन जाग दी जोत धन धन साहिब श्री गुरु ग्रंथ साहिब महाराज विराजमान हैं। सो साडा जिहड़ा मुढ़ला फर्ज आ अज दे समय दे विच वो की आ, ਉਹਦੇ ਉੱਤੇ ਸਾਨੂੰ ਸਾਰਿਆਂ ਨੂੰ ਕਮਿਟਮੈਂਟ ਕਰਨੀ ਚਾਹੀਦੀ ਆ, ਪਹਿਰਾ ਦੇਣਾ ਚਾਹੀਦਾ ਆ। ਸੋ ਇਸ ਅੱਜ ਦੇ ਦਿਹਾੜੇ ਨੂੰ ਮੈਂ ਇੰਨਾ ਕੁ ਜ਼ਰੂਰ ਸਮਝਦਾ ਆ ਵੀ ਇਹਦੀ ਸਫਲਤਾ ਜਿੱਥੇ ਅੱਜ ਬਹੁਤ ਵਧੀਆ ਬੁਲਾਰਿਆਂ ਨੇ ਆਪਣੇ ਵਿਚਾਰ ਰੱਖੇ ਆ ਉੱਥੇ ਮੈਂ ਸਮਾਪਤੀ ਕਰ ਦੇਣੀ ਆ, ਪਰ 5 ਨਾਰੇ ਖਾਲਿਸਤਾਨ ਦੇ ਆਪਾਂ ਲਾਉਣੇ ਆ। ਸੋ ਇਹ ਇਸ ਕਰਕੇ ਆ क्योंकि साडे उस जरनैल ने भावें बाबा बंदा सिंह बहादुर के खालसा राज की गल करिए, भावें महाराजा रणजीत सिंह जी उन्हों का राज की गल करिए, दुनिया के विच इदां दे राज एग्जाम्पल कदे है ही नहीं है, अज तक नहीं हैगियां। दुनिया के जिहड़े वड्डे वड्डे हिस्टोरीअन इतिहासकार ये जिहड़ियां मैगजीन दे विच जिहड़ियां स्टडी हुंदा आ कि जो महाराजा रणजीत सिंह का राज, बाबा बंदा सिंह बहादुर का राज, सो ये साडे मूहरे बहुत वड्डियां एग्जाम्पल उन्होंने योद्धियां नूं कोट कोट प्रणाम करने लई ध्यान दिओ जी। आपां गलबात जो दरबार हाल दे विच जुड़ीए फिर आपां गलबात बाहर करिया करिए। सो मेरी बेनती नूं प्रवान करियो, कोई भी रचना वांझी ना रहे। 5 नारे खालिस्तान दे जोर शोर दे नाल लाउणे। खालिस्तान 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 खालिस्तान। वाहिगुरू जी का खालसा वाहिगुरू जी की फतेह। वाहिगुरू जी का खालसा वाहिगुरू जी की फतेह। साईं हिम्मत सिंह जी जिन्हों ने 5 खालिस्तान के नारे लाया भाई, क्योंकि शहीदां की गल है। प्रणाम शहीदां नूं, प्रणाम शहीदां नूं जिन्हां जिगड़ी धर्म तो बारी जिथे डुलदा खून शहीदां दा, तस्वीर बदलती कौमां दी, रंबियां नाल कुपड़ लै जांदे, तकदीर बदलती कौमां दी। बाबा बंदा सिंह बहादुर ते उन्हां दे नाल 720 सिख उन्हां भुचंगी सिंह 4 साल का उन्हां आपां शहीदी दिहाड़ा मना रहे हैं। सवेर तो ही संगतां हाज़रियां भरियां, सारिਆਂ ਦਾ धन्नवाद। TV 84 का तहे दिलों धन्नवाद, क्योंकि जदों सिੱਖੀ की गल कोने कोने च पहुँचाउण लई डॉक्टर अमरजीत सिंह, डॉक्टर रणजीत सिंह होर सिख जिन्हां ने चैनल चलाया तंजही दे नाल। सो असी गुरु साहब अगे अरदास बेनती करते हैं कि इस तरह साडे चैनल जो सिੱਖੀ दे हक सच की गल करते रहन, महाराज चढ़दी कला बख्शे इन्हां नूं। क्योंकि बड़े बड़े जिहड़े TV ने जदों सिੱਖੀ की गल हुंदी है भाई कोई नहीं खड़दा, हक सच की गल कोई नहीं करता। आओ गुरु घर के बच्चे हरमनप्रीत सिंह, परमिंदर कौर गुरु, गुरअंश सिंह साडे एक बच्चे एक शब्द का कीर्तन सरवण कराउणगे। उस तो बाद आपां ढाडी वारां और खालसा जी बाबा बंदा सिंह बहादुर, भाई बाज सिंह जिन्हां दी आपां अज
ਬਾਤਾਂ ਪਾਈਆਂ ਨੇ। ਖੁਸ਼ੀਆਂ ਤਾਂ ਮਿਲਣਗੀਆਂ ਜਦੋਂ ਢਾਡੀ ਸਿੰਘ ਉਹਨਾਂ ਦੀਆਂ ਵਾਰਾਂ ਗਾਉਣਗੇ। ਆਪਾਂ ਮਾਇਕ ਤੌਰ 'ਤੇ ਵੱਧ ਤੋਂ ਵੱਧ ਉਹ ਸ਼ਹੀਦਾਂ ਦੀਆਂ ਖੁਸ਼ੀਆਂ ਲੈਣੀਆਂ ਨੇ। ਮੀਰੀ ਪੀ ਦੇ ਮਾਲਕ ਦੀਆਂ ਭਾਈ ਢਾਡੀ ਜਥਾ ਸਾਡੇ ਕੋਲੇ ਭਾਈ ਪਿਆਰਾ ਸਿੰਘ ਜੀ ਪ੍ਰੇਮੀ, ਬੜੀ ਕਿਰਪਾ ਇਹਨਾਂ ਦੇ ਜਥੇ ਦੇ ਆਪਾਂ ਨੂੰ ਵਾਰਾਂ ਸੁਣਾਉਣਗੇ। ਆਓ ਬੱਚਿਆਂ ਤੇ ਸ਼ਬਦ ਸਰਵਣ ਕਰੀਏ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਹਿਬਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਗੁਰੂ ਘਰ ਦੇ ਬੱਚੇ ਜਿਨ੍ਹਾਂ ਨੇ ਕੀਰਤਨ ਸਾਨੂੰ ਕਰਾਇਆ। ਬਹੁਤ ਬਹੁਤ ਧੰਨਵਾਦ। ਪ੍ਰਿੰਸੀਪਲ ਰੇਸ਼ਮ ਸਿੰਘ ਹੋਣੀ, ਭਾਈ ਜਸਪ੍ਰੀਤ ਹੋਣੀ, ਕਹਿੰਦੇ ਜਿਹੜੇ ਟੀਚਰ ਨੇ ਬੜੀ ਮਿਹਨਤ ਕਰਾਉਂਦੇ ਨੇ, ਸੋ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅੱਜ ਦਾ ਦਿਹਾੜਾ ਬਾਬਾ ਬੰਦਾ ਸਿੰਘ ਜੀ ਬਹਾਦਰ ਅਤੇ ਉਹਨਾਂ ਦੇ ਨਾਲ ਸਮੂਹ ਸਿੰਘਾਂ ਦੀ ਸ਼ਹਾਦਤ ਨੂੰ ਸਮਰਪਿਤ ਹਨ। ਅੰਮ੍ਰਿਤ ਵੇਲੇ ਤੋਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਹੁਣ ਆਪਾਂ ਪਹਿਲਾਂ ਵੀ ਦੱਸਿਆ, ਭਾਈ ਆਉਣ ਵਾਲੇ ਦਿਨ ਸਿਰਜਣਾ ਦਿਵਸ ਅਕਾਲ ਤਖ਼ਤ ਸਾਹਿਬ ਜੋ 1 ਜੁਲਾਈ ਦਿਨ ਸੋਮਵਾਰ ਨੂੰ ਆ ਰਿਹਾ, ਆਪਾਂ ਅਗਲੇ ਵੀਕਐਂਡ 'ਤੇ ਬਣਾਵਾਂਗੇ। ਸੋ ਅਸੀਂ ਗੁਰਦੁਆਰਾ ਸਿੱਖ ਕੌਂਸਲ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਸੁਸਾਇਟੀ ਨਿਊਯਾਰਕ ਦਾ ਧੰਨਵਾਦ ਕਰਦੇ ਹਾਂ, ਜਿਹੜੇ ਹਰ ਸਾਲ ਇਹ ਪ੍ਰੋਗਰਾਮ ਸ਼ਹੀਦੀ ਸਮਾਗਮ ਦਿਹਾੜਾ ਬੜੀ ਚੜ੍ਹਦੀ ਕਲਾ ਨਾਲ ਮਨਾਉਂਦੇ ਨੇ। ਉਹ ਸੰਗਤਾਂ ਦਾ ਵੀ ਜਿਹੜੇ ਦੂਰੋਂ ਨੇੜੇ ਆਏ ਨੇ, ਸਾਰਿਆਂ ਨੂੰ ਜੀ ਆਖਦੇ ਹਾਂ। ਆਓ ਹੁਣ ਆਪਾਂ ਢਾਡੀ ਵਾਲਾ ਸਰਵਣ ਕਰਾਂਗੇ। ਭਾਈ ਪਿਆਰਾ ਸਿੰਘ ਜੀ ਪ੍ਰੇਮੀ ਦਾ ਜੱਥਾ, ਇਹਨਾਂ ਦੇ ਕਾਰਪੁਰ ਵਾਹਿਗੁਰੂ ਦੀ ਬੜੀ ਕਿਰਪਾ, ਆਪਾਂ ਨੂੰ ਢਾਡੀ ਵਾਲਾ ਸਰਵਣ ਕਰਾਉਣਗੇ। ਔਰ ਆਪਾਂ ਨੂੰ ਪਤਾ ਹੀ ਹੈ ਵੀ ਐਡਾ ਵੱਡਾ ਸ਼ਹੀਦੀ ਦਿਹਾੜਾ ਬਣਾਉਂਦੇ ਹਾਂ, ਸੰਗਤਾਂ ਸਵਾਈਆਂ ਰਹਿ ਜਾਂਦੀਆਂ ਨੇ। ਇਹਨਾਂ ਲਈ ਖਾਸ ਆਪਾਂ ਗਜਾ ਵੀ ਕਰਦੇ ਹਾਂ, ਕਿਉਂਕਿ ਪਰੰਪਰਾ ਨੂੰ ਬਚਾਉਣ ਲਈ ਕਿ 4 ਸਿੰਘ ਨੇ ਇੰਡੀਆ ਤੋਂ ਆਏ ਨੇ, 6 ਮਹੀਨੇ 4 ਮਹੀਨੇ ਰਹਿਣਾ। ਸਭ ਤੋਂ ਵੱਡੀ ਸਟੇਜ ਪੰਥ ਦੀ ਇੱਥੇ ਮੰਨੀ ਜਾਂਦੀ, ਆਪਾਂ ਜ਼ਿਆਦਾ ਸਮਾਂ ਵੀ ਦਿੰਦੇ ਹਾਂ। ਪਰ ਭਾਈ ਢਾਡੀ ਦਾ ਵੱਧ ਤੋਂ ਵੱਧ 5 ਪਿਆਲੇ, 5 ਪੀਰ, ਛਟਮ ਪੀਰ ਬੈਠਾ ਗੁਰਧਾਰੀ, ਅਰਜਨ ਤਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਲਾਵਣ ਬਾਰੋ ਵਾਰੀ, ਦਾਲ ਭੱਜਨ ਸੂਰਮਾ ਬੜ ਜੋਧਾ, ਬਹੁਤ ਪਰਪਕਾਰੀ ਮੀਰੀ ਪੀਰੀ ਦੇ ਮਾਲਕ ਨੇ ਪਰੰਪਰਾ ਚਲਾਈ ਹੈ। ਆਪਾਂ ਉਹਨਾਂ ਸ਼ਹੀਦਾਂ ਦਾ ਦਿਹਾੜਾ ਮਾਰਨਾ, ਸ਼ਹੀਦੀ ਜਿਨ੍ਹਾਂ ਨੇ ਕੀਨ ਨਹੀਂ ਮੰਨੀ, ਆਹ ਸ਼ਹੀਦੀਆਂ ਪਾਈਆਂ। 700 ਤੋਂ 20 ਸਿੰਘ, 700 ਤੋਂ 20 ਉੱਤੇ ਸਿੰਘ ਨੇ। ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਨਾਲ ਭਚੰਗੀ ਖਾਲਸਾ ਜੀ ਸ਼ਹੀਦ ਕਿਤੇ ਨਹੀਂ ਜਾਂਦੇ। ਅੱਜ ਆਪਾਂ ਐਡਾ ਵੱਡਾ ਦਿਨ ਮਨਾ ਰਹੇ ਹਾਂ, ਇੱਥੇ ਹੀ ਨੇ। ਆਓ ਸ਼ਹੀਦਾਂ ਦੀਆਂ ਖੁਸ਼ੀਆਂ ਲਈਏ, ਢਾਡੀ ਵਾਲਾ ਸਰਵਣ ਕਰੀਏ ਔਰ ਇਹ ਢਾਡੀ ਵਾਲਾ ਸਰਵਣ ਕਰਕੇ ਇਹਨਾਂ ਸਿੰਘਾਂ ਦਾ ਹੌਸਲਾ ਵਧਾਈ ਕਰੀਏ, ਮਾਇਆ ਕਰਕੇ ਭਾਈ ਗੁਰੂ ਗ੍ਰੰਥ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਕਬੀਰ ਮਰਤਾ ਮਰਤਾ ਜਗ ਮੂਆ, ਇਹ ਸਾਰੇ ਸੰਸਾਰ ਨੇ ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕਾਲ। ਪਰ ਬਾਬਾ ਕਬੀਰ ਸਾਹਿਬ ਬੜਾ ਕਮਾਲ ਦਾ ਲਿਖਦੇ ਨੇ ਵੀ ਸੰਸਾਰ ਦੇ ਉੱਤੇ ਰਹਿਣਾ ਕਿਸੇ ਨੇ ਨਹੀਂ, ਰਹਿਣਾ ਕਿਸੇ ਨੇ ਨਹੀਂ। ਇਹ ਜਿਹੜਾ ਉਪਜਿਆ ਉਹਨੇ ਮਰ ਜਾਣਾ, ਪਰ ਮਰਨ ਵਿੱਚ ਫਰਕ ਹੈ, ਮਰਨ ਵਿੱਚ ਫਰਕ ਹੈ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੇ ਨਾ ਜਾਣੈ ਕੋਏ। ऐसी मरनी जो मरै वहोर ना मरना हो। ऐसी मरनी जेड़े मर गए अदल लई इंसाफ लई आपा निछावर करके दुनिया दे लोग उन्हां दी परा विच गल करदे हैं, सत्य विच गल करदे हैं। आओ गुरु प्यार वालिओ, सब तो पहला फतेह नाल जुड़ना करिए। एक विद्वान बड़ा सुंदर लिखदा, कमाल दा लिखदा बाबा जी। ਉਹ ਕਹਿੰਦਾ ਚਾਰ ਮਿਲੇ 64 ਸਿਖਲੇ, ਚਾਰ ਮਿਲੇ 64 ਸਿਖਲੇ, मिले 20 कर जोर, गुरसिख को गुरसिख मिले फिर खिड़ के 7 करोड़। फतेह कबूल करो जी। गुरु कलगीधर पातशाह दे समकाली कवि कहते ने, आगे आवत सिंह जो आवे फिर करे कि वाहिगुरु जी की फतेह बुलावे। सेवक ढाडी जथे दी फतेह कबूल करो, गज के आखो वाहिगुरु जी का खालसा वाहिगुरु जी की फतेह। मेरे तो पहला बहुत ही विद्वान आप जी शहीद बाबा बंदा सिंह की अरूती शहादत कह रहे थे। आओ मैं ये गल मैं कह देवां, 1 महीने का समा इस पावन दरबार दे विच सेवा करन दा मिलिया। अज साडा आखिरी दीवान है जी, अज साडा लास्ट दीवान है जी। हाँ, बड़ी गुरु की कृपा की है, क्योंकि दीवान चलते चलते तो साडा टाइम भी आखिरी है, टाइम भी आखिरी मिले। सो इत्थों की जिहड़ी मैनेजमेंट है, मैनेजमेंट वो मैनेजमेंट में बहुत बहुत ऋणी है। मैं ये गल कह नहीं सकता भी किसी चीज़ की घाट। उपरंत बाबा बंदा सिंह बहादुर इंटरनेशनल सिख सोसाइटी हफ्ता हो गया तकरीबन उन्होंने वालों एक कार्य आरंभ किया। तू ए तुहाडे सेवक ढाडी जिथे ने बाबा बंदा सिंह बहादुर का जिहड़ा प्रसंग सी वो चलदा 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 इत्थे पहुंच गया सी। बाबा बंदा सिंह जी बहादुर दे नाल 740 सिंह गिरफ्तार करके लियाते हुए है। उन्होंने विच एक सिख बच्चा सी जिहदे पिता की शहादत आनंदपुर के जंग युद्धां विच हो गई। उस सिख बच्चे की माता जो सिख बच्चा वो फड़ के वो काफले नाल रलाया गया। वो जल्दी तो जल्दी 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 आके दिल्ली दरबार दे विच हाजिर हुई। हुणे हुणे कह रहे सी रतन चंद दीवान नूं मिली, रतन चंद दीवान नूं मिली। उन्होंने मिल के कहा माता ने, रतन चंद जी मेरा पुत्र हुणे हुणे ब्याह किया सी, उहदा कल ही बरात आई सी, थोड़े ये फौजी सिपाही पकड़ लेके एक काफले विच बाबा बंदा सिंह दे बहादुर दे काफले दे विच ओनू ले आए, ओनू ले आए। फिर माता तू कहना की चाहनी है, माता तू कहना की चाहनी है? मैं कहनी है भी मेरा बच्चा बाबा बंदा सिंह दे बहादुर दे काफले विच नहीं सी, फिर ओनू छुड़ाउण वास्ते आई है। माता काफले विच नहीं सी, पर वो हुण काफले विच शमूलीयत की गई, वो सिख तस्लीम किया गया। फिर मैं उन्होंने छुड़ाउणा चाहनी है। मां जे छुड़ाउणा चाहनी है, इको तौर तरीका है, तू कल नूं भरे दरबार दे विच बादशाह फरखशेर दी कचहरी दे विच जाके ए फरियाद करी, एक ही ए रतन चंद हिंदू दीवान कह रहे हैं, एक ही बादशाह मेरा पुत्र हिंदू है, सिख नहीं, भलेखे नाल मेरे बच्चे नूं मेरे पुत्र नूं
ਫੜ ਕੇ ਇਹ ਸਿੱਖਾਂ ਦੇ ਕਾਫਲੇ ਨਾਲ ਤੇਰੇ ਸਿਪਾਹੀ ਲੈ ਆਏ, ਤੇਰੇ ਕਰਮਚਾਰੀ ਲੈ ਆਏ। ਇਸ ਤਰ੍ਹਾਂ ਹੀ ਹੋਇਆ। ਕਹਿੰਦੇ ਫਰਕਸ਼ੀਅਰ ਬਾਦਸ਼ਾਹ ਦਾ ਦਰਬਾਰ ਲੱਗਿਆ ਹੋਇਆ, ਉਹ ਮਾਈ ਨੂੰ ਉਹ ਦੀਵਾਨ ਰਤਨ ਚੰਦ ਜੀ ਲੈ ਗਿਆ। ਜਿਵੇਂ ਮਾਤਾ ਇੱਕ ਪੁੱਤਰ ਨੂੰ ਛਡਾਉਣ ਵਾਲੇ ਮਮਤਾ ਦੀ ਭਿੱਜੀ ਹੋਈ ਮਾਂ, ਮਮਤਾ ਦੀ ਮੂਰਤ, ਉਹ ਬਾਦਸ਼ਾਹ ਫਰਕਸ਼ੀਅਰ ਅੱਗੇ ਬੇਨਤੀ ਕਰਦੀ ਹੈ, ਜੋਦਰੀ ਕਰਦੀ ਹੈ ਵੀ ਮੇਰਾ ਪੁੱਤਰ ਹਿੰਦੂ ਹੈ, ਸਿੱਖ ਨਹੀਂ। ਉਸ ਵੇਲੇ ਦਾ ਸੀਨ ਤੁਹਾਡਾ ਸੇਵਟਾੜੀਏ ਦਾ ਅਰਜ਼ ਕਰ ਰਿਹਾ। ਪਿਆਰ ਤੇ ਸਤਿਕਾਰ ਨਾਲ ਸੁਣਨਾ ਕਰੀਏ ਜੀ। ਮਨ ਵੇਖ ਨੀਰ ਵੇ ਬੱਜਿਆ ਕਲੇਜੇ
ਮਮਤਾ ਦਾ ਤੀਰ ਵੇ, ਵੇਖ ਤੂੰ ਪ੍ਰੇਮੀ ਦਾ ਪਿਆਰ ਹਾਕਮਾ, ਹਿੰਦੂ ਪੁੱਤ ਮੇਰਾ ਨਾ ਤੂੰ ਮਾਰ ਹਾਕਮਾ। ਇਹ ਮਾਂ ਕਹਿ ਰਹੀ ਹੈ ਬਾਦਸ਼ਾਹ ਬ੍ਰਖਸ਼ੀਅਰ ਨੂੰ। ਫਿਰ ਕੀ ਹੋਇਆ? ਬਾਦਸ਼ਾਹ ਬ੍ਰਖਸ਼ੀਅਰ ਨੇ ਆਖਿਆ, ਮਾਂ ਜੇ ਤੂੰ ਇਹ ਗੱਲ ਕਹਿਣੀ ਹੈ ਤੇਰਾ ਪੁੱਤ ਸਿੱਖ ਨਹੀਂ, ਸਿੱਖ ਨਹੀਂ, ਮੈਂ ਇੱਕ ਪਰਚੀ ਚਿੱਠੀ ਲਿਖ ਕੇ ਦਿੰਨਾ, ਸਾਈਨ ਕਰਕੇ ਦਿੰਨਾ, ਜਾਂ ਜਿੱਥੇ 100 ਸਿੱਖ ਨੂੰ ਰੋਜ਼ ਕਤਲ ਕੀਤਾ ਜਾਂਦਾ ਹੈ, ਕਤਲਗਾਹ ਦੇ ਵਿੱਚ 100 ਸਿੱਖ ਨੂੰ ਰੋਜ਼ ਕਤਲ ਕੀਤਾ ਜਾਂਦਾ ਹੈ, ਉਹ ਕਤਲ ਹੋਣ ਵਾਲਿਆਂ ਵਿੱਚ ਤੇਰਾ ਪੁੱਤਰ ਵੀ ਹੋਏਗਾ। ਆ ਮੇਰੀ ਚਿੱਠੀ ਜਾ ਕੇ ਜਲਾਦ ਨੂੰ ਦਿਖਾ ਦੀ, ਜਲਾਦ ਨੂੰ ਜਿਹੜਾ ਸਿੱਖਾਂ ਨੂੰ ਕਤਲ ਕਰਦਾ, ਚਿੱਠੀ ਦਿਖਾ ਦੀ, ਤੇਰੇ ਪੁੱਤ ਦੀ ਬੰਦ ਖਲਾਸੀ ਹੋ ਜੂ। ਉਹ ਚਿੱਠੀ ਤੇ ਲਿਖਿਆ ਕੀ ਸੀ? ਇਹ ਮਾਂ ਕਹਿੰਦੀ ਹੈ ਇਹਦਾ ਪੁੱਤਰ ਸਿੱਖ ਨਹੀਂ, ਉਹ ਹਿੰਦੂ ਹੈ, ਛੱਡ ਦਿੱਤਾ ਜਾਵੇ। ਉਹ ਪਰਚੀ ਲੈ ਕੇ ਮਾਂ ਚਾਈ ਕਿੱਥੇ? ਕਤਲਗਾਹ ਵਿੱਚ ਗਈ, ਜਿੱਥੇ ਰੋਜ਼ 100 ਸਿੱਖ ਨੂੰ ਸ਼ਹੀਦ ਕੀਤਾ ਜਾਂਦਾ ਹੈ। ਵਿੱਚ ਚਾਂਦਨੀ ਚੌਂਕ ਦੇ ਲਾ ਲਈਆਂ ਕਤਾਰਾਂ, ਕਾਜੀ ਫਤਵਾ ਲਾ ਰਹੇ ਬੈਠੇ 10 ਵਾਰਾਂ। ਕੀ ਕਹਿੰਦੇ ਨੇ? ਕਲਮਾ ਪੜੋ ਸਲਾਮ ਦਾ, ਛੱਡ ਦਿਓ ਵਿਚਾਰਾਂ। ਫਿਰ ਕੀ ਆਖਿਆ? ਹੁਣੇ ਗੱਲ ਕਰ ਰਹੇ ਸੀ ਡਾਕਟਰ ਸਾਹਿਬ, ਕਲਮੇ ਤੋਂ ਸਿਰ ਫੇਰਤਾ ਸਿੰਘਾਂ ਸਰਦਾਰਾਂ, ਫਿਰ ਪਲ ਵਿੱਚ ਆ ਕੇ ਚਮਕੀਆਂ ਖੂਨੀ ਤਲਵਾਰਾਂ, ਲਾ ਦਿੱਤੇ ਸਿਰ ਧੜਾਂ ਤੋਂ ਫਿਰ ਕਈ ਹਜ਼ਾਰਾਂ, ਜਿਵੇਂ ਗੰਗਾ ਵਗਦੀ ਸ਼ਿਵਾ ਦੇ ਸਿਰੋਂ ਬੰਨ ਝਲਾਰਾਂ। ਇਸ ਤਰ੍ਹਾਂ ਖੂਨ ਦੀਆਂ ਨਦੀਆਂ ਵਹਿ ਗਈਆਂ ਗੁਰੂ ਪਿਆਰ ਵਾਲਿਓ। ਡੈਲ ਸਿੰਘ ਨੇ ਗਾਉਣੀਆਂ ਲਿਖ ਢਾਡੀ ਵਾਰਾਂ। ਉੱਥੇ ਕਤਲਗਾਹ ਵਿੱਚ ਮਾਂ ਚਲੀ ਗਈ ਗੁਰੂ ਪਿਆਰ ਵਾਲਿਓ, ਜਿੱਥੇ 100 ਸਿੰਘ ਨੂੰ ਰੋਜ਼ ਸ਼ਹੀਦ ਕਰਦੇ ਆ। ਜਦੋਂ ਉਹ ਮਾਂ ਗਈ, ਉਹਦੇ ਬੱਚੇ ਦੇ ਸਿਰ ਚੁੱਕਿਆ, ਜਲਾਦ ਤਲਵਾਰ ਦਾ ਵਾਰ ਕਰਨ ਵਾਸਤੇ ਤਿਆਰ ਹੈ। ਜਦੋਂ ਇਸ ਤਰ੍ਹਾਂ ਵਾਰ ਕਰਨ ਵਾਸਤੇ ਤਿਆਰ ਹੈ, ਮਾਂ ਨੇ ਆਖਿਆ, ਵੇ ਜਲਾਦ ਜਰਾ ਰੁਕ, ਜਰਾ ਰੁਕ। ਜਲਾਦ ਦੇ ਹੱਥ ਵਿੱਚ ਤਲਵਾਰ ਹੈ, ਰੁਕ ਗਿਆ। ਮਾਂ ਕੀ ਕਹਿਣਾ ਚਾਹੁੰਦੀ ਹੈ? ਮੈਂ ਕੁਝ ਕਹਿਣਾ ਨਹੀਂ ਚਾਹੁੰਦੀ, ਮੈਂ ਬਸ ਆ ਰੁੱਕਾ ਦਿਖਾਉਣ ਵਾਸਤੇ ਆਈ ਹਾਂ। ਆ ਰੁੱਕਾ ਪੜ ਲਾ। ਰੁੱਕਾ ਕੀ ਬੋਲਦਾ? ਅੱਜ ਇਹਦਾ ਬੱਚਾ ਸਿੱਖ ਨਹੀਂ ਹੈਗਾ, ਉਹ ਹਿੰਦੂ ਹੈ। ਰੁੱਕੇ ਤੇ ਜਦੋਂ ਪੜਿਆ, ਉਹ ਰੁੱਕਾ ਜਦੋਂ ਪੜਨ ਲੱਗਾ, ਜਲਾਦ ਤਲਵਾਰ ਦਾ ਵਾਰ ਰੁਕਿਆ। ਬੱਚੇ ਨੇ ਆਖਿਆ, ਸਿੱਖ ਨੇ ਆਖਿਆ, ਸਿੱਖ ਬੱਚੇ ਨੇ, ਜਲਾਦ ਤੂੰ ਰੁਕ ਤੋਂ ਕਿਉਂ ਗਿਆ? ਸਿੱਖਾ ਤੇਰੀ ਬੰਦ ਖਲਾਸੀ ਦੇ ਆ ਚਿੱਠੀ ਬਾਦਸ਼ਾਹ ਨੇ ਭੇਜ ਦਿੱਤੀ ਹੈ। ਕੀ ਲਿਖਿਆ? ਇਹ ਚਿੱਠੀ ਤੇ ਲਿਖਿਆ ਹੈ, ਇਹ ਬੱਚਾ ਸਿੱਖ ਨਹੀਂ। ਕੌਣ ਕਹਿੰਦਾ? ਆ ਤੇਰੀ ਮਾਂ ਕਹਿ ਰਹੀ ਹੈ, ਮਾਂ ਕਹਿ ਰਹੀ ਹੈ, ਮਾਂ ਕਹਿ ਰਹੀ ਹੈ। ਹਾਂ, ਦਾ ਵਿੱਚ ਕਤਲਗਾਹ ਤੇ ਬੁਰੜੀ ਮਾਂ ਨੇ ਸ਼ੋਰ ਮਚਾਇਆ। ਆ ਸੁਣਨ ਵਾਲੀ ਬਾਤ ਹੈ ਜੀ। ਬੁਰੜੀ ਮਾਂ ਨੇ ਸ਼ੋਰ ਮਚਾਇਆ। ਆ ਖੜੀ ਜਲਾਦ ਅੱਗੇ ਪਰਚਾ ਕੱਢ ਕੇ ਉਸ ਵਿਖਾਇਆ। ਸੁਣ ਗੱਲ ਜਲਾਦਾ ਵੇ, ਪੁੱਤਰ ਸਿੱਖ ਨਹੀਂ ਹੈ ਮੇਰਾ, ਤੂੰ ਕਹਦੇ ਪੁੱਤਰਾ ਵੇ। ਕੀ ਕਹਦੇ? ਹਿੰਦੂ ਦੀਨ ਮਜਬ ਹੈ ਮੇਰਾ। ਫਿਰ ਉਹ ਬੱਚੇ ਨੇ ਕੀ ਆਖਿਆ ਗੁਰੂ ਪਿਆਰ ਵਾਲੇ? ਬੱਚੇ ਨੇ ਕੀ ਆਖਿਆ? ਸੁਣ ਮਾਂ ਦੀਆਂ ਗੱਲਾਂ ਨੂੰ ਅੱਗੋਂ ਪੁੱਤਰ ਆਖ ਸੁਣਾਇਆ। ਆ ਵੇਖੋ, ਜਿਹਨੇ ਅੰਮ੍ਰਿਤ ਪਾਨ ਕੀਤਾ, ਜਿਹਦੀ ਰਗਾਂ ਦੇ ਵਿੱਚ ਮੇਰੇ ਕਲਗੀਧਰ ਪਾਤਸ਼ਾਹ ਦਾ ਅੰਮ੍ਰਿਤ ਬੋਲ ਰਿਹਾ, ਉਹ ਕਹਿੰਦਾ ਸੁਣ ਮਾਂ ਦੀਆਂ ਗੱਲਾਂ ਨੂੰ ਅੱਗੋਂ ਪੁੱਤਰ ਆਖ ਸੁਣਾਇਆ। ਇਹ ਕੈਸਾ ਪਰਚਾ ਹੈ ਜਿਹੜਾ ਹੁਕਮ ਮੇਰੇ ਲਈ ਆਇਆ। ਮੈਂ ਜਾਨ ਬਚਾਉਣੀ ਨਾ, ਮੈਨੂੰ ਕਤਲ ਕੀਤਾ ਹੁਣ ਜਾਵੇ। ਮਾਂ ਮਮਤਾ ਮਾਰੀਏ ਮੇਰੀ ਤਾਈਓ ਜਾਨ ਬਚਾਵੇ। ਜੇ ਮੈਂ ਸਾਰੀ ਕਵਿਤਾ ਬੋਲੂੰ ਬੜੇ ਟਾਈਮ ਦੀ ਲੋੜ ਹੈ। ਆਓ ਅਖੀਰਲੀ ਗੱਲ ਕਰਾਂ ਮੈਂ। ਬਾਬਾ ਬੰਦਾ ਸਿੰਘ ਬਹਾਦਰ 740 ਦੇ ਵਿੱਚੋਂ ਕਿਸੇ ਨੇ ਈਨ ਨਹੀਂ ਮੰਨੀ, ਸ਼ਹਾਦਤਾਂ ਪਈਆਂ। ਕੁੜੀਆਂ ਵਾਂਗ ਨਹੀਂ ਅਸੀਂ ਚਲਾਏ ਚਰਖੇ, ਅਸੀਂ ਚਰਖੜੀਆਂ ਤੇ ਚੜੇ ਹੋਏ ਆ। ਇਹ ਸੋਹਣੀ ਦਾ ਘੜਾ ਨਹੀਂ ਜੋ ਖੁਰ ਜਾਊ। ਅਸੀਂ ਉਬਲਦੀਆਂ ਦੇਗਾਂ ਵਿੱਚ ਕੜੇ ਹੋਏ ਆ, ਕੰਗੇ ਵਾਂਗ ਚਰਵਾ ਕੇ ਤਨ ਆਪਣਾ ਭਾਰਤ ਵਰਸ ਦੇ ਕੇਸਾਂ ਵਿੱਚ ਅੜੇ ਹੋਏ ਆ।
ਦੇਣੀ ਪੈਂਦੀ ਹੈ ਸਿਰਾਂ ਦੀ ਫੀਸ, ਜਿੱਥੇ ਅਸੀਂ ਉਹਨਾਂ ਸਕੂਲਾਂ ਵਿੱਚ ਪੜ੍ਹੇ ਹੋਏ ਹਾਂ। ਆਖਰੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਖਿਆ, ਬਾਬਾ ਜੀ 740 ਵੀ ਸ਼ਹੀਦ ਹੋ ਗਏ, ਤੁਹਾਡੇ ਪੁੱਤਰ ਦਾ ਦਿਲ ਕੱਢ ਕੇ ਤੁਹਾਡੇ ਮੂੰਹ ਦੇ ਵਿੱਚ ਪਾਤਾ। ਜੇ ਮੈਂ ਇਹ ਡਿਟੇਲ ਦੱਸਾਂ ਗੁਰੂ ਪਿਆਰ ਵਾਲੇ ਬੜੇ ਟਾਈਮ ਦੀ ਲੋੜ ਆ। ਆਖਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਲਾਦ ਸ਼ਹੀਦ ਕਰ ਰਹੇ ਨੇ, ਸ਼ਹੀਦ ਕਰ ਰਹੇ ਨੇ। ਕਿਵੇਂ ਸ਼ਹੀਦ ਕਰ ਰਹੇ ਨੇ? ਅੱਖਾਂ ਕੱਢੀਆਂ, ਬਾਹਾਂ ਕੱਟੀਆਂ, ਜਿਸ ਤਰ੍ਹਾਂ ਲੜੀਵਾਰ ਉਹਦੇ ਅੰਗ ਪਾਟ ਕੱਟ ਰਹੇ ਨੇ। ਉਸ ਵੇਲੇ ਦਾ ਸੀਨ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੁਹਾਡਾ ਸੇਵ ਢਾਡੀ ਹੱਥਾਂ ਚੰਦ ਮਿੰਟਾਂ 'ਚ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ। ਪਿਆਰ ਤੇ ਸਤਿਕਾਰ ਨਾਲ ਸੁਣਨਾ ਕਰੀਏ ਜੀ। ਬੰਦਾ ਸਿੰਘ ਨੂੰ ਸ਼ਹੀਦ ਜਦੋਂ ਕਰਦੇ ਬਈ, ਬੰਦਾ ਸਿੰਘ ਨੂੰ ਸ਼ਹੀਦ ਜਦੋਂ ਕਰਦੇ, ਜਿੱਤ ਗੁਰ ਲੱਗਾ ਚਰਨੀ ਚਰਨੀ ਚਰਨੀ, ਅਣਖ ਤੇ ਕੌਮ ਬਦਲੇ ਮੌਤ ਭਰਨੀ। ਝੱਟ ਕੀਤਾ ਸੱਚੀ ਅੱਖ ਕੱਢੀ ਸ਼ੇਰ ਦੀ ਖੱਬੀ ਫੇਰ ਲੱਗੇ ਕੱਢਣ ਲਾਉਂਦੇ ਦੇਰ ਜੀ। ਮੌਤ ਨੂੰ ਮਖੌਲ ਕਰ ਲੈ ਜਾਣਾ ਜਿੰਦਰੇ। ਦੋਨੋਂ ਪੈਰ ਕੱਟੇ ਸਿੰਘ ਸਰਦਾਰ ਦੇ, ਦੋਨੋਂ ਪੈਰ ਕੱਟੇ ਸਿੰਘ ਸਰਦਾਰ ਦੇ, ਜਮੂਰਾ ਨਾਲ ਮਾਸ ਲੋਚਦੇ ਪਾਪੀ ਤੇਰਾ ਭਾਣਾ ਮਿੱਠਾ ਲੱਗਦਾ ਗੱਲ ਆਖੀ। ਸੋਗ ਪੈ ਗਿਆ ਦਿੱਲੀ ਦੇ ਵਿੱਚ
ਸਾਰੇ ਗੱਲਾਂ ਨੇ ਜਹਾਨ ਚੱਲੀਆਂ, ਸਾਰੀਆਂ ਪੱਥਰਾਂ ਨੇ ਪਾਏ ਕੀਰ ਨੇ ਧਾਹਾਂ ਮਾਰੀਆਂ। ਇਹ ਅਦੁੱਤੀ ਸ਼ਹਾਦਤ ਦੇਖੀ। ਆਓ ਗੁਰੂ ਪਿਆਰ ਵਾਲਿਓ, ਜਿੰਨਾ ਮੈਨੂੰ ਟਾਈਮ ਦਾ ਹੁਕਮ ਹੋਇਆ ਸੀ ਹੋ ਗਿਆ। ਇਹ ਗੱਲ ਕਹਿਣਾ, ਇਹ ਗੱਲ ਕਹਿਣੀ ਉਚਿਤ ਹੈ। ਪਾਣੀ ਦਰਿਆਵਾਂ ਦੇ ਕਦੇ ਰੋਕਿਆਂ ਤੋਂ ਰੁਕਦੇ ਨਾ, ਪਾਣੀ ਦਰਿਆਵਾਂ ਦੇ ਕਦੇ ਰੋਕਿਆਂ ਤੋਂ ਰੁਕਦੇ ਨਾ, ਸ਼ਹੀਦਾਂ ਦੇ ਖੂਨ ਕਦੇ ਧੁੱਪ ਦੇ ਨਾਲ ਸੁੱਕਦੇ ਨਾ। ਉਹ ਜਿਉਂ-ਜਿਉਂ ਨੇ ਵੱਢਦੇ ਸਾਨੂੰ, ਅਸੀਂ ਦੂਣਿਆਂ ਤੋਂ ਚੌਣੇ ਹੋਈਏ। ਅਣਖ ਦੇ ਸੀਸ ਪ੍ਰੇਮੀ ਜ਼ੁਲਮ ਅੱਗੇ ਝੁਕਦੇ ਨਾ। ਅੱਜ ਕੋਈ ਨਵੀਂ ਗੱਲ ਨਹੀਂ ਹੈ। ਇਹ ਬਾਬਰ ਬਾਦਸ਼ਾਹ ਦੀ ਕਰੜੀ ਕੈਦ ਅੰਦਰ ਗੁਰੂ ਨਾਨਕ ਨੇ ਪੀਸੀਆਂ ਚੱਕੀਆਂ ਸਨ। ਤਤੀ ਤਵੀ ਤੇ ਬੈਠ ਕੇ ਗੁਰੂ ਅਰਜਨ ਨੀਹਾਂ ਕੌਮ ਦੀਆਂ ਕੀਤੀਆਂ ਪੱਕੀਆਂ ਸਨ। ਮੀਰੀ ਪੀਰੀ ਦੇ ਮਾਲਕ ਪਾਤਸ਼ਾਹ ਨੇ ਜ਼ੁਲਮ ਰਾਜ ਦੀਆਂ ਉਡਾਈਆਂ ਫੱਕੀਆਂ ਸਨ। ਤੇਗ ਬਹਾਦਰ ਹਿੰਦ ਦੀ ਬਣ ਚਾਦਰ ਪੱਤਾਂ ਲਹਿੰਦੀਆਂ ਅਨੇਕਾਂ ਢੱਕੀਆਂ ਸਨ। ਜਦੋਂ ਸਾਰਿਆਂ ਹੀਲਿਆਂ ਤੋਂ ਗੱਲ ਲੰਗੀ, ਜਦੋਂ ਸਾਰਿਆਂ ਹੀਲਿਆਂ ਤੋਂ ਗੱਲ ਲੰਗੀ, ਫਿਰ ਤੇਗਾ ਗੁਰੂ ਗੋਬਿੰਦ ਸਿੰਘ ਚੱਕੀਆਂ ਸਨ। ਸਿੰਘਾਂ ਸੂਰਮਿਆਂ। ਆ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਸੁਣ ਰਹੇ ਹੋ, ਅਦੁੱਤੀ ਸ਼ਹਾਦਤ ਜਿਹੜੀ ਹੋਰ ਕਿਸੇ ਦੀ ਇਸ ਤਰ੍ਹਾਂ ਹੋ ਨਹੀਂ ਸਕਦੀ। ਸਿੰਘਾਂ ਸੂਰਮਿਆਂ ਵਤਨ ਪੁਜਾਰੀਆਂ ਨੇ ਬੜੀਆਂ ਦੇਸ਼ ਲਈ ਘਾਲੀਆਂ ਨੇ। ਉਹ ਪ੍ਰੇਮੀ ਐਵੇਂ ਨਹੀਂ ਸ਼ਹਾਦਤ ਦਾ ਜਾਮ ਮਿਲਿਆ, ਪਹਿਲਾਂ ਇਹਦੀਆਂ ਕੀਮਤਾਂ ਉਤਾਰੀਆਂ ਨੇ। ਆਓ ਜਿਨ੍ਹਾਂ ਨੇ ਅਦਲ ਲਈ, ਇਨਸਾਫ ਲਈ ਆਪਾ ਨਿਸ਼ਾਵਰ ਕੀਤਾ, ਆਪਾ ਨਿਸ਼ਾਵਰ ਕਰਕੇ ਸਾਡੀ ਝੋਲੀ ਵਿੱਚ ਸਰਦਾਰੀ ਪਾਈ ਹੈ। ਸਰਦਾਰੀ ਜਿਹੜੀ ਅਸੀਂ ਸਰਦਾਰੀ ਮਾਣ ਰਹੇ ਹਾਂ, ਸੰਸਾਰ ਭਰ ਦੇ ਵਿੱਚ ਸਰਦਾਰੀ ਮਾਣ ਰਹੇ ਹਾਂ, ਆ ਧੌਣ ਉੱਚੀ ਕਰਕੇ ਜੀ ਰਹੇ ਹਾਂ। ਇਹ ਆ ਸ਼ਹੀਦਾਂ ਦੀ ਕਰਾਮਾਤ ਹੈ। ਇਹ ਸਰਦਾਰੀ ਸਾਨੂੰ ਐਵੇਂ ਨਹੀਂ ਮਿਲੀ। ਗੁਰੂ ਕਲਗੀਧਰ ਪਾਤਸ਼ਾਹ ਨੇ ਦੇਖ ਕੇ ਕੇਸ ਤੇ ਕਿਹਾ ਦਸ਼ਮੇਸ਼ ਜੀ ਨੇ, ਉਹ ਜਾਓ ਬਖਸ਼ੀਆਂ। ਅੱਜ ਸਰਦਾਰੀਆਂ ਨੇ ਕੰਘਾ ਫੇਰਦੇ ਸਦਾ ਖਿਆਲ ਰੱਖਣਾ, ਕਦੇ ਸਿਰਾਂ ਤੇ ਫਿਰਨੀਆਂ ਆਰੀਆਂ ਨੇ। ਇਹ ਕੱਛ ਨਹੀਂ ਜੱਦ ਤੇ ਸੱਤ ਦੇ ਕੇ ਬਖਸ਼ ਦਿੱਤੀਆਂ ਬਰਕਤਾਂ ਸਾਰੀਆਂ ਨੇ। ਉੱਠੇ ਹੱਥ ਨਾ ਕਿਸੇ ਮਜ਼ਲੂਮ ਉੱਤੇ, ਇਹ ਕੜਾ ਨਹੀਂ ਕੜੀਆਂ ਗਈਆਂ ਮਾਰੀਆਂ ਨੇ। ਰਹਿਣਾ ਸਦਾ ਮਜ਼ਲੂਮਾਂ ਦੀ ਢਾਲ ਬਣ ਕੇ ਸਿੱਖਾ, ਇਸੇ ਲਈ ਕਿਰਪਾਨ ਦਾ ਦਾਨ ਕੀਤਾ। ਡਰਦਾ ਰਹੇਗਾ ਕਾਲ ਵੀ ਤੁਸਾਂ ਕੋਲੋਂ, ਕਿਉਂਕਿ ਖੰਡੇ ਧਾਰ ਅੰਮ੍ਰਿਤ ਤੁਸਾਂ ਪਾਨ ਕੀਤਾ। ਔਰ ਲਾਸਟ ਕਵਿਤਾ ਸਾਨੂੰ ਮਿਲੀਆਂ ਨਹੀਂ ਐਵੇਂ ਸਰਦਾਰੀਆਂ, ਬਾਜੀ ਲੱਗੀ ਸਿਰ।
ਜਿੰਨਾ ਛਾਂਗਿਆ ਉਹਨਾਂ ਹੀ ਰਹੇ ਸੰਦੇ ਸ਼ਾਮ ਤੱਕ ਰਹੇ ਅਸੀਂ ਪੜਦੇ ਜਿੰਨਾ ਛਾਂਗਿਆ ਉਹਨਾਂ ਹੀ ਰਹੇ ਪੜਦੇ ਜਿੰਨਾ ਛਾਂਗਿਆ ਉਹਨਾਂ ਹੀ ਰਹੇ ਫਲਦੇ ਰਹੇ ਬਲਦੀਆਂ ਭੱਠੀਆਂ 'ਚ ਸੜਦੇ ਜਿੰਨਾ ਛਾਂਗਿਆ ਉਹਨਾਂ ਹੀ ਰਹੇ ਪੜਦੇ ਰਹੇ ਅੱਗ ਦੀਆਂ ਭੱਠੀਆਂ 'ਚ ਬਲਦੇ ਸਾਡੇ ਅੰਗਾਂ ਦੀਆਂ ਹੋਈਆਂ ਅੰਗਿਆਰੀਆਂ ਬਾਜੀ ਲੱਗੀ ਸਿਰ ਤੜਦੀ ਐਵੇਂ ਮਿਲੀਆਂ ਨੀ ਸਾਨੂੰ ਸਰਦਾਰੀਆਂ ਬਾਜੀ ਲੱਗੀ ਸਿਰ ਤੜਦੀ ਵੀਰ ਮੰਨੂ ਕਿੰਨੇ ਜ਼ੁਲਮ ਕਮਾਏ ਸੀ ਬੱਚਾ ਮਾਮਾ ਦੀਆਂ ਗੋਦਾਂ ਚੋਂ ਖੋਏ ਸੀ ਹੱਥ ਬੇਦਿਆਂ ਕਤਲ ਕਰਵਾਏ ਸੀ ਬੱਚੇ ਬੰਦਿਆਂ ਕਤਲ ਕਰਵਾਏ ਸੀ ਓਏ ਬੱਚੇ ਬੰਦਿਆਂ ਕਤਲ ਕਰਵਾਏ ਸੀ ਸਾਡੇ ਚੱਲੀਆਂ ਸਿਰਾਂ ਦੇ ਉੱਤੇ ਆਰੀਆਂ ਬਾਜੀ ਲੱਗੀ ਸਿਰ ਤੜਦੀ ਐਵੇਂ ਮਿਲੀਆਂ ਨੀ ਸਾਨੂੰ ਸਰਦਾਰੀਆਂ ਬਾਜੀ ਲੱਗੀ ਸਿਰ ਤੜਦੀ ਸਾਡੀ ਸਿੱਖੀ ਰੇ ਦਿੱਲੀ 'ਚ ਰੰਗ ਚਾੜਿਆ ਸਾਨੂੰ ਰੂਈ ਚ ਲਪਟਿਆ ਤੇ ਸਾੜਿਆ ਸਾਨੂੰ ਤੇ ਗੱਜ ਵਾਲਿਆ ਤੇ ਕਾੜਿਆ ਸਾਨੂੰ ਤੱਕ ਵਾਲਿਆ ਤੇ ਕਾੜਿਆ ਸਾਡੀ ਸਿੱਖੀ ਦੀਆਂ ਮੰਜ਼ਲਾਂ ਨਿਆਰੀਆਂ ਬਾਜੀ ਲੱਗੀ ਸਿਰ ਤੜਦੀ ਸਾਡੀ ਸਿੱਖੀ ਦੀਆਂ ਮੰਜ਼ਲਾਂ ਨਿਆਰੀਆਂ ਬਾਜੀ ਲੱਗੀ ਸਿਰ ਤੜਦੀ ਐਵੇਂ ਮਿਲੀਆਂ ਨੀ ਸਾਨੂੰ ਸਰਦਾਰੀਆਂ ਬਾਜੀ ਲੱਗੀ ਸਿਰ ਤੜਦੀ ਸਾਡੇ ਬੰਦ ਬੰਦ ਕੱਟੇ ਅੰਗ ਅੰਗ ਦੇ ਲਾੜੀ ਮੌਤ ਨੂੰ ਬਿਆਨ ਤੋੜ ਸੰਗ ਦੇ ਪਾਣਾ ਮਿੱਠਾ ਹੀ ਭਾਣਾ ਮਿੱਠਾ ਹੀ ਤੂਫਾਨ ਰਹੇ ਮੰਗਦੇ ਪਾਣਾ ਮਿਠਾਈ ਤੂਫਾਨ ਮੰਗਦਾ ਪਾਣਾ ਮਿਠਾਈ ਤੂਫਾਨ ਰਹੇ ਮੰਗਦੇ ਸਦਾ ਔਕੜਾਂ ਮੁਸੀਬਤਾਂ ਰੇ ਯਾਰੀਆਂ ਬਾਜੀ ਲੱਗੀ ਸਿਰ ਤੜਦੀ ਸਦਾ ਔਕੜਾਂ ਮੁਸੀਬਤਾਂ ਰੇ ਯਾਰੀਆਂ ਬਾਜੀ ਲੱਗੀ ਸਿਰ ਤੜਦੀ ਐਵੇਂ ਮਿਲੀਆਂ ਨੀ ਸਾਨੂੰ ਸਰਦਾਰੀਆਂ ਬਾਜੀ ਲੱਗੀ ਸਿਰ ਤੜਦੀ ਐਵੇਂ ਮਿਲੀਆਂ ਨੀ ਸਾਨੂੰ ਸਰਦਾਰੀਆਂ ਬਾਜੀ ਲੱਗੀ ਸਿਰ ਧੜਦੀ ਸਿੰਘਾਂ ਸੂਰਮਿਆਂ ਬਤਨ ਪੁਜਾਰੀਆਂ ਨੇ ਬੜੀਆਂ ਦੇਸ਼ ਲਈ ਘਾਲੀਆਂ ਨੇ ਇਹਨਾਂ ਰਾਂਝਿਆਂ ਸਿਰਾਂ ਦੇ ਵਾਲ ਦੀਵੇ ਇਹਨਾਂ ਰਾਂਝਿਆਂ ਸਿਰਾਂ ਦੇ ਵਾਲ ਦੀਵੇ ਕਰੀਆਂ ਦੁਰਬਲਾ ਘਰੀ ਦੀਵਾਲੀਆਂ ਨੇ ਥਿੜਕਣ ਤੋਰ ਵਿੱਚ ਕਦੇ ਨਹੀਂ ਆਉਣ ਦਿੱਤੀ ਆ ਸੁਣੀਏ ਜੀ ਥਿੜਕਣ ਤੋਰ ਵਿੱਚ ਕਦੇ ਨਹੀਂ ਆਉਣ ਦਿੱਤੀ ਆ ਸਿਰ ਵੇਚ ਕੇ ਜਾਰੀਆਂ ਪਾਲੀਆਂ ਨੇ ਇਹ ਉਹ ਮਰਦ ਨੇ ਜਿਨ੍ਹਾਂ ਨੂੰ ਕਤਲਗਾਹ ਅੰਦਰ ਵਿੱਚ ਮੌਤ ਵੇਖ ਕੇ ਵੀ ਚੜਦੀਆਂ ਲਾਲੀਆਂ ਨੇ ਉਹ ਸਾਡਾ ਸਿਰਕ ਪਰਖਿਆ ਸੈਂਕੜੇ ਮੰਨੂਆਂ ਨੇ ਪਰਖੀ ਤੇਗ ਸਾਡੀ ਲੱਖਾਂ ਅਬਦਾਲੀਆਂ ਨੇ ਪਰ ਇਤਿਹਾਸ ਗਵਾਹ ਹੈ ਖਾਲਸਾ ਜੀ ਜਿੱਤੇ ਮੋਰਚੇ ਆ ਸਦਾ ਅਕਾਲੀਆਂ ਦੇ। ਆਓ ਗੁਰੂ ਪਿਆਰ ਵਾਲੇ ਇੰਨੇ ਕੁ ਸ਼ਬਦਾਂ ਦੇ ਨਾਲ ਬੋਲ ਕੇ ਖਿਮਾ ਦੀ ਜਾਚਕਾਂ। ਸਭ ਤੋਂ ਪਹਿਲਾਂ ਮੈਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੇਰੇ ਕੋਲ ਸ਼ਬਦ ਨਹੀਂ ਕਿਹੜੇ ਸ਼ਬਦਾਂ ਰਾਹੀਂ ਧੰਨਵਾਦ ਕਰਦੇ। ਉਪਰੰਤ ਇਸ ਗੁਰਦੁਆਰਾ ਦੀ ਮੈਨੇਜਮੈਂਟ ਜਿਨ੍ਹਾਂ ਨੇ ਗੁਰੂ ਪਿਆਰ ਵਾਲਿਓ ਇਹ ਪਹਿਲੀ ਵਾਰ ਨਹੀਂ ਮੈਂ ਇਸ ਸਟੇਜ ਤੇ ਤੀਜੀ ਵਾਰ ਆ ਗਿਆ ਹਾਂ। ਬੜਾ ਮਾਣ ਪਿਆਰ ਅਦਬ ਸਤਿਕਾਰ ਦਿੱਤਾ ਹੈ। ਨੰਬਰ 2 ਤੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਰੇ ਮੇਰੇ ਨੌਜਵਾਨ ਵੀਰ ਇਹ ਸਾਰੀ ਪ੍ਰਬੰਧਕ ਕਮੇਟੀ ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਸਿੱਖ ਸੁਸਾਇਟੀ ਇਹ ਸੁਸਾਇਟੀ ਹੈ ਕਿ ਮੇਰਾ ਸਰ ਝੁਕਦਾ ਹੈ ਆਪਣੇ ਵਾਰਸਾਂ ਨੂੰ ਜਿਹੜੇ ਯਾਦ ਕਰਦੇ ਨੇ। ਐਵੇਂ ਨਹੀਂ ਕਿਹਾ ਜਾਂਦਾ। ਮੇਰੇ ਬਹੁਤ ਹੀ ਸਤਿਕਾਰਯੋਗ
ਪਾਰਸ ਸਾਹਿਬ, ਬਾਪੂ ਪਾਰਸ ਸਾਹਿਬ ਬੜੇ ਕਾਬਲੇ ਤਾਰੀਫ ਸ਼ਬਦ ਲਿਖਦੇ ਨੇ। ਉਹ ਕਹਿੰਦੇ ਨੇ ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ, ਲੱਖਾਂ ਯਤਨ ਕਰੀਏ ਮੋੜਨਾ ਪਵੇ ਭਾਂਡੇ, ਜੇਕਰ ਦੁੱਧ ਦਰਿਆ ਵਿੱਚ ਡੁੱਲ ਜਾਵੇ ਉਹ ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂ। ਕੌਣ? ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਇਹ ਸਾਡੀ ਕੌਮ ਇਤਿਹਾਸ ਭੁੱਲਣ ਵਾਲੀ ਨਹੀਂ, ਇਤਿਹਾਸ ਦੇ ਵਿੱਚੋਂ ਜੀਵਨ ਜਾਚ ਲੱਭਦੀ ਹੈ, ਇਤਿਹਾਸ ਦੇ ਮਾਰਗ ਤੇ ਤੁਰਨ ਵਾਲੀ ਕੌਮ ਹੈ। ਇਸ ਲਈ ਮੁਬਾਰਕਬਾਦ। ਮੈਂ ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਬੰਧਕ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਅਦ ਬਾਬਾ ਧਰਮਵੀਰ ਸਿੰਘ ਜੀ, ਜਿਨ੍ਹਾਂ ਨੇ ਤਕਰੀਬਨ ਜਦੋਂ ਵੀ ਸਟੇਜ ਲਾਈਏ ਜਾਂ ਸਟੇਜ ਲਾ ਕੇ ਚੱਲੀਏ ਸਾਨੂੰ ਪੁੱਛਣਾ, ਢਾਡੀ ਸਿੰਘੋ ਕਿਸੇ ਵਸਤੂ ਦੀ ਘਾਟ ਤਾਂ ਨਹੀਂ? ਮੇਰਾ ਖਿਆਲ ਹੈ ਇਸ ਤਰ੍ਹਾਂ ਕਿਸੇ ਮਾਂ ਪਿਓ ਵੀ ਨਹੀਂ ਪੁੱਛਦੇ ਜੋ ਬਾਬਾ ਜੀ ਦਾ ਕਿਰਦਾਰ ਸੀ ਸਾਡੇ ਪ੍ਰਤੀ। ਇਸ ਤੋਂ ਬਾਅਦ ਮੇਰੇ ਬਹੁਤ ਹੀ ਸਤਿਕਾਰਯੋਗ ਸਟੇਜ ਸੰਚਾਲਕ ਭਾਈ ਬਲਾਕਾ ਸਿੰਘ ਜੀ, ਵਾਕਈ ਬਲੀ ਬਲਾਕਾ ਸਿੰਘ ਜੀ ਜਾਂ ਪਹੁੰਚੇ ਬੀਕਾਨੇਰ, ਉਹਨੇ ਕੀਤੀ ਗੱਲ ਪੰਜਾਬ ਦੀ। ਬਾਬਾ ਬਲਾਕਾ ਸਿੰਘ ਜੀ ਜਿਹੜੀ ਗੱਲ ਅਸੀਂ ਨਹੀਂ ਕਹਿ ਸਕਦੇ, ਅਸੀਂ ਨਹੀਂ ਗੱਲ ਕਹਿ ਸਕਦੇ, ਉਹ ਸੰਗਤ ਨੂੰ ਗੱਲ ਕਹਿ ਦਿੰਦੇ ਆ। ਇਸ ਲਈ ਧੰਨਵਾਦ ਜੀ। 1 ਮਹੀਨੇ ਦੀ ਸੇਵਾ ਕਾਲ ਦੇ ਵਿੱਚ ਇਹ ਤੁਹਾਡੇ ਸੇਵਕ ਜੀ ਤੋਂ ਹੋਈਆਂ ਭੁੱਲਾਂ ਦੀਆਂ ਖਿਮਾਵਾਂ ਮੰਗਦੇ ਆ। ਇਹ ਤੁਹਾਡਾ ਸੇਵਕ ਜਥਾ ਮੇਰਾ ਸਾਥ ਦੇ ਰਹੇ ਸੀ। ਭਾਈ ਸਾਹਿਬ ਭਾਈ ਮਨਮੋਹਨ ਸਿੰਘ ਜੀ, ਇਹਨਾਂ ਦਾ ਪਿੰਡ ਹੈ ਜੀ ਭਮਾਲ, ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ। ਇਸ ਸਾਈਡ ਤੇ ਮੇਰੇ ਸੇਵਾ ਨਿਭਾ ਰਹੇ ਨੇ ਭਾਈ ਚਰਨ ਸਿੰਘ ਜੀ ਪੱਟੀ, ਇਹਨਾਂ ਦਾ ਪਿੰਡ ਜਲਾਲਦੀਵਾਲ ਦਾ ਰੈਕੋਟ ਕੋਲ ਜੀ। ਸਰੰਗੀ ਮਾਸਟਰ ਗਿਆਨੀ ਇੰਦਰਜੀਤ ਸਿੰਘ ਜੀ ਸ਼ੇਰਪੁਰੀ, ਆਦਾਸ ਵਿਦਿਆਰਥੀ ਮਸਤੋਣਾ ਸਾਹਿਬ, ਪਿਆਰਾ ਸਿੰਘ ਪ੍ਰੇਮੀ ਮੇਰਾ ਨਾਂ ਹੈ ਜੀ। ਮੈਂ ਮਸਤੋਣਾ ਸਾਹਿਬ ਦਾ ਵਿਦਿਆਰਥੀ ਹਾਂ। ਗੁਰੂ ਪਿਆਰ ਵਾਲੇ, ਬੜੀ ਗੁਰੂ ਦੀ ਬਖਸ਼ਿਸ਼ ਹੈ, ਬੜੀ ਗੁਰੂ ਦੀ ਰਹਿਮਤ ਹੈ। ਇਹ ਅਵਸਥਾ ਦੇ ਵਿੱਚ ਵੀ ਆ ਬੋਲਣ ਦਾ ਮੈਨੂੰ ਅਵਸਰ ਮਿਲਿਆ। 72 ਸਾਲ ਦੀ ਉਮਰ ਦੇ ਵਿੱਚ ਵੀ ਆ ਗੁਰੂ ਦੀ ਬਖਸ਼ਿਸ਼ ਹੈ। ਮੈਂ ਕਹਿੰਦਾ ਕਿ ਮੈਂ ਵਿਦਵਾਨ ਨਹੀਂ, ਕੋਈ ਪੜ੍ਹਿਆ ਲਿਖਿਆ ਨਹੀਂ, ਇਹ ਗੁਰੂ ਦੀ ਬਖਸ਼ਿਸ਼। ਜਿਉਂ ਬੁਲਾਵਾ ਤਿਉ ਨਾਨਕ ਦਾਸ ਬੋਲੇ। ਬਸ ਇਹਨਾਂ ਕਹਿ ਕੇ ਖਿਮਾ ਦਾ ਜਾਚਕਾਂ ਭੁੱਲਾਂ ਚੁੱਕਾਂ ਦੀ ਖਿਮਾ। ਆਓ ਆਨੰਦ ਸਾਹਿਬ ਦੇ ਪਾਠ ਨਾਲ ਤੁਸੀਂ ਅਸੀਂ ਸਾਰੇ ਜੁੜ ਕੇ ਲੋਕ ਸੁਖੀਏ ਪਰਲੋਕ ਸੇ ਨੇ ਨਾਨਕ ਹਰ ਪ੍ਰਭ